नौरकाल वर्सेस बाबा दीप सिंह लोवेस्टन। हरदीप की ना कामयाब ट्राई सी और नहीं कामयाबी मिली, आउटबॉल हो गई। तो यस माय गॉड अमर और बल्ले अमर अमर तेरे सद के बई लवी बहुत चैन हो गया। इदा की बॉल नहीं देखी, मुंडे के पैर ही कड़ते। बहुत वधिया धन्यवाद आ। एक पॉइंट की लीड आ, पता नहीं लगता किधरों किधर गेम पलट जानी आ, पर यहो जे मैच जोड़े होंगे वधिया मैच दर्शनी मैच आ। तो जिदा जिदा मित्रों खेल रहे हैं उदा उदा ही खेली जाओ। वो जो $100 लगा आ वो भी धीरे निजर वालों वो बारे भी गलबात करांगे। जिन्हें वधिया गेम दिखा लेनी आ, वधिया जंग का प्लेयर कोई जी अपने नरेंद्र औजला भाजी अपने फ्रेंडों के नाल आए हैं, अभी इन्होंने भी दिलों धन्यवाद करते हैं। संघेड़ा साहब थोड़ी जी वॉल्यूम लो करोगे। नरेंद्र संघेड़ा भाजी साडे बड़े खास दोस्त भी तो ब्रदर भी है। चंगे कम्यूनिटी के जो काम करते हैं तो चंगियां गल्लां होंदियां, किते भी नगर कीर्तन से चालू हो गया। हाँ जी वाह जी वाह लाइव भी चल पाया। तो नरेंद्र भाजी होना तुम अक्सर सेवा करते हैं, देखो बड़े बड़े शो भी करवाए आ। टूरनामेंटा पे वधिया कबड्डी हो चाहे कोई भी हो, आप भी इन्होंने 3-4 वॉलीबॉल के टूरनामेंट करवाए आ। हुण लगता मैं भाजी ने कहा भाजी एक साल फिर कराइए। तो नरेंद्र भाजी का भी इतने आया कि धन्यवाद। जिन्हें भी पदवान के सज्जन आए आ मैं तह दिलों धन्यवाद करदा। बलजिंदर सिंह बाजवा उन्होंने भी सानू माइक सहायता दी है, छोटा भरा वह भी दिलों धन्यवाद। वो भी थोड़े टाइम पर आ जाना। उन्होंने मामा जी साढ़े पंच मित्र दिलों धन्यवाद है, बहुत बहुत धन्यवाद है। पंजाबी रेडियो USA फेसबुक चैनल और यूट्यूब चैनल। पंजाबी रेडियो USA का जो ऑफिशियल यूट्यूब चैनल है वो उपर जो उन्होंने फेसबुक चैनल है पंजाबी रेडियो USA दोनों के उपर लाइव चल रहा। मैं रिक्वेस्ट करूँगा कमलवीर को वो लिंक अपने लाइन स्पोर्ट्स क्लब के पेज को भी शेयर कर दें। तो जो इन्हों को बाद मैच मन उन्होंने फेरबल
ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਗੁਰਨਾਮ ਵੀਰ ਜੀ ਤੋਂ ਪੁੱਛੀ। ਬਈ ਵੱਖੋ ਵੱਖੇ ਸਪੋਰਟਸ ਦੇ ਵਿੱਚ ਆਪਣੇ ਜਿਹੜੇ ਝੰਡੇ ਗੱਡੇ ਆ ਉਹ ਅੱਜ ਵਾਲੀਬਾਲ ਦੇ ਟੂਰਨਾਮੈਂਟ ਤੇ ਪਹੁੰਚੇ ਆ। ਮੈਂ ਹੌਲੀ ਹੌਲੀ ਜਿਗਰ ਸਾਰਿਆਂ ਦਾ ਹੀ ਕਰੀ ਜਾਣਾ ਆ। ਹੁਣ ਇੱਥੇ ਜੋਰਾ ਭਾਜੀ ਸੰਧਵਾਂ ਵਾਲਾ ਜਿਹਨੂੰ ਕਬੱਡੀ 'ਚ ਦੁਨੀਆ ਜਾਣਦੀ ਆ ਉਹ ਵੀ ਇੱਥੇ ਭਰਾ ਮੇਰਾ ਆ, ਧੰਨਵਾਦ ਆ। ਕਿਉਂਕਿ ਵਾਲੀਬਾਲ ਹੋਇਆ ਜਾਂ ਬਾਸਕਟਬਾਲ ਬਹੁਤ ਘੱਟ ਲੋਕੀ ਆਉਂਦੇ ਆ। ਸੋ ਮੈਂ ਬੇਨਤੀ ਕਰਦਾ ਵੀ ਇਹੋ ਜਿਹਾ ਪ੍ਰੋਗਰਾਮ 'ਤੇ ਵੀ ਆਇਆ ਕਰੋ ਤੇ ਚੰਗਾ ਲੱਗਦਾ ਆ। ਹੁਣ ਜੋਰਾ ਭਾਜੀ ਆਪਣੇ ਟਾਈਮ ਦਾ ਸਟਾਰ ਪਲੇਅਰ ਕਬੱਡੀ ਦਾ ਉਹ ਵੀ ਇੱਥੇ ਪਹੁੰਚਾ। ਮੈਂ ਹੌਲੀ ਹੌਲੀ ਜਿੱਦਾਂ ਵੀ ਕੋਈ ਕਿਸੇ ਨੇ ਨਿਗਾਹ ਵੱਜਦੀ ਆ ਉਹਦਾ ਮੈਂ ਨਾਂ ਜ਼ਰੂਰ ਇੱਥੇ ਹਾਜ਼ਰੀ ਦਿਵਾਊਂਗਾ। ਧੰਨਵਾਦ। ਹਾਂਜੀ ਪਲੇਅਰ ਤੇ ਸਾਡੇ ਜਿੰਨੇ ਵੀ ਸਹਿਯੋਗੀ ਸੱਜਣ ਪਹੁੰਚੇ ਨੇ ਇੱਥੇ 79 ਤੋਂ 94 ਤੱਕ ਵਾਲੀ ਹੋਈ ਜਦੋਂ ਜੱਟ ਸੀ ਆਇਆ 15 ਸਾਲ ਦੇ
ਜਿਹੜੇ ਤਾਂ ਪਲੇਅਰ ਖੇਡਦੇ ਆ ਉਹ ਤੇ ਖੇਡੀ ਜਾਓ ਤੇ ਲੋੜ ਅਨੁਸਾਰ ਆਪਣਾ ਪੀਸਾ ਪਹੁੰਚ ਗਿਆ ਆ ਤੇ ਪੀਸਾ ਵੀ ਖਾਵੋ ਨਾਲ ਦੀ ਨਾਲ ਮੈਚ ਦਾ ਵੀ ਆਨੰਦ ਮਾਣੋ ਤੇ ਫੂਡ ਬਣਾ ਠੰਡਾ ਹੋ ਜਾਵੇ ਇਹ ਵੀ ਹੋਣਾ ਨਹੀਂ ਚਾਹੀਦਾ ਤੇ ਮੈਚ ਵੀ ਵਾਚ ਕਰੋ ਦੋਨੇ ਪਾਸੇ ਟੀਮਾਂ ਜਿਹੜੀਆਂ ਆ ਬਹੁਤ ਤਗੜੀਆਂ ਆ ਰਵਨੀਤ ਨੇ ਬਹੁਤ ਵਧੀਆ ਟਰਾਈ ਕੀਤੀ ਸੀ ਪਰ ਟਰਾਈ ਕਾਮਯਾਬ ਹੋ ਗਈ ਵਧੀਆ ਤੀਸਰੇ ਦਾ ਲੰਗਰ ਨਾਲ ਦੀ ਨਾਲ ਛੁੱਟੀ ਚਲੋ ਧੰਨਵਾਦ Santa Clara versus Manteca. Santa Clara versus Manteca. ਲੈ ਵੀ ਲਾਈਵ ਚੱਲ ਪਿਆ ਲਾਈਵ ਦੀ ਟੀਮ ਜਿਹੜੀ ਕਿਤੇ ਪਹੁੰਚੀ ਆ ਜੇ ਕਿਸੇ ਵੀ ਵੀਰ ਭੈਣ ਨੇ ਭਰਾ ਨੇ ਆਪਣੇ ਘਰ ਵਾਲਿਆਂ ਨੂੰ ਯਾਰਾਂ ਦੋਸਤਾਂ ਨੂੰ ਲਿੰਕ ਭੇਜਣਾ ਆ ਤੇ ਉਹ ਤੁਸੀਂ ਭੇਜ ਸਕਦੇ ਹੋ ਪੰਜਾਬੀ ਰੇਡੀਓ YouTube ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਉਦੋਂ ਤੁਹਾਨੂੰ ਮਿਲ ਜੂਗਾ ਲਿੰਕ ਤੇ ਤੁਸੀਂ ਘਰ ਬੈਠ ਕੇ ਵੀ ਆਨੰਦ ਮਾਣ ਸਕਦੇ ਆ ਤੇ ਹੁਣ ਜਿਹੜੇ ਮੈਚ ਜਿੱਦਾਂ ਟਾਈਮ ਥੋੜਾ ਸਹੀ ਜਗ੍ਹਾ ਲੱਗ ਜਾਏਗਾ ਟੀਮਾਂ ਵਧੀਆ ਪ੍ਰਦਰਸ਼ਨ ਕਰਦੀਆਂ ਆ ਤੁਹਾਨੂੰ ਪਤਾ ਹੀ ਆ ਵੀ ਹੁਣ ਟੀਮਾਂ ਨੇ ਪੂਰਾ ਜ਼ੋਰ ਮਾਰਨਾ ਕਿ ਜਿਹੜਾ $2500 ਆ ਆਪ ਅਸੀਂ ਲੈ ਕੇ ਜਾਈਏ ਤੇ ਉਹ ਦੇਖੋ ਹੁਣ ਕਿਹੜੀ ਝੋਲੀ 'ਚ ਪੈਂਦਾ ਕਿਹੜੀ ਕਰਮਾਂ ਵਾਲੀ ਟੀਮ ਆ ਕਿਉਂਕਿ ਬਹੁਤ ਮਿਹਨਤ ਕਰਨੀ ਪੈਂਦੀ ਹੈ ਇਹਦੇ ਪ੍ਰਾਈਜ਼ ਨੂੰ ਚੱਕਣ ਵਾਸਤੇ ਤੇ ਸੈਕੰਡ ਪ੍ਰਾਈਜ਼ ਤੇ $1500 ਰਿਲਾਇੰਸ ਸਪੋਰਟਸ ਕਲੱਬ ਵੱਲੋਂ ਆਪਣੇ ਵੱਲੋਂ ਹੀ ਦਿੱਤੇ ਜਾ ਰਹੇ ਆ ਸੋ ਧੰਨਵਾਦ ਕਰਦਾ ਸਾਰਿਆਂ ਦਾ ਵਾਹ ਜੀ ਵਾਹ ਆਹ ਤਾਂ ਯਾਰ ਜਿਹੜੇ ਛੋਟੇ ਨਾਲੇ ਸ਼ਾਹਾ ਮਾਰ ਲਿਆ ਉਹ ਹੱਲ ਹੋ ਗਿਆ ਕੋਈ ਏਡੀ ਵਾਲੀ ਮਿਹਨਤ ਨਹੀਂ ਕਰਨੀ ਪਈ ਸੋ ਮੈਨੂੰ ਲੱਗਦਾ ਵੀ ਪਹਿਲਾ ਜਿਹੜਾ ਸੈੱਟ ਸੀ ਉਹ ਲਾਇਨਸ ਵਾਲੇ ਲੈ ਗਿਆ ਕਰਨ ਨੇ ਬਹੁਤ ਵਧੀਆ ਪੁਆਇੰਟ ਹਾਸਲ ਕੀਤਾ 7 ਨੰਬਰ ਕੈਟ ਦੇ ਵਿੱਚ ਕਰਨ ਵਧੀਆ ਆਪਣਾ ਪ੍ਰਦਰਸ਼ਨ ਕੀਤਾ ਬਾਕੀ ਇੱਧਰ ਜਿਹੜੀਆਂ ਟੀਮਾਂ ਆ ਖੇਡਦੀਆਂ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਸੈਕਰਾਮੈਂਟੋ ਲੋੜਾਈ ਦਸ਼ਮੇਸ਼ ਗੁਰੂ ਘਰ ਦੀ ਟੀਮ ਜਿਹੜੀ ਸਾਡੀ ਆਪਣੀ ਘਰ ਦੀ ਟੀਮ ਹੈ ਉਹ ਅਗਲੇ ਅੱਗੇ ਸੈੱਟ ਉਹਨਾਂ ਨੇ ਲਾ ਲਿਆ ਪਰ ਮੈਨੂੰ ਪਤਾ ਨਹੀਂ ਕੌਣ ਬਾਜੀ ਮਾਰ ਗਿਆ ਤੇ ਜਦੋਂ ਇਹਨਾਂ ਦਾ ਫਾਈਨਲ ਕੋਈ ਡਿਸੀਜਨ ਆਇਆ ਤਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਧੰਨਵਾਦ ਸਾਰਿਆਂ ਦਾ ਬਾਕੀ ਲਾਈਵ ਚੈਨਲ ਤੇ ਦੇਖੋ ਤੁਸੀਂ ਪੰਜਾਬੀ ਰੇਡੀਓ USA ਤੇ ਮਾਰੋ ਸਾਡਾ ਜੂਰ ਉੱਤੇ ਤਾਂ ਬਾਦਵਾਂ ਦਾ ਮੈਚ ਦਾ ਜਿਹੜਾ ਲਾਈਵ ਆਨੰਦ ਮਾਣ ਸਕਦੇ ਤੁਸੀਂ ਘਰ ਤੋਂ ਬੈਠੇ ਧੰਨਵਾਦ ਇਹਨਾਂ ਵੀ ਲਾਈਵ ਵਾਲਿਆਂ ਦਾ ਵੀ ਬੜਾ ਧੰਨਵਾਦ ਹੈ ਇਹ ਵੀ ਵਿਚਾਰੇ ਇੱਕ ਛੋਟਾ ਜਿਹਾ ਮੈਸੇਜ ਤੋਂ ਸ਼ਹੀਦੀ ਦੀ ਜਿਨ੍ਹਾਂ ਨੇ ਸਾਡੀ ਥੋੜੀ ਐਡ ਕਰਾਈ ਆ ਤੇ ਆ ਵੀ ਬਹੁਤ ਥੋੜੇ ਜਿਹੇ ਮੁੱਲ ਦੇ ਵਿੱਚ ਸਾਡੇ ਨਾਲ ਇਹਨਾਂ ਦੀ ਗੱਲਬਾਤ ਹੋ ਗਈ ਜਦੋਂ ਕੋਈ ਨਹੀਂ ਤੁਸੀਂ ਸਹੀ ਦਾ ਮੁੱਲ ਕਰਾਉਣ ਲੱਗੇ ਤੇ ਫਿਰ ਅਸੀਂ ਤੁਹਾਡੀ ਹੈਲਪ ਕਰਦੇ ਹਾਂ ਪੰਜਾਬੀ ਰੇਡੀਓ
ਦੇ ਵਿੱਚ ਧੰਨਵਾਦ ਆ ਤੇ ਕਰਦੇ ਆਪਾਂ ਗੱਲਬਾਤ। ਵਾਹ ਜੀ ਵਾਹ, ਵਾਹ ਜੀ ਵਾਹ। ਕੋਈ ਕੰਪਲੇਂਟ ਕੋਈ ਫੀਲ ਕੀਤੀ ਸੀ ਬਾਕੀ ਗੱਲ ਬਣੀ ਤੇ ਵਾਹ ਜੀ ਵਾਹ, ਵਾਹ ਜੀ ਵਾਹ। ਹੰਸਰਾ ਪਰਿਵਾਰ ਸੁਖਵਿੰਦਰ ਹੰਸਰਾ ਮੇਰਾ ਵੱਡਾ ਵੀਰ ਸਾਨੂੰ ਸਦਾ ਲਈ ਛੱਡ ਕੇ ਚਲੇ ਗਏ। ਪਰ ਉਹਨਾਂ ਦੇ ਪਚੰਡੀਆਂ ਨਾਲ ਮੇਰੀ ਬੜੀ ਗੂੜੀ ਯਾਰੀ ਆ। ਜਦੋਂ ਵੀ ਟੋਰਾਂਟੋ ਜਾਈਏ ਅੰਕਲ ਅੰਕਲ ਹੁੰਦੀ ਫਿਰਦੀ ਆ। ਜੱਸੀ ਹੰਸਰਾ, ਹਰਪ੍ਰੀਤ ਹੰਸਰਾ, ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਆ। ਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਵੀ ਸਮਾਂ ਬਣਦਾ ਆਪਾਂ ਤੁਹਾਨੂੰ ਦੱਸਾਂਗੇ। ਇੰਗਲੈਂਡ ਤੋਂ ਗਿੰਦਰ ਮਾਲ, ਰਾਜਨ ਮਾਲ, ਮੋਹਣਾ, ਜਦੋਂ ਦਲਜੀਤ ਮੋਹਣਾ ਕਬੱਡੀ ਦਾ ਬੜਾ ਧਮਾਕਰ ਪਲੇਅਰ ਸੀ, ਉਹ ਵੀ ਉੱਥੇ ਤੋਂ ਸਾਨੂੰ ਵਧਾਈਆਂ ਦੇ ਰਹੇ ਆ। ਵੈਨਕੂਵਰ ਦੀ ਵੀ ਗੱਲ ਕਰਦੇ ਹਾਂ। ਹੌਲੀ ਹੌਲੀ ਜਿੱਦਾਂ ਵੀ ਆਪਣੇ ਭਰਾ ਸਾਡੇ ਨਾਲ ਜੁੜਨਗੇ ਉਹਨਾਂ ਦਾ ਜ਼ਿਕਰ ਹੋਊਗਾ। ਆਪਾਂ ਕੁਛ ਕੁ ਜਿਹੜੀ ਅਲਾਟਮੈਂਟ ਆ, ਜਿਹੜਾ ਅੱਜ ਦਾ ਲੰਗਰ ਦਾ ਜਿਹੜਾ ਸਵੇਰੇ ਬ੍ਰੇਕਫਾਸਟ ਹੋਗਾ ਉਹਦੀ ਸੇਵਾ ਲਈ ਆ ਫੇਸਬੁੱਕ ਤੇ ਇੰਡੀਆ ਸਾਰੇ ਮੈਂ ਇੱਧਰਲੇ ਸਾਰੇ ਤੁਸੀਂ ਜਦੋਂ ਵੀ ਦਰਦ ਮਾਰੋ ਸਾਡੇ ਐਗਰੀਕਲਚਰ ਦੇ ਵਿੱਚ ਵਧੀਆ ਸਾਫ ਸੁਥਰਾ ਰੈਸਟੋਰੈਂਟ ਆ। ਤੁਸੀਂ ਜੇ ਸਿਕੰਦਰ ਦੇ ਰੈਸਟੋਰੈਂਟ 'ਚ ਖਾਣਾ ਤੇ ਤੁਸੀਂ ਇੰਡੀਆ ਓਵਨ ਨੂੰ ਸਰਚ ਮਾਰੋ ਤੇ ਲੋਕੀ ਸਾਡਾ ਭਰਾ ਸ਼ਹੀਦ ਬਾਬਾ ਦੀਪ ਸਿੰਘ ਲਈ ਰੇੜਵਾ ਵੀ ਆ ਬਾਲੀਵਾਲ ਦਾ ਪਲੇਟ ਹੋਣੇ ਬ੍ਰੇਕਫਾਸਟ ਦੀ ਸਾਰੀ ਸੇਵਾ ਲਈ ਉਹਨਾਂ ਦੇ ਨਾਲ ਲੰਚ ਜਿਹੜਾ ਪੀਜ਼ਾ ਬਾਹਰ ਜਿਹੜੀ ਹੋ ਗਈ ਆ ਵੈਜੀ ਚੀਜ਼ਾਂ ਨੂੰ ਆਪਣੇ ਹੁਣੇ ਚਲਾਈ ਆ ਪਿਛਲੇ ਮੈਚ ਦੀ ਨਹੀਂ ਆ ਜਿਹੜਾ ਸੈਂਡਵਿਚ ਔਰ ਆਪਣੇ ਸਭ ਦੇ ਤੋਂ ਔਰ ਜਿਹੜੀ ਸੇਵਾ ਆ ਉਸੇ ਦੁੱਖ ਪ੍ਰਵਾਨ ਲਈ ਆ ਉਹ ਆਪਣਾ ਨਾਮ ਦੇ ਸੰਗਰਾਮ ਉਹਨੇ
ਭਾਈ ਭਰਾਇਆ ਇਹਨੂੰ ਵੀ ਸੇਵਾ ਦਾ ਬੜਾ ਚਾਅ ਹੁੰਦਾ। ਇਕਬਾਲ ਘਨੌਰ ਭਾਜੀ ਇਹਨਾਂ ਵੱਲੋਂ ਵੀ ਪਾਣੀ ਦੀ ਸੇਵਾ, ਉਹਨਾਂ ਦਾ ਵੀ ਧੰਨਵਾਦ। ਮਾਈਕ ਬੋਕਾ ਰਾਏ ਬ੍ਰਦਰਸ ਉਹਨਾਂ ਦਾ ਵੀ ਦਿਲੋਂ ਧੰਨਵਾਦ। ਛੱਪਾ ਥਿਆੜਾ ਜੌਨ ਸਿੰਘ ਮਾਈਕ ਫਾਦਰ ਸਾਹਿਬ ਉਹਨਾਂ ਦੀ ਸਾਨੂੰ ਦਿੱਤੀ ਹੈ ਦਿਲੋਂ ਧੰਨਵਾਦ ਕਰਦੇ ਹਾਂ। ਸਾਡਾ ਚੀਨਾ ਯੂਜ਼ ਇੰਦਰਜੀਤ ਆਪਣਾ ਭਰਾ ਉਹਨੇ ਵੀ ਸਾਨੂੰ ਬਹੁਤ ਵੱਡੀ ਮਦਦ ਦਿੱਤੀ ਹੈ। ਉਹਨਾਂ ਦਾ ਵੀ ਧੰਨਵਾਦ। ਜਦੋਂ ਵੀ ਕਿਤੇ ਵਿਆਹ ਸ਼ਾਦੀ ਨੂੰ ਕਿਤੇ ਮੁੰਦਰੀ ਜਾਂ ਕੋਈ ਚਾਹਵਾਨ ਹਨ ਤਾਂ ਤੁਸੀਂ ਚੀਨਾ ਯੂਜ਼ ਨੂੰ ਚੇਤੇ ਕਰੋ। ਨਾਲ ਆਪਣਾ ਆਦਮ ਸਿੰਘ ਉਹ ਵੀ ਆਪਣੇ ਪਾਕਿਸਤਾਨ ਤੋਂ ਭਰਾ ਆਪਾਂ ਮੈਂ ਉਹਦੇ ਜਦੋਂ ਗੱਲਬਾਤ ਕੀਤੀ ਕਿ ਉਹਨੇ ਮੈਨੂੰ ਮੇਰਾ ਕੁਛ ਹੀ ਕਿਹਾ ਕਿ ਮੇਰੇ ਮੋਹਰੇ ਸੈਂਡ ਕਰਕੇ ਰੱਖਣਾ। ਉਹਨਾਂ ਵੀ ਭਰਾਵਾਂ ਦਾ ਬੜਾ ਧੰਨਵਾਦ। ਉਹਨੂੰ ਵੀ ਇੱਥੇ ਥੋੜ੍ਹੇ ਟਾਈਮ 'ਤੇ ਆ ਜਾਣਾ ਤੁਹਾਡੀ ਰੂਬਰੂ ਕਰਾਵਾਂਗੇ। ਬੱਗਾ ਪੈਲਸ ਵਾਲੇ ਜਿਹੜੀਆਂ ਨਵੀਆਂ ਨਵੀਆਂ ਦੁਕਾਨਾਂ ਤੋਂ ਕਾਕਾ ਭਤੀਜਾ ਉਹਨਾਂ ਵੱਲੋਂ ਵੀ ਸਾਨੂੰ ਬਹੁਤ ਜਿਹੜਾ ਕਹਿੰਦੇ ਹੁੰਦੇ ਆ ਵੀ ਆਪਣਾ ਬੱਗਾ ਪੈਲਸ ਬੱਗਾ ਜੂਬੂ ਅਤੇ ਨਾਲ ਜੱਸੀ ਬੰਦਾ ਦਾ ਵੀ ਉਹਨਾਂ ਬਾਰੇ ਦੱਸਣ ਦੀ ਸਾਨੂੰ ਬੜੀ ਲੋੜ ਨਹੀਂ। ਉਹ ਵੀ ਬੜੀ ਗਾਂਹ ਵਧੂ ਸੇਵਾ ਕਰਦੇ ਪੰਜਾਬੀ ਪੁਲਿਸ ਦੀ ਚੰਗੀ ਖਬਰ ਉਹਨਾਂ ਨੇ ਭਾਈ ਜੀ ਸਾਡਾ ਸਾਥ ਦਿੱਤਾ, ਬੜਾ ਧੰਨਵਾਦ। ਬਾਕੀ ਨਿਊਜ਼ ਕੰਪਲੈਕਸ ਤੋਂ ਛੋਟੀ ਘਰ ਦਾ ਭਾਜੀ ਜਿਹਦਾ ਹਿੱਸਾ ਨਰਿੰਦਰ ਔਜਲਾ ਭਾਜੀ ਇੱਥੇ ਆਪਣੇ ਕਿੰਨਾਂ ਦੇ ਨਾਲ ਆਏ ਆ। ਗਵਰਨਮੈਂਟ ਆਫ ਕੈਲੀਫੋਰਨੀਆ ਕੰਮ ਜਿਹੜੇ ਆ ਉਹਨਾਂ ਦਾ ਵੀ ਜਦੋਂ ਧੰਨਵਾਦ ਔਜਲਾ ਭਾਜੀ ਵੀ ਇੱਥੇ ਆਏ ਆ। ਮਨਜੀਤ ਮੇਜਰ ਬਿੰਦਰ ਸਿੰਘ ਮੰਗਲ ਭੰਡਾਰ ਸੁਖਵਿੰਦਰ ਅਜਮਲ ਜੇ ਕਿਸੇ ਨੇ ਵੀ ਕੋਈ ਪ੍ਰੋਪਰਟੀ ਲੈਣੀ ਹੈ ਤਾਂ ਇਹਨਾਂ ਨੂੰ ਤੁਸੀਂ ਚੇਤੇ ਕਰੋ। ਘਰ ਬਾਰ ਉਹ ਇੱਥੇ ਲੋਕਲ ਸੇਵਾਵਾਂ ਦਿੰਦੇ ਆ। ਅਤੇ ਨਾਲ ਹੀ ਆਪਣੇ ਲਾਡੀ ਗਿੱਲ ਉਹ ਵੀ ਭਾਜੀ ਬਹੁਤ ਹੀ ਛੋਟੇ ਟਾਈਮ 'ਤੇ ਇੱਥੇ ਪਹੁੰਚਣਗੇ ਸਾਡੇ ਨਾਲ। ਅਤੇ ਬਾਕੀ ਜੇ ਟਰੱਕਾਂ ਦੇ ਟਾਇਰ ਪਵਾਉਣੇ ਆ ਜਾਂ ਧਵਾਉਣੇ ਆ ਨਿੰਮਾ ਸਹੋਤਾ ਅਤੇ ਗੁਰਪ੍ਰੀਤ ਸਿੰਘ ਨੂੰ ਤੁਸੀਂ ਕੰਟਰੈਕਟ ਕਰ ਸਕਦੇ ਹੋ। ਟ੍ਰਿਪਲ ਐਸ ਦੇ ਮਾਲਕ ਹਰਨੇਕ ਸੰਧੂ ਸੁਖਮਨ ਸੰਧੂ ਉਹਨਾਂ ਦਾ ਪੁੱਤਰ। ਅਤੇ ਬਾਕੀ ਦਸ਼ਮੇਸ਼ ਗੁਰੂ ਘਰ ਸਾਡੀ ਆਪਣੀ ਘਰ ਦੀ ਕਮੇਟੀ, ਸਾਡਾ ਘਰ ਦਾ ਗੁਰੂ ਘਰ, ਸਾਡਾ ਆਪਣਾ ਗੁਰੂ ਘਰ। ਅਵਤਾਰ ਅਟਵਾਲ, ਜੱਸੀ ਸਿੰਘਾ, ਪਰਮਜੀਤ ਭਾਜੀ ਅਤੇ ਚਰਨ ਬੜਵਾ ਇਹ ਗੁਰੂ ਘਰ ਗੁਰੂ ਘਰ ਦੀ ਕਮੇਟੀ। ਅਤੇ ਨਾਲ ਹੀ ਮੈਂ ਤੁਹਾਨੂੰ ਹੋਰ ਵਾਧਾ ਦੱਸ ਦੇਵਾਂ ਇਸ ਚੀਜ਼ ਦੇ ਵਿੱਚ ਵੀ ਦਰਸ਼ਕ ਗੁਰੂ ਘਰ ਦੀ ਸਾਡੀ ਉਹਨਾਂ ਦਾ ਵੀ ਬੜਾ ਸਹਿਯੋਗ ਆ। ਸੈਕਰਾਮੈਂਟੋ ਤੋਂ ਛੇਤੀ ਪਹੁੰਚਣਗੇ। ਲੋੜਾਈ ਗੁਰੂ ਘਰ ਦੀ ਟੀਮ ਵੀ ਇਹਨਾਂ ਦੀ ਮੈਨੇਜਮੈਂਟ ਵੀ ਇੱਥੇ ਪਹੁੰਚੀ, ਉਹਨਾਂ ਦਾ ਦਿਲੋਂ ਧੰਨਵਾਦ। ਉਹਨਾਂ ਨੇ ਚੈੱਕ ਵੀ ਭੇਜੀ ਆ ਸਾਨੂੰ ਨਾਲ। ਸੋ ਇਹ ਜਿਹੜੇ ਕੰਮ ਆ ਇਹ ਹੈਲਪ ਹੁੰਦੇ ਆ ਕਿਉਂਕਿ ਬਹੁਤ ਦਰਿਆ ਭਰਦੇ ਹੁੰਦੇ ਵੀ ਥੋੜ੍ਹੇ ਨਾਲ ਹੀ ਸਾਡਾ ਬਹੁਤਾ। ਅਤੇ ਨਾਲ ਆਪਣੇ ਨਗਰੀ ਬੱਬਿਆਂ ਦਾ ਗੁਰੂ ਘਰ ਸਟਾਕਟਨ ਉਹਨਾਂ ਦੀ ਵੀ ਜਿੰਨੀ ਵੀ ਗੁਰਦੁਆਰਾ ਕਮੇਟੀ ਆ ਉਹ ਵੀ ਇੱਥੇ ਪਹੁੰਚ ਜਾਣੀ ਆ। ਉਹਨਾਂ ਦਾ ਵੀ ਧੰਨਵਾਦ ਸਾਰਿਆਂ ਦਾ। ਜਿੱਦਾਂ ਜਿੱਦਾਂ ਤੁਸੀਂ ਸਾਨੂੰ ਸਾਥ ਦਿੱਤਾ ਇੱਦਾਂ ਹੀ ਅਸੀਂ ਆਸ ਰੱਖਦੇ ਹਾਂ ਹਮੇਸ਼ਾ ਹੀ ਕਿ ਤੁਸੀਂ ਸਾਡਾ ਸਾਥ ਦਿੰਦੇ ਰਹੋਗੇ ਅਤੇ ਅਸੀਂ ਇੱਦਾਂ ਦੇ ਵਧੀਆ ਇਵੈਂਟ ਲੈ ਕੇ ਆਵਾਂਗੇ। ਮੈਂ ਨਰਿੰਦਰ ਔਜਲੇ ਭਾਜੀ ਨੂੰ ਵੀ ਬੇਨਤੀ ਕਰਦਾ ਭਾਈ ਤੁਸੀਂ ਵੀ ਪਾਲੀਵਾਲ ਟੂਰਨਾਮੈਂਟ ਕਰਵਾਓ, ਇਹ ਬਹੁਤ ਜ਼ਰੂਰੀ ਆ।
ਕਰਕੇ ਇੱਕ ਫੋਨ ਸੈੱਟ ਉਹ ਗੱਲ ਹੋਈ ਨਾ ਇਧਰੋਂ ਕਰ ਲਓ ਭਾਜੀ ਆਹ ਗੇਮ ਚੱਲਦੀ ਵੀ ਮੈਂ ਵੀ ਚੱਲਦੀ ਪਈ ਨਹੀਂ ਮੇਨ ਉਹ ਕਾਊਂਟ ਹੋ ਗਈ ਹਾਂਜੀ ਇਹ ਜਿਹੜੇ ਮੈਚ ਚੱਲ ਰਹੇ ਆ ਇਹਨਾਂ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਮਨ ਨਾਲ ਆ ਰਿਹਾ ਜਿਹੜਾ ਕੋਲ ਇਹ ਸੈਂਟਰ ਨਾਲ ਵਾਪਸ ਨਹੀਂ ਆ ਇਹ ਦੋਨੋਂ ਟੀਮਾਂ ਦੂਜਾ ਜਿਹੜਾ ਕੋਲ ਇੰਡੀਆ ਉਹਦੇ ਵਿੱਚ ਚੜ੍ਹਦੀ ਕਲਾ ਵਰਸਸ ਵਰਲਡ ਕੱਪ ਵਾਕਾਵਲ ਇਹ ਵੀ ਦੋਵੇਂ ਟੀਮਾਂ ਬਹੁਤ ਵਧੀਆ ਸਟਾਰਾਂ ਦੇ ਨਾਲ ਲੈਸ ਨੇ ਧੰਨਵਾਦ ਕਰਦੇ ਹਾਂ ਭਾਜੀ ਭਾਜੀ ਭਾਜੀ
ਹੁਣ
ਕੀਤਾ ਬੱਚੇ ਪੇਰੈਂਟਸ ਦੇ ਨਾਲ ਕਿਵੇਂ ਅਟੈਚ ਰੱਖ ਸਕਦੇ ਆ। ਸੋ ਅਸੀਂ ਵਾਲੀਬਾਲ ਤੇ ਬਾਸਕਟਬਾਲ ਨੂੰ ਮੂਹਰੇ ਲੈ ਕੇ ਆ ਰਹੇ ਹਾਂ ਬਹੁਤ ਹੀ ਜ਼ੋਰ ਸ਼ੋਰ ਦੇ ਨਾਲ। ਬੇਸ਼ੱਕ ਇਹ ਪਲੇਠਾ ਪ੍ਰੋਗਰਾਮ ਆ, ਪਰ ਇਹਨੂੰ ਮੈਂ ਪਲੇਠਾ ਨਹੀਂ ਕਹੂੰਗਾ। 2 ਵੀਕ ਪਹਿਲਾਂ ਇੱਥੇ ਵਾਲੀਬਾਲ ਦਾ ਬਹੁਤ ਤਗੜਾ ਟੂਰਨਾਮੈਂਟ ਹੋ ਕੇ ਹਟਿਆ, ਜਿਹਦੇ ਵਿੱਚ ਸੈਨੋਜ਼ੇ, ਫ੍ਰਿਜ਼ਨੋ, ਕਰਦਰ ਹੋਰ 18 ਟੀਮਾਂ ਆਈਆਂ। ਠੀਕ ਹੈ। ਉਹਨਾਂ ਨੂੰ ਪਹਿਲਾ ਤੇ ਦੂਜਾ ਨਾਮ ਜੋ ਸ਼ੀਲਡਾਂ ਦਿੱਤੀਆਂ ਗਈਆਂ, ਸਾਰਾ ਖਰਚਾ ਲਾਇਨ ਸਪੋਰਟਸ ਕਲੱਬ ਵੱਲੋਂ ਦਿੱਤਾ ਗਿਆ। ਤੇ ਅੱਜ ਵੀ ਤੇ ਆਉਣ ਵਾਲੇ ਮਹੀਨੇ ਦੇ ਵਿੱਚ ਵਾਲੀਬਾਲ ਦਾ ਟੂਰਨਾਮੈਂਟ ਦੁਬਾਰਾ ਆਯੋਜਿਤ ਹੋ ਰਿਹਾ ਸੈਕਰਾਮੈਂਟੋ ਦੇ ਵਿੱਚ। ਕੀ ਬਾਤ ਹੈ। ਉਹਦੇ ਪਿੱਛੇ ਵੀ ਲਾਇਨ ਸਪੋਰਟਸ ਕਲੱਬ ਦੀ ਫੁੱਲ ਸਪੋਰਟਸ ਆ, ਉਹ ਅਸਲ ਵਿੱਚ ਲਾਇਨ ਸਪੋਰਟਸ ਕਲੱਬ ਦੇ ਬੈਨਰ ਥੱਲੇ ਹੋਊਗਾ। ਬਿਲਕੁਲ ਠੀਕ। ਪਰ ਆ ਜੋ ਪਲੇਠਾ ਟੂਰਨਾਮੈਂਟ ਆ ਲਾਇਨ ਸਪੋਰਟਸ ਕਲੱਬ ਦਾ, ਇਹਦੇ ਵਿੱਚ ਲੋਕ ਇਦਾਂ ਆ ਕੇ ਖੜ ਗਏ ਜੀ ਜਿਹੜੀ ਕਦੇ ਉਮੀਦ ਵੀ ਨਹੀਂ ਕੀਤੀ ਜਾ ਸਕਦੀ ਸੀ। ਵਾਹ। ਦੀਵਾਰ ਬਣ ਕੇ ਖੜਿਆ, ਕਿਉਂਕਿ ਸੇਖੋਂ ਭਾਜੀ ਦਾ 40 ਸਾਲ ਦਾ ਜਿਹੜਾ ਤਜਰਬਾ ਨਾ ਭਲਵਾਨੀ ਤੋਂ ਲੈ ਕੇ ਕਬੱਡੀ ਤੱਕ ਤੇ ਹੁਣ ਜੋ ਅਮਰੀਕਨ ਗੇਮਸ ਨੇ ਉਹਨਾਂ ਦੇ ਵਿੱਚ ਮੇਰੇ ਬੇਟੇ ਨੂੰ ਉਹ ਅਮਰੀਕਨ ਫੁੱਟਬਾਲ ਖੇਡਦਾ ਜੀ, ਉਹਨੂੰ ਸਪੋਰਟ ਕੀਤੀ ਹੈ ਇਹਨਾਂ ਨੇ ਤਹਿ ਦਿਲੋਂ ਜਾ ਕੇ, ਉਹਨੂੰ ਜਾ ਕੇ ਹੌਸਲਾ ਦੇ ਕੇ ਆਇਆ। ਅੱਜ ਉਹਦੀ ਗੇਮ ਸੀ, ਕੀ ਬਾਤ, ਪਹਿਲੀ ਗੇਮ ਆ ਯੂਨੀਵਰਸਿਟੀ ਦੇ ਵਿੱਚ, D1 ਦਾ ਐਥਲੀਟ ਆ। ਸੋ ਉਹਨੂੰ ਸਪਾਂਸਰ ਕਰਦੇ ਨੇ ਜੀ ਇਹ, ਉਹਨੂੰ ਕਹਿੰਦੇ ਵੀ ਬੇਟਾ ਤੂੰ ਖੇਡ, ਅਸੀਂ ਤੇਰੇ ਪਿੱਛੇ ਨਾਲ ਖੜੇ ਆ। ਉਹਨਾਂ ਨੇ ਤਾਂ ਅੱਜ ਇਹਨਾਂ ਨੇ ਇਨਵਾਈਟ ਵੀ ਕੀਤਾ ਸੀ ਇੰਟਰੋਡਿਊਸ ਕਰਾਉਣ ਵਾਸਤੇ, ਪਰ ਉਹਦੀ ਗੇਮ ਹੋਣ ਕਰਕੇ ਉਹ ਆਊਟ ਆਫ ਸਟੇਟ ਆ। ਸੋ ਇਹ ਮੋਟੀਵੇਟ ਕਰਦੇ ਆ ਪਲੇਅਰਾਂ ਨੂੰ। ਇਕੱਲੇ ਮੇਰੇ ਬੇਟੇ ਦੀ ਗੱਲ ਨਹੀਂ, ਹੋਰ ਵੀ ਜਿੰਨੇ ਵੀ ਇਹ ਜੋ ਪਹਿਲਾਂ ਟੂਰਨਾਮੈਂਟ ਹੁੰਦੇ ਰਹੇ ਆ ਉਹਦੇ ਤੇ ਜਿੰਨੇ ਵੀ ਸਾਡੇ ਇੰਟਰਨੈਸ਼ਨਲ ਖਿਡਾਰੀ ਹੋਏ ਆ ਪੰਜਾਬੀ ਕਮਿਊਨਿਟੀਜ਼ ਖਾਸ ਕਰਕੇ, ਇਹ ਸੁੱਖੀ ਸੇਖੋਂ ਵੀਰ ਨੇ, ਚਾਹੇ ਉਹ ਕਬੱਡੀ ਦੇ ਵਿੱਚ ਹੋਵੇ, ਚਾਹੇ ਇਦਾਂ ਦੇ ਈਵੈਂਟ ਹੋਣ, ਚਾਹੇ ਵਾਲੀਬਾਲ ਦਾ, ਚਾਹੇ ਬਾਸਕਟਬਾਲ ਦਾ, ਇਹ ਹਮੇਸ਼ਾ ਸਪੋਰਟ ਕਰਦੇ ਆ। ਹਰਕਮਲ ਵੀਰ, ਸਾਡੇ ਦਸਾਂਝ ਵੀਰ, ਇਹਨਾਂ ਦੇ ਇੰਨਾ ਕੁ ਸਪੋਰਟ ਆ, ਬਹੁਤ ਹੀ ਵਧੀਆ ਕੰਬੀਨੇਸ਼ਨ ਆ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ ਜੀ, ਅਸੀਂ ਹਰ ਇੱਕ ਸਪੋਰਟ ਨੂੰ ਪ੍ਰਮੋਟ ਕਰਾਂਗੇ। ਬਿਲਕੁਲ ਠੀਕ ਹੈ। ਕਿੰਨੀਆਂ ਟੀਮਾਂ ਨੇ ਅੱਜ ਜਿਹੜੇ ਪਿੰਡਾਂ 'ਚ ਉਤਰ ਰਹੀਆਂ ਔਰ ਮੁਕਾਬਲੇ ਕਿਤੇ ਤੱਕ ਕੱਪੜੇ? ਅੱਜ ਸਾਡੇ ਕੋਲੇ 14 ਟੀਮਾਂ ਜੀ ਨੇ ਜੀ। ਬਿਲਕੁਲ 14 ਟੀਮਾਂ, ਹਾਂਜੀ। ਔਰ ਇਸ ਵੇਲੇ ਕਿਹੜੇ ਰਾਊਂਡ ਤੱਕ ਕੱਪੜ ਗਏ ਆ? ਕਦੋਂ ਤੱਕ ਆ ਉਹ ਜਦੋਂ ਇੱਕ ਮੰਚ ਸੱਜੇਗਾ ਔਰ ਇਨਾਮ ਲੱਭਣਗੇ ਫਾਈਨਲ ਮੁਕਾਬਲੇ 'ਚ? ਸਾਡਾ ਤਕਰੀਬਨ ਦੂਜਾ ਰਾਊਂਡ ਫਿਨਿਸ਼ ਹੋਣ ਵਾਲਾ ਜੀ, ਉਸ ਤੋਂ ਬਾਅਦ ਸੈਮੀ ਫਾਈਨਲ ਚੱਲ ਪੈਣਾ ਤੇ ਫਿਰ ਫਾਈਨਲ ਹੋਣਾ। ਪਰ ਇਹਦੇ ਵਿੱਚ ਸਾਡੇ ਕੋਲ ਇੰਟਰਨੈਸ਼ਨਲ ਖਿਡਾਰੀ ਵੀ ਪਹੁੰਚੇ ਆ। ਮੈਂ ਸੁੱਖੀ ਵੀਰ ਨੂੰ ਦੁਬਾਰੇ ਮਾਈਕ ਤੇ ਰਿਕੁਐਸਟ ਕਰੂੰਗਾ, ਉਹ ਦੱਸੇਗਾ ਵੀ ਕਿਹੜੇ ਕਿਹੜੇ ਇੰਟਰਨੈਸ਼ਨਲ ਜੀ। ਸੁੱਖੀ ਜੀ, ਜਿਹੜੇ ਪਹਿਲਾਂ ਤੇ ਬਹੁਤ ਬਹੁਤ ਵਧਾਈਆਂ। ਮੈਨੂੰ ਉਮੀਦ ਨਹੀਂ ਸੀਗਾ ਕਿ 14 ਟੀਮਾਂ ਨੇ ਜਿਹੜੀਆਂ ਉਹ ਇਕੱਠੀਆਂ ਹੋ ਜਾਣਗੀਆਂ। ਮੇਰੇ ਲਈ ਇਹ ਇੱਕ ਨਵੀਂ ਜਾਣਕਾਰੀ ਹੈ। ਜਿਹੜੇ ਇੰਟਰਨੈਸ਼ਨਲ ਪਲੇਅਰਸ ਆਏ ਨੇ ਪਹਿਲਾਂ ਤੇ ਪੰਜਾਬੀ ਰੇਡੀਓ USA ਦੇ ਦਰਸ਼ਕਾਂ ਔਰ ਸਰੋਤਿਆਂ ਨੂੰ ਦੱਸੋ ਕਿਹੜੇ ਕਿਹੜੇ ਦੇਖੋ ਭਾਜੀ ਵੀ ਔਰ ਕਿੱਥੋਂ ਕਿੱਥੋਂ ਨੇ? ਭਾਜੀ ਹਜੇ ਇਹ ਗੱਲ ਜਿਹੜੀ ਹੈ ਨਾ ਵੀ ਮਤਲਬ ਮੈਨੂੰ 2-4 ਪਲੇਅਰਾਂ ਦਾ ਪਤਾ ਆ। ਉਹ ਹੀ ਦੱਸੋ। ਹਾਂਜੀ, ਆਪਣੇ ਮੁੰਡਾ ਟੋਰਾਂਟੋ ਤੋਂ ਆਇਆ ਆ ਆਪਣਾ ਪ੍ਰਨੀਤ, ਉਹ ਸਰਦਾਰ ਆ ਤੇ ਉਹ ਇੰਟਰਨੈਸ਼ਨਲ ਪਲੇਅਰ ਆ। ਉਹਦੇ ਜਿੱਦਾਂ ਕਹਿ ਲਾ ਵੀ ਇੱਥੇ ਆਉਣ ਤੇ ਅਸੀਂ ਉਹਦਾ ਬੜਾ ਵੈਲਕਮ ਕਰਦੇ ਆ। ਅਸੀਂ ਚਾਹੁੰਦੇ ਆ ਵੀ ਇਹੋ ਜਿਹਾ ਜਿੱਦਾਂ ਕਹਿ ਲਾ ਪਲੇਅਰ ਹੋਰ ਵੀ ਨਾਲ ਆਉਣ, ਪਰ ਅਸੀਂ ਹਜੇ ਉਹਦਾ ਹੀ ਆ ਮੈਨੂੰ ਪੱਕਾ ਪਤਾ, ਹੋਰ ਜਿਹੜਾ ਮੈਨੂੰ ਕਿਸੇ ਦਾ ਪੱਕਾ ਪਤਾ ਨਹੀਂ ਪਿਆ। ਠੀਕ ਹੈ। ਤੇ ਉਹਦਾ ਜਿੱਦਾਂ ਕਹਿ ਲਾ ਵੀ ਇੱਥੇ ਆਉਣ ਤੇ ਵੈਲਕਮ, ਜਿਨ੍ਹਾਂ ਨੂੰ ਉਹਨਾਂ ਨੇ ਭੇਜਿਆ ਸੇਵਾ ਰੰਧਾਵਾ ਆ ਅੰਕਲ ਸਾਡੇ ਉੱਥੇ, ਤੇ ਸੌਖਿਆ ਮੁੰਡਾ ਟੋਰਾਂਟੋ ਤੋਂ, ਤੇ ਉਹਨਾਂ ਦੇ ਉਹ ਸੱਦੇ ਪੱਤਰ ਤੇ ਇੱਥੇ ਆਏ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਬਾਕੀ ਇਦਾਂ ਵੀ ਹਜੇ ਮੈਂ ਐਡਾ ਮੈਕ ਮੂਹਰੇ ਬੋਲ ਨਹੀਂ ਸਕਦਾ। ਅਸੀਂ ਬੁਲਾ ਲੈਣਾ। ਮੈਨੂੰ ਦੱਸੋ ਟੀਮ ਦੀ ਸਪਿਰਿਟ, ਮੈਂ ਟੀਮ ਦੀ ਸਪਿਰਿਟ ਮੈਂ ਸਿਰਫ ਮੁਖਤਸਰ ਸਵਾਲ ਪੁੱਛਾਂਗਾ, ਬਹੁਤਾ ਸਮਾਂ ਨਹੀਂ ਲਾਂਗਾ। ਟੀਮ ਸਪਿਰਿਟ ਔਰ ਡਿਸਪਲਿਨ ਜਿਹੜਾ ਉਸ ਬਾਰੇ ਕੀ ਹਾਲਾਤ? ਭਾਜੀ ਦੇਖੋ ਟੀਮਾਂ ਬਹੁਤ ਟਾਈਮ ਤੇ ਪਹੁੰਚੀਆਂ, ਸਾਨੂੰ ਲਿਸਨ ਕਰਦੇ ਆ। ਡਿਸਪਲਿਨ ਜਿਹੜੇ ਉੱਪਰ ਜਿੰਨੀ ਵੀ ਮੈਨੇਜਮੈਂਟ ਹੈ ਇਹਨਾਂ ਦੇ ਅੰਡਰ ਆ, ਸਾਰਾ ਕੁਝ ਬਹੁਤ ਵਧੀਆ ਸਾਨੂੰ ਲਿਸਨ ਕਰਦੇ ਆ ਤੇ ਟਾਈਮ ਟੀਮਾਂ ਆਉਂਦੀਆਂ। ਇਹ ਇੱਕ ਬਹੁਤ ਵੱਡੀ ਚੀਜ਼ ਭਾਜੀ, ਜਿੱਦਾਂ ਕਹਿੰਦਾ ਸ਼ੁਕਰਾਨਾ ਜੀ, ਪੂਰਾ ਹੈ, ਧੰਨਵਾਦ। ਸੁਖੀ ਜੀ, ਅਸੀਂ ਜਾਨ ਹੁਣ ਤੇ ਛੱਡ ਰਹੇ ਹਾਂ ਤੁਹਾਡੀ, ਪਰ ਅਸੀਂ ਵੇਲੇ ਕੁ ਤੁਹਾਨੂੰ ਫੜੀ ਰੱਖਣਾ ਜਿੱਥੇ ਸਾਨੂੰ ਲੋੜ ਪਏਗੀ। ਸੋ ਉਹਦੇ ਲਈ ਤਿਆਰ ਰਹਿਣਾ। ਬੜੀ ਬੜੀ ਮਿਹਰਬਾਨੀ, ਬਹੁਤ ਧੰਨਵਾਦ। ਜ਼ਰੂਰ ਭਾਜੀ, ਮੈਨੂੰ 5 ਮਿੰਟ ਪਹਿਲਾਂ ਦੱਸ ਦਿਓ। ਮੈਂ 10 ਮਿੰਟ ਪਹਿਲਾਂ ਦੱਸਾਂਗੇ। 10 ਮਿੰਟ ਪਹਿਲਾਂ। ਥੈਂਕ ਯੂ, ਧੰਨਵਾਦ ਜੀ। ਔਰ ਜੀ ਪੰਜਾਬੀ ਰੇਡੀਓ USA ਦੀ ਟੀਮ ਨੂੰ ਜੀ ਆਇਆਂ ਨੂੰ ਆਖਣ ਲਈ, ਸਵਾਗਤ ਕਰਨ ਲਈ ਜਿਹੜੇ ਜੀ ਗੇਟ ਤੱਕ ਅੱਗੇ ਉਹ ਸਾਡੇ ਨਾਲ ਨੇ। ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮਲੀ ਸਾਹਿਬ। ਪਹਿਲਾਂ ਤਾਂ ਤੁਹਾਡਾ ਸ਼ੁਕਰੀਆ, ਤੁਸੀਂ ਸਾਡੇ ਅੱਧ ਬੋਲ ਤੇ ਭੱਜੇ ਆਏ ਹੋ ਤੇ ਨਾਲ ਹੀ ਸਿਰ ਮੱਤੇ ਤੁਸੀਂ ਇਹ ਇੱਜ਼ਤ ਮਾਣ ਦਿੱਤੀ ਜੀ। ਹਾਂਜੀ, ਇਹ ਜੀ ਸਾਡੇ ਨਾਲ ਹਰਕਮਲ ਜੀ ਨੇ, ਜਿਹਨਾਂ ਦੇ ਬਕਾਇਦਾ ਐਡਵਰਟਾਈਜ਼ਮੈਂਟ ਜਿਹੜੀ ਸਾਡੇ ਰੇਡੀਓ ਤੇ ਚੱਲ ਰਹੀ ਹੈ ਉਹਦੇ ਤੁਸੀਂ ਇਹਨਾਂ ਨੂੰ ਸੁਣ ਵੀ ਰਹੇ ਜੇ। ਔਰ ਕਹਿ ਲਵੋ ਕਿ ਜੋਸ਼, ਜਜ਼ਬਾ, ਵਲਵਲਾ ਹੈ ਨਾ ਜਿਹੜਾ, ਉਹਨੂੰ ਬੰਬ ਦੇ ਫੀਤੇ ਨੂੰ ਅੱਗ ਲਾਉਣ ਵਾਲਾ ਕੰਮ ਜਿਹੜਾ ਇਹਨਾਂ ਕੀਤਾ। ਤੇ ਅੱਜ ਹੁਣ ਅਸੀਂ ਜਿਹੜਾ ਮੇਲਾ ਆ ਜਿਹੜਾ ਖੇਡਾਂ ਦਾ, ਇਹ ਭਖਿਆ ਹੋਇਆ ਦੇਖ ਰਹੇ ਹਾਂ। ਰਿਸਪੌਂਸ ਵੱਲੋਂ ਜਿਹੜੇ ਖਿਡਾਰੀ ਨੇ ਉਹਨਾਂ ਦੇ ਜੋਸ਼ ਜਜ਼ਬੇ ਵੱਲੋਂ ਕੀ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਕਹੋਗੇ ਜਿਹੜੇ ਇੱਥੇ ਤਾਂ ਮੌਜੂਦ ਨਹੀਂ, ਕਿਉਂਕਿ ਅਸੀਂ ਤੇ ਆਨੰਦ ਮਾਣ ਰਹੇ ਹਾਂ, ਉਹਨਾਂ ਨੂੰ ਹੁਣ ਤੁਸੀਂ ਦੱਸਣਾ। ਦੇਖੋ ਜੋਸ਼ ਜਜ਼ਬਾ ਤੁਸੀਂ ਦੇਖ ਹੀ ਲੈਣਾ, ਸਵੇਰ ਦਾ ਕਿੰਨਾ ਜਜ਼ਬ ਮਿਲਦਾ। 2 ਘੰਟੇ ਹੋ ਗਏ ਆਏ ਨੂੰ, ਪੂਰੀ ਐਨ ਆਪਣੇ ਜੋਸ਼ ਨਾਲ ਸਾਰੇ ਖਿਡਾਰੀ ਖੇਡ ਰਹੇ ਨੇ। ਇਸ ਵਕਤ ਆਪਣੇ 2 ਕੋਰਟ ਰਨ ਕਰ ਰਹੇ, A ਤੇ B ਕੋਰਟ, ਤੇ ਜਿਹੜੇ ਸਵੇਰ ਤੋਂ ਲਗਾਤਾਰ ਆਪਣੇ ਮੈਚ ਹੋ ਰਹੇ ਨੇ।
ਉਸ ਤੋਂ ਬਿਨਾਂ ਆਪਣਾ ਰਿਸਪੌਂਸ ਤਾਂ ਆਪਾਂ ਨੂੰ ਬਹੁਤ ਵਧੀਆ ਮਿਲਿਆ ਜੀ। ਬਿਲਕੁਲ ਠੀਕ ਹੈ। ਕੁਝ ਸੋਚਣ ਨਾਲੋਂ ਵੀ ਜ਼ਿਆਦਾ ਮਿਲਿਆ ਸਰ। ਸ਼ੁਕਰਾਨਾ। ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਕੀ ਸੁਨੇਹਾ ਹੈ ਇਹਨਾਂ ਖੇਡਾਂ ਰਾਹੀਂ ਬੱਚਿਆਂ ਨੂੰ ਜੋੜਨ ਵੱਲੋਂ, ਜੋ ਤੁਹਾਡੇ ਮਨ ਦੇ ਵਿੱਚ ਹੈ ਉਹ ਜ਼ਰਾ ਸਾਂਝਾ ਕਰੋ। ਸਾਡਾ ਸੁਨੇਹਾ ਤਾਂ ਇਹ ਬੱਚਿਆਂ ਨੂੰ ਵੱਧ ਤੋਂ ਵੱਧ ਲਾਈਵ ਸਪੋਰਟ ਨਾਲ ਜੋੜੋ, ਆਪਣੇ ਫਿਜ਼ੀਕਲ ਸਪੋਰਟਸ ਨਾਲ ਜੋੜੋ, ਹੈ ਨਾ, ਜਵਾਕਾਂ ਨੂੰ ਬਾਹਰ ਕੱਢੋ। ਸੋ ਇਹ ਸਾਡਾ ਇੱਕ ਉਪਰਾਲਾ ਵਾ, ਅਸੀਂ ਇੱਕ ਬਿਗਨਿੰਗ ਆ ਇਹ ਸਾਡੀ, ਹੈ ਨਾ। ਅਸੀਂ ਇਹਦੇ 'ਚ ਲਾਈਕ ਹੋਰ ਸਪੋਰਟਸ ਨੂੰ ਵੀ ਨਾਲ ਕਰਕੇ ਨਾਲ ਅਸੀਂ ਹੋਰ, ਜਿਵੇਂ ਆਪਣੀ ਸਾਡੀ ਫੀਲਡ ਹਾਕੀ ਹੋਈ ਜਾਂ ਬਾਸਕਟਬਾਲ ਹੋਈ, ਤੇ ਅਸੀਂ ਉਧਰ ਵੀ ਥੋੜਾ ਜਿਹਾ ਅਸੀਂ ਜ਼ੋਰ ਮਾਰਨਾ ਸੀ, ਜਾਣੀ ਕਿ ਐਜ਼ ਬੈਲੈਂਸ ਰੱਖਣਾ ਸਾਰਾ ਕੰਮ। ਬਿਲਕੁਲ ਠੀਕ, ਬਿਲਕੁਲ ਠੀਕ। ਬਹੁਤ ਧੰਨਵਾਦ ਤੁਹਾਡਾ ਜੀ। ਲੋ ਜੀ, ਲਾਇਨ ਸਪੋਰਟਸ ਕਲੱਬ ਸੈਕਰਾਮੈਂਟੋ ਵੱਲੋਂ ਇਹ ਸਾਰਾ ਅੱਖਾਂ ਡਿੱਠਾ ਹਾਲ ਤੁਹਾਡੇ ਤੱਕ ਪਹੁੰਚ ਰਿਹਾ ਹੈ ਬਹੁਤ ਤਕੜੇ ਸਪੋਰਟਸਮੈਨ ਹੈ ਜੀ। ਔਰ ਅੱਗੇ ਜਦੋਂ ਜੀ ਕੁਛ ਆਏ ਤੇ ਜਿਹੜੇ ਖੇਡਾਂ ਦੇ ਨਾਲ ਜੁੜੇ ਪੁਰਾਣੇ ਜੀ ਨੇ, ਉਹਨਾਂ ਚੋਂ ਇੱਕ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਹਿਲਾਂ ਗੁਰਬਖਸ਼ ਸਿੰਘ ਸਿੱਧੂ ਹੈ ਜੀ। ਬਿਲਕੁਲ ਸਿੱਧੂ ਸਾਹਿਬ, ਇਹ ਦੱਸੋ ਕਿ ਆ ਕੇ ਜੋ ਉਪਰਾਲਾ ਵੇਖ ਰਹੇ ਜੀ ਅਮਰੀਕਾ ਦੀ ਧਰਤੀ ਦੇ ਉੱਤੇ ਪੰਜਾਬੀ ਖਿਡਾਰੀਆਂ ਦਾ, ਪਲੇਅਰਸ ਦਾ ਜੋ ਜੋਸ਼ ਜਜ਼ਬਾ ਹੈ, ਪਹਿਲਾਂ ਤਾਂ ਮੈਂ ਉਸ ਬਾਰੇ ਤੁਹਾਨੂੰ ਪੁੱਛਣਾ ਚਾਹਾਂਗਾ, ਉਹ ਜ਼ਰਾ ਪ੍ਰੈਜ਼ੈਂਟ ਕਰੋ। ਇਹ ਜਿਹੜਾ ਲਾਇਨਸ ਕਲੱਬ ਹੈ ਵਾਲੀਬਾਲ ਦਾ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਇਹਨਾਂ ਵੱਡੇ ਲੈਵਲ ਤੇ ਇਹ ਵਾਲੀਬਾਲ ਦੇ ਟੂਰਨਾਮੈਂਟ ਕਰਾ ਰਹੇ, ਤੇ ਕਮਿਊਨਿਟੀ ਦੀ ਬਹੁਤ ਸਪੋਰਟ ਹੈ ਇਹਨਾਂ ਨੂੰ, ਕਿਉਂਕਿ ਜਦੋਂ ਕੋਈ ਚੰਗਾ ਉਪਰਾਲਾ ਕਰਦੇ ਕਮਿਊਨਿਟੀ ਸਪੋਰਟ ਮਿਲਦੀ ਹੈਗੀ, ਤੇ ਬਹੁਤ ਹੀ ਉਪਰਾਲਾ ਇਹਨਾਂ ਦੇ। ਦੇਖੋ 12 ਤੋਂ 14 ਟੀਮਾਂ ਇੱਥੇ ਕਰ ਰਹੇ ਨੇ। 14 ਟੀਮਾਂ 14 ਟੀਮਾਂ ਹਾਂਜੀ ਇੱਥੇ ਆਈਆਂ। ਪਹਿਲਾਂ ਮੈਨੂੰ ਬਾਹਰ ਕਿਸੇ 12 ਦੱਸਿਆ ਸੀ, ਹੁਣ 14 ਨੇ, ਤੇ ਬਹੁਤ ਸੋਹਣਾ ਉਪਰਾਲਾ ਜੀ। ਮੈਂ ਤਾਂ ਇਹਨਾਂ ਨੂੰ ਬੈਸਟ ਆਫ ਵਿਸ਼ਸ ਦੇ ਰਿਹਾ, ਤੇ ਇੱਕ ਹਰੇਕ ਸਾਲ ਇਹ ਕਰਾਉਂਦੇ ਰਹਿਣ, ਇਹ ਤੇ ਚੜ੍ਹਦੀ ਕਲਾ 'ਚ ਰਹਿਣ। ਬਿਲਕੁਲ ਠੀਕ ਹੈ। ਤੇ ਇਸ ਇਵੈਂਟ ਦੀ ਗੱਲ ਹੋ ਗਈ, ਤੁਹਾਨੂੰ ਹੁਣ ਅਸੀਂ ਕੈਮਰੇ ਸਾਹਮਣੇ ਲਾਏ, ਮਾਈਕ ਸਾਹਮਣੇ ਲਾਇਆ ਵਾ, ਕੁਝ ਆਪਣੇ ਵਿਚਾਰ ਨੇ ਜਿਹੜੇ ਉਹ ਸਾਡੇ ਸੁਣਨ ਵਾਲਿਆਂ ਨਾਲ ਸਾਂਝੇ ਕਰੋ ਕਿ ਕਿਹੜੀ ਮਨ ਦੀ ਗੱਲ ਹੈ ਜਿਹੜੀ ਇਸ ਮੌਕੇ ਕਰਨਾ ਚਾਹੋਗੇ। ਇਹ ਜੀ ਮੈਂ ਇੱਥੇ, ਇਹਨਾਂ ਨੇ ਮੈਨੂੰ ਮੈਸੇਜ ਭੇਜਿਆ ਸੀਗਾ, ਭਾਜੀ ਜ਼ਰੂਰ ਆਉਣਾ। ਮੈਂ ਉਸ ਕਰਕੇ, ਕਿਉਂਕਿ ਮੈਨੂੰ ਜਦੋਂ ਵੀ ਕਦੇ ਮੈਸੇਜ ਮਿਲ ਜਾਂਦਾ ਕਿਸੇ ਦਾ, ਮੈਂ ਜ਼ਰੂਰ ਉਪਰਾਲਾ ਕਰਦਾ ਜਾਵਾਂ ਤੇ ਨਾਲ ਆਪਦੇ ਸਾਥੀਆਂ ਨੂੰ ਲੈ ਕੇ ਜਾਵਾਂ ਹੈ ਜੀ। ਬਾਕੀ ਇਹ ਹੈ ਵੀ ਜਿਹੜਾ ਇਹ ਉਪਰਾਲਾ ਹੈਗਾ ਬਹੁਤ ਚੰਗਾ ਹੈਗਾ, ਤੇ ਮੈਂ ਇਹਨਾਂ ਨੂੰ ਦੇਖਣਾ ਚਾਹੁੰਦਾ ਵੀ ਇਹ ਮਾਸਟਰ ਲੈਵਲ ਸੀਨੀਅਰ ਗੇਮਾਂ 'ਤੇ ਵੀ ਅੱਗੇ ਖੇਡਣ, ਇਹ ਕਿਉਂਕਿ ਅਮਰੀਕਾ ਦੇ ਵਿੱਚ ਹੁੰਦੀਆਂ ਨੇ, ਵਰਲਡ ਲੈਵਲ 'ਤੇ ਹੁੰਦੀਆਂ ਨੇ, ਤਾਂ ਕਿ ਇਹਨਾਂ ਨੂੰ ਰਿਕੋਗਨੀਸ਼ਨ ਮਿਲੇ ਵੀ ਅਸੀਂ ਉੱਪਰ ਐਲੀਵੇਟ ਹੋਏ ਹਾਂਗੇ। ਬਿਲਕੁਲ ਠੀਕ ਹੈ। ਔਰ ਅੱਗੇ ਵਧਣ ਦਾ ਵੀ ਅਹਿਸਾਸ ਹੈ, ਤਰੱਕੀ ਕਰਨ। ਹਾਂਜੀ ਹਾਂ, ਜਿੰਨਾ ਚਿਰ ਬਾਹਰਲਾ ਐਕਸਪੋਜ਼ਰ ਨਹੀਂ ਮਿਲਦਾ ਨਾ ਆਪਣੀ ਕਮਿਊਨਿਟੀ 'ਚੋਂ, ਉਹਨਾਂ ਚਿਰ ਥੋੜਾ ਜਿਹਾ ਪਤਾ ਨਹੀਂ ਲੱਗਦਾ। ਫਿਰ ਇਹਨਾਂ ਨੂੰ ਆਪਦੇ ਆਪ ਵੀ ਮਹਿਸੂਸ ਹੋਣ ਲੱਗ ਜਾਣਾ ਵੀ ਅਸੀਂ ਆਸਟ੍ਰੇਲੀਆ ਗਏ ਖੇਡਣ, ਅਮਰੀਕਾ 'ਚ ਖੇਡੇ, ਕੈਨੇਡਾ ਜਾਂ ਕਿਤੇ, ਫਿਰ ਇਹਨਾਂ ਨੂੰ ਹੋਰ ਚੰਗਾ ਲੱਗੂਗਾ। ਬਿਲਕੁਲ ਠੀਕ ਹੈ। ਬਹੁਤ ਧੰਨਵਾਦ ਤੁਹਾਡਾ। ਔਰ ਜਦੋਂ ਤੱਕ ਇਹੋ ਜਿਹੇ ਜੋਸ਼ ਜਜ਼ਬਾ ਵਧਾਉਣ ਵਾਲੇ ਜੀ ਮੌਜੂਦ ਨੇ, ਉਦੋਂ ਤੱਕ ਕਹਿੰਦੇ ਨੇ ਕਿ ਪੀੜਾਂ ਨੇ ਜਿਹੜੀਆਂ ਖੇਡਾਂ ਦੀਆਂ ਉਹ ਵੀਰਾਨ ਨਹੀਂ ਹੋ ਸਕਦੀਆਂ। ਬਹੁਤ ਧੰਨਵਾਦ ਤੁਹਾਡਾ। ਥੈਂਕ ਯੂ ਸੋ ਮਚ। ਲੋ ਜੀ, ਪੰਜਾਬੀ ਰੇਡੀਓ USA ਤੋਂ ਹੁਣ ਤੱਕ ਲਈ ਤੇ ਇੰਨਾ ਹੀ। ਔਰ ਸਾਡੇ ਕੈਮਰੇ ਦੇ ਨਾਲ ਇੱਥੇ ਤੁਹਾਨੂੰ ਜੋਸ਼ ਜਜ਼ਬਾ ਦੱਸ ਰਿਹਾ ਹੋਏਗਾ ਕਿ ਜਿੰਨੀਆਂ ਟੱਕਰਾਂ ਵਾਲੀਬਾਲ ਦੀਆਂ ਹੋ ਰਹੀਆਂ, ਪਰ ਬੜੀ ਛੇਤੀ ਕੁਝ ਪਲੇਅਰਸ ਦੇ ਨਾਲ ਗੱਲਬਾਤ ਰਾਹੀਂ ਔਰ ਕੁਝ ਹੋਰ ਜੀ ਨੇ ਜਿਹੜੇ ਉਹਨਾਂ ਨਾਲ ਗੱਲਬਾਤ ਰਾਹੀਂ ਤੁਹਾਡੇ ਰੂਬਰੂ ਹਾਜ਼ਰ ਹੋਣੇ ਆ। ਬਸ ਤੁਸੀਂ ਜੁੜੇ ਰਹਿਣਾ ਪੰਜਾਬੀ ਰੇਡੀਓ USA ਨਾਲ। ਥੈਂਕ ਯੂ ਭਾਈ, ਤੁਹਾਡਾ ਵੀ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਕਿਉਂ ਸ਼ਰਮਿੰਦਾ ਕਰਦੇ? ਤੁਹਾਨੂੰ ਲੋਕੀ
ਕਿ ਗੱਡੀ ਗੁੱਡੀ ਕੋਈ ਛੁੱਟ ਰਿਹਾ ਜਾਂ ਕਿਤੇ ਪਤਾ ਨਹੀਂ ਕਿੱਦਾਂ ਹਨਾ। ਉਹ ਦੂਜੀ ਟਿਊਬ ਜੀ ਮਿਲ ਜਾਂਦੀ ਲਾਈਟ ਦਾ ਟੈਂਡਰ ਦੇਤੇ ਹੁੰਦੇ ਆ ਕੋਡ ਲੋਨ ਪਤਾ ਨਹੀਂ ਕੀ ਹੁੰਦੀ ਇਦਾਂ ਦੀ ਆਹ ਕੋਡ ਲੋਨ ਹੁੰਦੀ ਹੈ ਨਾ ਕੋਈ, ਉਹ ਮੈਂ ਕਿਹਾ ਉਹ ਕੱਲ ਲਿਖ ਕੇ ਕਹਿ ਰਿਹਾ ਮੈਂ ਲਾਉਣਾ ਯਾਰ। ਉਹ ਕੀ ਸਾਲਾ ਕਿੱਧਰ ਆਇਆ ਆਹ ਵਾ ਕੋਡ ਉਧਰੋਂ ਵੱਜੂ ਫੇਰ ਹੋਣਾ, ਇਧਰੋਂ ਤੇ ਨੇ ਬੁਲਾ ਕੇ ਪਾਈ ਰੱਖਣਾ, ਇੱਧਰ ਮਾਰੂਗਾ। ਪੰਜਾਬੀ ਚ ਦੱਸ ਨਹੀਂ ਕਿ ਦੱਸ ਆਹ ਕੁਛ ਹੈਗਾ
ਵਾਹ, ਜੇ ਇੱਦਾਂ ਹੀ ਸਹਿਯੋਗ ਰਿਹਾ ਤੇ ਉਹ ਵੀ ਦਿਨ ਦੂਰ ਨਹੀਂ। ਤੇ ਹਰਮੇਸ਼ ਸੰਧੂ ਆਪਣਾ ਭਰਾ ਆ ਛੋਟਾ, ਟ੍ਰਿਪਲ ਐਸ ਦੇ ਨਾਂ 'ਤੇ ਬਹੁਤ ਜਾਣਦਾ। ਕਰਦੇ ਤਾਂ ਕਨਗਰਾਤੀ ਪੁੱਤਰਾ ਮੇਲਾ ਹਾਲਾਤਾਂ ਕਰਮੇ ਨੇ ਇੰਨੀ ਕੁ ਤਾਂ ਕਹਿੰਦੇ ਨੇ ਜੇ ਮੇਲੇ ਦੇ ਵਿੱਚ ਨਿਆਣਾ ਨਾ ਵਿਛੜੇ ਗਵਾਚੇ ਤਾਂ ਗੱਲ ਨਹੀਂ ਬਣਦੀ। ਤੇ ਜੇ ਟੂਰਨਾਮੈਂਟ ਹੋਵੇ ਤਾਂ ਤੂੰ ਮੈਂ ਨਾ ਹੋਵੇ ਦੂਜਾ ਉੱਪਰੀ ਐਨ ਗੱਲ ਨਹੀਂ ਬਣਦੀ। ਸੋ ਇਹ ਮੇਰੇ ਸਾਰੇ ਛੋਟੇ ਭਰਾ ਆ ਆਪਣੇ, ਇੰਨੀ ਕੁ ਹੋਣੀ ਆ। ਤੇ ਬਹੁਤ ਵਧੀਆ ਆ ਜਿਹੜਾ ਮੈਚ ਸੀ, ਇਹ ਲੱਗਦਾ ਫਾਈਨਲ ਵੀ ਇੱਦਾਂ ਦਾ ਵਾ। ਮੈਂ ਇਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਬਈ ਭਾਈ ਮੇਲਾ ਆ, ਮੇਲੇ ਦਾ ਆਨੰਦ ਮਾਣੋ ਤੇ ਚੜ੍ਹਦੀ ਕਲਾ। ਬਾਕੀ ਮਨਜੀਤ ਮਿੱਤਰ ਸਹਿਬਜ਼ਾਦ ਭਾਜੀ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆਪਾਂ ਸਾਰਿਆਂ ਦਾ। ਤੇ ਬਿੰਦਰ ਵਿਰਕ ਭਾਜੀ ਆਏ ਆ, ਦੀਪਾ ਨਾਲ ਆਇਆ ਤੇ ਬਾਕੀ ਹੋਰ ਵੀ ਇਹਨਾਂ ਦੀ ਮੰਡਲੀ ਹਜੇ ਆ ਰਹੀ ਆ। ਤੇ ਕੈਸ਼ ਮੂਹਰੇ ਸੰਗਤਾਂ ਮੇਰੇ ਕਹਿੰਦੇ ਮਿੱਤਰਾ ਚੱਕ ਲਾ ਤੇ ਵਧੀਆ ਪ੍ਰੋਗਰਾਮ ਕਰਵਾਵੋ। ਤੇ ਆ ਜਿਹੜਾ ਹੁਣ ਮੈਚ ਜਿਹੜਾ ਹੋਣ ਲੱਗਾ ਆ ਗੁਰਨਾਮ ਭਾਜੀ, ਇਹਨੂੰ ਬਾਅਦ ਦਾ ਵੇਰਵਾ ਸਾਨੂੰ ਦੱਸ ਦਿਓ। ਹੁਣ ਇਹ ਹੋਣ ਲੱਗਾ ਆ ਸ਼ੁਰੂ ਹੋ ਗਿਆ, ਇਹਨੂੰ ਨੈਕਸਟ ਵਾਰ ਜੇ ਦੇਖਣਾ ਤਾਂ ਦੇਖ ਦਿਓ। ਤੇ ਬਾਕੀ ਵੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿੰਨੇ ਵੀ ਭਰਾ ਆਏ ਆ ਸਾਰੇ ਦੂਰੋਂ ਨੇੜਿਓਂ। ਰੰਮੀ ਦੇ ਡੈਡੀ ਜੀ ਆਏ ਆ ਸਾਡੇ ਭਰਾ, ਇਹਦੀ ਸਵੇਰ ਦੀ ਡਿਊਟੀ ਇੱਥੇ ਭਗਤਾ ਰਹੇ ਆ ਗੋਲਦੀ ਆ। ਹੋਰ ਆਪਣਾ ਸਨੀ ਭਾਜੀ ਹੋਣੀ ਆਏ ਆ ਸਾਰੇ। ਗੈਰੀ ਨਹੀਂ ਆਇਆ, ਗੈਰੀ ਦਾ ਡੈਡੀ ਆਇਆ ਆ, ਉਹਦੀ ਗੈਰੀ ਦੀ ਵੀ ਹਾਜ਼ਰੀ ਲੱਗੀ ਆ। ਤੇ ਕਹਿੰਦੇ ਹੁੰਦੇ ਵੀ ਮੈਚ ਜਿਹੜੇ ਇੰਨੀ ਕੁ ਜ਼ੋਰ ਨਾਲ ਚੱਲਣ ਡਏ ਆ, ਤੂੰ ਮੈਂ ਤਾਂ ਮਾੜੀ ਮੋਟੀ ਹੋਣੀ ਆ। ਇੰਨਾ ਕਲੋਜ਼ ਮੈਚ ਜਦੋਂ ਰਹਿਣਾ, ਜਿਹੜਾ ਪਹਿਲਾਂ ਲੋਹੜਾਈ ਵਰਸਸ ਸਪੇਸ ਸ਼ੁਰੂ ਕਰਦੇ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਸੈਕਰਾਮੈਂਟੋ ਦਾ ਮੇਲਾ ਹੋਇਆ, ਮੈਚ ਹੋਇਆ ਸੀ, ਉਹ ਵੀ ਇੱਕ ਪੁਆਇੰਟ ਤੇ ਹਰੇ ਆ ਵੀ ਇੱਥੇ ਸੀ। ਤਾਂ ਭਾਈ ਵਿੱਚ ਖੜਖੱਪ ਤਾਂ ਮਾੜੀ ਮੋਟੀ ਹੋਣੀ ਆ। ਓਕੇ ਭਾਜੀ, ਨਾਮ ਭਾਜੀ ਹੋਣਾ ਨੇ ਆਹ ਟੀਮਾਂ ਤੋਂ ਬਾਅਦ ਜਿਹੜੀ ਟੀਮਾਂ ਖੇਡਦੀਆਂ ਉਹਨਾਂ ਦਾ ਵੀ ਮੈਨੂੰ ਲਿਖ ਕੇ ਦੇ ਦਿੱਤਾ ਤਾਂ ਮੈਂ ਬੋਲ ਰਿਹਾ ਆ। ਦਿਲੋਂ ਧੰਨਵਾਦ ਆ ਸਾਰਿਆਂ ਦਾ। ਛੱਪਾ ਖੇੜਾ ਭਾਜੀ, ਦੀਪਾ ਸਾਡੀ HSP ਦੇ ਜ਼ਿਲ੍ਹਾੜੀ ਜੋ ਮੋਦੀ ਧਾਰੀਵਾਲ, ਜੰਦਰ ਪਸਾਂਝ ਭਾਜੀ, ਮਾਧੂ ਸਰਪੰਚ ਭਾਜੀ, ਉਹਨਾਂ ਦੀ ਵੀ ਸਾਨੂੰ ਬੜੀ ਮਾਇਕ ਸਾਹਿਬ ਦੀ ਬੜੀ ਦੇਣ ਆ। ਬਾਕੀ ਜੈਬੀ ਤੇ ਬੋਬੀ ਗੈਲ ਭਾਜੀ ਰਾਜਸਥਾਨੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ। ਬਾਕੀ ਜਿਹੜੇ ਵੀ ਮੇਰੇ ਵੀਰ ਆਈ ਜਾਂਦੇ ਆ, ਪਲੀਜ਼ ਮਾੜਾ ਮੋਟਾ ਸਾਨੂੰ ਹੈਂਡਸ਼ੇਕ ਕਰਕੇ ਜਾਵੋ, ਪਤਾ ਲੱਗੇ ਹਾਜ਼ਰੀ ਲੱਗੀ ਆ। ਸੋ ਆਪਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਤੇ ਤੁਸੀਂ ਆਪਣਾ ਲਾਈਵ ਵੀ ਪੰਜਾਬੀ ਰੇਡੀਓ USA ਤੋਂ ਤੁਸੀਂ ਲਾਈਵ ਦੇਖੋ ਤੇ ਆਪਣਾ ਇੰਜੋਏ ਕਰੋ। ਗੋਲਡੀ ਲਾਲੀ ਸਾਡਾ ਛੋਟਾ ਭਰਾ ਵਾਲੀਬਾਲ ਦਾ ਵਧੀਆ ਤਕੜਾ ਪਲੇਅਰ ਆਪਣੇ ਬੱਚੇ ਦੇ ਨਾਲ, ਆਪਣੇ ਇੱਕ ਢੰਗੀ ਦੇ ਨਾਲ ਆਇਆ, ਇਹਦਾ ਵੀ ਆਇਆ ਤੇ ਜੀਵ ਆਇਆ ਕਰਦੇ ਆ। ਤੇ ਸੁਖਰਾਜ ਲਾਲੀ ਗੋਲਡੀ ਦਾ ਬੇਟਾ, ਉਧਰੋਂ ਮੇਰਾ ਵੀ ਸੁਖਰਾਜ ਭਾਂਜਾ ਆ, ਨਾਂ ਸੇਮ ਹੀ ਆ। ਉਧਰੋਂ ਝਿੰਦੇ ਕਿਸਾਨ ਦੇ ਮੁੰਡੇ ਦਾ ਵੀ ਸੁਖਰਾਜ ਆ। ਸੋ ਸੁਖਰਾਜ ਵੀ ਨਾਂ ਜਿਹੜੇ ਵਧੀਆ ਆ। ਮਨਰਾਜ। ਤੇ ਬਾਕੀ ਜਿੰਨੇ ਵੀ ਮੇਰੇ ਵੀਰ ਆਇਆ ਯਾਰ, ਸਪੈਸ਼ਲੀ ਧੰਨਵਾਦ ਸੰਦੀਪ। ਹਾਂਜੀ, ਪਿਆਰ ਵਧਾਵੋ, ਪਿਆਰ ਘਟਾਵੋ ਨਾ, ਹਿੰਦੂ ਜੀ ਤੇ ਪਿਆਰ ਦੀ ਵਧਾਵੋ। ਤੇ ਬਾਕੀ ਆਪਣਾ ਸੈਮਚਾਲ ਭਾਜੀ ਆਏ ਆ, ਇਹਨਾਂ ਨੂੰ ਵੀ ਦਿਲੋਂ ਜੀ ਆਇਆ ਆ, ਬਹੁਤ ਬਹੁਤ ਧੰਨਵਾਦ। ਜੇ ਕਿਸੇ ਨੇ ਘਰ ਲੈਣਾ ਜਾਂ ਵੇਚਣਾ ਤਾਂ ਸੈਮਚਾਲ ਭਾਜੀ, ਸੁਖਵਿੰਦਰ ਭਾਜੀ ਤੇ ਹਰਕਮਲ ਭਾਜੀ, ਇਹਨਾਂ ਨਾਲ ਕੰਟਰੈਕਟ ਕਰੋ। ਮੈਂ ਕਾਣੀ ਵੰਡ ਨਹੀਂ ਕਰਨੀ। ਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਸਾਰਿਆਂ ਨੂੰ ਰੰਗਾ ਬਣਦਾ ਜਿੱਦਾਂ ਬਿਜ਼ਨਸ ਦਾ, ਤੇ ਆਪਣਾ ਯੋਗਦਾਨ ਪਾਓ।
छोटी जी बेनती आ हथ वंड के जित्तां हारां ते बननियां कदे कितना भी है कदे फरना भी है सूरज चढ़दा भी आ ते डुबदा भी है एक दूर नहीं जांदा सूरज चढ़ गया तो आना सुपना चंद चढ़िया ते ਇਹਦਾ ਜਿੱਤੇ ਵੀ ਆਪਣਾ ਉਹਨੇ ਵੇਖਣਾ ਨਹੀਂ ਸਾਰਾ ਕੁਝ ਦੀਆਂ ਗੇਮਾਂ ਆ ਤੇ ਜਿੱਤਾਂ ਹਾਰਾਂ ਬਣੀਆਂ ਆ ਆਪਾਂ 2 ਵਿਕਟਾਂ ਤੇ ਮੇਲਾ ਫੇਰ ਅਨਾਉਂਸ ਕਰ ਦੇਣਾ ਉੱਥੇ ਜ਼ੋਰ ਲਾ ਦਿਓ ਪਲੀਜ਼ ਕੋਈ ਮੇਰਾ ਵੀਰ ਇੱਕ ਅੱਤ ਸ਼ਬਦ ਨਾ ਬੋਲੋ ਕਿਸੇ ਨੂੰ ਆਪਾਂ ਸਾਰੇ ਬੜੇ ਰਿਸਪੈਕਟਡ ਆ ਸਾਰੀਆਂ ਟੀਮਾਂ ਮੇਰੇ ਲਈ ਇੱਕੋ ਜਿਹੀਆਂ ਸਾਡੇ ਸਾਰਿਆਂ ਲਈ ਸੋ ਮੇਰਾ ਭਾ ਜੀ ਕੋਈ ਮਾੜੀ ਮੋਟੀ ਕੋਈ 19 ਵੀ ਹੁੰਦੀ ਆ ਚਲੋ ਕੋਈ ਗੱਲ ਨਹੀਂ ਜਿਹੜੀ ਹਾਰ ਦੀ ਜਿੱਤ ਹੁੰਦੀ ਉਹ ਵੀ ਜਿੱਤ ਹੀ ਆ ਕਿਸਮ ਦੀ ਜਿਹੜੀ ਜਿੱਤ ਹੋਈ ਉਹ ਤਾਂ ਉਹਨਾਂ ਨੇ ਤਾਂ ਪਹਿਲੇ ਲਕਾਰੇ ਵੱਜਣੇ ਆ ਪਰ ਇੰਨੇ ਕਲੋਜ਼
ਤੇ ਉਹਨਾਂ ਦਾ ਵੀ ਇਹ ਮੰਗੀ ਭਾਈ ਤੇ ਬਾਬਾ ਜੀ ਇਹਨਾਂ ਦਾ ਵੀ ਆਉਣ ਬਹੁਤ ਧੰਨਵਾਦ। ਕਰਨ ਔਰ ਫਿਰ ਨਵਨੀਤ ਤੁਹਾਡੇ ਤੇ ਆ ਜਾਣਾ ਤੁਸੀਂ ਰਾਜ ਅੱਛਾ ਜੀ ਪੰਜਾਬੀ ਰੇਡੀਓ USA ਤੇ ਮਸੂਦ ਮੱਲੀ ਇੱਕ ਵਾਰ ਫਿਰ ਆਪ ਸਭ ਨੂੰ ਬੜਾ ਨਿੱਘਾ ਜਿਹਾ ਸਵਾਗਤ ਕਰਦਾ ਹੈ ਔਰ ਜੀ ਆਇਆਂ ਨੂੰ ਕਹਿੰਦਾ ਸੈਕਰਾਮੈਂਟੋ ਐਲਗਰੋ ਜਿੱਥੇ ਇਸ ਵੇਲੇ ਵਾਲੀਬਾਲ ਟੂਰਨਾਮੈਂਟ ਆਪਣੇ ਪੂਰੇ ਜੋਸ਼ ਜਜ਼ਬੇ ਦੇ ਨਾਲ ਚੱਲ ਰਿਹਾ ਔਰ ਪਿੱਛੇ ਦੇ ਰੋਲੇ ਨੇ ਜਿਹੜੇ ਉਹ ਤੁਹਾਨੂੰ ਦੱਸ ਰਹੇ ਨੇ ਸੋ ਕੁਝ ਚੋਟੀ ਦੇ ਪਲੇਅਰ ਨੇ ਜਿਹੜੇ ਉਹਨਾਂ ਨੂੰ ਅਸੀਂ ਇਸ ਵੇਲੇ ਬੁਲਾਇਆ ਔਰ ਤੁਹਾਡੇ ਰੂਬਰੂ ਕਰਨ ਦਾ ਉਪਰਾਲਾ ਕੀਤਾ ਹੈ ਸੋ ਇੰਟਰਨੈਸ਼ਨਲ ਪਲੇਅਰ ਸਰਵਿੰਗ ਫਰਮ ਦ ਪੁਲਿਸ ਡਿਪਾਰਟਮੈਂਟ ਮਿਸਟਰ ਸਾਹਿਬ ਸਿੰਘ with us ਸਾਹਿਬ ਸਿੰਘ ਵੈਲਕਮ ਟੂ ਦ
tournament and welcome to Punjabi Radio USA. Thank you. Especially I talk about what you say about the tournament arrangements, about the teams, player and spirit. First of all, I just want to give a shout out to Lions Sports Club from Sacramento for hosting a great tournament. I know it's their first. They're doing a great job, and hopefully they do one in the coming years as well. But they've shown great hospitality. There's great talent out here on the court, so I appreciate them for putting this together. It's mean you enjoy the game and enjoy the atmosphere and all management appearances. Repeat that? I think so. You not only enjoy the game, you enjoy the all atmosphere and also with game. Yeah, like we just watched 5-10 minutes ago. That was probably one of, the biggest matches today, but it was definitely a finals vibes out there. Okay, good luck for your match. Thank you so much. Thank you so much. ਔਰ ਹੁਣ ਸਾਡੇ ਨਾਲ ਜੀ ਇਸ ਟਾਈਮ ਮੌਜੂਦ ਨੇ ਕਰਨ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਤਾਂ ਪੰਜਾਬੀ ਬੋਲ ਲੋਗੇ? ਹਾਂਜੀ, ਹਾਂਜੀ। ਕੀ ਹਾਲ ਚਾਲ ਆ? ਬਹੁਤ ਵਧੀਆ, ਤੁਸੀਂ ਦੱਸੋ ਕਿੱਦਾਂ ਚੱਲ ਰਿਹਾ, ਕੀ ਦੇਖ ਰਹੇ ਜੇ, ਕੀ ਕਹੋਗੇ? ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਲਾਇਨ ਸਪੋਰਟਸ ਕਲੱਬ ਸੈਕਰਾਮੈਂਟੋ ਦਾ ਬਹੁਤ ਬਹੁਤ ਧੰਨਵਾਦ ਆ। ਬਹੁਤ ਵਧੀਆ ਟੂਰਨਾਮੈਂਟ ਪੰਜਾਬੀ ਮੁੰਡੇ ਇਕੱਠੇ ਕਰਦੇ, ਮੁੰਡੇ ਵਧੀਆ ਇਕੱਠੇ ਕਰਦੇ। ਹਾਂਜੀ, ਸਾਰੇ ਟੌਪ ਦੀਆਂ ਟੀਮਾਂ ਆਈਆਂ ਨੇ ਜੀ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਤੇ ਖੇਡ। ਕਿੱਦਾਂ ਚੱਲ ਰਿਹਾ ਸਵੇਰ ਦਾ ਔਰ ਜਿੱਦਾਂ ਵਕਤ ਲੰਘ ਰਿਹਾ ਹੈ ਮੁਕਾਬਲੇ ਜਿਹੜੇ ਆਪਣੇ ਚੋਟੀ ਤੇ ਜਾ ਰਹੇ ਨੇ, ਉਹ ਫੀਲਿੰਗ ਕੀ ਆ ਰਹੀ? ਹੁਣ ਹੋਰ ਸਟਰੋਂਗ ਹੋ ਕੇ ਖੇਲਣਾ ਪੈਣਾ ਜੀ। ਹੁਣ ਹੋਰ ਜ਼ੋਰ ਮਾਰਨਾ ਪੈਣਾ। ਹੋਪਫੁਲੀ ਫਾਈਨਲ ਦੇ ਵਿੱਚ ਫੇਰ ਤੁਹਾਨੂੰ ਮਿਲੀਏ ਹਨਾ। ਇਹੋ ਜਿਹੇ ਉਪਰਾਲਿਆਂ ਬਾਰੇ ਕੀ ਕਹੋਗੇ ਜਿਹੜੇ ਕੀਤੇ ਗਏ? ਇਹ ਬਹੁਤ ਵਧੀਆ ਲੱਗਿਆ ਜੀ। ਹਰ ਇੱਕ ਨੂੰ ਇਹਦੇ ਵਿੱਚ ਕੰਟਰੀਬਿਊਟ ਕਰਨਾ ਚਾਹੀਦਾ ਤੇ ਬਹੁਤ ਵਧੀਆ ਲੱਗਿਆ ਇਦਾਂ। ਤੇ ਆਪਾਂ ਵੀ ਟੂਰਨਾਮੈਂਟ ਰੱਖਾਂਗੇ ਫਿਰ ਉਦੋਂ ਵੀ ਹੋਪਫੁਲੀ ਆਪਾਂ ਹਨਾ ਸਾਰਿਆਂ ਨੂੰ ਬੁਲਾਵਾਂਗੇ ਤੇ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਚਲੋ ਜੀ, ਤੁਹਾਡੇ ਮੈਚਾਂ ਵਾਸਤੇ ਵੇਖਣ ਵੀ ਡੇ ਆ ਤੁਹਾਨੂੰ ਔਰ ਗੁੱਡ ਲੱਕ ਜੀ। ਥੈਂਕ ਯੂ ਜੀ, ਥੈਂਕ ਯੂ। ਔਰ ਇੱਕ ਪਲੇਅਰ ਹੋਰ ਹੈ ਜਿਨ੍ਹਾਂ ਨੂੰ ਬੜੇ ਚਿਰ ਦਾ ਮੈਂ ਖੜਾ ਕੀਤਾ। ਸਤਿ ਸ਼੍ਰੀ ਅਕਾਲ ਜੀ ਪਹਿਲਾਂ। ਲੋ ਜੀ, ਮੇਰੇ ਤੋਂ ਤੇ ਉਹਦਾ ਵੀ ਫੋਟੋ ਖਿੱਚੇ ਨੇ। ਕੀ ਨਾਮ ਆਪ ਜੀ ਦਾ? ਨਵਰੀਤ ਸਿੰਘ। ਹਾਂਜੀ ਨਵਨੀਤ, ਇਹ ਦੱਸੋ ਕਿ ਕਿਸ ਤਰ੍ਹਾਂ ਚੱਲ ਰਹੀ ਹੈ ਗੇਮਾਂ ਔਰ ਤੁਹਾਡੇ ਵਿਚਾਰ ਨੇ ਜਿਹੜੇ ਉਹ ਸਾਡੇ ਸੁਣਨ ਵਾਲਿਆਂ ਤੱਕ, ਦੇਖਣ ਵਾਲਿਆਂ ਤੱਕ ਪਹੁੰਚਦੇ ਕਰਨਾ? ਨਹੀਂ, ਗੇਮਾਂ ਬਹੁਤ ਵਧੀਆ ਚੱਲ ਰਹੀਆਂ ਤੇ ਮਾਹੌਲ ਬਹੁਤ ਵਧੀਆ ਲੱਗ ਰਿਹਾ। ਤੇ ਅਸੀਂ ਕੈਨੇਡਾ ਤੋਂ ਆਏ ਹਾਂ ਤੇ ਪਹਿਲੀ ਵਾਰੀ ਮੈਂ ਦੇਖਿਆ ਇੰਨੀਆਂ ਟੀਮਾਂ ਕੈਲੀਫੋਰਨੀਆ ਜਿਹੜੇ ਇਕੱਠੇ ਹੋਈਆਂ ਨੇ ਤੇ ਸਾਨੂੰ ਨਹੀਂ ਬਹੁਤ ਵਧੀਆ ਲੱਗਦਾ। ਜ਼ੋਰ ਕੈਸਾ ਕੈਲੀਫੋਰਨੀਆ ਦੀਆਂ ਟੀਮਾਂ ਦਾ? ਉਹ ਬਹੁਤ ਜ਼ੋਰ ਆ। ਤੇ ਜੇ ਮੁਕਾਬਲਾ ਕਰੀਏ ਕੈਨੇਡਾ ਦੇ ਨਾਲ ਫਿਰ ਕੀ ਕਹੋਗੇ? ਸੱਚੀ ਤੁਸੀਂ ਦੱਸੋ, ਹੁਣ ਤੁਹਾਨੂੰ ਦੇਖਣਾ ਪਊਗਾ। ਤੁਸੀਂ ਦੱਸਣਾ, ਮੈਨੂੰ ਤਾਂ ਚੋਟੀ ਤੇ ਲੱਗ ਰਹੇ ਸਾਰੇ ਐਂ ਜਿਵੇਂ ਪੰਜੇ ਫਸੇ। ਇਹ ਤਾਂ ਫਿਰ ਮੈਚ ਲਾ ਕੇ ਹੀ ਪਤਾ ਲੱਗੂਗਾ ਹੁਣ। ਚਲੋ ਜੀ, ਉਪਰਾਲੇ ਜਿਹੜੇ ਕੀਤੇ ਆ ਮੈਨੇਜਮੈਂਟ ਵੱਲੋਂ, ਉਪਰਾਲਾ ਕਰਨ ਵਾਲਿਆਂ ਵੱਲੋਂ ਕੀ ਕਹਿਣਾ ਚਾਹੋਗੇ? ਕੀ ਵਿਚਾਰ ਨੇ ਜਿਹੜੇ ਸਾਂਝੇ ਕਰੋਗੇ? ਮੈਨੇਜਮੈਂਟ ਨੂੰ, ਸਾਰਿਆਂ ਨੂੰ, ਹੋਸਟ ਵੱਲੋਂ ਨੂੰ, ਸਾਡੇ ਵੱਲੋਂ ਥੈਂਕ ਯੂ, ਬਹੁਤ ਥੈਂਕ ਯੂ। ਇੰਨਾ ਵਧੀਆ ਟੂਰਨਾਮੈਂਟ ਕਰਾਇਆ ਇਹਨਾਂ ਨੇ। ਮਾਹੌਲ ਬਹੁਤ ਵਧੀਆ ਲੱਗ ਰਿਹਾ। ਤੁਸੀਂ ਦੇਖੋ ਕਮਿਊਨਿਟੀ ਵੱਲੋਂ ਕਿੰਨੇ ਲੋਕ ਆਏ ਹੋਏ ਨੇ, ਸਪੋਰਟ ਕਰਦੇ ਨੇ ਤੇ ਸਪਾਂਸਰਾਂ ਨੂੰ ਸਾਰਿਆਂ ਨੂੰ ਥੈਂਕ ਯੂ। ਅਸੀਂ ਚਾਹੁੰਦੇ ਹਾਂ ਵੀ ਗੇਮ ਅਸੀਂ ਅੱਗੇ ਕਰੀਏ। keep pushing the youth, keep motivating the youngsters to get into the game ਤੇ ਬਹੁਤ ਵਧੀਆ ਲੱਗਦਾ ਯਾਰ। ਚਲੋ ਜੀ, ਗੁੱਡ ਲੱਕ ਤੁਹਾਡੇ ਵਾਸਤੇ ਵੀ। ਥੈਂਕ ਯੂ ਜੀ। ਥੈਂਕ ਯੂ ਜੀ। ਇਹ ਸਰ ਜੀ ਚੋਟੀ ਦੇ ਕੁਝ ਪਲੇਅਰ ਜਿਹੜੇ ਕੈਨੇਡਾ ਤੋਂ ਬਾਕੀ ਵਿਸ਼ਵ ਚ ਆਏ, ਜਿਨ੍ਹਾਂ ਦਾ ਇੱਕ ਨਾਮ ਹੈ, ਇੱਕ ਚਰਚਾ ਹੈ। ਸੋ ਕੁਝ ਪਲੇਅਰਸ ਹੋਰ ਜਾਂ ਕੁਝ ਹੋਰ ਉਪਰਾਲਾ ਕਰਨ ਵਾਲੇ ਕੋਈ ਸਪੈਸ਼ਲ ਜੀ ਨੇ ਜਿਹੜੇ, ਉਹਨਾਂ ਨਾਲ ਅਗਲੀ ਮੁਲਾਕਾਤ ਕਰਾਉਣੇ। ਬਸ ਤੁਸੀਂ ਜੁੜੇ ਰਹਿਣਾ ਪੰਜਾਬੀ ਰੇਡੀਓ USA ਨਾਲ।
ਪੰਜਾਬੀ ਰੇਡੀਓ USA ਦੇ ਨੈਸ਼ਨਲ ਨੈਟਵਰਕ ਔਰ ਇੰਟਰਨੈਸ਼ਨਲ ਨੈਟਵਰਕ ਦੇ ਨਾਲ ਸਾਡੇ ਜਿਹੜੇ ਡਿਜੀਟਲ ਪਲੇਟਫਾਰਮਸ ਨੇ ਉੱਥੋਂ ਮਸੂਦ ਮਲੀ ਇੱਕ ਵਾਰ ਫਿਰ ਆਪ ਸਭ ਨੂੰ ਜੀ ਆਇਆਂ ਨੂੰ ਕਹਿੰਦਾ ਐਗਰੋ ਵਾਲੀਬਾਲ ਟੂਰਨਾਮੈਂਟ 'ਚ ਔਰ ਇਸ ਵੇਲੇ ਮੇਰੇ ਨਾਲ ਜਿਹੜੀ ਟੀਮ ਮੌਜੂਦ ਹੈ ਇੱਕ ਤਾਂ ਨਹੀਂ ਜੀ ਸਾਰੀ ਟੀਮ ਮੌਜੂਦ ਹੈ ਔਰ ਇਹ ਟੀਮ ਹੈ ਜਿਹੜੀ ਇਹ ਪਰਛਾਵੇਂ ਜਾਂ ਅੰਡਰ ਦੀ ਅੰਬ੍ਰੇਲਾ ਆਫ ਲਾਇਨ ਸਪੋਰਟਸ ਕਲੱਬ ਸੈਕਰਾਮੈਂਟੋ ਦੇ ਕਹਿ ਲਓ ਕਿ ਨਾਲ ਸੰਬੰਧ ਰੱਖਦੀ ਹੈ ਜਾਂ ਉਹ ਉਪਰਾਲੇ ਜਿਹੜੇ ਅੱਜ ਦੇ ਇਸ ਟੂਰਨਾਮੈਂਟ ਲਈ ਕੀਤੇ ਗਏ ਨੇ ਪ੍ਰਬੰਧਕਾਂ ਦੀ ਟੀਮ ਦੇ ਵਿੱਚੋਂ ਇੱਕ ਆ ਸਾਰੇ ਪਲੇਅਰ ਮੌਜੂਦ ਨੇ ਜੀ ਸੁਖੀ ਜੀ ਇਸ਼ਾਰਾ ਕਰੋਗੇ ਵੈਸੇ ਤਾਂ ਜਿੱਦਾਂ ਸੋਹਣਾ ਖੇਡਣ ਦੇ ਉੱਡਾ ਸੋਹਣਾ ਬੋਲਣਾ ਵੀ ਇਹ ਜਾਣਦੇ ਨੇ ਪਰ ਮੈਂ ਤੁਹਾਡੇ ਇਸ਼ਾਰੇ ਨਾਲ ਕਹਾਂਗਾ ਕਿਹੜਾ ਇਹਨਾਂ 'ਚ ਬਹੁਤ ਲਾਡਲਾ ਤੁਹਾਡੇ ਜਿਹਦੇ ਨਾਲ ਮੈਂ ਗੱਲ ਕਰਾਂ ਇਹ ਭਾਜੀ ਤਕਰੀਬਨ ਸਾਰੇ ਮੇਰੇ ਕਿ ਜਿੰਨਾ ਬੋਲ ਹੀ ਲੈਂਦੇ ਵੀ ਨਹੀਂ ਤੁਸੀਂ ਸੋਹਣਾ ਬੋਲਦੇ ਕੋਈ ਇੱਕ ਕਿੰਨਾ ਜਿਹਾ ਚੁਣੋ ਜੀ ਇਹਨਾਂ ਚੋਂ ਵੈਸੇ ਜਗਜੀਤ ਨੂੰ ਆ ਜੀ ਜਗਜੀਤ ਜੀ ਪਹਿਲਾਂ ਸਤਿ ਸ੍ਰੀ ਅਕਾਲ ਹਾਂਜੀ ਸਤਿ ਸ੍ਰੀ ਅਕਾਲ ਜੀ ਬਹੁਤ ਸਵੇਰ ਦਾ ਮੇਲਾ ਰੌਣਕ ਚੱਲ ਰਹੀ ਹੈ ਪਹਿਲਾਂ ਤੇ ਇਹ ਸਾਡੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਦੱਸੋ ਕਿਸ ਤਰ੍ਹਾਂ ਫੀਲ ਹੋ ਰਿਹਾ ਤੁਹਾਨੂੰ ਆਪ ਪਾਰਟਿਸਿਪੇਟ ਕਰਕੇ ਬਹੁਤ ਵਧੀਆ ਫੀਲ ਹੋ ਰਿਹਾ ਹੈ ਜੀ ਇੱਥੇ ਖੇਲ ਕੇ ਸਾਨੂੰ ਇਹ ਜਿਹੜਾ ਆਪਣੇ ਲਾਇਨਸ ਕਲੱਬ ਵੱਲੋਂ ਮੈਚ ਕਰਾ ਰਹੇ ਆ ਤੇ ਸਾਨੂੰ ਡਾਇਮੰਡ ਨੇਕੀ ਭਾਜੀ ਉਹਨਾਂ ਦੀ ਵੀ ਪੂਰੀ ਸਪੋਰਟ ਆ ਤੇ ਸੁੱਖੀ ਭਾਜੀ ਉਹਨਾਂ ਦੀ ਪੂਰੀ ਸਪੋਰਟ ਆ ਮੇਲਾ ਬਹੁਤ ਵਧੀਆ ਚੱਲ ਰਿਹਾ ਹੈ ਜੀ ਡਰੱਗ ਰਹਿਤ ਮੇਲਾ ਹੈ ਜੀ ਆਪਣਾ ਮੈਂ ਇਹ ਪੁੱਛਣਾ ਚਾਹਾਂਗਾ ਕਿ ਇੱਕ ਨਾ ਬੜਾ ਮਾਣ ਪ੍ਰਮਾਣ ਹੁੰਦਾ ਜਦੋਂ ਆਪਣੇ ਵਿਹੜੇ 'ਚ ਕੋਈ ਫੰਕਸ਼ਨ ਹੋਵੇ ਬੰਦਾ ਨਾ ਪ੍ਰਧਾਨਗੀ ਮਹਿਸੂਸ ਕਰਦਾ ਹੈ ਕੀ ਮਨ ਦੇ ਅੰਦਰ ਚਾਹ ਨੇ ਪੂਰੀਆਂ ਚੌੜੀਆਂ ਬਾਹਾਂ ਹੈ ਜੀ ਪੂਰਾ ਮੇਲਾ ਬਹੁਤ ਵਧੀਆ ਚੱਲ ਰਿਹਾ ਹੈ ਜੀ ਟੌਪ ਦੀਆਂ ਟੀਮਾਂ ਆਈਆਂ ਆ ਆਪਣੇ ਇੱਥੋਂ ਆਲ ਓਵਰ ਕੈਲੀਫੋਰਨੀਆ ਤੋਂ ਸਾਰੀਆਂ ਟੀਮਾਂ ਆਈਆਂ ਆ ਤੇ ਕੈਨੇਡਾ ਤੋਂ ਵੀ ਪਲੇਅਰ ਆਏ ਆ ਜੀ ਖੇਡਣ ਮੈਂ ਸਿਰਫ ਇਹ ਪੁੱਛਣਾ ਚਾਹਾਂਗਾ ਤੁਹਾਨੂੰ ਤੁਹਾਡੇ ਬਾਕੀ ਸਾਰੇ ਪਲੇਅਰਸ ਦੇ ਬਿਹਾਫ ਦੇ ਉੱਤੇ ਕਿ ਜਿੱਦਾਂ ਕਹਿੰਦੇ ਨੇ ਕਿ ਮੈਚ ਤਾਂ ਨੂੰ ਜਾਂਦੇ ਨੇ ਟੈਂਪਰੇਚਰ ਤਾਂ ਨੂੰ ਜਾਂਦਾ ਹੈ ਹੁਣ ਕਿਉਂਕਿ ਫਾਈਨਲ ਰਾਊਂਡ ਸ਼ੁਰੂ ਹੋਣ ਵਾਲੇ ਨੇ ਟੈਂਪਰੇਚਰ ਆਪਣੇ ਪੂਰੇ ਜੋਬਣੇ ਤੇ ਆ ਜੋਸ਼ ਦਾ ਕੀ ਹਾਲ ਹੈ ਹੁਣ ਜੋਸ਼ ਪੂਰਾ ਜੋਸ਼ ਹੈ ਜੀ ਹੁਣ ਬਸ ਜਿੱਤ ਦੀ ਰਾਹ ਵੱਲ ਜਾ ਰਹੇ ਆ ਅਸੀਂ ਹੁਣ ਟਰਾਫੀ ਚੱਕਣੀ ਹੈ ਜੀ ਰੱਬ ਕਰੇ ਜੀ ਰੱਬ ਕਰੇ ਗੁੱਡ ਲੱਕ ਤੁਹਾਡੇ ਵਾਸਤੇ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਨੇ ਸੋ ਜੋਸ਼ ਔਰ ਜਜ਼ਬੇ ਇਸੇ ਤਰ੍ਹਾਂ ਅਗਰ ਕਾਇਮ ਰਹੇ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਸ਼ਾਮ ਨੂੰ ਜਦੋਂ ਪ੍ਰਾਈਜ਼ ਡਿਸਟ੍ਰੀਬਿਊਸ਼ਨ 'ਚ ਮੈਂ ਤੁਹਾਡੇ ਰੂਬਰੂ ਹੋਵਾਂਗਾ ਇੱਕ ਅਜੀਬ ਮੰਜ਼ਰ ਹੋਏਗਾ ਇੱਕ ਦੀਦਨੀ ਮੰਜ਼ਰ ਹੋਏਗਾ ਸੋ ਦੀ ਉਡੀਕ ਰੱਖਿਆ ਜੇ ਤੁਸੀਂ ਵੀ ਮੈਂ ਵੀ ਤੁਹਾਡੇ ਨਾਲ ਹੋਵਾਂਗਾ ਜੁੜੇ ਰਹਿਣਾ ਪੰਜਾਬੀ ਰੇਡੀਓ USA ਨਾਲ
ਮੋਰਲੇ ਸਾਲ ਫਿਰ ਦੇਖ ਲਾਂਗੇ। ਸਾਰੇ ਬਿਜ਼ਨਸਮੈਨ ਭਰਾ ਸਾਡੇ ਨਾਲ ਆ,
ਕੋਈ ਇੱਦਾਂ ਦਾ ਨਹੀਂ, ਕੋਈ ਓਪਰਾ ਬੰਦਾ ਨਹੀਂ। ਤੇ ਇਕੱਠੇ ਕਰਕੇ ਵੀ ਕੀ ਕਰਨੇ ਆ ਕਿ ਪੈਸਾ ਇਕੱਠਾ ਕੀਤਾ ਕਲੱਬਾਂ ਦਾ ਪ੍ਰਵੇਸ਼ ਹੋ ਜਾਂਦਾ ਹੈ। ਤੇ ਪੈਸੇ ਜਿਹੜੇ ਆ ਇੱਥੇ ਹੀ ਲਾ ਦੇਣੇ ਆ, ਇੱਥੇ ਹੀ ਲਾਏ ਆ। ਅੱਜ ਕੈਸ਼ ਬਹੁਤ ਆਇਆ, ਇਹਨਾਂ ਵੀ ਸਰਕਾਰਾਂ ਦਾ ਧੰਨਵਾਦ। ਮਨਜੀਤ ਮੇਜਰ ਤੇ ਟ੍ਰਿਪਲ ਐਸ ਤੋਂ ਹਰਨੇਕ ਸੋਖੋ ਸੱਧੂ ਭਾਜੀ ਮੇਰਾ ਆਪਣੇ ਨਾਮ ਵਿੱਚ ਲਈ ਜਾਂਦਾ ਮੈਂ। ਤੇ ਸੋ ਇਹ ਆ ਵੀ ਇਹਨਾਂ ਵੀ ਸਰਕਾਰਾਂ ਦਾ ਧੰਨਵਾਦ। ਇਹਨਾਂ ਨੇ ਵੀ ਸਾਡਾ ਬੜਾ ਮਾਣ ਸਨਮਾਨ ਕੀਤਾ। ਸਹੀ ਇਹ ਜਿਹੜੇ ਇਹੋ ਜਿਹੇ ਪ੍ਰੋਗਰਾਮ ਆ ਪੈਸੇ ਨਾਲ ਹੀ ਚੱਲਣੇ ਆ, ਇਹ ਵੀ ਪਰ ਇਹ ਵੀ ਨਹੀਂ ਵੀ ਇਕੱਠੇ ਕਰ ਰੱਖੀ ਜਾਓ। ਸੋ ਧੰਨਵਾਦ ਆ ਸਾਰੇ ਬਿਜ਼ਨਸਮੈਨਾਂ ਦਾ, ਜਿੰਨੇ ਵੀ ਸਪਾਂਸਰ ਆ। ਅੱਜ ਦੀ ਜਿਹੜੀ ਸਵੇਰੇ ਚਾਹ ਦੀ ਸੇਵਾ ਸੀ ਉਹ ਆਪਣਾ ਇੰਡੀਆ ਓਵਨ ਤੋਂ ਸੀਗੀ, ਦਲਜੀਤ ਹੋਣਾ ਵੱਲੋਂ। ਪਾਣੀ ਦੀ ਸਾਰੀ ਵੱਡੀ ਸੇਵਾ ਗੁਰਪ੍ਰੀਤ ਘਾਰੀ ਉਹ ਲੈ ਗਿਆ। ਤੇ ਪੀਸਾ ਆਪਣਾ ਦਿੱਲੀ ਪੀਜ਼ਾ ਵਾਲੇ ਤੇ ਇੱਥੇ ਆਪਣੇ ਸਾਡੇ ਲੋਕਲ ਪੀਜ਼ਾ ਵੀ ਖੁੱਲ੍ਹਿਆ ਆ 2 ਸਾਲ ਤੋਂ। ਮੈਨੂੰ ਲੱਗਦਾ ਨਾਮ ਦਾ ਚੇਤਾ ਨਾ ਭੁੱਲ ਜਾਵੇ, ਕੋਈ ਗਲਤ ਨਾ ਕਹਿ ਦਈਏ। ਇੱਥੇ ਲਿਖਿਆ ਆ, ਲੱਭ ਰਿਹਾ ਪੀਜ਼ਾ ਟਵਿਸਟ ਐਲ ਗਰੋ। ਇਹ ਵੀ ਸਾਡੇ ਆਪਣੇ ਭਰਾ ਮੇਰੇ ਪੁਰਾਣੇ ਖੁੱਡੀਆਂ ਸੱਜੀਆਂ ਆ। ਇਹਨਾਂ ਨੇ ਵੀ ਕੱਲ੍ਹ ਵੀ ਕਾਲ ਤੇ ਕਾਲ ਸੀ ਭਾਜੀ ਕਿੰਨੇ ਵਜੇ ਲੰਗਰ ਲਾਉਣਾ ਪੀਜ਼ੇ ਦਾ ਸਾਰਾ ਹੀ। ਇਹਨਾਂ ਦਾ ਵੀ ਧੰਨਵਾਦ ਕਿ ਸਾਡੇ ਆਪਣੇ ਇੱਥੇ ਲੋਕ ਲਈ ਆ। ਦਿੱਲੀ ਪੀਜ਼ਾ ਵਾਲੇ ਤੋਂ ਸੈਕਰਾਮੈਂਟੋ ਆ, ਆਪਣਾ ਇੰਡੀਆ ਓਵਨ ਇੱਥੇ ਉਹ ਵੀ ਲੋਕ ਲਈ ਆ। ਸੋ ਭਾਈ ਬਿਜ਼ਨਸ ਜੋ ਇਹਨਾਂ ਨੂੰ ਕਦੇ ਬਿਜ਼ਨਸ ਚੱਲਣਾ ਆ, ਕਦੇ ਇੱਦਾਂ ਦੇ ਪ੍ਰੋਗਰਾਮ ਕਲਚਰ ਚੱਲਣੇ ਆ ਜੀ। ਇਹਨਾਂ ਦੇ ਕੋਈ ਐਕਸਟਰਾ ਮਨੀ ਹੋਊਗੀ ਤੇ ਕਦੇ ਸਾਡੇ ਵਰਗਿਆਂ ਦੀ ਸਪੋਰਟ ਕਰਨਗੇ। ਦਿਲੋਂ ਧੰਨਵਾਦ ਆ ਸਾਰਿਆਂ ਦਾ। ਤੇ ਜਿੰਨੇ ਵੀ ਦੂਰੋਂ ਨੇੜਿਓਂ ਸੱਜਣ ਆਏ ਆ, ਜਿੱਦਾਂ ਮੇਰੀ ਅੱਖ ਦੇ ਮੋਹ ਦੀ ਲੰਘੀ ਜਾਂਦੇ ਆ ਤਾਂ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰੀ ਜਾਂਦਾ। ਪਰ ਜੇ ਕੋਈ ਰਹਿ ਵੀ ਗਿਆ ਤਾਂ ਪਲੀਜ਼ ਮਾਈਂਡ ਨਾ ਕਰਿਓ। ਆਪਣੇ ਗੁਰਜੀਤ ਸਤਿਗੁਰੂ ਬਣਾ ਆਪਣਾ ਜਿਹੜਾ ਕਹਿੰਦਾ ਵੀ ਮੇਰੇ ਭਰਾਵਾਂ ਵਰਗਾ ਵੀ ਤੇ ਮੇਰਾ ਪੁੱਤਰ ਵੀ ਹੈ। ਇਹਨੂੰ ਮੈਂ ਲੱਭ ਕੇ ਲਿਆਂਦਾ ਸੀ। ਕਬੱਡੀ ਦਾ ਬਹੁਤ ਜਾਣਕਾਰੀ ਆਪਣੀ ਸੀ, ਇਹਨੇ ਕਈਆਂ ਦੀ ਕਬੱਡੀ ਖਿਡਾਈ ਹੈ ਇੱਥੇ। ਪਰ ਇਹ ਆਪ ਸੱਟ ਮੰਨਣ ਨਾਲ ਥੋੜ੍ਹਾ ਜਿਹਾ ਕਬੱਡੀ ਤੋਂ ਦੂਰ ਹੋ ਗਿਆ, ਪਰ ਨਿਆਣਿਆਂ ਨੂੰ ਹਜੇ ਵੀ ਕਬੱਡੀ ਖਿਡਾਉਂਦਾ। ਇਹ ਬਹੁਤ ਵਧੀਆ ਹੋਣਹਾਰ ਜਾਤੀ। ਇਹਨਾਂ ਦੀ ਪਿੰਡ ਦੀ ਬੜੀ ਤਕੜੀ ਟੀਮ ਰਹੀ ਆ ਤੇ ਧੰਨਵਾਦ ਇਹਨਾਂ ਦਾ ਵੀ ਇੱਥੇ ਆਉਣ ਤੇ। ਬਾਕੀ ਸਾਡੇ ਜਿੱਦਾਂ ਸਦੀ ਤੋਂ ਵੀ ਸਾਰੇ ਭਰਾ ਮੇਰੇ ਆਏ ਆ, ਇਹਨਾਂ ਦਾ ਵੀ ਆਪਾਂ ਹਾਜ਼ਰੀ ਦਵਾਉਣੇ ਆ। ਸਦਾ ਭਾਜੀ ਥੈਂਕ ਯੂ, ਮੋਨੀ ਭਾਜੀ ਥੈਂਕ ਯੂ ਤੁਹਾਡਾ, ਭੋਲੀ ਭਾਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਆਏ ਆ। ਇਹ ਕਹਿੰਦੇ ਹੁੰਦੇ ਵੀ ਆਪਣਾ ਇਹ ਪਿਆਰ ਆ, ਇੱਥੋਂ ਕੁਛ ਨਹੀਂ ਲੈ ਕੇ ਜਾਣਾ। ਦੇਖ ਲਓ ਤੁਸੀਂ ਸਾਡੇ ਇੱਕ ਛੋਟੇ ਜਿਹੇ ਸੱਤੇ ਪੱਧਰ ਤੇ ਸਖਰਾਜ ਆਪਣੀ ਮੰਡਲੀ ਦੇ ਨਾਲ ਪਹੁੰਚਿਆ। ਇਹ ਆਪਣੇ ਭਰਾ ਆ ਤੇ ਕਹਿੰਦੇ ਹੁੰਦੇ ਵੀ ਰੂਹ ਖੁਸ਼ ਹੋ ਜਾਂਦੀ ਹੈ ਜਿਹੜਾ ਤੁਹਾਨੂੰ ਤੁਹਾਡੇ ਭਰਾ ਨਾਲ ਖੜ ਜਾਂਦੇ ਆ। ਦਿਲੋਂ ਧੰਨਵਾਦ ਆ। ਤੇ ਬਾਕੀ ਜਿੱਦਾਂ ਮੇਲਾ ਚੱਲਦਾ ਆ, ਕਹਿੰਦੇ ਹੁੰਦੇ ਵੀ ਨਾਲ ਦੀ ਨਾਲ ਹੀ ਜਿਹੜੀਆਂ ਬਾਕੀ ਜਿੰਨੇ ਵੀ ਦੂਰੋਂ ਮੇਰੇ ਵੀਰ ਆਏ ਆ, ਚੜ੍ਹਦੀ ਕਲਾ ਵਾਲੇ ਤੇ ਸੈਕਟਰੀਸ਼ਨ ਲੁਸਟਨ ਉਹ ਵੀ ਗਰਾਊਂਡ ਦੇ ਵਿੱਚ ਪਹੁੰਚਿਆ। ਮੇਰਾ ਛੋਟਾ ਵੀ ਸਾਬੀ ਯੂਨੀਵਰਸਿਟੀ ਤੋਂ ਬੋਬੀ ਗਿੱਲ ਭਾਜੀ ਤੱਖਰ ਸਾਹਿਬ ਰਾਜਸਥਾਨੀ ਭਰਾ ਸਾਡਾ ਆ। ਇਹਨਾਂ ਨੂੰ ਦਿਲੋਂ ਧੰਨਵਾਦ ਇੱਥੇ ਆਉਣ ਤੇ ਬਹੁਤ ਬਹੁਤ। ਜਿੱਦਾਂ ਕਹਿ ਲਓ ਵੀ ਥੈਂਕ ਯੂ ਭਾਜੀ ਸੋ ਮਚ ਤੁਹਾਡਾ। ਤੁਸੀਂ ਆਏ ਤੇ ਸਾਡਾ ਮਾਣ ਵੱਧ ਗਿਆ। ਭਰਾ ਨਹੀਂ ਲੱਭਦੇ, ਲੱਤਾਂ ਖਿੱਚਣ ਵਾਲੇ ਬਹੁਤ ਲੱਭ ਜਾਂਦੇ ਆ।
ਤੇ ਧੰਨਵਾਦ ਸਾਬੀ ਭਾਜੀ ਆਏ ਆ ਰਾਜਸਥਾਨੀ ਭਰਾ ਸਾਡਾ ਤੇ ਜਗੀ ਕਿਤੋਂ ਸੱਜਿਆ ਦਾ ਬਈ ਕੰਮ ਵੀ ਬਹੁਤ ਜ਼ਰੂਰੀ ਹੈ। ਧੰਨਵਾਦ ਤੁਹਾਡਾ ਭਰਾਵਾਂ ਦਾ ਸਾਰਿਆਂ ਦਾ ਲਵ ਯੂ ਆ ਟਰੱਕ ਭਰ ਕੇ ਮੈਂ ਦੁੱਗਣਾ ਹੋ ਗਿਆ ਅੱਜ ਮੇਰੇ ਭਰਾ ਮੇਰੇ ਨਾਲ ਖੜ ਗਏ ਤੇ ਹੁਣ ਨਹੀਂ ਮੈਂ ਮੰਨਦਾ ਤੇ ਸਾਬੀ ਭਾਜੀ 200 ਮਿੰਟਾਂ ਨੂੰ ਕੁਛ ਮੈਚ ਤੇ ਬੋਲਣਗੇ ਤੇ ਟੂਰਨਾਮੈਂਟ ਕਿੱਦਾਂ ਦਾ ਆ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਇਹਨਾਂ ਦਾ। ਜਦੋਂ ਆਪਾਂ ਯੂਨੀਵਰਸਿਟੀ ਗਏ ਤੇ ਪਹਿਲੀਆਂ ਪਾਰਟੀਆਂ ਉੱਥੋਂ ਜਿੱਦਾਂ ਕਲਾ ਬਈ ਕੱਟੀਆਂ ਤੇ ਭਾਜੀ ਨੇ ਇਹਦੇ 'ਚ ਕੋਈ ਝੂਠ ਨਹੀਂ ਭਾਜੀ ਨੇ ਮੈਨੂੰ ਪੁੱਛਿਆ ਵੀ ਕਿੰਨੇ ਦੇ ਕਿੰਨੀ ਦੀ ਚੈੱਕ ਕੱਟੀਏ ਮੈਂ ਕਿਹਾ ਭਾਜੀ ਵੀ ਸਾਡਾ ਇੱਡਾ ਵਾਲਾ ਕੋਈ ਖਰਚਾ ਨਹੀਂ ਸਾਨੂੰ ਹਿਸਾਬ ਨਾਲ ਦੇ ਦਿਓ ਭਰਾਵਾ ਅਕਾਊਂਟ 'ਚ ਪੈ ਰਿਹਾ ਕਦੇ ਕੰਮ ਖਰਾਬ ਹੋ ਜੂ ਤੇ ਇਹਨਾਂ ਸਰਦਾਰਾਂ ਨੇ ਸਾਨੂੰ ਜਿਹੜੀ ਡਿਸਟ੍ਰਿਕਟ ਤੋਂ ਵੀ ਜੱਗੀ ਭਾਜੀ ਬੋਈ ਭਾਜੀ ਉਹਨਾਂ ਨੇ ਵੀ ਸਾਡਾ ਬੜਾ ਮਾਣ ਤਾਣ ਕੀਤਾ ਸਾਰਿਆਂ ਦਾ। ਰਾਜਸਥਾਨੀ ਮਸ਼ਾ ਦੇਖ ਲਓ ਮੁੰਡੇ ਨਾਲ ਜਾ ਕੇ ਨਿੰਬੂ ਨੂੰ ਟਕਾ ਲਓ ਉੱਪਰ ਦੀ ਇਹ ਮੇਰੇ ਭਰਾ ਆ ਬੜੇ ਪੁਰਾਣੇ ਆਪਣੇ ਨਾਲ ਜਿੱਦਾਂ ਕਹਿ ਲਓ ਵੀ ਇਹ ਵੀ ਆਏ ਇੱਥੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਰੱਬ ਇਹਨਾਂ ਨੂੰ ਹਮੇਸ਼ਾ ਤਰੱਕੀਆਂ ਵਾਸਤੇ ਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਚੜ੍ਹਦੀ ਕਲਾ ਵਾਲਿਓ ਤੁਹਾਡਾ ਜਿਹੜਾ ਟਾਈਮ ਆ ਵਾਰਮ ਅਪ ਵਾਲਾ 5 ਮਿੰਟ ਆ ਉਹ ਕਲੌਕ ਆਨ ਹੋ ਗਿਆ ਪਲੀਜ਼ ਚੜ੍ਹਦੀ ਕਲਾ ਵਾਲਿਓ ਮਿੱਤਰੋ ਤੁਹਾਡਾ ਜਿਹੜਾ ਟਾਈਮ ਹੈ ਆ ਗਿਆ ਮੁੰਡੇ ਆ ਗਿਆ ਰੰਮੀ ਟੀਮ ਲਿਆ ਮੇਰਾ ਪੁੱਤ ਆਪਾਂ ਮੱਛਰ ਤੋਂ ਪਹਿਲਾਂ ਘਰ ਨੂੰ ਜਾਣਾ ਹਾਂ ਮੱਖੀ ਮੱਛਰ ਪਤਾ ਨਹੀਂ ਮੱਖੀਆਂ ਪਤਾ ਨਹੀਂ ਕਿੱਥੋਂ ਆ ਜਾਂਦੀਆਂ ਤੇ ਬਾਕੀ ਜਿੰਨੇ ਵੀ ਇੱਥੇ ਮੇਰੇ ਵੀਰ ਆਏ ਆ ਅਸੀਂ ਇਹਨਾਂ ਦਾ ਦਿਲੋਂ ਕਹਿੰਦੇ ਅਸੀਂ ਵੀ ਧੰਨਵਾਦ ਕਰਦੇ ਹਾਂ ਆਪਣੇ ਕੀਮਤੀ ਟਾਈਮ ਤੋਂ ਟਾਈਮ ਕੱਢ ਕੇ ਆਇਆ ਹਾਏ ਬਣ ਗਈ ਬਹੁਤ ਹੀ ਸਾਡੇ ਇੱਥੇ ਟੂਰਨਾਮੈਂਟ 'ਤੇ ਜਿਹੜੀਆਂ ਸਾਡੀਆਂ ਭੈਣਾਂ ਬੀਬੀਆਂ ਆਈਆਂ ਮੈਂ ਦਿਲੋਂ ਧੰਨਵਾਦ ਆ ਹੁਣ ਸਾਨੂੰ ਪਤਾ ਲੱਗ ਗਿਆ ਵੀ ਵਾਲੀਬਾਲ ਦੇ ਨਾਲ ਵੀ ਫੈਮਲੀਆਂ ਜੁੜੀਆਂ ਭਾਈ ਅਸੀਂ ਆਪਣੀਆਂ ਵੀ ਸਿੰਗਲੀਆਂ ਲਿਆਇਆ ਕਰਾਂਗੇ ਤੇ ਅਸੀਂ ਤਾਂ ਉਹਨਾਂ ਨੂੰ ਕਹਿ ਦਿੱਤਾ ਵੀ ਲੱਗਦਾ ਲੇਡੀਜ਼ ਨੂੰ ਆਉਣਾ ਨਹੀਂ ਸੀ ਇੱਧਰ ਨੂੰ ਆ ਗਈਆਂ ਉਹ ਕ੍ਰੈਡਿਟ ਕਾਰਡ ਲੈ ਕੇ ਸਟੋਰਾਂ ਨੂੰ ਚਲੇ ਗਈਆਂ ਤਾਂ ਬੈਟਰ ਹੋਇਆ ਇੱਥੇ ਬੈਟਰ ਹੁੰਦਾ ਤਾਂ ਇੱਥੇ ਹੁੰਦੀਆਂ ਤੇ 4 ਪੈਸੇ ਬਚ ਜਾਂਦੇ ਚਲੋ ਹੁਣ ਸਟੋਰਾਂ 'ਤੇ ਸ਼ੋਪਿੰਗ ਹੋ ਜੂਗੀ ਨੈਕਸਟ ਈਅਰ ਲੈ ਕੇ ਆਵਾਂਗੇ ਬਾਕੀ ਧੰਨਵਾਦ ਸਾਰਿਆਂ ਦਾ ਆ ਟੀਮਾਂ ਜਿਹੜੀਆਂ ਇੰਨੇ ਫਸਲੇ ਮੁਕਾਬਲੇ ਆ ਜਿਹਦਾ ਕਹਿੰਦਾ ਵੀ ਲਾ ਹੋਈ ਪਈ ਹੈ ਪੂਰੀ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਹੀ ਜਿਹੜੀਆਂ ਟੀਮਾਂ ਇੱਥੇ ਆਈਆਂ ਆ ਤੇ ਬਾਕੀ ਜਿਹੜੀ ਕੋਈ ਵੀ ਫੈਸਲੇ ਦੇ ਵਿੱਚ ਕੋਈ ਮਾੜੀ ਮੋਟੀ ਤੋਂ ਮਿਸਟੇਕ ਹੋ ਜਾਂਦੀ ਮੇਰੇ ਵੀ ਐਡੀ ਵੱਡੀ ਗੱਲ ਨਾ ਬਣਾਇਆ ਕਰੋ ਕਿ ਜਿੱਤਾਂ ਹਾਰਾਂ ਜਿਹੜੀਆਂ ਇਨਸਾਨ ਦੇ ਨਾਲ ਹੀ ਚੱਲਦੀਆਂ ਜਿਹਨੇ ਜਿੱਤਣਾ ਉਹਨੇ ਹਾਰਨਾ ਵੀ ਜਿਹਨੇ ਹਾਰਨਾ ਵੀ ਉਹਨੇ ਜਿੱਤਣਾ ਵੀ ਸਦਾ ਜਿੱਤ ਨਹੀਂ ਸਦਾ ਹਾਰ ਨਹੀਂ ਤੇ ਤੁਸੀਂ ਬਿਲਕੁਲ ਜਿੰਨੇ ਵੀ ਮੇਰੇ ਭਰਾ ਆ ਥੋੜਾ ਜਿਹਾ ਖੂਨ ਡੁੱਲ ਰਿਹਾ ਕਰੋ ਗਰਮੀ 'ਚ ਸਾਡੇ ਜੀ ਬਹੁਤ ਆ ਪਲੇਅਰਾਂ 'ਚ ਵੀ ਗਰਮੀ ਚਾਹੀਦੀ ਬਾਕੀ ਜਿਹੜੀ ਗਰਾਊਂਡ ਵੀ ਆ ਉਹ ਖਾਲੀ ਲੱਗਦੀ ਮੈਨੂੰ ਨਹੀਂ ਵੀ ਪਲੇਅਰ ਬਾਹਰ ਤੋਂ ਪਾਉਂਦੇ ਆ ਮੈਚ ਬਣਾਉਣਾ ਦਾ ਚੜ੍ਹਦੀ ਕਲਾ ਵਰਸਸ ਲੋਵਿਸਟਨ ਸੈਕੰਡ ਮਿਸ਼ਨ ਲੋਵਿਸਟਨ ਇਹ ਦੋਨੇ ਟੀਮਾਂ ਉਧਰ ਸੰਗੀਤਾ ਸਾਹਿਬ ਮਰਵਾਓ ਕਿਸਲ ਲਓ ਜੀ ਭੱਜ ਗਏ ਕਿਸਲ
ਟਾਈਮ ਜਿਹੜਾ ਆ ਆਪਣੇ ਕੋਲ ਸਿਰਫ ਤੇ ਸਿਰਫ 5 ਵਜੇ ਤੱਕ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਬੱਤੀਆਂ ਬੁਝਾ ਦੇਣੀਆਂ ਤੇ ਆਪਾਂ ਨੂੰ ਐਕਸਕਿਊਜ਼ ਨਹੀਂ ਕਿਹਾ ਜਾਣਾ। ਐਕਸਕਿਊਜ਼ ਨਹੀਂ ਸੁਣਨ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਕਹੀਏ ਵੀ ਭਾਈ ਸਾਡਾ ਕੰਮ ਹੋ ਗਿਆ, ਫਿਨਿਸ਼, ਮੈਚ ਹੋ ਗਿਆ, ਵਿਹਲਾ ਵਧੀਆ, ਸਾਡੇ ਮੈਚ ਹੋ ਗਿਆ, ਟੂਰਨਾਮੈਂਟ ਫਿਨਿਸ਼ ਹੋ ਗਿਆ, ਅਸੀਂ ਚੱਲੇ। ਸੋ ਟੀਮਾਂ ਨੂੰ ਬੇਨਤੀ ਆ ਦੇ ਨਾਲ ਤੁਸੀਂ ਇੱਥੇ ਪਹੁੰਚੋ। ਬਾਕੀ ਜਿਹੜੇ ਪੈਸੇ ਪਲੇਅਰਾਂ ਦੇ ਲੱਗਣੇ ਆ ਉਹ ਵੀ ਆਲਰੇਡੀ $500 ਮੇਰੇ ਤੋਂ ਢੀਏ ਨਿੱਜਰ ਦਾ ਆਇਆ ਪਿਆ। ਜੇ ਕਿਸੇ ਵੀਰ ਦੇ ਨਾਲ ਰਾਣਾ ਹੋਵੇ 500 ਤੋਂ 550, 600, 700, 1000, 1200 ਜਿੰਨਾ ਵੀ ਜਾਣਾ ਹੋਇਆ ਉਹ ਇੱਥੇ ਮੈਨੂੰ ਕੈਸ਼ ਹੀ ਫੜਾ ਦਿਓ। ਹਾਂ, ਸਾਨੂੰ ਅੱਜ ਸ਼ਾਮ ਨੂੰ ਕੈਸ਼ ਚਾਹੀਦਾ। ਇਹ ਤਾਂ ਜੋਕ ਸੀ। ਇਹ ਭਾਈ ਜਿਹੜਾ ਸੰਗਤ ਦਾ ਪੈਸਾ ਆ ਇਹ ਅਸੀਂ ਇੱਥੇ ਹੀ ਲਾਉਣਾ, ਅਕਾਊਂਟ ਨਹੀਂ ਭਰਨਾ ਕੋਈ ਵੀ ਨਾ। ਅਸੀਂ ਜਿਹੜੇ ਗਲਤ ਪੈਸੇ ਥਾਂ ਲਵਾਂਗੇ ਇਹ ਇੱਦਾਂ ਹੀ ਆ। ਜੇ ਵੱਧ ਗਏ ਕੋਈ ਚੱਕਰ ਨਹੀਂ, ਮੋਰਲੀ 2 ਵੀਕਾਂ ਨੂੰ ਟੂਰਨਾਮੈਂਟ ਸੈਕਰਾਮੈਂਟ ਹੋਰ ਆ ਰਿਹਾ, ਉੱਥੇ ਸੇਵਾ ਕਰ ਦਾਂਗੇ। ਮੈਨੂੰ ਲੱਗਦਾ ਉਹ ਵੀ ਲਾਇਨਸ ਦੇ ਅੰਡਰ ਹੀ ਹੋਣਾ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਜਿਹੜੀ ਆ ਮੋਹਰਲੇ ਸਾਲ ਵਾਲੀ ਡੇਟ ਵੀ ਆ ਆਪਾਂ ਬਹੁਤ ਛੇਤੀ ਕਮੇਟੀ ਦੇ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦੇਣਾ। ਪਰ ਉਹਦੇ 'ਚ ਮੈਂ ਬੇਨਤੀ ਕੀਤੀ ਸੀ ਆਪਣੀ ਕਮੇਟੀ ਨੂੰ ਭਾਜੀ ਪੁਲਿਸ ਨਾਲ ਬਾਸਕਟਬਾਲ ਦਾ ਵੀ ਮੇਲਾ ਰੱਖਿਆ ਜਾਵੇ, ਉਹ ਇੱਧਰੋਂ ਸਹਿਮਤੀ ਮਿਲ ਗਈ ਆ। ਤੇ ਹੁਣ ਅਸੀਂ ਕੋਈ ਵਧੀਆ ਕੋਈ ਵੱਡਾ ਇੰਡੋਰ ਗਰਾਊਂਡ ਦੇਖ ਕੇ ਸਟੇਡੀਅਮ ਤੇ ਫਿਰ ਅਸੀਂ ਮੇਲਾ ਜਿਹੜਾ ਉਹ ਅਨਾਉਂਸ ਕਰਾਂਗੇ। ਸਾਨੂੰ ਕੋਈ ਕਾਹਲੀ ਨਹੀਂ, ਇਹ ਮੋਹਰਲੇ ਸਾਲ ਦਾ ਵੀ ਪਰ ਟਰਾਈ ਕਰਾਂਗੇ ਇਹਨਾਂ ਦਿਨਾਂ ਦੇ ਵਿੱਚ। ਬਾਕੀ ਜੀਵੇ ਰਹੇ ਤਾਂ ਮਿਲਾਂਗੇ ਤੇ ਬਾਕੀ ਰੱਬ ਰਾਖਾ ਭਾਈ ਸਾਰਿਆਂ ਦਾ, ਸਾਰੇ ਤੰਦਰੁਸਤ ਰਹੋ। ਲੱਗਦਾ ਮੈਚ ਹੋ ਗਿਆ ਸ਼ੁਰੂ। ਚੜ੍ਹਦੀ ਕਲਾ ਸਿੱਖ ਮਿਸ਼ਨ ਲਿਵਿੰਗਸਟਨ ਗੁਰੂ ਘਰ ਦੀ ਟੀਮ ਲੱਗਦੀ ਮੈਨੂੰ ਇਹ, ਜਾਂ ਗੁਰੂ ਇਕੱਠੇ ਲਿਵਿੰਗਸਟਨ ਦੀ ਆ। ਸਿੱਖ ਮਿਸ਼ਨ ਵਾਲੀਬਾਲ ਲਿਵਿੰਗਸਟਨ ਚੜ੍ਹਦੀ ਕਲਾ ਵਾਲੇ ਹਾਂਜੀ ਨੌਰਥ ਤੇ ਇਹ ਖੇਲਦੀ ਆ ਨਾ। ਓਕੇ, ਹਾਂ ਲੱਗਦਾ ਵੀ ਆਹ ਸਾਰੀਆਂ ਟੀਮਾਂ ਨੇ ਜਿਹੜੇ ਮੈਚ ਖੇਡ ਕੇ ਪੂਲ ਕਲੀਅਰ ਹੋ ਜਾਣੇ ਆ। ਜਿਹੜੀਆਂ ਟੀਮਾਂ ਉੱਪਰ ਜਾਣਗੀਆਂ ਉਹ ਹੀ ਖੇਲਣਗੀਆਂ। ਮੇਰੀ ਇੱਕ ਛੋਟੀ ਜਿਹੀ ਬੇਨਤੀ ਆ, ਸਤਨਾਮ ਮੇਰੇ ਵੱਲ ਆਉਂਦਾ ਵੀ ਪਹਿਲਾਂ ਪਤਾ ਵੀ 45 ਵਾਲੇ ਜਵਾਨ ਜਿਹੜੇ ਵੀ ਆ ਸਾਈਡ ਵੀ ਹੋ ਜਾਓ। ਇੱਕ 45 ਦਾ ਕਰਾਉਣਾ ਮੈਚ ਤੇ ਉਹ ਵੀ ਬੇਨਤੀ ਆ ਭਾਈ ਤੁਸੀਂ ਜਿੰਨੇ ਵੀ ਓਵਰ 45 ਦੇ ਯੰਗ ਪਲੇਅਰ ਆ ਉਹ ਸਤਨਾਮ ਦੇ ਨਾਲ ਰਨ ਤੱਕ ਪਹੁੰਚਣ। ਫਿਰ ਆਪਾਂ ਦੱਸ ਸਕੀਏ ਵੀ ਟੀਮਾਂ ਜਿਹੜੀਆਂ ਖੇਡਣਗੀਆਂ ਉਹਨਾਂ ਨੂੰ ਖੇਡ ਜਿਹੜਾ ਨਾਂ ਦੇਣਾ, ਕਿਉਂਕਿ ਇਹ ਸਾਰੇ ਹੀ ਮੇਰੇ ਖਿਆਲ ਰਲ ਮਿਲ ਕੇ ਪਲੇਅਰ ਹੋਣਗੇ। ਦਿਲੋਂ ਧੰਨਵਾਦ। ਜੇ ਕਿਸੇ ਮੇਰੇ ਵੀਰ ਭੈਣ ਨੂੰ ਰੋਟੀ ਦੀ ਆਮੀ ਪੀਸਾ ਜਾਂ ਫਰੂਟ ਦੀ ਲੋੜ ਹੋਵੇ ਉਹ ਨਾਲ ਦੇ ਦੌਰ 'ਚ ਜਾ ਕੇ ਰੂਮ ਦੇ ਵਿੱਚ ਖਾ ਸਕਦਾ ਆ। ਯੂਨੀਵਰਸਿਟੀ ਵਾਲਿਓ ਤੁਸੀਂ ਵੀ ਬੇਨਤੀ ਹੈ ਵੀ ਪਹਿਲਾਂ ਕੁਛ ਛਕ ਲਓ। ਤੁਸੀਂ ਦੂਰੋਂ ਆਉਣਾ, ਘੰਟਾ ਸਵਾ ਘੰਟਾ ਡਰਾਈਵ ਕਰਕੇ ਖਾ ਲਓ, ਸਵਾਰੋ। ਤੇ ਬਾਬੇ ਦਾ ਲੰਗਰ ਆ। ਆਪ ਭਰਾਵਾ ਤੁਸੀਂ ਸਾਨੂੰ ਰਾਤ ਨੂੰ ਰੈਸਟੋਰੈਂਟ ਲੈ ਜਾਂਦੇ ਆ, ਹੁਣ ਸਾਡਾ ਤਾਂ ਬਾਬੇ ਦਾ ਲੰਗਰ ਹੀ ਆ। ਵਾਹਿਗੁਰੂ। ਬਾਕੀ ਮੇਰਾ ਹਾਸਾ ਆ ਜ਼ਿੰਦਗੀ ਦੀ
ਤੁਸੀਂ ਜਦੋਂ ਜੀਓਐਸ ਰੇਡੀਓ ਪੰਜਾਬੀ ਸੁਣਦੇ ਹੋਵੋਗੇ ਜ਼ਰੂਰ ਤੁਸੀਂ ਇਹਨਾਂ ਦੀ ਆਵਾਜ਼ ਸੁਣਦੇ ਹੋ। ਆਪਾਂ ਕਰਮਾਂ ਵਾਲੇ ਆ ਜਿਨ੍ਹਾਂ ਦੇ ਦਰਸ਼ਨ ਹੋਏ ਆ। ਧੰਨਵਾਦ ਭਾਜੀ ਸੁਣੂ ਗਿਆ ਤੁਹਾਨੂੰ। ਇੱਥੇ ਤੁਸੀਂ ਆਪਣੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੋ ਤੇ ਤੁਹਾਨੂੰ ਰੱਬ ਬੁਲੰਦੀਆਂ ਤੇ ਲੈ ਕੇ ਜਾਵੇ। ਹਾਂਜੀ ਉਹ ਗੁਰਨਾਮ ਭਾਜੀ ਦੇ ਸ਼ਬਦ ਦਾ ਸਤਿਨਾਮ ਜਾਂ ਰਾਣਾ ਜਾਂ ਗਿੱਲ ਭਾਜੀ ਜਿੱਥੇ ਵੀ ਹੋਣ ਸਾਨੂੰ ਦੱਸਣ ਜਿਹੜਾ ਟੀਮਾਂ ਦਾ ਜਿਹੜਾ ਹੁਣ ਸੈਮੀ ਖੰਡ ਦੀਆਂ ਟੀਮਾਂ ਆ ਕਿੱਦਾਂ ਕਰਨਾ ਉਹਨਾਂ ਦਾ। ਠੀਕ ਹੈ ਜੀ ਠੀਕ ਹੈ ਮਾਰੀ ਦੀ ਇਨਫੋਰਮੇਸ਼ਨ ਮਿਲੀ ਹੈ। ਹਾਂਜੀ ਹਾਂਜੀ ਆਪਣੇ ਗੁਰਜੀਤ टूर्नामेंट ग्राउंड बड़ा योगदान होगा तो वो भी आया यहाँ का भी धन्यवाद। बहुत सारे अगले सारे सपोर्टर जिदा कहता भी कमा कारा बिजी है जिदा जिदा मेरा टाइम लगता हाजिरी दवाई जाते धन्यवाद वाह जी वाह। हाँ 14 हाँ ਪਤਾ ਨਹੀਂ 15 यार बहुत टफ ਇੱਕ ਪੁਆਇੰਟ ਜਿਹਨੂੰ ਮਿਲ ਗਿਆ ਇੱਕ ਨੌਕਾ ਲੈ ਲਿਆ ਸੈੱਟ ਦੂਜਾ ਹੁਣ ਚੱਲ ਰਿਹਾ ਤੇ ਹੋਰ 14 ਬਰਾਬਰੀ ਦੇ ਮੈਚ ਆ। ਪਤਾ ਨਹੀਂ ਇਹਨੇ ਕੀ ਕਰਨਾ। ਮੇਰਾ ਬੜਾ ਪ੍ਰਦੀਪ ਕੈਨੇਡਾ ਤੋਂ ਆਇਆ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਉਹਦੇ ਤੇ ਆਸ਼ੀਰਵਾਦ ਆ। ਸੇਵਾ ਸਿੰਘ ਰੰਧਾਵਾ ਸੁੱਖਾ ਸਿੰਘ ਟੋਰਾਂਟੋ ਤੋਂ ਜਿਨ੍ਹਾਂ ਨੇ ਆਪਣੇ ਖਰਚੇ ਤੇ ਭੇਜਿਆ ਪਲੇਅਰ। ਅਸੀਂ ਇਹਨਾਂ ਸਰਦਾਰਾਂ ਦਾ ਵੀ ਜ਼ਰੂਰ ਧੰਨਵਾਦ ਕਰਦੇ ਹਾਂ। ਬਾਕੀ ਜਿੰਨੇ ਵੀ ਟੋਰਾਂਟੋ 'ਚ ਮੇਰੀਆਂ ਖੱਬੀਆਂ ਸੱਜੀਆਂ ਬੈਠੀਆਂ ਗੋਰਾ ਧਨੋਆ ਦੇਵ ਮੁੰਡੀ ਭਾਜੀ ਰਜਿੰਦਰ ਗੈਲ ਕੁਲਿੰਦਰ ਪੱਤਰ ਗੋਲਡੀ ਧਾਰੀਵਾਲ ਨਰਿੰਦਰ ਧਾਰੀਵਾਲ ਸੁੱਖਾ ਧਨੋਆ ਹਰਜੀਤ ਧਨੋਆ ਪ੍ਰਿੰਸ ਸੰਧੂ ਸੁਖਵਿੰਦਰ ਹੰਸਰਾ ਜਿਹੜਾ ਸਾਨੂੰ ਸਦਾ ਲਈ ਛੱਡ ਗਿਆ। ਉਦੋਂ ਹੋਰ ਦੋਨੇ ਸਰਜਾਨ ਜੱਸੀ ਸਰਾਏ ਭਾਜੀ ਤੇ ਜੱਸੀ ਹੰਸਰਾ ਹਰਪ੍ਰੀਤ ਹੰਸਰਾ ਇਹ ਵੀ ਆਪਣੇ ਜਿੱਦਾਂ ਕਹਿ ਲਓ ਵੀ ਟੋਰਾਂਟੋ ਵਿੱਚ ਬੈਠੇ ਆ ਵੀਰ ਉਹਨਾਂ ਦਾ ਵੀ ਦਿਲੋਂ ਧੰਨਵਾਦ। ਬਾਕੀ ਜਿੱਦਾਂ ਜਿੱਦਾਂ ਵੀ ਚੇਤੇ ਦਿਮਾਗ 'ਚ ਗੱਲ ਆਉਂਦੀ ਹੈ ਜ਼ਰੂਰ ਹਰੇਕ ਭਰਾ ਨੂੰ ਚੇਤੇ ਕਰਾਂਗੇ। ਬਾਕੀ ਇੰਗਲੈਂਡ ਤੋਂ ਮੋਹਣਾ ਭਾਜੀ ਜਿਹੜਾ ਕਬੱਡੀ ਦਾ ਬੜਾ ਤਗੜਾ ਪਲੇਅਰ ਹੈ ਉਹਨੇ 2 ਵਾਰੀ ਵਧਾਈਆਂ ਭੇਜੀਆਂ ਉਹਨਾਂ ਦਾ ਵੀ ਧੰਨਵਾਦ। ਰਾਜਨ ਮਾਲ ਬਿੰਦਰ ਮਾਲ ਬਿੰਦਰ ਕੁਆੜੜਾ ਇਹ ਸਾਰਿਆਂ ਦੇ ਉੱਥੋਂ ਸਾਨੂੰ ਕਾਲ ਸੁਣ ਰਹੀਆਂ ਨੇ ਬਈ ਹਾਂ ਬਈ ਬਾਹਰੋਂ ਮੇਰਾ ਭਰਾ ਨਾ ਬੋਲੂ ਤਾਂ ਵਧੀਆ ਕਿਉਂਕਿ ਜੇ ਤੁਸੀਂ ਬਾਹਰੋਂ ਬੋਲਣਾ ਆ ਫਿਰ ਰੈਫਰੀ ਨੂੰ ਕਨਫਿਊਜ਼ਨ ਹੋਣੀ ਰੈਫਰੀ ਤੇ ਛੱਡ ਦਿਓ। ਰੈਫਰੀ ਨੂੰ $50 ਘੰਟੇ ਦੇ ਅਸੀਂ ਐਵੇਂ ਨਹੀਂ ਦਿੰਦੇ। $50
ਤੁਹਾਡਾ ਵੀ ਕਹਿੰਦੇ ਥੋੜਾ ਜਿਹਾ ਪਿੱਛੇ ਹੋ ਜਾ ਸਾਨੂੰ ਵੀ ਬੜਾ ਦੇਖਣ ਦਾ ਮੈਚ ਵਜੂ ਤੇ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਵੀ ਸਾਰੀ ਤੁਸੀਂ ਸਾਰੇ ਹਾਂ ਪਰ ਜੇ ਕਿਤੇ ਟਰੋਫੀਆਂ ਲੱਗ ਜਾਣ ਨਾ ਇੱਥੇ ਥੋੜਾ ਜਿਹਾ ਰੰਗ ਵੱਖਰਾ ਵੱਜ ਗਈ ਜੇ ਕਿਤੇ ਟਰੋਫੀਆਂ ਲੱਗ ਜਾਣ ਚਲੋ ਵਾਹ ਜੀ ਵਾਹ ਓਕੇ ਠੀਕ ਹੈ ਉਹਨੇ ਲਿਖ ਲਿਆ ਆਪਣੇ 9 ਨੰਬਰ ਟੀ-ਸ਼ਰਟ इकबाल मान बड़ी महान शख्सियत आ कबड्डी च बड़िया मल्लां मारियां वो इतने आए उन्होंने बहुत बहुत धन्यवाद भुपिंदर सिंह मान रजिंदर मान अभी मान ये सारे इतने आए परिवार असीं इन्हां दा दिलों धन्यवाद करते हैं क्योंकि इकबाल मान को दस्सण की कोई लोड़ नहीं ये बहुत तगड़े वाह जी वाह वाह जी वाह वाह जी वाह वाह की हो गया वाह जी वाह
ਉੱਥੇ ਨਹੀਂ ਤੇ ਮੈਂ ਕੰਫਰਟੇਬਲ ਹੋ ਗਈ ਹੋ ਆ ਜਾਂਦੇ ਮੈਂ ਖਲੋਤਾ ਹੈ ਪੀਓ ਚਾਹ ਸਾਈਡ ਸੇ WhatsApp YouTube ਵਾਰਮਅਪ ਹੋ ਜਾਣਾ ਉਹਨਾਂ ਨੂੰ ਸਿਰਫ 5 ਮਿੰਟ ਦਿੱਤੇ ਆ ਉਹ ਤੇ ਕਲੌਕ ਆਨ ਹੋ ਗਿਆ ਤੇ ਬਾਕੀ ਜਿੰਨੇ ਵੀ ਇੱਥੇ ਮੇਰੇ ਵੀਰ ਪਹੁੰਚੇ ਆ ਟੀਮਾਂ ਪਹੁੰਚੀਆਂ ਆ ਸਾਰਿਆਂ ਦਾ ਧੰਨਵਾਦ ਕਿਉਂਕਿ ਟਾਈਮ ਕੱਢ ਕੇ ਤੁਸੀਂ ਆਏ ਬਾਕੀ ਹੁਣ ਬਹੁਤ ਹੀ 3:45 ਤੇ ਸੈਮੀ ਫਾਈਨਲ ਦੇ ਮੈਚ ਸ਼ੁਰੂ ਹੋ ਜਾਣੇ ਸਿਰਫ 7-8 ਮਿੰਟ ਰਹਿ ਗਏ ਆ ਤੇ ਤੁਸੀਂ ਆਪਣੀ ਜਿੱਦਾਂ ਕਹਿ ਲਓਗੇ ਆਪਣੀ ਵਾਰਮਅਪ ਜਿਵੇਂ ਹੋਣਾ ਉਹ ਨਹੀਂ ਤਾਂ ਫਿਰ ਜਦੋਂ ਬਿਸਲ ਵੱਜ ਗਈ 3 ਹਾਂਜੀ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਚਾਰ ਭਾਜੀ ਲੰਗਰ ਚਾਹ ਛਕ ਲਓ ਪਲੀਜ਼ ਓਕੇ ਥੈਂਕ ਯੂ ਭਾਜੀ ਮੈਨੂੰ ਪਤਾ ਸਾਰੇ ਉਹ ਬਿਜੀ ਆ ਆਪਣੇ ਸੈਂਟਾ ਕਲਾਰਾ ਵਾਕਾਵੇਲ ਦੀ ਰੋਡ ਦੇ ਵਿੱਚ ਪਹੁੰਚ ਜਾਓ ਸੈਂਟਾ ਕਲਾਰਾ ਤੇ ਵਾਕਾਵੇਲ
ਸੈਮੀਫਾਈਨਲ ਦੇ ਉਹ ਚੜ੍ਹਦੀ ਕਲਾ ਇਨੋਰ ਕੋਰਟ ਨੰਬਰ ਏ ਦੇ ਵਿੱਚ ਦੂਜਾ ਵਾਕਾਵਾਲ ਚੜ੍ਹਦੀ ਕਲਾ ਤੇ ਵਾਕਾਵਾਲ ਕੋਰਟ ਬੀ ਦੇ ਵਿੱਚ ਚੜ੍ਹਦੀ ਕਲਾ ਤੇ ਨੌਕਰ ਏ और वाका वाली सुट्टा बना रहा और सॉरी नंबर खेल लगी भाई माफ कर दो इंसान साथियों का बदला गलती हो जाती है बाकी जितने भी खुशियाँ हैं सारे जीवा धन्यवाद
ਉਹ ਲਾਗੂ ਮਾਰ ਭਾਜੀ ਕੀ ਹਾਲ ਨੇ ਭਾਜੀ I think temporary number creator बात करते हैं कि चर्चा करती हूँ दिनाई से डॉक्टर
जी पंजाबी रेडियो यूएसए ते आप सब का एक बार फिर बड़ा निका जिहा स्वागत है। और इस वे वॉलीबॉल टूर्नामेंट है जोड़ा ये अपने सैमीफाइनल राउंड्स ने जोड़े क्वार्टर फाइनल राउंड्स ने जोड़े उन्होंने आ चुके हैं। 5 बजे जी समाप्ति हो जाएगी। एक मेला है जोड़ा पूरा पखिया होया, टैंपरेचर है जोड़ा पूरे जोर से है। बहुत सारिया टीमां कर गई और जेतू टीमां ने जड़ियां हुण सिर्फ उन्हों का फैसला होना बाकी है। मेरे नाल मौजूद ने सुखविंदर सिंह जी। सुखविंदर जी जी आए सत श्री अकाल जी। सत श्री अकाल जी मल्ली साहब, स्वागत करने तुहाडा पंजाबी रेडियो यूएसए ते। थैंक यू ਤੁਹਾਡਾ ਮੇਲਾ ਪੂਰਾ ਭਖਿਆ ਪਿਆ ਹੈ। ਤੁਹਾਡੇ ਵਰਗੇ ਜੀ ਨੇ ਜਿਹੜੇ ਇਹ ਸਭ ਉਹਨਾਂ ਦੀਆਂ ਮੁਹੱਬਤਾਂ ਪਿਆਰ ਆ ਜਿਹੜਾ ਛਲਕਣ ਡਿਆ ਹੈ। ਕੀ ਕਹੋਗੇ ਅੱਜ ਦੇ ਇਸ ਵਾਲੀਬਾਲ ਟੂਰਨਾਮੈਂਟ ਬਾਰੇ? ਟੂਰਨਾਮੈਂਟ ਜੀ ਬਹੁਤ ਜ਼ਿਆਦਾ ਬਹੁਤ ਵਧੀਆ ਹੋ ਰਿਹਾ ਆ, ਬਹੁਤ ਜ਼ਿਆਦਾ ਸਕਸੈਸਫੁਲ ਆ, ਬਹੁਤ ਜ਼ਿਆਦਾ ਨਿਆਣਿਆਂ ਨੂੰ ਐਨਕਰੇਜਮੈਂਟ ਹੈਗੀ ਆ ਤੇ ਡੈਫੀਨਿਟਲੀ ਇਦਾਂ ਦੇ ਪ੍ਰੋਗਰਾਮ ਕੰਟੀਨਿਊ ਹੋਣੇ ਚਾਹੀਦੇ ਹੈਗੇ ਆ। ਬਿਲਕੁਲ ਠੀਕ ਹੈ। ਯੂਥ ਹੈ ਜਿਹੜੀ ਉਹ ਜੁੜੀ ਪਈ ਹੈ, ਇੱਕ ਸਪਿਰਿਟ ਆ ਜਿਹੜੀ ਉਹ ਨਜ਼ਰ ਆਉਣ ਡਈ ਹੈ। ਜਿਹੜੇ ਅੱਖਾਂ ਡਿੱਠੇ ਮੰਜ਼ਰ ਨੇ ਸਮਾਗਮ ਨੇ ਉਸ ਬਾਰੇ ਤੇ ਕੁਛ ਸਾਡੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਦੱਸੋ। ਨਹੀਂ ਜੀ ਬਹੁਤ ਵਧੀਆ ਜੀ, ਵੈਲ ਆਰਗੇਨਾਈਜ਼ਡ ਹੈਗਾ ਆ ਪ੍ਰੋਗਰਾਮ ਤੇ ਹੋਪਫੁਲੀ ਨੈਕਸਟ ਈਅਰ ਇਦੋਂ ਵੀ ਬੈਟਰ ਹੋਊਗਾ ਤੇ ਇਹ ਕੰਟੀਨਿਊ ਚੱਲੀ ਜਾਵੇਗਾ ਤਾਂ ਬਹੁਤ ਵਧੀਆ ਰਹੇਗਾ। ਬਿਲਕੁਲ ਠੀਕ ਹੈ, ਬਹੁਤ ਧੰਨਵਾਦ ਕਿ ਤੁਸੀਂ ਸਮਾਂ ਦਿੱਤਾ। ਥੈਂਕ ਯੂ ਜੀ ਮੱਲੀ ਸਾਹਿਬ, ਥੈਂਕ ਯੂ ਤੁਹਾਡਾ ਜੀ। ਇਹ ਜਿਹੜਾ ਅੱਖਾਂ ਡਿੱਠਾ ਹਾਲ ਹੈ ਇਹ ਹੁਣ ਮੁਕਾਬਲੇ ਨੇ ਜਿਹੜੇ ਆਪਣੇ ਫਾਈਨਲ ਰਾਊਂਡ ਤੱਕ ਪਹੁੰਚ ਰਹੇ ਨੇ। ਸੋ ਉਹ ਕੀ ਨੇ ਉਹ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚੇ ਕਰਾਂਗੇ, ਪਰ ਉਹਦੇ ਲਈ ਤੁਹਾਨੂੰ ਜੁੜੇ ਰਹਿਣਾ ਪਏਗਾ ਪੰਜਾਬੀ ਰੇਡੀਓ यूएसए ਦੇ ਨਾਲ।
ਦੇ ਕੌਣ ਨਾਲ ਦੇ ਕਿੱਥੇ ਭਾਜੀ ਕੱਲੇ ਪੰਜਾਬੀ ਰੇਡੀਓ USA ਤੇ ਆਪ ਸਭ ਦਾ ਇੱਕ ਵਾਰ ਫੇਰ ਬੜਾ ਨਿੱਘਾ ਜਿਹਾ ਸਵਾਗਤ ਹੈ। ਜੀ ਆਇਆਂ ਨੂੰ ਕਹਿੰਦੇ ਆ। ਔਰ ਇਸ ਵੇਲੇ ਜਿਹੜੀ ਸ਼ਖਸੀਅਤ ਸਾਡੇ ਨਾਲ ਨੇ ਇਹ ਨੇ ਜੀ ਸੱਬਾ ਤਿਹਾੜਾ ਜੀ, ਜਿਨ੍ਹਾਂ ਨੂੰ ਸਰਬਜੀਤ ਜੀ ਦੇ ਨਾਂ ਤੋਂ ਮੈਂ ਤਾਂ ਜਾਣਦਾ, ਪਰ ਇਹਨਾਂ ਦਾ ਅਸਲ ਨਾਂ ਜਿਹੜਾ ਉਹ ਸੱਬਾ ਜੀ ਤੋਂ ਸਭ ਜਾਣਦੇ ਨੇ। ਸੱਬਾ ਜੀ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ। ਜੀ ਆਇਆਂ ਨੂੰ ਤੁਹਾਡਾ ਧੰਨਵਾਦ ਆਪਣੇ ਚੈਨਲ ਦੇ ਉੱਤੇ ਜਿਹੜਾ ਪੰਜਾਬੀ ਰੇਡੀਓ USA ਆਪਣੇ ਸਾਰੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਦੱਸ ਜਾਈਏ ਕਿ ਕਬੱਡੀ ਦੇ ਵਾਸਤੇ ਜਾਂ ਪੰਜਾਬੀ ਖੇਡਾਂ ਨੇ ਜਿਹੜੀਆਂ ਉਹਨਾਂ ਦੇ ਵਾਸਤੇ ਇਹ ਪਰਮਾ ਯੋਗਦਾਨ ਦਿੰਦੇ ਨੇ, ਨਾ ਸਿਰਫ ਅਮਰੀਕਾ 'ਚ ਬਲਕਿ ਕੈਨੇਡਾ ਦੇ ਵਿੱਚ ਵੀ, ਔਰ ਇਹਨਾਂ ਦੱਸਿਆ ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਵੀ। ਸੋ ਅੱਜ ਦੀਆਂ ਖੇਡਾਂ ਦੇ ਬਾਰੇ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਜਿਸ ਤਰ੍ਹਾਂ ਮੇਲਾ ਸਜਿਆ ਭਖਿਆ ਆ, ਕੀ ਕਹਿੰਦੇ ਜੇ? ਦੇਖੋ ਜੀ, ਪਹਿਲਾਂ ਤਾਂ ਆਪਣੇ ਲਾਇਨ ਸਪੋਰਟਸ ਕਲੱਬ ਜਿਹੜਾ ਸੈਕਰਾਮੈਂਟੋ ਦਾ ਇਹਨੇ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ। ਇੰਨੇ ਯੰਗਸਟਰ ਇਕੱਠੇ ਕੀਤੇ ਆ, ਇੰਨੀਆਂ ਟੀਮਾਂ ਇਕੱਠੀਆਂ ਕੀਤੀਆਂ, ਸਾਰੀ ਟੀਮ ਸੁੱਖੀ ਸੇਖੋਂ ਇਹਨਾਂ ਦੀ ਸਾਰੀ ਟੀਮ ਨੂੰ ਇਹ ਵਧਾਈ ਦੇ ਬਾਤ ਕਰਿਆ। ਇਹ ਜਿੰਨਾ ਇਹ ਕੰਮ ਇੰਨਾ ਸੌਖਾ ਨਹੀਂ, ਇੰਨੀ ਸੰਗਤ ਨੂੰ ਇਕੱਠੇ ਕਰਨਾ, ਦਿਨ ਰਾਤ ਇੰਨੀ ਮਿਹਨਤ ਕਰਕੇ, ਇਹ ਕੰਗ੍ਰੈਚੁਲੇਸ਼ਨ ਟੂ ਦੇਮ। ਵਾਹ ਵਾਹ, ਇਹ ਵਧਾਈਆਂ ਤੇ ਹੈ ਹੀ ਹੈ। ਇਹੋ ਜਿਹੇ ਪ੍ਰੋਗਰਾਮਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ। ਕੀ ਇਸ ਬਾਰੇ ਵਿਚਾਰ ਨੇ ਤੁਹਾਡੇ, ਕੀ ਕਹੋਗੇ? ਦੇਖੋ, ਜੇ ਇਹ ਪ੍ਰੋਗਰਾਮ ਹੁੰਦੇ ਆ ਨਾ ਤਾਂ ਜਿਹੜੇ ਆਪਣੇ ਯੰਗਸਟਰ ਆ, ਇੱਕ ਤਾਂ ਡਰੱਗਸ ਤੋਂ ਪਰੇ ਹੁੰਦੇ ਆ। ਬਿਲਕੁਲ ਠੀਕ। ਇਸ ਕੋਈ ਵੀ ਸਪੋਰਟਸ ਆ ਨਾ, ਕਿੱਥੇ ਵੀ ਤੁਸੀਂ ਖੜ ਕੇ ਆਪਣੇ ਯੰਗਸਟਰ ਨੂੰ ਲਿਆ ਕੇ ਇਕੱਠੇ ਕਰਕੇ ਇੱਕ ਦੂਜੇ ਨਾਲ ਮਿਲਾ ਸਕਦੇ ਆ। ਇਹਦੇ ਨਾਲ ਦੀ ਕੋਈ ਵਧੀਆ ਰੀਸ ਨਹੀਂ ਹੋ। ਤੇ ਆਪਣੇ ਘਰ ਦੇਖੋ, ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਆ, ਤੁਸੀਂ ਸਾਰੇ ਜਾਣਦੇ ਆ, ਘਰਾਂ ਦੇ ਵਿੱਚ ਆਪਣੇ ਨਸ਼ੇ ਪੱਤੇ ਚੱਲ ਰਹੇ ਆ। ਜਿੰਨੇ ਵੀ ਮੈਂ ਸੇਖੋਂ ਸਾਹਿਬ ਦਾ, ਬਾਕੀ ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਜਿਹੜੇ ਇੰਨੀ ਸੰਗਤ ਨੂੰ ਇਕੱਠੀ ਕਰਕੇ 17 ਖਰੇ 18 ਕਿੰਨੇ 14 ਟੀਮਾਂ ਉਹ ਖੇਲ ਨਹੀਂ ਸੈਕਰਾਮੈਂਟੋ ਦੇ ਵਿੱਚ ਇਕੱਠੀਆਂ ਕਰਨੀਆਂ, ਨਾਲੇ ਉਹ ਵੀ ਵਾਲੀਬਾਲ ਦੀਆਂ। ਐਗਜ਼ੈਕਟਲੀ। ਸੋ ਇਟਸ ਹੈਟਸ ਆਫ, ਗੁੱਡ ਜੌਬ ਟੂ ਥੀਸ ਗਾਇਜ਼। ਸਰਬਜੀਤ ਜੀ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆ ਕੇ ਇੱਕ ਵਾਰ ਫੇਰ ਜ਼ਰਾ ਜਿਹਨੂੰ ਕਹਿੰਦੇ ਨੇ ਘਟਾ ਪਈਆਂ ਗੱਲਾਂ ਜਿਹੜੀਆਂ ਉਹਨਾਂ ਨੂੰ ਸਜਰਿਆਂ ਕਰਦਾ। ਦੂਜੀ ਮੈਂ ਇੱਕ ਦੱਸਣਾ ਚਾਹੁੰਦਾ, ਕੱਲ ਨੂੰ ਆਪਣੇ ਵੈਨਕੂਵਰ ਦੇ ਵਿੱਚ, ਸਰੀ ਦੇ ਵਿੱਚ, ਗੁਰੂ ਘਰ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਕਬੱਡੀ ਦਾ। ਉਹ ਵੀ ਸਾਰੇ ਲਾਈਵ ਜ਼ਰੂਰ ਵਾਚ ਕਰਿਓ। 11 ਵਜੇ ਸ਼ੁਰੂ ਹੋਣਾ। ਤੁਹਾਡੀ ਪਾਕਿਸਤਾਨ ਦੀ ਟੀਮ ਸਾਰੀ ਜਿਹੜੀ ਆ, ਫੁੱਲ ਪਾਕਿਸਤਾਨ ਦੀ ਟੀਮ ਉੱਥੇ ਖੇਡ ਰਹੀ ਆ। ਸੋ ਉਹ ਵੀ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਜ਼ਰੂਰ ਉਹਦੀ ਅਨਾਉਂਸਮੈਂਟ ਜ਼ਰੂਰ ਕਰਿਓ। ਬਿਲਕੁਲ ਠੀਕ ਹੈ ਜੀ। ਔਰ ਇਹ ਜਿਹੜੇ ਵਿਚਾਰ ਸਨ, ਇਹ ਅਸੀਂ ਤੁਹਾਡੇ ਤੱਕ ਪਹੁੰਚਦੇ ਕਰ ਦਿੱਤੇ। ਫਾਈਨਲ ਰਾਊਂਡ ਦੇ ਮੁਕਾਬਲੇ ਨੇ ਜਿਹੜੇ ਉਹ ਆਲਮੋਸਟ ਸ਼ੁਰੂ ਹੋਣ ਵਾਲੇ, ਕੁਰਸੀਆਂ ਨੇ ਜਿਹੜੀਆਂ ਉਹਨਾਂ ਦੇ ਪਾਸੇ ਪਰਤ ਚੁੱਕੇ ਨੇ। ਬਲੱਡ ਪ੍ਰੈਸ਼ਰ ਜਾਂ ਟੈਂਪਰੇਚਰ ਜਾਂ ਤਾਪਕਾਰੀ ਹੈ ਜਿਹੜੀ ਉਹ ਵਧੀ ਪਈ ਹੈ। ਸੋ ਉਹਨਾਂ ਮੁਕਾਬਲਿਆਂ ਦੇ ਨਤੀਜੇ ਨੇ ਜਿਹੜੇ ਉਹਨਾਂ ਦੀ ਉਡੀਕ ਹੈ, ਉਹਨਾਂ ਦੇ ਨਾਲ ਮਿਲਣੇ ਤੁਹਾਨੂੰ। ਫਿਰ ਜੁੜੇ ਰਹਿਣਾ ਪੰਜਾਬੀ ਰੇਡੀਓ USA ਨਾਲ।
ਇਹਨਾਂ ਨੂੰ ਵਿਚਾਰ ਸਾਂਝੇ ਕਰਾਂਗੇ। ਪਰਮਜੀਤ ਸਿੰਘ ਸਤਿ ਸ੍ਰੀ ਅਕਾਲ ਜੀ। ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਕੀ ਕਹੋਗੇ, ਕੀ ਦੇਖਿਆ, ਕੀ ਫੀਲ ਹੋ ਰਿਹਾ, ਜੋ ਫੀਲਿੰਗ ਨੇ ਉਹਨਾਂ ਨੂੰ ਸ਼ਬਦਾਂ ਦਾ ਰੂਪ ਦੇ ਦਿਓ। ਮੈਂ ਪਹਿਲਾਂ ਤਾਂ ਸੁੱਖੀ ਭਾਜੀ ਤੇ ਉਹਨਾਂ ਦੀ ਟੀਮ ਨੂੰ ਵਧਾਈ ਦੇ ਪਾਤਰ ਸਮਝਦਾ ਹਾਂ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਹੈ ਕਿ ਯੂਥ ਨੂੰ ਆਪਣੀ ਸਪੋਰਟਸ ਦੇ ਨਾਲ ਜੋੜਨ ਦਾ। ਤੇ ਮੇਲਾ ਕਾਫੀ ਭਰਿਆ ਹੋਇਆ ਆ ਤੇ ਪ੍ਰਬੰਧ ਵੀ ਕਾਫੀ ਵਧੀਆ ਕੀਤੇ ਹੋਏ ਆ। ਇਨਡੋਰ ਨਾਲ ਹੋਰ ਵੀ ਵਧੀਆ ਹੋਵੇ ਕਿਉਂਕਿ ਬਾਹਰ 109 ਦੱਸ ਰਿਹਾ ਟੈਂਪਰੇਚਰ, ਤੇ ਅੰਦਰ ਵੀ ਮਾਹੌਲ ਥੋੜਾ ਗਰਮ ਹੋਇਆ ਆ, ਪਰ ਬਹੁਤ ਗੰਭੀਰ ਆ। ਹੁਣ ਮੈਚ ਅੱਗੇ ਸ਼ੁਰੂ ਹੋਣ ਵਾਲੇ ਆ। ਕੀ ਕਹੋਗੇ, ਇਹੋ ਜਿਹੇ ਮੁਕਾਬਲੇ ਹੁੰਦੇ ਰਹਿਣੇ ਚਾਹੀਦੇ ਆ, ਕੀ ਵਿਚਾਰ ਨੇ ਤੁਹਾਡੇ? ਹਾਂਜੀ, ਫੋਰ ਸ਼ੋਰ ਹੋਣੇ ਚਾਹੀਦੇ ਆ ਤਾਂ ਜੋ ਯੂਥ ਆਪਣੇ ਵਿਰਸੇ ਨਾਲ ਲੱਗਾ ਹੈ ਤੇ ਆਲਸੋ ਇਹ ਗੇਮ ਦੇ ਨਾਲ ਵੀ ਵਧੀਆ ਪਲੇ ਕਰਦੇ ਹਨ। ਧੰਨਵਾਦ, ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਕੁਝ ਸਮਾਂ ਕੱਢਿਆ ਜੀ। ਥੈਂਕ ਯੂ ਜੀ, ਬਹੁਤ ਬਹੁਤ ਜੀ। ਇਸੇ ਤਰ੍ਹਾਂ ਦੀ ਕੁਝ ਗੱਲਬਾਤ ਜਿਹੜੀ ਤੁਹਾਡੇ ਰੂਬਰੂ ਪੇਸ਼ ਕਰਦੇ ਰਹਾਂਗੇ। ਬਸ ਤੁਸੀਂ ਜੁੜੇ ਰਹਿਣਾ ਪੰਜਾਬੀ ਰੇਡੀਓ USA ਦੇ ਨਾਲ, ਜਿਨ੍ਹਾਂ ਦੀ ਟੀਮ ਮੌਜੂਦ ਹੈ ਇਸ ਵੇਲੇ ਐਲਗਰੋ ਵਾਲੀਬਾਲ ਟੂਰਨਾਮੈਂਟ ਤੇ ਲਾਈਵ। ਹਾਂਜੀ, ਮੈਂ ਵੀ ਅੱਜ ਦੇ ਮੈਚ ਦਾ ਜਿਹੜਾ ਪਹਿਲਾ ਸੈਮੀਫਾਈਨਲ ਆ ਉਹ ਹੋਣ ਜਾ ਰਿਹਾ। ਹੁਣ ਨੈਟ ਲਿਆਂਦਾ ਗੱਭੇ, ਕਿਉਂਕਿ ਆਪਾਂ ਨੂੰ 11 ਵਜੇ ਦੇਖਣਾ ਤੇ ਲਾਈਵ ਦਾ ਵੀ
ਭਾਜੀ ਥੋੜਾ ਜਿਹਾ ਇੱਧਰ ਹੋ ਜਾਵੇ।
ਦਿਖਾਈ ਜਾਵਾਂਗੇ।
ਫਰੇਮ ਨਹੀਂ ਬਣਨਾ ਨਾ ਰਿਕਾਰਡਿੰਗ ਦੇਖਣੀ ਉਹ ਫਿਰ ਕੋਸ਼ਿਸ਼ ਕਰ ਲੈਣੇ ਮੁੰਡੇ ਦੀ ਆਪਣੇ
Gracias.
ਪੰਜਾਬੀ ਨਹੀਂ ਬੋਲ ਸਕਦਾ ਸੀ, ਹਜੇ ਵੀ ਨਹੀਂ ਬੋਲਦੇ, ਪਰ ਇਹ ਅੰਕਲ ਜੀ ਹੁਣਾਂ ਦੀ ਦੇਣ ਸੀ। ਬਾਕੀ ਆਪਾਂ ਹੁਣ ਮੈਚ ਵੱਲ ਨੂੰ ਚੱਲੀਏ ਤੇ ਜਿਹੜੇ ਸਕੋਰ ਆ ਉਹ 3-5 ਆ, ਕਹਿੰਦੇ ਤੇ 3-5 ਜਿਹੜੀ ਹੋਈ ਹੋਵੇ ਉਹ ਵੀ ਮਾੜੀ ਆ, ਤੇ ਇਹ ਤਾਂ 3-5 ਜਿਹੜੀ ਆ ਸਕੋਰ ਦੀ ਗੱਲ ਆ। ਤੇ ਸਰਦਾਰ ਦਰਬਾਰਾ ਸਿੰਘ ਰੰਧਾਵਾ ਬਿੱਟੂ ਦਾ ਡੈਡੀ, ਉਹ ਵੀ ਕਹਿੰਦੇ ਵੀ ਪਿਛਲੀ ਦਿਨੀ ਉਹ ਵੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ, ਉਹਨਾਂ ਦੀ ਵੀ ਹਾਜ਼ਰੀ ਲੱਗੀ। ਤੇ ਆਪਾਂ ਪਰਮਾਤਮਾ ਦਾ ਜਿਹੜਾ ਕਿਹੜਾ ਭਾਣਾ ਜਿਹੜਾ ਆ ਉਹਨੂੰ ਮੰਨਣ ਦੀ ਗੱਲ ਬਖਸ਼ੇ। ਕੋਈ ਨਹੀਂ ਲਿਖ ਦੇ, ਹਾਂਜੀ ਲਿਖ ਦੇ ਪੰਜਾਬੀ ਚ। ਹਾਂਜੀ ਲਓ ਬਈ, ਗੇਮ ਇੰਨੀ ਇਮੋਸ਼ਨਲ ਹੋ ਗਈ ਆ। ਗੇਮ ਬਹੁਤ ਕਲੋਜ਼ ਹੋ ਗਈ ਆ, ਕੁਛ ਵੀ ਹੋ ਸਕਦਾ। ਬਹੁਤ ਬਈ ਜਿਹਦਾ ਕਹਿਣਾ ਵੀ ਪਿਆਰ ਨਾਲ ਆ ਪਲੇਅਰਾਂ ਅੱਗੇ ਬੇਨਤੀ ਹੀ ਕਰ ਸਕਦੇ ਆ। ਤੇ ਕਹਿੰਦੇ ਹੁੰਦੇ ਵੀ ਹਾਂਜੀ ਜੌਨ ਸਿੰਘ ਗਿੱਲ ਮੇਰੇ ਵੱਡੇ ਭਰਾ, ਜਦੋਂ ਕਿਤੇ ਸਪੋਰਟਸ ਦੀ ਗੱਲ ਕਰੀਏ ਤੇ ਜੌਨ ਭਾਜੀ ਦਾ ਨਾਂ ਨਾ ਆਵੇ ਤੇ ਇਹ ਮਾੜੀ ਗੱਲ ਆ। ਜੌਨ ਸਿੰਘ ਗਿੱਲ, ਮਾਈਕ ਗਿੱਲ, ਗੁਲਜ਼ਾਰ ਸਿੰਘ ਗਿੱਲ ਦੇ ਬਚੰਗੀ ਆ। ਉਹ ਵੀ ਬਾਪੂ ਸਾਨੂੰ ਜਦੋਂ ਕਹਿੰਦਾ ਵੀ ਯਕਤ ਨੂੰ ਛੱਡ ਕੇ ਚਲੇ ਗਏ ਤੇ ਚੇਤਾ ਆਉਂਦਾ, ਜਦੋਂ ਆਪਾਂ ਗੱਲ ਕਰਦੇ ਆ ਤਾਂ ਫਿਰ ਜਿਹੜੇ ਆਪਣੇ ਨਾਲ ਸਾਥ ਛੱਡ ਕੇ ਚਲੇ ਗਏ ਉਹਨਾਂ ਦਾ ਚੇਤਾ ਆਉਂਦਾ ਆ। ਤੇ ਪਰ ਜਿੱਥੇ ਵੀ ਆ ਸਾਰੇ ਜਾਣੇ ਵਾਹ ਜੀ ਵਾਹ, ਸੁਖੀ ਵਜਨ। ਗੱਲ ਬਾਜੀ ਤੁਹਾਨੂੰ ਵੀ ਇੱਥੇ ਆਇਆ ਦਾ ਜੀ ਆਇਆ, ਤੇ ਕੁਰਸੀ ਤੁਹਾਨੂੰ ਹੁਣ ਲੱਭ ਕੇ ਦਿੰਦੇ ਕੋਈ ਨਾ ਕੋਈ। ਤੇ ਥੈਂਕ ਯੂ ਭਾਜੀ, ਲਵ ਯੂ ਆ। ਇਹ ਆਪਣੇ ਸਾਰੇ ਜਿੰਨੇ ਵੀ ਮੇਰੇ ਵੀਰ ਆਏ ਆਪਣੇ ਕੀਮਤੀ ਟਾਈਮ ਤੋਂ ਟਾਈਮ ਕੱਢ ਕੇ ਆਏ ਆ। ਮੈਂ ਦੱਸਣਾ ਤਾਂ ਨਹੀਂ ਮੰਗਦਾ ਸੀਗਾ, ਪਰ ਮੈਂ ਵੀ ਹੁਣ ਮੈਂ ਦੱਸਣਾ ਵੀ ਮੇਰਾ ਪਰਸੋਂ 34 ਸਾਲ ਦਾ ਕਜ਼ਨ ਬ੍ਰਦਰ ਸਾਨੂੰ ਸਦਾ ਲਈ ਛੱਡ ਕੇ ਚਲੇ ਗਿਆ, ਜੋਬਨ ਸੇਖੋਂ। ਉਹਦਾ ਪਰਸੋਂ ਨੂੰ ਫੋਨ ਲਿਆ, ਮੈਂ ਕੱਲ ਨੂੰ ਚਲੇ ਜਾਣਾ। 34 ਸਾਲ ਦੀ ਉਮਰ ਦੇ ਵਿੱਚ ਸਾਨੂੰ ਛੋਟੀ ਜਿਹੀ ਬੱਚੀ, ਇੱਕ ਭਰਾ ਤੇ ਇੱਕ ਭੈਣ ਪਿੱਛੇ ਛੱਡ ਕੇ ਚਲੇ ਗਿਆ। ਜੋਬਨ ਸੇਖੋਂ ਮੇਰਾ ਭਰਾ, ਮੇਰਾ ਕਜ਼ਨ।
ਬੜਾ ਹੋਣਹਾਰ ਸੀ, ਬੜਾ ਮਿਹਨਤੀ ਸੀ, ਪਰ ਰੱਬ ਨੇ ਕੋਈ ਇਹੋ ਮਾੜਾ ਟਾਈਮ ਲਿਆਂਦਾ, ਰਾਤ ਨੂੰ ਸੌਂ ਗਿਆ ਤੇ ਸਵੇਰੇ ਸੁੱਤਾ ਨਹੀਂ ਉੱਠਿਆ। ਸੋ ਮੈਂ ਉਹਨੂੰ ਵੀ ਆਪਣੇ ਭਰਾ ਛੋਟੇ ਨੂੰ ਜਿੱਥੇ ਵੀ ਬੈਠਾ ਮੈਂ ਉਹਨੂੰ ਯਾਦ ਕਰਦਾ, ਮਿਸ ਕਰਦਾ। ਮੇਰਾ ਛੋਟਾ ਭਰਾ ਜੋਬਨ ਸੇਖੋਂ, ਅਸੀਂ ਉਹਨਾਂ ਨੂੰ ਹੱਥੀਂ ਪਾਇਆ, ਉਹ ਵੀ ਅੱਜ ਸਾਡੇ ਵਿੱਚ ਨਹੀਂ ਰਿਹਾ। ਸੋ ਮੈਨੂੰ ਹੁਣ ਗੱਲ ਕਰਨੀ ਤੇ ਮੈਂ ਚਾਹੁੰਦਾ ਨਹੀਂ ਸੀ, ਤੇ ਚਲੋ ਆ ਵੀ ਜਿਹੜੇ ਪ੍ਰੋਗਰਾਮ ਰੱਖੇ ਸੀ ਇਹ ਵੀ ਕਰਾਉਣੇ ਸੀ, ਪਰ ਉਹਨਾਂ ਦੀ ਕਾਲ ਆਈ ਘਰਦਿਆਂ ਦੀ ਤੇ ਪਤਾ ਲੱਗਾ। ਸੋ ਬਾਕੀ ਆਪਾਂ ਹੁਣ ਗੱਲਬਾਤ ਕਰਦੇ ਹਾਂ ਜਿੱਦਾਂ ਜਿੱਦਾਂ ਦੀ ਸਪੋਰਟਸ ਦੀ ਜਿਹੜੇ ਸਕੋਰ ਆ ਨਾ ਉਹਨਾਂ ਤੇ ਨਿਗਾਹ ਮਾਰੋ, ਸਕੋਰਾਂ ਤੇ। ਬਹੁਤ ਜੀ ਬਹੁਤ ਕਰਨ, ਉਹ ਕਰਨ ਤੇਰੀ ਇੱਕ ਗਲਤੀ ਆ, ਹੋਰ ਗਲਤੀ ਕੀਤੀ ਤੇ ਕੰਮ ਖਰਾਬ ਹੋ ਜਾਣਾ। ਗਲਤੀਆਂ ਅਸੀਂ ਕਰਨ ਨੂੰ ਬੈਠੇ ਆ, ਤੁਸੀਂ ਨਾ ਗਲਤੀਆਂ ਕਰੋ। ਬਾਕੀ ਜਿੰਨੇ ਵੀ ਦੂਰੋਂ ਨੇੜਿਓਂ, ਸਾਬੀ ਭਾਜੀ, ਦੀਪਾ ਭਾਜੀ, ਬੌਬੀ ਜੋ, ਗੁਰਮੀਤ, ਸਾਰੇ ਮੇਰੇ ਜਿੰਨੇ ਵੀ ਭਰਾ ਆਏ ਆ, ਜੱਦੀ ਭਰਾ ਨਹੀਂ ਆ ਸਕਿਆ, ਦੀਪਾ ਨਹੀਂ ਆ ਸਕਿਆ, ਬਾਕੀ ਰਜਿੰਦਰ ਭਾਜੀ, ਦਸਾਂਝ ਭਾਜੀ ਦੀ ਹਾਜ਼ਰੀ ਲੱਗ ਗਈ ਆ ਕਿਉਂਕਿ ਉਹ ਕਿਤੇ ਜ਼ਰੂਰੀ ਰੁਝੇਵਿਆਂ 'ਚ ਸ਼ੱਭਾ ਥਾੜਾ ਭਾਜੀ ਆਏ ਸੀ, ਉਹਨਾਂ ਦੀ ਹਾਜ਼ਰੀ ਲਵਾ ਗਏ। ਬਾਕੀ ਟੋਨੀ ਭਾਜੀ ਹੁਣੀ ਵੀ ਆ ਗਏ। ਬਾਕੀ ਹਜੇ ਟਾਈਮ ਜਿੱਦਾਂ ਕਹਿੰਦੇ ਵੀ ਹੈਗਾ, ਸਾਰੇ ਹੀ ਜਿੰਨੇ ਵੀ ਮੇਰੇ ਭਰਾ ਦੂਰੋਂ ਨੇੜੋਂ ਆਏ ਆ, ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਆ। ਸਪੈਸ਼ਲ ਥੈਂਕਸ ਫॉर ਜੌਨ ਭਾਜੀ, ਕਿਉਂਕਿ ਇਹਨਾਂ ਦੀ ਬੜੀ ਦੇਣ ਆ ਸਪੋਰਟਸ ਨੂੰ। ਜਿਹੜੀ ਮਰਜ਼ੀ ਗੇਮ ਹੋਵੇ, ਹਾਕੀ, ਵਾਲੀਬਾਲ, ਬਾਸਕਟਬਾਲ, ਕਬੱਡੀ, ਘੋਲ, ਤੇ ਸਾਰਿਆਂ ਨੂੰ ਦਿਲੋਂ ਸਪੋਰਟ ਕਰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਹਾਕੀ ਦਾ ਵੀ ਟੂਰਨਾਮੈਂਟ ਜੂਬਾ ਬ੍ਰਦਰ ਵੱਲੋਂ, ਉਹਦੀਆਂ ਵੀ ਡੇਟਾ ਲਾਂਚ ਕਰ ਦੇਣੀਆਂ। ਹਾਂ, ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ, ਆਪਣੇ ਕੋਈ ਨਹੀਂ ਬਾਕੀ ਪਰਮਜੀਤ ਕਾਲੋਂ ਜਿਹਨੂੰ ਪਿਆਰ ਨਾਲ ਆਪਾਂ ਲਾਡਾ ਕਹਿੰਦੇ ਆ, ਉਹ ਵੀ ਮੇਰਾ ਭਰਾ ਇੱਥੇ ਆਇਆ। ਥੈਂਕ ਯੂ, ਧੰਨਵਾਦ, ਵੈਲਕਮ। ਤੇ ਰਣਜੀਤ ਅਟਵਾਲ ਜਿਹਨੂੰ ਪਿਆਰ ਨਾਲ ਸੋਨਾ ਅਟਵਾਲ ਕਹਿੰਦੇ ਆ, ਉਹ ਵੀ ਬਹੁਤ ਦੂਰੋਂ ਡਰਾਈਵ ਕਰਕੇ ਆਏ ਆ, ਉਹਨਾਂ ਦਾ ਵੀ ਧੰਨਵਾਦ। ਤੇ ਬਹੁਤ ਬਹੁਤ ਜੀ ਆਇਆਂ ਨੂੰ ਸਾਰਿਆਂ ਨੂੰ, ਤੁਸੀਂ ਆਏ ਆ। ਤੇ ਪੰਜਾਬੀ ਰੇਡੀਓ USA ਦੇ ਲਾਈਵ ਦੇਖਦੇ ਆ ਤੁਸੀਂ, ਲੱਲੀ ਸਾਹਿਬ ਇੱਥੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਸਕੋਰ ਜਿਹੜੇ ਆ 13-9। ਲਓ ਬਈ,
ਇਸ ਮੈਚ ਤੋਂ ਬਾਅਦ ਵੀ ਜਿਹੜਾ ਦੂਜਾ ਸੈਮੀਫਾਈਨਲ ਹੋਣਾ ਆ ਇਸ ਜਿਹੜੀਆਂ ਦੂਜੀਆਂ ਵੀ ਟੀਮਾਂ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਵਾਰਮ ਅਪ ਹੋ ਜਾਓ ਤੇ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਜਿਹੜੀਆਂ ਦੂਜੀ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਜਿਹੜਾ ਨੈਕਸਟ ਸੈਮੀਫਾਈਨਲ ਹੋਣਾ ਆ ਸੈਂਟਾ ਕਲਾਰਾ ਤੇ ਵਾਕਾਬੈਲ ਸੈਂਟਾ ਕਲਾਰਾ ਵਰਸਸ ਵਾਕਾਬੈਲ ਹੋ ਜਾਓ ਥੋੜੇ ਜਿਹਾ ਵਾਰਮ ਅਪ ਟਰਾਈ ਕਰੋ ਹਾਂਜੀ ਰਵਨੀਤ ਘਰਦਿਆਂ ਦੀਆਂ 6 ਕਾਲਾਂ ਆ ਗਈਆਂ ਪੁੱਤਰਾ ਟੋਰਾਂਟੋ ਤੋਂ ਬੈਠੇ ਕਾਲਾਂ ਕਰੀ ਜਾਂਦੇ ਸਿੱਖੇ ਹੋਣੀ ਹਾਂ ਇੰਨਾ ਡਰਿਆ ਘਰਦਿਆਂ ਦਾ ਹਾਂਜੀ ਦੇਖ ਲਾ ਮੈਂ ਮਾੜਾ ਜਿਹਾ ਜ਼ਿਕਰ ਕੀਤਾ ਇਹ ਵੀ ਨਵੀਤ ਘਰੋਂ ਕਾਲ ਆਈ ਆ ਨਾਲ ਹੀ ਪੁਆਇੰਟਰ ਮਾਰਤਾ ਜਿਹਦਾ ਕਹਿ ਲਵੇ ਉਹਨਾਂ ਦਾ ਵੀ ਦਿਲੋਂ ਧੰਨਵਾਦ ਜਿਹੜੇ ਸਾਰੇ ਟੋਰਾਂਟੋ ਤੋਂ ਬੈਠੇ ਦੇਖਣ ਡਏ ਆ ਤੇ ਜਿੰਨੇ ਇੱਥੇ ਆਏ ਆ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਲੈ ਵੀ ਲੋੜ ਅਨੁਸਾਰ ਪਾਣੀ ਛਾਣੀ ਚਾਹ ਜੋ ਵੀ ਆਪਣੇ ਮੇਰੇ ਵੀਰ ਵਾਹ ਜੀ ਵਾਹ ਇਹ ਮੁੰਡਾ ਹਰਦੀਪ ਇਹ ਪਹਿਲਾਂ ਕਹਿੰਦੇ ਆਰਨ ਬਣਿਆ ਤੇ ਹੁਣ ਮੇਰੇ ਖਿਆਲ ਡਾਕਟਰ ਦੀ ਸਟੱਡੀ ਕਰਦਾ ਇਹ ਵੀ ਇੱਕ ਬੜੀ ਮਾਣ ਵਾਲੀ ਗੱਲ ਹੈ ਤੇ ਪਲੇਅਰ ਵੀ ਬਹੁਤ ਵਧੀਆ ਇਧਰੋਂ ਸਾਹਿਬ ਹਾਂ ਟੱਚ ਆਊਟ ਲੈ ਵੀ ਮੇਰਾ ਲੱਗਦਾ ਵੀ ਦਬਕਾ ਮਾਰਿਆ ਰਮਨੀਤ ਸਿੰਘ ਤੇ ਸੁਣ ਲਿਆ ਚੌਦਾਂ ਤੇ 18 ਥੈਂਕ ਯੂ ਥੈਂਕ ਯੂ ਲੈ ਵੀ ਰਾਜਾ ਸਾਹਿਬ ਤੈਨੂੰ ਵੀ ਜਿੱਦਾਂ ਕਰਿਆ ਬਈ ਬਹੁਤ ਬਹੁਤ ਧੰਨਵਾਦ ਆ ਬਹੁਤ ਜੀ ਬਹੁਤ ਜੀ ਬਹੁਤ ਜੀ 15 ਜਿਹੜੀ ਮੇਰੀ ਲੋੜ ਵਾਲੀ ਘਰ ਦੀ ਟੀਮ ਆ ਦਸ਼ਮੇਸ਼ ਗੁਰੂ ਘਰ ਲੋੜ ਆਈ ਉਹਨਾਂ ਦੀ ਟੀਮ ਸਾਡੀ ਨਰੋਲ ਟੀਮ ਆ ਕੋਈ ਵੀ ਸਾਡੇ ਚੋਂ ਬਾਹਰਲਾ ਪਲੇਅਰ ਨਹੀਂ ਹੈਗਾ ਤੇ ਸਾਰੇ ਨਰੋਲ ਟੀਮ ਆ ਤੇ ਉਹ ਕਹਿੰਦੇ ਵੀ ਜਿੱਤਣ ਹਾਰਨ ਦਾ ਸਾਨੂੰ ਕੋਈ ਐਡਾ ਹੈ ਨਹੀਂ ਤੇ ਅਸੀਂ ਖੇਲਣਾ
ਹੁੰਦੀਆਂ ਯਾਰੀਆਂ, ਆ ਹੁੰਦੀਆਂ ਯਾਰੀਆਂ। ਆਪਣੇ ਸੋਖਾ ਭਾਜੀ ਤੇ ਭਿੰਦਰ ਭਾਜੀ ਤੇ ਹਰਕਮਲ ਭਾਜੀ ਉਹਨਾਂ ਨੂੰ ਫਲੈਗ ਦਿਓ, ਯੂਨੀਵਰਸਿਟੀ ਵਾਲਿਆਂ ਨੇ ਜਾਣਾ ਆ, ਲੈ ਕੇ ਆਓ। ਆਪਣੇ ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਦਰਮਿਆਨ ਸਰਦਾਰ ਮਹਿੰਦਰ ਸਿੰਘ ਗਿੱਲ, ਓਲੰਪੀਅਨ ਟ੍ਰਿਪਲ ਜੰਪਰ, ਤੇ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਅੰਤਰਰਾਸ਼ਟਰੀ 51 ਵਾਰ ਮੁਕਾਬਲੇ ਲੜੇ ਅਤੇ ਜਿੱਤੇ ਹਨ। ਉਹਨਾਂ ਦੇ ਨਾਲ ਪ੍ਰੋਫੈਸਰ ਦਰਸ਼ਨ ਸਿੰਘ, ਜਿਨ੍ਹਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹ ਵੀ ਪਹੁੰਚੇ ਹਨ। ਉਹਨਾਂ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ। ਗੁਰਬਖਸ਼ ਸਿੰਘ ਅਮਰੀਕਾ ਦੇ ਗੋਲਡ ਮੈਡਲ ਜੇਤੂ ਗੁਰਬਖਸ਼ ਸਿੰਘ ਫੇਮਸ ਥਰੋਅ ਸਾਡੇ 'ਚ ਵਿਰਾਜਮਾਨ ਹੋਇਆ। ਮਹਿੰਦਰ ਸਿੰਘ ਗਿੱਲ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਮਹਿੰਦਰ ਸਿੰਘ ਗਿੱਲ ਦੇ ਇਨਸਾਨ ਦੁਨੀਆ ਦੇ ਪੈਦਾ ਹੋਣੇ ਬਹੁਤ ਔਖੇ ਆ। ਜਿਵੇਂ ਪਲੇਅਰ ਆਪਣੇ ਖੂਨ ਪਸੀਨੇ ਦੀ ਕਮਾਈ ਕਰਕੇ ਪਸੀਨਾ ਵਾਰ ਰਿਹਾ ਹੈ। ਇਹ ਪਲੇਅਰਾਂ ਦੀ ਭਗਤੀ ਕੋਈ ਜਾਣਦਾ ਜਿਹਨੇ ਕੀਤੀ ਹੈ ਤੇ ਜਾਂ ਜੇ ਵੇਖਣ ਵਾਲੇ ਜਾਣਦੇ ਆ। ਇਹ ਜਿਹਾ ਟੂਰਨਾਮੈਂਟ ਕਰਾਉਣ ਤੇ ਲਾਇਨਜ਼ ਕਲੱਬ ਦਾ ਬਹੁਤ ਬਹੁਤ ਧੰਨਵਾਦ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਇਹ ਸੈਮੀਫਾਈਨਲ ਹੋ ਰਿਹਾ ਮੈਚ, ਇਸ ਤੋਂ ਬਾਅਦ ਫਾਈਨਲ ਮੈਚ ਤੁਸੀਂ ਦੇਖੋਗੇ ਜੋ ਲਾਈਵ ਟੈਲੀਕਾਸਟ ਹੋਊਗਾ। ਉਹ ਟੈਲੀਕਾਸਟ ਕਰਨ ਵਾਲੇ ਮੱਲੀ ਸਾਹਿਬ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੋਫੈਸਰ ਡਾਕਟਰ ਸਿੰਘ ਸੰਧੂ, ਧੰਨਵਾਦ।
ਵਾਹ ਜੀ ਵਾਹ, ਬਾਜੂ ਦੇ ਲਲਕਾਰੇ। ਸਾਡੇ ਬੜੇ ਹੀ ਸਤਿਕਾਰਯੋਗ ਸਾਡੇ ਭਰਾ ਬੈਂਚ ਗਰੁੱਪਾਂ ਤੋਂ ਹੈਰੀ ਤੇ ਬਲਰਾਜ ਆਏ ਆ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਇਹ ਵੀ ਆਪਣੇ ਭਰਾ ਆ, ਜਿੱਦਾਂ ਗੱਲ ਵੀ ਛੋਟੇ ਜਿਹੇ ਸੱਦੇ ਪੱਤਰ ਤੇ ਆਏ। ਧੁੰਦਾ ਭਾਜੀ, ਧੁੰਦਾ ਗਾਖਲ, ਜੌਨ ਸਿੰਘ ਗੱਲ, ਬਿਲਕੁਲ ਹੁਣ ਜਿੱਦਾਂ ਗੱਲ ਵੀ ਅਸੀਂ ਵੀ ਐਨ ਆਪਣੀ ਨਿਗਾਹ ਲਾ ਕੇ ਬਹਿ ਗਏ ਆ। ਹੋ ਸਕਦਾ ਵੀ ਜੇ ਕੋਈ ਮਿਸਟੇਕ ਨਾ ਫੜ ਹੋਵੇ ਤਾਂ ਅਸੀਂ ਫੜ ਲਈਏ, ਕਿਉਂਕਿ ਮੈਚ ਇੰਨੇ ਫਸਦੇ ਹੋਣ ਡਏ ਆ ਤੇ ਕੋਈ ਵੀ ਮਿਸਟੇਕ ਹੋ ਸਕਦੀ ਆ, ਪਰ ਨਹੀਂ। ਵਾਹ ਜੀ ਵਾਹ, ਬੋਲ ਮੋੜਤੀ ਬਣਿਆ ਨੇ। ਬਾਕੀ ਸਾਡੇ ਬੜੇ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਜੌਨ ਸਿੰਘ ਗਿੱਲ, ਮਾਈਕ ਗਿੱਲ, ਸਾਡੇ ਅੰਕਲ ਜੀ ਗੁਰਜਾਰ ਸਿੰਘ ਗਿੱਲ ਜੀ, ਉਹ ਵੀ ਇੱਥੇ ਹਾਜ਼ਰੀ ਭਰਨ ਆਏ ਆ ਸਾਡੇ ਨਾਲ। ਭਾਜੀ ਧੁੰਦਾ ਭਾਜੀ ਡਾਇਮੰਡ ਤੋਂ, ਬੇਕੀ ਭਾਜੀ ਵੀ ਉਹ ਵੀ ਆ ਰਹੇ ਆ। ਬਾਕੀ ਉੱਧਰ ਸਾਡੇ ਵਾਲੀਬਾਲ ਦਾ ਟੂਰਨਾਮੈਂਟ, ਆਪਣੇ ਹਾਕੀ ਦਾ ਚੱਲਦਾ ਸੀ, ਉੱਧਰ ਦੇ ਪਲੇਅਰ ਸਾਡੇ ਉੱਧਰ ਆ। ਸੋ ਡਾਇਮੰਡ ਦਾ ਵੀ ਸਾਡੇ ਨਾਲ ਬੜਾ ਪਿਆਰ ਆ, ਕਿੰਨੇ ਦੇ ਵੀ ਐਨ ਗਾਡਰ ਵਾਂਗ ਖੜੇ ਆ। ਤੇ ਅਸੀਂ ਵੀ ਇਹਨਾਂ ਨੂੰ ਕਿਹਾ ਵੀ ਜਦੋਂ ਮਰਜ਼ੀ ਹਾਕ ਮਾਰ ਲਿਓ, ਕੋਈ ਚੱਕਰ ਨਹੀਂ। ਤੇ ਇਹ ਭਰਾ ਆ, ਭਰਾਵਾਂ ਦੇ ਸਿਰ ਤੇ ਹੀ ਸਾਰੇ ਗੱਲਬਾਤ ਘੁੰਮਦੀ ਆ। ਤੇ ਮੈਂ ਦਿਲੋਂ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ, ਭਿੰਦੇ ਭਾਜੀ ਦਾ, ਜੌਨ ਭਾਜੀ ਦਾ, ਕਿਉਂਕਿ ਇਹਨਾਂ ਦੀ ਬਹੁਤ ਸਪੋਰਟਸ ਨੂੰ ਦੇਣ ਆ। ਕਿਉਂਕਿ ਆਪਣੇ ਲਈ ਟਾਈਮ ਹਰੇਕ ਕੱਢਦਾ ਆ, ਸਪੋਰਟਸ ਲਈ ਟਾਈਮ ਤੇ ਪੈਸਾ ਕੱਢਣਾ ਇਹ ਇੱਕ ਬਹੁਤ ਵੱਡੀ ਗੱਲ ਹੈ। ਜਿਹੜੀ ਲੋ ਜੀ, ਸਾਡੇ ਲਾਇਨ ਸਪੋਰਟਸ ਕਲੱਬ ਦੇ ਪ੍ਰਧਾਨ ਸੁਖਮਨ ਹਟਵਾਲ, ਵਾਹ ਜੀ ਵਾਹ। ਹਾਂ, ਸੁਖਮਨ ਅਟਵਾਲ ਸਾਡੇ ਲਾਇਨ ਸਪੋਰਟਸ ਕਲੱਬ ਦੇ ਪ੍ਰਧਾਨ ਆ। ਮੈਂ ਸੇਖੇ ਭਾਜੀ ਨੂੰ ਚੁਣਿਆ ਸੀ, ਪਰ ਸੇਖਾ ਭਾਜੀ ਕਹਿੰਦਾ ਨਹੀਂ ਵੀ ਸਾਡਾ ਸੁਖਮਨ ਹੀ ਪ੍ਰਧਾਨ ਆ। ਇੰਨਾ ਸੇਖੇ ਭਾਜੀ ਨੂੰ ਨਹੀਂ ਸੀਗਾ ਫਿਕਰ ਜਿੰਨਾ ਸੁਖਮਨ ਨੂੰ ਸੀ। ਸੋ ਸੁਖਮਨ ਕਬੈਤ, ਮਨਜੀਤ ਮੇਜਰ, ਹਰਨੇਕ ਸੰਧੂ, ਸਾਡੀਆਂ ਖੱਬੀਆਂ ਸੱਜੀਆਂ ਆਈਆਂ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵੱਡਾ ਭਰਮਾ ਹੰਗਾਰਾ ਮਿਲਿਆ ਆਪਾਂ ਨੂੰ ਇਸ ਵਾਲੀਬਾਲ ਟੂਰਨਾਮੈਂਟ ਲਈ। ਸਾਰਿਆਂ ਦੀ ਸਪੋਰਟ ਦਾ ਮੈਂ ਬਹੁਤ ਧੰਨਵਾਦ। ਲਓ ਜੀ, ਤੀਜਾ ਰਾਊਂਡ ਸ਼ੁਰੂ ਹੋ ਗਿਆ। ਮੇਰੇ ਜਿਹੜੇ ਵਾਰਮ ਅਪ ਹੁੰਦੇ ਆ, ਮੇਰੇ ਭਰਾਵਾਂ ਨੂੰ ਬੇਨਤੀ ਹੈ ਵੀ ਦੂਜੇ ਸਾਈਡ ਨੂੰ ਫੇਸ ਕਰ ਲਓ ਪਲੀਜ਼। ਜਿੰਨੇ ਵੀ ਵਾਹ ਜੀ ਵਾਹ, ਮੈਕ ਅਟਵਾਲ ਵੀ ਆ ਗਏ ਆਪਣੇ ਉਧਰੋਂ ਹਾਕੀ ਦੀਆਂ ਗੇਮਾਂ ਲਾ ਕੇ। ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਤੁਸੀਂ ਦੂਰੋਂ ਨੇੜਿਓਂ ਆਏ ਆ, ਧੰਨਵਾਦ ਸਾਰਿਆਂ ਦਾ। बोपा राय ब्रदर्स, माइक भाई हुणी भी आप
ਇੱਥੇ ਹੈ ਨਹੀਂ, ਉਹ ਗਏ ਆਊਟ ਆਫ ਸਟੇਟ, ਉਹਨਾਂ ਦੀ ਭਾਣਜੀ ਦਾ ਵਿਆਹ, ਉਹ ਵੀ ਬਹੁਤ ਸਾਰੀਆਂ ਮੁਬਾਰਕਾਂ ਭੇਜਦੇ ਆ ਤੇ ਉਹਨਾਂ ਨੂੰ ਵੀ ਮੁਬਾਰਕਾਂ ਆ ਸਾਰਿਆਂ ਨੂੰ। ਤੇ ਬਾਕੀ ਜਿੰਨੇ ਵੀ ਵਾਹ ਜੀ ਵਾਹ, ਵਾਹ ਜੀ ਵਾਹ। ਰਣਨੀਤ ਤਵਈ ਧੰਨ ਕਰਾਉਂਦਾ ਮੁੰਡਾ ਪੂਰੀ। ਸੈਂਟਾ ਕਲਾਰਾ ਵਰਸਸ ਵਾਕਓਵਰ। ਆਹ 5-4 ਮਿੰਟ ਲੱਗਣੇ ਆ, ਉਸ ਤੋਂ ਬਾਅਦ ਉਹਨਾਂ ਦਾ ਮੈਚ ਹੋਣਾ ਇਸੇ ਕੋਰਟ ਦੇ ਵਿੱਚ। ਵਾਰਮ ਅਪ ਹੋ ਜਾਓ। ਧੰਨਵਾਦ ਸਾਰਿਆਂ ਦਾ। ਜਿਹੜਾ ਅੱਜ ਦਾ ਵਾਲੀਬਾਲ ਟੂਰਨਾਮੈਂਟ ਹੈ ਤੁਸੀਂ ਲਾਈਵ ਦੇਖ ਸਕਦੇ ਹੋ ਪੰਜਾਬੀ ਰੇਡੀਓ USA ਤੇ ਲਾਈਵ YouTube ਤੇ ਤੁਸੀਂ ਸਰਚ ਮਾਰੋ ਪੰਜਾਬੀ ਰੇਡੀਓ USA ਤੇ ਤੁਸੀਂ ਘਰ ਬੈਠੇ ਵੀ ਆਨੰਦ ਮਾਣ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਤੇ ਮੈਚ ਜਿਹੜਾ ਹੈ ਅੱਜ ਦਾ ਕਹਿ ਲਾ ਵੀ ਬੜਾ ਫਸਮਾ ਚੱਲਣ ਡਿਆ 3-3। ਬਾਕੀ ਜੇ ਕਿਸੇ ਨੇ ਵੀ ਘਰ ਲੈਣਾ ਜਾਂ ਵੇਚਣਾ, ਸੁਖਵਿੰਦਰ ਭਾਜੀ ਅਜਮਲ ਇੱਥੇ ਬੈਠੇ ਆ, ਉਹਨਾਂ ਨਾਲ ਕੰਟਰੈਕਟ ਕਰੋ। ਸੈਮ ਚਾਲ ਭਾਜੀ, ਉਹਨਾਂ ਨਾਲ ਕੰਟਰੈਕਟ, ਜਾਂ ਫਿਰ ਸਾਡਾ ਆਪਣਾ ਹਰਕਮਲ ਬਰਿਆਰ, ਇਹਨਾਂ ਨੂੰ ਤੁਸੀਂ ਕੀ ਕਹਿੰਦੇ ਹੁੰਦੇ ਬਈ ਕਾਲ ਕਰ ਸਕਦੇ ਆ। ਇਹਨਾਂ ਨੇ ਵੀ ਸਾਡੀ ਬੜੀ ਮਾਇਕ ਸਹਾਇਤਾ ਕੀਤੀ ਹੈ। ਧੰਨਵਾਦ, ਦਿਲੋਂ ਧੰਨਵਾਦ ਇਹਨਾਂ ਭਰਾਵਾਂ ਦਾ। ਹੋਰ ਜਿਨ੍ਹਾਂ ਨੇ ਫੂਡ ਦਾ ਲੰਗਰ ਸਾਰੀ ਦਿਹਾੜੀ, ਦਲਜੀਤ, ਇੰਡੀਆ ਓਵਨ, ਗਾਰੀ ਤੇ ਹੈਪੀ ਦੋਨੇ ਭਰਾਵਾਂ ਵੱਲੋਂ ਪਾਣੀ, ਜੂਸ, ਸੋਡੇ ਦਾ ਲੰਗਰ ਲਾਇਆ। ਤੇ ਵਾਹ ਜੀ ਵਾਹ, ਵਾਹ ਜੀ ਵਾਹ। ਹੋ ਗਈ ਨਾ ਫਿਰ, ਹੋ ਗਈ ਨਾ, ਹੋ ਗਈ। ਰਮੀ ਨਾ ਹੋਈ ਮੇਰਾ ਪੁੱਤ, ਰਮੀ ਨਾ ਹੋਈ, ਰਮੀ ਪਿਆਰ ਨਾਲ, ਪਿਆਰ ਨਾਲ। ਹਾਂ ਡੋਲੇ ਹਜੇ ਨਾ ਖੜੇ ਕਰੋ ਪਲੀਜ਼, ਕੁਛ ਨਹੀਂ ਹੋ ਸਕਦਾ ਹਜੇ ਤਾਂ ਤੀਰ ਕਮਾਨ ਤੇ ਆ, ਕੁਛ ਨਹੀਂ ਹੋ ਸਕਦਾ। ਬਾਕੀ ਜਿੰਨੇ ਤੁਸੀਂ ਇੱਥੇ ਪਹੁੰਚੇ ਆ, ਦਿਲੋਂ ਧੰਨਵਾਦ ਆ। ਵਾਹ ਜੀ ਵਾਹ, ਵਾਹ ਜੀ ਵਾਹ। ਚੜ੍ਹਦੀ ਕਲਾ ਤੇ TMC ਵਰਸਸ
ਵਾਹ ਜੀ ਵਾਹ, ਵੱਜਦਾ ਮੋਢੇ 'ਚ ਮੋਢਾ ਪੂਰਾ। ਹਾਂ, ਪਿਆਰ ਨਾਲ ਮੋਢਾ ਮਾਰੋ। ਵਾਹ ਜੀ ਵਾਹ, चार नंबर टी शर्ट हरदीप ढींसा अपना छोटा भरा। ओके ठीक है, हरदीप ढींसा अपना छोटा भरा इत्थे आया। बिंदरा ਉਹਦੇ ਵੀ ਇੱਥੇ ਆਉਣ ਤੇ बहुत बहुत जी आया। वाह जी वाह, वाह जी वाह, वाह जी वाह, वाह जी वाह। ले बई जो स्कोर आ 6-9। वाह जी वाह, लगता 10 हो गए। साडा जूबा बरर की भी सारी टीम हाकी की पहुंच रहे हैं। नेकी भाजी मैच खेड के आ गए, बाकी भी साडा जफा आ रहा पूरा। जूबा ब्रदर जो इतने आए उन्होंने भी जी आए आखांगे कि आ हुण चलते मैच का आनंद माणो। राणे भाजी का पचंगी आ, ਇਹਦਾ बापू भी बहुत तकड़ा वालीबॉल का प्लेयर सी। उन्होंने आना सी पर आए नहीं, उन्हें कोई जरूरी काम पै गया, पर उन्होंने सानू बधाइयां देतियां फोन ते ये राणे भाजी का पचंगी आ। ये मुंडे ने अपनी लाइफ के विच बहुत चेंज लिया। ਇਹਦਾ वेट बहुत सी पहला, अपनी बॉडी फिट करके मुड़ के वालीबॉल का एडा तगड़ा प्लेयर होना। हाय हाय, वाह जी वाह। ये मुंडा राज 4 नंबर जर्सी दे विच राज सुखमन। हाँ सुखमन रेड बुल। ओके जी, थैंक यू सुखमन। ਜਿਹੜੇ ਵਾਲੀਬਾਲ ਦੇ ਵਧੀਆ ਪਲੇਅਰ ਅਰਜੁਨ ਅਵਾਰਡ ਹੋਏ ਆ, ਜਿਹੜਾ ਪਾਲੀ ਭਾਜੀ ਸੁਖਪਾਲ ਪਾਲੀ ਜਿਹਨੂੰ ਕਹਿੰਦੇ ਆਪਾਂ, ਤੇ ਪ੍ਰਦੀਪ ਟੋਰਾਂਟੋ, ਬੱਲੂ ਟੋਰਾਂਟੋ ਕੁਆਦਰੇ ਵਾਲਾ, ਉਹਨਾਂ ਭਰਾਵਾਂ ਦਾ ਵੀ ਇਸ ਮੈਚ ਟੂਰਨਾਮੈਂਟ ਕਰਵਾਉਣ ਨੂੰ ਬੜਾ ਵੱਡਾ ਸਾਥ ਆ। ਬਾਕੀ ਦੇ ਹੁਣ ਜਿੱਦਾਂ ਕਹ ਲਓ ਵੀ ਮੁੱਠੀਆਂ ਘੁੱਟ ਲਓ ਕਿਸਮ ਦਾ, ਕਿਉਂਕਿ ਮੈਚ ਜਿਹੜਾ ਆ
ਬਹੁਤ ਕਲੋਜ਼ ਚੱਲਦਾ, ਕੁਛ ਵੀ ਹੋ ਸਕਦਾ। ਹਾਂ ਏਦਾਂ ਹੋ ਜਾਂਦੀ ਆ ਕਦੇ ਕਦੇ, ਆ ਜਿੱਦਾਂ ਹੁਣ ਹੋਈ ਹੈ ਨਾ, ਏਦਾਂ ਕਦੇ ਕਦੇ ਹੋ ਜਾਂਦੀ ਆ। ਵਾਹ ਜੀ ਵਾਹ, ਵਾਹ ਜੀ ਵਾਹ। ਇਸ ਟੀਮ ਨੂੰ ਰੰਮੀ ਪਰਨੀਤ ਇਹ ਇੱਕ ਗਲਤੀ, ਬਹੁਤ ਵੱਡੀ ਗਲਤੀ। ਹੁਣ ਟਾਈਮ ਨਹੀਂ, ਜਿੰਨੇ ਜਿੰਨੇ ਵੀ ਤੁਸੀਂ ਇੱਥੇ ਮੇਰੇ ਭਰਾ ਆਇਆ ਦੂਰੋਂ ਨੇੜੋਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਡੇ ਵੱਡੇ ਭਰਾ ਹੁਸਨ ਲੜੋਆ ਬੰਗਾ, ਉਹ ਵੀ ਇੱਥੇ ਪਹੁੰਚ ਗਏ ਆ। ਮੈਨੂੰ ਮਾਣ ਆਇਆ ਗਿਆ, ਉਹਨਾਂ ਦੇ ਦਰਸ਼ਨ ਹੋਏ ਆ ਮੌਕੇ ਦੇ। ਹੁਸਨ ਲੜੋਆ ਬੰਗਾ, ਇਹ ਭਾਜੀ ਉਹਨਾਂ ਦੇ ਵੀ ਜਦੋਂ ਵੀ ਜਾਈਦਾ ਕੋਈ ਸਲਾਹ ਮਸ਼ਵਰਾ ਲੈਣਾ ਹੋਵੇ ਤਾਂ ਸਾਨੂੰ ਬਹੁਤ ਸਪਸ਼ਟ ਅੱਖਰਾਂ ਦੇ ਵਿੱਚ ਦੱਸ ਦਿੰਦੇ ਆ ਵੀ ਮਿੱਤਰੋ ਇਦਾਂ ਨਾ ਤਾਂ ਇਦਾਂ ਕਰ ਲਓ। ਸੋ ਹੁਸਨ ਭਾਜੀ ਇੱਥੇ ਆਏ, ਉਹਨਾਂ ਦਾ ਵੀ ਜੀ ਆਇਆਂ, ਧੰਨਵਾਦ। ਲਵ ਜੀ ਭਾਜੀ ਟਰੱਕ ਭਰ ਕੇ। ਹਾਂ ਮੈਚ ਦਾ ਜਿਹੜਾ ਲੁੱਟ ਪਿਆ, ਵਾਹ ਜੀ ਵਾਹ। ਪਰਨੀਤ ਉੱਠ ਪੁੱਤ, ਹਾਂ ਦੇਖਿਓ ਕਿਤੇ, ਦੇਖਿਓ ਕਿਤੇ ਪਰਨੀਤ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਇਹ ਜਿਹੜੀਆਂ ਜਿੱਤਾਂ ਹਾਰਾਂ ਆ, ਪ੍ਰਦੀਪ ਪੁੱਤ ਕੋਈ ਨਹੀਂ, ਬਹੁਤ ਬਹੁਤ ਮੁਬਾਰਕਾਂ ਮੇਰੇ ਪੁੱਤ, ਕੋਈ ਚੱਕਰ ਨਹੀਂ। ਕਮੀਸਿਆ ਕੋਈ ਗੱਲ ਨਹੀਂ ਪੁੱਤਰਾ, ਇਹ ਜ਼ਿੰਦਗੀ ਆ, ਹਜੇ ਤਾਂ ਸ਼ੁਰੂ ਹੋਈ ਆ। ਇਹਦੇ ਚ ਉੱਤੇ ਉੱਚਾ ਨੀਵਾਂ ਟਾਈਮ ਬਹੁਤ ਆਉਣਾ, ਕੋਈ ਚੱਕਰ ਨਹੀਂ। ਆਪਣੇ ਸਾਹਿਬ ਕਿੱਥੇ ਚਲੇ ਗਿਆ? ਸਾਹਿਬ ਕੋਈ ਗੱਲ ਨਹੀਂ ਪੁੱਤ, 2 ਵੀਕਾਂ ਨੂੰ ਫੇਰ ਆਪਾਂ ਨੂੰ ਮਿਲ ਆਇਆ ਮੁਰੇ। ਵਾਲੀਬਾਲ ਦਾ ਟੂਰਨਾਮੈਂਟ ਇੱਕ ਹੋਰ ਆ ਰਿਹਾ ਸੈਕਰਾਮੈਂਟੋ 'ਚ। ਹਾਂਜੀ ਚੜ੍ਹਦੀ ਕਲਾ, ਹਾਂਜੀ ਭਾਜੀ ਚੜ੍ਹਦੀ ਕਲਾ ਤੇ TMC, ਹਾਂਜੀ थैंक यू भाजी। और कमल
ਪੰਜਾਬੀ ਰੇਡੀਓ USA ਤੋਂ ਇੱਕ ਵਾਰ ਫਿਰ ਲਾਈਵ ਆਪ ਸਭ ਨੂੰ ਜੀ ਆਇਆਂ ਨੂੰ ਕਹਿੰਦੇ ਆ। ਅਸੀਂ ਮੌਜੂਦ ਹਾਂ ਜੀ ਇਸ ਵੇਲੇ ਐਲਗਰੋ, ਜਿੱਥੇ ਵਾਲੀਬਾਲ ਟੂਰਨਾਮੈਂਟ ਦਾ ਪਹਿਲਾ ਸੈਮੀਫਾਈਨਲ ਮੌਕੇ ਹੈ। ਦੂਜਾ ਜਿਹੜਾ ਉਹ ਬਿਲਕੁਲ ਤਿਆਰ ਹੈ, ਲੇਕਿਨ ਉਸ ਤੋਂ ਪਹਿਲੇ ਤੁਹਾਡੇ ਨਾਲ ਇੱਕ ਮੁਲਾਕਾਤ ਵੀ ਤਿਆਰ ਹੈ। ਮੇਰੇ ਨਾਲ ਮੌਜੂਦ ਨੇ ਜੋਲ ਸਿੰਘ ਗਿੱਲ ਜੀ, ਔਰ ਜੋਲ ਸਾਹਿਬ ਨੇ ਜਿਹੜੇ ਇਹਨਾਂ ਦੀਆਂ ਸੇਵਾਵਾਂ ਸਪੋਰਟਸ ਵਾਸਤੇ, ਖੇਡਾਂ ਵਾਸਤੇ ਅਣਗਿਣਤ ਨੇ। ਇਹ ਹੁਣ ਕੈਮਰੇ ਦੇ ਸਾਹਮਣੇ ਦੇਖਣ ਵਾਲੇ ਜਾਂ ਟੀਵੀ ਦੇ ਉਸ ਪਾਸੇ ਦੇਖਣ ਵਾਲੇ ਜਿਹੜੇ ਇਸ ਗੱਲ ਦੀ ਗਵਾਹੀ ਬਹੁਤੀ ਭਰਨਗੇ। ਸੋ ਮਾਹੌਲ ਹੈ ਜਿਹੜਾ ਉਹਦੇ 'ਚ ਅਸੀਂ ਜਿਹੜਾ ਟੈਂਪਰੇਚਰ ਤਾਂ ਨੂੰ ਜਾਣ ਡਿਆ ਸੀਗਾ ਉਹਨਾਂ ਨਾਲ ਹੈ। ਜੋਲ ਸਾਹਿਬ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਕੀ ਕਹਿੰਦੇ ਜੇ, ਜਿੱਦਾਂ ਮਾਹੌਲ ਬਣਿਆ ਪਿਆ, ਜਿੱਦਾਂ ਜਵਾਨ ਪੀੜ੍ਹੀ ਦਾ ਜੋਸ਼, ਔਰ ਇਸ ਵੇਲੇ ਕਿਉਂਕਿ ਟਾਪ ਦੇ ਮੁਕਾਬਲੇ ਨੇ ਜਿਹੜੇ ਉਹ ਚੱਲਣ ਦੇ ਨੇ, ਇਹਨਾਂ ਬਾਰੇ ਔਰ ਲਾਇਨਸ ਸਪੋਰਟਸ ਕਲੱਬ ਜਿਨ੍ਹਾਂ ਨੇ ਇਹ ਸਾਰੇ ਉਪਰਾਲੇ ਕੀਤੇ ਉਹਨਾਂ ਬਾਰੇ? ਸਭ ਤੋਂ ਪਹਿਲਾਂ ਮੈਂ ਲਾਇਨਸ ਸਪੋਰਟਸ ਕਲੱਬ ਤੇ ਆਪਣੇ ਛੋਟੇ ਵੀਰ ਸੁਖੀ ਸੇਖੋ ਨੂੰ ਤੇ ਸਾਰੀ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹਨਾਂ ਦਾ ਉਪਰਾਲਾ ਬਹੁਤ ਵਧੀਆ। ਮੈਂ ਦੇਖਦਾ ਵੀ ਸਾਰੇ ਯੰਗ ਬੱਚੇ ਨੇ, ਬਹੁਤ ਸਾਰੇ ਇੱਥੇ ਦੇ ਜੰਮੇ ਪਲੇ ਨੇ ਜਿਹੜੇ ਖੇਡ ਰਹੇ ਨੇ, ਤੇ ਜਿੰਨੀਆਂ ਵੀ ਟੀਮਾਂ ਦੇ ਵਿੱਚ ਇਹ ਦੇਖ ਕੇ ਖੁਸ਼ੀ ਹੋਈ ਆ ਵੀ ਮੁੰਡੇ ਇੱਥੇ ਆਪਣੀਆਂ ਨੈਸ਼ਨਲ ਟੀਮਾਂ 'ਚ ਵੀ ਖੇਡਦੇ ਆ। ਕੈਨੇਡਾ ਤੋਂ ਮੁੰਡਾ ਇੱਕ ਆਇਆ, ਬਹੁਤ ਵਧੀਆ ਖੇਡਦਾ। ਸਾਰੀਆਂ ਟੀਮਾਂ ਵਧੀਆ ਹਨ। ਇਹ ਬਹੁਤ ਵਧੀਆ ਉਪਰਾਲਾ ਆ ਤੇ ਇਦਾਂ ਦੇ ਉਪਰਾਲੇ ਸਾਨੂੰ ਕਰਦੇ ਰਹਿਣਾ ਚਾਹੀਦਾ। ਬਿਲਕੁਲ ਠੀਕ ਹੈ। ਟੀਮਾਂ ਦੇ ਜੋਸ਼, ਡਿਸਪਲਿਨ ਵੱਲੋਂ ਤੁਹਾਡੇ ਕੀ ਵਿਚਾਰ ਨੇ? ਬਹੁਤ ਵਧੀਆ ਜੀ। ਡਿਸਪਲਿਨ ਤਾਂ ਸੇਖੋ ਸਾਹਿਬ ਦੇ ਹੱਥ ਡੰਡਾ ਹੈਗਾ ਤੇ ਵਧੀਆ, ਮਤਲਬ ਇਹਨਾਂ ਦੇ ਪਿਆਰ ਸਦਕਾ ਸਾਰੇ ਬੰਦੇ ਜਿਹੜੇ ਆਏ ਆ, ਇਹ ਸਾਰੀ ਫੈਮਿਲੀ ਆ ਇਹਨਾਂ ਦੀ, ਤੇ ਯਾਰ ਦੋਸਤ ਵੀ ਫੈਮਿਲੀ ਹੁੰਦੇ ਆ। ਡਿਸਪਲਿਨ ਬਹੁਤ ਵਧੀਆ ਆ। ਗੇਮ ਆ ਦੇਖੀ ਇੱਕ ਸੈਮੀਫਾਈਨਲ ਦੀ, ਬਹੁਤ ਹੀ ਵਧੀਆ ਲੱਗੀ। ਇੱਦਾਂ ਲੱਗਦਾ ਸੀ ਤਾਂ ਕੋਈ ਬਹੁਤ ਪ੍ਰੋਫੈਸ਼ਨਲ ਟੀਮਾਂ ਖੇਡਦੀਆਂ ਹੁੰਦੀਆਂ ਤੇ ਉਸ ਲੈਵਲ ਦੀ ਟੀਮ ਸੀਗੀ ਦੋਨੋਂ ਟੀਮਾਂ। ਜੋਲ ਸਾਹਿਬ, ਅਖੀਰ ਤੇ ਪੰਜਾਬੀ ਰੇਡੀਓ USA ਰਾਹੀਂ ਸਾਡੇ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ, ਲਾਇਨਸ ਸਪੋਰਟਸ ਕਲੱਬ ਵਾਲਿਆਂ ਨੂੰ, ਉਪਰਾਲਾ ਕਰਨ ਵਾਲਿਆਂ ਨੂੰ, ਪਲੇਅਰਸ ਨੂੰ ਕੀ ਸੁਣਾ ਤੁਹਾਡਾ? ਮੇਰਾ ਤਾਂ ਇੱਕੋ ਸੁਨੇਹਾ ਜੀ, ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇਹ ਸਾਰਾ ਲਾਈਵ ਦਿਖਾ ਰਹੇ ਹੋ ਤੇ ਸਾਰਾ ਮਤਲਬ ਬਾਕੀ ਇਹਨਾਂ ਦੇ ਵੀ ਸ਼ੁਭ ਇਛਾਵਾਂ ਨੇ, ਫਿਊਚਰ ਦੇ ਵਿੱਚ ਹੋਰ ਵੀ ਚੰਗੇ ਕੰਮ ਕਰਨ ਤੇ ਨੈਕਸਟ ਟਾਈਮ ਜਿਹੜਾ ਟੂਰਨਾਮੈਂਟ ਇਹਨਾਂ ਨੂੰ ਵਧੀਆ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਸਨ ਜੋਲ ਸਾਹਿਬ ਜਿਨ੍ਹਾਂ ਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾਈ, ਔਰ ਇਹੋ ਜਿਹੀਆਂ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਜ਼ਰੂਰੀ ਹੁੰਦੀ ਹੈ ਜਿਹੜੇ ਸਪੋਰਟਸ ਨੂੰ, ਜਵਾਨ ਪੀੜ੍ਹੀ ਨੂੰ ਆਰੇ ਲਾਉਣ ਵਾਸਤੇ ਆਪਣਾ ਯੋਗਦਾਨ ਜਿਹੜਾ ਪਾਉਂਦੇ ਨੇ। ਸੋ ਅਗਲੀ ਮੁਲਾਕਾਤ ਦੇ ਨਾਲ ਫਿਰ ਮਿਲਣੇ ਆ। ਜੁੜੇ ਰਹਿਣਾ ਪੰਜਾਬੀ ਰੇਡੀਓ USA ਨਾਲ। ਪੰਜਾਬੀ ਰੇਡੀਓ USA ਦੇ ਆਪ ਸਭ ਦਾ ਇੱਕ ਵਾਰ ਫਿਰ ਬੜਾ ਨਿੱਘਾ ਜਿਹਾ ਸਵਾਗਤ ਹੈ। ਜਿਸ ਤਰ੍ਹਾਂ ਮੈਂ ਦੱਸਿਆ ਕਿ 14 ਟੀਮਾਂ 'ਚ ਕੰਡੇਰ ਨੇ ਮੁਕਾਬਲੇ ਤੋਂ ਬਾਅਦ ਪਹਿਲਾ ਸੈਮੀਫਾਈਨਲ ਜਿਹੜਾ ਮੁੱਕ ਗਿਆ। ਦੂਜੇ ਦੀਆਂ ਤਿਆਰੀਆਂ ਬਿਲਕੁਲ ਰੈਡੀ ਨੇ। ਰੈਫਰੀ ਨੇ ਜਿਹੜੇ ਉਹ ਸਲਾਹ ਕਰ ਰਹੇ ਨੇ, ਕਿਸੇ ਵੇਲੇ ਵੀ ਇਸ਼ਾਰਾ ਹੋ ਸਕਦਾ। ਸੰਦੀਪ ਸਿੰਘ ਜੀ ਇਸ ਵੇਲੇ ਮੇਰੇ ਨਾਲ ਮੌਜੂਦ ਨੇ, ਜਿਹੜੇ ਆਏ ਨੇ ਬਕਾਇਦਾ 7 ਘੰਟੇ ਦੀ ਡਰਾਈਵ ਕਰਕੇ LA ਤੋਂ। ਇਹਨਾਂ ਦੀ ਆਪਣੀ ਵੀ ਵਾਲੀਬਾਲ ਟੀਮ ਹੈ ਸੀ ਜਿਹਨੇ ਅੱਜ ਇੱਥੇ ਪਿੰਡ ਦੇ ਵਿੱਚ ਆਉਣਾ ਸੀਗਾ, ਪਰ ਕੁਝ ਪਲੇਅਰਸ ਨੇ ਜਿਹੜੇ ਉਹ ਪੰਜਾਬ ਗਏ, ਔਰ ਕੁਝ ਨੇ ਜਿਹੜੇ ਉਹ ਘਰ ਦੀਆਂ ਮਜਬੂਰੀਆਂ ਕਾਰਨ ਨਾ ਆ ਸਕੇ, ਜਿਹਦੇ ਕਾਰਨ ਟੀਮ ਖੇਡ ਤੇ ਨਾ ਸਕੀ। ਪਰ ਖੇਡ ਦੇ ਨਾਲ ਇਹਨਾਂ ਦੇ ਪਿਆਰ ਦੀ ਗਵਾਹੀ ਇਹ ਆ ਕਿ ਇਹ ਆਪ ਇੱਥੇ ਮੌਜੂਦ ਹਨ। ਸੰਦੀਪ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ ਜੀ। ਕੀ ਕਹੋਗੇ ਸੁਖੀ ਹੋਣ ਵੱਲੋਂ, ਲਾਇਨਸ ਸਪੋਰਟਸ ਕਲੱਬ ਵੱਲੋਂ ਕੀਤੇ ਗਏ ਉਪਰਾਲੇ, ਇਹਨਾਂ ਰੌਣਕਾਂ, ਇਹਨਾਂ ਮੰਜ਼ਰਾਂ, ਜੋਸ਼ ਭਰੇ ਇਹ ਜਿਹੜੇ ਇਸ ਵੇਲੇ ਕਹਿ ਲਓ ਕਿ ਮਾਹੌਲ ਨੇ, ਇਸ ਬਾਰੇ? ਜੀ ਬਹੁਤ ਸੋਹਣਾ ਟੂਰਨਾਮੈਂਟ ਆ, ਬੜਾ ਵਧੀਆ ਐਫਰਟ ਕੀਤਾ ਇਹਨਾਂ ਨੇ। ਟੀਮਾਂ ਵੀ ਬੜੀਆਂ ਬੈਲੈਂਸ ਤੇ ਸਟਰੋਂਗ ਨੇ ਸਾਰੀਆਂ। ਸੈਮੀਫਾਈਨਲ ਦੇਖਿਆ ਆਪਾਂ, ਬੜਾ ਜ਼ਬਰਦਸਤ ਹੋਇਆ। ਕੰਡੇਰ ਨਾਲ ਮੁਕਾਬਲਾ ਜੀ, ਪੂਰਾ ਮੁਕਾਬਲਾ 3 ਸੈੱਟਾਂ ਦਾ ਹੋਇਆ। ਆ ਵੀ ਟੀਮਾਂ ਦੋਨੇ ਬਹੁਤ ਤਕੜੀਆਂ ਨੇ ਤੇ ਮੁਕਾਬਲਾ ਵੀ ਵਧੀਆ ਹੋਊਗਾ। ਕੀ ਦੇਖਣ ਔਰ ਸੁਣਨ ਵਾਲਿਆਂ ਨੂੰ ਕਹੋਗੇ, ਖਾਸ ਕਰ ਅੱਜ ਦੇ ਸਾਰੇ ਟੂਰਨਾਮੈਂਟ ਬਾਰੇ? ਜੀ ਟੂਰਨਾਮੈਂਟ ਬਹੁਤ ਵਧੀਆ ਹੋਇਆ ਵਾ, ਪ੍ਰਬੰਧ ਵੀ ਬਹੁਤ ਵਧੀਆ ਵਾ। ਖਾਣ ਪੀਣ ਦਾ ਵੀ, ਚਾਹ ਦਾ ਵੀ, ਇੰਡੋਰ ਜਿਹੜਾ ਕੀਤਾ ਇਹਨਾਂ ਨੇ, ਮਤਲਬ ਪ੍ਰੋਪਰਲੀ ਆਰਗੇਨਾਈਜ਼ ਆਪਾਂ ਕਹਿ ਸਕਦੇ ਹਾਂ। ਬਿਲਕੁਲ ਠੀਕ ਹੈ। ਹਾਂਜੀ, ਬਹੁਤ ਸੋਹਣਾ, ਬਹੁਤ ਵਧੀਆ ਐਫਰਟ ਕੀਤਾ ਸੁਖੀ ਭਾਜੀ ਨੇ। ਮੈਨੂੰ ਇਹਨਾਂ ਨੇ ਕਾਲ ਕੀਤੀ ਵੀ ਜ਼ਰੂਰ ਆਉਣਾ ਵਾ। ਮੈਂ ਕਿਹਾ ਭਾਈ ਤੁਸੀਂ ਸੱਦੋਗੇ ਤਾਂ ਜ਼ਰੂਰ ਆਵਾਂਗੇ। ਕਿਹੜੀ ਗੱਲ ਆ। ਗੁੱਡ। ਸੰਦੀਪ ਜੀ, ਤੁਹਾਡਾ ਧੰਨਵਾਦ ਹੈ। ਔਰ ਮੈਂ ਆਪਣੇ ਸੁਣਨ ਵਾਲਿਆਂ ਲਈ, ਦੇਖਣ ਵਾਲਿਆਂ ਲਈ, ਪੰਜਾਬੀ ਰੇਡੀਓ USA ਦੇ ਨਾਲ ਜੁੜੇ ਹਰ ਚੀਜ਼ ਵਾਸਤੇ ਅਪਡੇਟ ਦਿੰਦਾ ਜਾਵਾਂ। ਸੁਖੀ ਜੀ ਨੂੰ ਪੁੱਛਨੇ ਆ ਕਿ ਪਹਿਲਾ ਸੈਮੀਫਾਈਨਲ ਕਿੰਨਾ ਟੀਮਾਂ 'ਚ ਅਸੀਂ ਕੌਣ ਜਿੱਤਿਆ ਔਰ ਅਗਲਾ ਕਿਤੇ ਜੀ ਹੋਣ ਜਾ ਰਿਹਾ। ਸੁਖੀ ਜੀ, ਵੈਸੇ ਤਾਂ ਬਹੁਤ ਤੁਸੀਂ ਰੋਚੇ ਜੇ, ਵਿਸਲ ਹੋ ਗਈ ਹੈ, ਮੈਂ ਤੁਹਾਡਾ ਥੋੜਾ ਟਾਈਮ ਲਾਂਗਾ। ਜਾਣੂ ਕਰਾਇਆ ਜੇ ਕਿ ਪਹਿਲਾ ਸੈਮੀਫਾਈਨਲ ਕਿੰਨਾ 2 ਟੀਮਾਂ 'ਚ ਸੀ ਔਰ ਕੌਣ ਜੇਤੂ ਰਿਹਾ? ਜਿਹੜੀ ਭਾਜੀ ਪਹਿਲਾ ਸੈਮੀਫਾਈਨਲ ਹੋਇਆ ਜਿਹੜਾ, ਉਹ ਨੌਰਕਾਲ ਤੇ ਤਾਂ ਚੜ੍ਹਦੀ ਕਲਾ ਤੇ TMC ਦੇ ਵਿੱਚ,
TMC ਜਿਹੜੀ ਜਿੱਤ ਗਈ ਆ, ਨੌਰਕਲ ਨੂੰ ਬਾਹਰ ਹੋਣਾ ਪਿਆ। ਤੇ ਉਹ ਜਿਹੜਾ ਪਹਿਲਾ ਸੈਮੀਫਾਈਨਲ ਹੋਇਆ, ਆ ਜਿਹੜਾ ਹੁਣ ਸੈਮੀਫਾਈਨਲ ਹੋਣ ਲੱਗਾ ਆ, ਇਹ ਹੈਗਾ ਆ ਚੜ੍ਹਦੀ ਕਲਾ ਤੇ ਵਾਕਾਵੈਲ। ਠੀਕ ਹੈ ਜੀ। ਔਰ ਇਸ ਤੋਂ ਬਾਅਦ ਅੱਗੇ ਫਾਈਨਲ ਮੁਕਾਬਲਾ ਇਸ ਤੋਂ ਬਾਅਦ ਨਹੀਂ, ਇੱਕ ਓਵਰ 45 ਜਿੰਨੇ ਯੰਗ ਮੁੰਡੇ ਆ, ਨਮਾਇਸ਼ੀ ਮੈਚ ਹੈ। ਠੀਕ ਹਾਂਜੀ, ਹੈ, ਉਹਨਾਂ ਨੇ ਤੇ ਉਦੋਂ ਬਾਅਦ ਫਿਰ ਫਾਈਨਲ। ਬਿਲਕੁਲ ਠੀਕ ਹੈ। ਲੋ ਜੀ, ਇਹ ਅਪਡੇਟ ਦੇਣ ਦਾ ਮਕਸਦ ਇਹ ਸੀਗਾ ਕਿ ਲੰਮੇ ਥੋੜੇ ਰਹਿ ਗਏ ਨੇ। ਜੁੜੇ ਰਹਿਣਾ ਪੰਜਾਬੀ ਰੇਡੀਓ USA ਨਾਲ, ਜਿੱਥੋਂ ਅਸੀਂ ਇਸ ਟੂਰਨਾਮੈਂਟ ਦਾ ਅੱਖੋਂ ਡਿੱਠਾ ਹਾਲ ਹੈ ਜਿਹੜਾ ਉਹ ਲੰਮਾ ਬਲੰਮਾ ਪਲ ਪਲ ਤੁਹਾਡੇ ਤੱਕ ਪੜਾ ਰਹੇ ਆ। ਰਹਿਣਾ ਸਾਡੇ ਨਾਲ, ਜੁੜੇ ਰਹਿਣਾ ਪੰਜਾਬੀ ਰੇਡੀਓ USA ਸੰਗ।
ਸੋਰੀ ਵੀ ਮੈਂ ਟੋਕਤਾ ਕੋਈ ਨਹੀਂ ਬਜ ਵੇਲੇ ਬੈਡ ਲੱਕ ਹੋ ਜਾਂਦੀ ਆ। ਆਪਣੇ ਜੱਗੀ ਭਾਜੀ ਨੂੰ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਸਾਰੀ ਕਮੇਟੀ ਵੱਲੋਂ ਵੀ ਜਦੋਂ ਘਰਦਿਆਂ ਨੇ ਨਹੀਂ ਗੱਲ ਮੰਨਣੀ ਤੇ ਉਹ ਮੰਨਣੀ ਕਿਹਨੇ ਆ। ਜੱਗੀ ਤੈਨੂੰ ਨਹੀਂ ਜਿੱਤ ਸਕਦੇ, ਤੈਨੂੰ ਨਹੀਂ ਜਿੱਤ ਸਕਦੇ। ਇਹ ਇਹਨਾਂ ਨਾਲ ਲੋਹੜੀ ਆਇਆ ਨਾ ਲੋਹੜੀ ਵਾਲਾ ਨਾ ਮੇਰਾ ਸ਼ੁਗਲ ਮੇਲਾ ਚੱਲਦਾ ਰਹਿੰਦਾ। ਇਹ ਸਾਰੇ ਮੇਰੇ ਛੋਟੇ ਭਰਾ ਆ। ਪਰ ਲੋਹੜੀ ਜਿਹੜੀ ਦਸ਼ਮੇਸ਼ ਗੁਰੂ ਘਰ ਦੀ ਟੀਮ ਖੜੀ ਕਰਨ ਦੇ ਵਿੱਚ ਸਾਡਾ ਨਿੱਕੀ ਭਾਜੀ ਆ, ਪੈਂਕੀ ਭਾਜੀ ਆ, ਸੁੱਖਾ ਭਾਜੀ ਆ, ਸਾਡੀ ਬੜੀ ਜਿਹੜਾ ਕਹਿੰਦਾ ਵੀ ਮਿਹਨਤ ਰਹੀ ਆ। ਇਹਨਾਂ ਨੂੰ ਪ੍ਰੈਕਟਿਸ ਕਰਾਈ ਉੱਥੇ ਤੇ ਮੁੰਡੇ ਤਕੜੇ ਹੋ ਕੇ ਤਾਂ ਹੁਣ ਬੜੇ ਬੜੇ ਕੱਪ ਖੇਡਦੇ ਆ। ਸੋ ਮੈਂ ਦਿਲੋਂ ਧੰਨਵਾਦ ਕਰਦਾ ਨਿੱਕੀ ਭਾਜੀ, ਆਪਣਾ ਪੈਂਕੀ ਭਾਜੀ, ਸੁੱਖਾ ਭਾਜੀ ਤੇ ਮੈਂ ਸੱਜਣ ਦਲਾਈ ਤੇ ਆਪਣਾ ਜਸਵੀਰ ਧਨੋਆ ਕੰਦੋਲਾ ਸਾਹਿਬ ਉਹ ਅੱਜ ਆਏ ਨਹੀਂ ਤੇ ਬਾਕੀ ਬਹੁਤ ਵਧੀਆ ਮੇਲਾ ਅੱਜ ਦਾ ਮੈਨੂੰ ਲੱਗਦਾ ਵੀ ਵਧੀਆ ਨਿਬੜ ਗਿਆ। ਥੋੜਾ ਜਿਹਾ ਟਾਈਮ ਹੁਣ ਰਹਿ ਗਿਆ ਤੇ ਜਿਹੜੀਆਂ ਓਵਰ 45 ਦੀਆਂ ਟੀਮਾਂ ਸਦਾਮ ਸਿੰਘ ਹੋ ਜਾਓ ਬਾਰਮਾ ਤੋਂ ਥੋੜਾ ਮੋਟਾ, ਕਿਉਂਕਿ ਵੱਡੀਆਂ ਗੱਡੀਆਂ ਆ, ਗਰਮ ਹੋਣ ਨੂੰ ਵੀ ਟਾਈਮ ਲੱਗਣਾ। ਵਾਹ ਬਸ ਚਲੋ। ਬਾਕੀ ਜਿੰਨੇ ਵੀ ਸਾਡੇ ਸਪਾਂਸਰ ਆ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੀ ਥੋੜਾ ਥੋੜਾ ਬਹੁਤਾ ਦੇ ਕੇ ਇਸ ਟੂਰਨਾਮੈਂਟ ਨੂੰ ਕਹਿੰਦੇ ਹੁੰਦੇ ਨੇ ਆਪਣਾ ਨੇਬਰੇ ਚਾੜਿਆ ਤੇ ਉਹਨਾਂ ਦਾ ਦਿਲੋਂ ਧੰਨਵਾਦ। ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਇਹ
ਬਿਜ਼ਨਸਮੈਨਾਂ ਦੇ ਭਰਾਵਾਂ ਦੇ ਸਿਰ ਤੇ ਹੁੰਦੇ ਆ। ਪਰ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ ਵੀ ਜਿੰਨੇ ਵੀ ਅਸੀਂ ਪੈਸੇ ਇਕੱਠੇ ਕੀਤੇ ਆ ਲਾ ਦੇਣੇ ਆਪਾਂ ਬੈਂਕ 'ਚ ਨਹੀਂ ਰੱਖਣੇ। ਇਹ ਮੈਂ ਪਹਿਲਾਂ ਹੀ ਇਹਨਾਂ ਨਾਲ ਲਾਇੰਸ ਵਾਲਿਆਂ ਨਾਲ ਗੱਲ ਕੀਤੀ ਸੀ ਵੀ ਜੋ ਲਿਆਂਦਾ ਉਹ ਲਾਉਣਾ ਆ। ਵਾਹ ਬਈ ਵਾਹ, ਬਾਹਲੀ ਗੇਮ ਬਈ ਕਰੁਕੀ ਜਿਹੀ ਹੋਈ ਪਈ ਆ। ਵਾਵੇ ਹੁਣ ਆਇਆ ਕਰਮਾ, ਮੈਂ ਤੁਹਾਨੂੰ ਦੱਸਿਆ ਸੀ ਨਾ ਬਈ ਕਰਮਾ ਜਦੋਂ ਆਉਂਦਾ ਕਰਮਾ ਖਾਲੀ ਨਹੀਂ ਜਾਂਦਾ। ਸੋ ਦਿਲੋਂ ਧੰਨਵਾਦ ਆ ਸਾਰਿਆਂ ਦਾ। ਵਾਹ ਜੀ ਵਾਹ, ਲਾਰੇ ਜੇ ਸਕੋਰ ਦੇਖੀਏ ਬਹੁਤ ਲਾਗੇ ਆ, ਕਿਉਂਕਿ ਅੱਗੇ ਵੀ ਇੱਕ ਦੋ ਮੈਚ ਇਦਾਂ ਦੇ ਹੋਏ ਆ ਵੀ ਜਿੱਦਾਂ ਕਹਿ ਲਓ ਉਹਨਾਂ ਦੇ ਜਿਹੜੇ ਰਿਜ਼ਲਟ ਸੀ ਬਹੁਤ ਡਿਫਰੈਂਟ ਆਏ ਆ। ਮੈਂ ਤੁਹਾਨੂੰ ਦੱਸਿਆ ਸੀ ਨਾ ਨੰਬਰ 9 ਜਿਹੜੀ ਟੀ-ਸ਼ਰਟ ਆ ਇਹ ਦੋਨੇ ਭਰਾ ਬਹੁਤ ਹੱਥ ਕਰਾਉਂਦੇ ਆ। ਉਧਰੋਂ ਨੰਬਰ 4 ਵਾਲਾ ਵਾਹਿਗੁਰੂ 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 ਬਚ ਗਏ। ਬਾਕੀ ਜਿੰਨੇ ਵੀ ਇੱਥੇ ਤੁਸੀਂ ਸਾਰੇ ਆਏ ਆ ਦਿਲੋਂ ਧੰਨਵਾਦ ਆ। ਤੇ ਜਵਾਨ ਸਿੰਘ ਗਿੱਲ ਭਾਜੀ, ਪਿੰਡਾਂ ਵਾਸੀ ਗਾਖਲ ਸਾਹਿਬ, ਨੇਕੀ ਅਟਵਾਲ ਭਾਜੀ ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਨੇਕੀ ਕਹਿੰਦੇ, ਹਰਨੇਕ ਅਟਵਾਲ ਵੈਸੇ ਕਈਆਂ ਦੇ ਨਾਂ ਹੁੰਦੇ ਰੱਖੇ ਆ ਘਰਦਿਆਂ ਨੇ ਪਿਆਰ ਨਾਲ। ਸੋ ਬਾਕੀ ਆਪਣੇ ਜਿੰਨੇ ਵੀ ਆਪਣੇ ਸਾਰੇ ਸਵੇਰ ਦੇ ਇਸ ਟੂਰਨਾਮੈਂਟ ਨੂੰ ਨੇਪਰੇ ਚਾੜਦੇ ਆ। ਧੀਰਾ ਮੇਜਰ ਵੀ ਸਵੇਰ ਦਾ ਅਰਲੀ ਦਾ ਆਇਆ ਆ, ਬਿੱਟੂ ਰੰਧਾਵਾ ਨਾਲ ਆਇਆ ਆ, ਗੋਲਡੀ ਆਇਆ ਆ, ਇਹ ਆਪਣੀਆਂ ਟੀਮਾਂ ਦੇ ਨਾਲ ਲੈ ਕੇ ਆਏ ਆ। 2 ਟੀਮਾਂ ਇਹਨਾਂ ਦੀਆਂ ਖੇਡਦੀਆਂ, ਸੋ ਚੰਗੀ ਗੱਲ ਆ। ਤੇ ਬਾਕੀ ਇੱਦਾਂ ਵੀ ਚੰਗਾ ਲੱਗਦਾ ਜਦੋਂ ਤੁਸੀਂ ਇੱਕ ਦੂਜੇ ਦੀ ਹੈਲਪ ਕਰਦੇ ਆ। ਸਪੋਰਟਸ ਦੇ ਵਿੱਚ ਹੈਲਪ ਕਰਿਆ ਕਰੋ। ਤੇ ਬਾਕੀ ਤਾਂ ਜਿਹੜੇ ਆਪਣੇ ਹਾਂ ਕਰਮਾ ਇਹਦੇ ਚੱਲੀ ਜਾਣੇ। ਧੰਨਵਾਦ ਮੈਂ ਸਾਰਿਆਂ ਦਾ ਕਰਦਾ। ਹੁਸਨ ਭਾਜੀ ਮੇਰੇ ਵੱਡੇ ਵੀਰ ਇਹ ਇੱਥੇ ਆਏ ਆ, ਇਹ ਉਹਨਾਂ ਦਾ ਦਿਲੋਂ ਧੰਨਵਾਦ। ਹੁਸਨ ਭਾਜੀ ਪਾਣੀ ਆਪਣਾ ਲੈ ਆਂਦਾ ਹੀ ਘਰੋਂ, ਕਿਉਂਕਿ ਪਾਣੀ ਵੀ ਨਹੀਂ ਕਿਸੇ ਦਾ ਦਿੰਦੇ। ਇੱਕ ਹੁਸਨ ਭਾਜੀ ਆ 22-23 ਸਾਲ ਤੋਂ ਜਾਣਦੇ ਆ, ਪ੍ਰੋਗਰਾਮ ਹਰੇਕ ਆਉਂਦੇ ਪਰ ਇਹ ਆਪਣਾ ਪਾਣੀ ਜਾਂ ਆਪਣਾ ਖਾਣਾ ਖਾਂਦੇ ਛੇਤੀ ਖਾਂਦੇ ਨਹੀਂ। ਇਹ ਬਹੁਤ ਚੰਗੀ ਗੱਲ ਹੈ, ਇਦਾਂ ਦੀ ਆਦਤ ਪਾਉਣੀ ਚਾਹੀਦੀ ਆ, ਕਿਉਂਕਿ ਨਹੀਂ ਤਾਂ ਮੀਡੀਆ ਵਾਲੇ ਵੀ ਕਈ ਵਾਰੀ ਫਿਰ ਥੋੜਾ ਜਿਹਾ ਕਰ ਲੈਂਦੇ ਹੇਠ। ਤਾਂ ਪਰ ਹੁਸਨ ਭਾਜੀ ਦੀ ਜਿਹਨੂੰ ਵੀ ਮਰਜ਼ੀ ਪੁੱਛ ਲਓ, ਵਾਹ ਵਾਹ ਮੁੰਡਿਆ ਗਲਤ ਜੱਜਮੈਂਟ ਕਰ ਲੈਂਦਾ ਕੋਈ ਨਹੀਂ। ਤੇ ਲੱਭ ਜੀ ਲੜਵਾ ਸਾਹਿਬ ਤੁਹਾਨੂੰ ਵੀ। ਬਾਕੀ ਮਨਜੀਤ ਮੇਜਰ ਭਾਜੀ ਉਹ ਵੀ ਆਏ ਆ, ਅਨੇਕ ਸੰਧੂ, ਬਿੰਦਰ ਬੈਕ, ਦੀਪਾ ਬੈਕ, ਬਲਵੰਤ ਸਿੰਘ ਬੈਕ, ਹੋਰ ਵੀ ਜਿੰਨੀਆਂ ਉਹਨਾਂ ਦੀਆਂ ਖਬਰਾਂ ਸੀਗੀਆਂ। ਸੁਖਮਨ ਵੀ ਆਇਆ, ਮੈਂ ਦੇਖ ਲਿਆ ਇੱਥੇ, ਤੇ ਉਹਦਾ ਵੀ ਧੰਨਵਾਦ ਆ। ਬਾਕੀ ਰਾਜਾ ਕੰਗ ਪਤਾ ਨਹੀਂ ਕਿੱਧਰ ਚਲੇ ਗਿਆ, ਉਹਨੇ ਵੀ ਗਾਣਾ ਪਿੱਛੇ ਜਿਹਾ ਰਿਲੀਜ਼ ਕੀਤਾ ਰਗੜਾ 3, ਉਹ ਵੀ ਕਾਫੀ ਚੱਲਣ ਰਿਹਾ ਆ।
ਮੈਂ ਹੱਸਦਾ ਸੀ, ਮੈਂ ਕਿਹਾ ਵੀ ਹੁਣ ਰਗੜੇ ਬੰਦ ਕਰਦੇ ਤੇ ਹੋਰ ਚੀਜ਼ ਲੈ ਆ। ਉਹ ਕਹਿੰਦਾ ਭਾਜੀ ਰਗੜੇ ਚੱਲਦੇ ਬਹੁਤ ਆ। ਸੋ ਗੁੱਡ ਲੱਕ ਆ ਉਹਨੂੰ ਵੀ, ਉਹਦੇ ਵੀ ਭਰਾ ਨੇ ਸਾਡੀ ਕਾਫੀ ਹੈਲਪ ਕੀਤੀ ਆ, ਧੰਨਵਾਦ। ਸੰਦੀਪ ਭਾਜੀ ਆਏ ਆ ਉੱਥੋਂ LA ਤੋਂ, ਇਹਨਾਂ ਦਾ ਵੀ ਜੀ ਆਇਆ, ਜਿੰਨੇ ਵੀ ਦੂਰੋਂ ਨੇੜੇ ਆਏ ਆ। ਫੌਜਣਾ ਤੋਂ ਕਾਫੀ ਮੇਰੇ ਭਰਾ ਆਇਆ, ਰੋਨੀ ਟੀਟੂ ਤੇ ਜਾਦੋ ਭਾਜੀ ਆਇਆ ਸਪੈਸ਼ਲ। ਮੈਂ 16-17 ਸਾਲਾਂ ਬਾਅਦ ਦੇਖਿਆ ਉਹਨਾਂ ਨੂੰ, ਕਿਉਂਕਿ ਪੁਰਾਣੇ ਪਲੇਅਰ ਤੇ ਸੁੱਖੇ ਭਾਜੀ ਦਾ ਪਿਆਰ ਸੀ, ਉਹ ਸਾਰੇ ਆਏ ਆ। ਗਿੱਲ ਭਾਜੀ, ਰਾਣਾ, ਵਾਹ ਜੀ ਵਾਹ, ਵਾਹ ਜੀ ਵਾਹ। ਵੈਸੇ ਜੇ ਮੈਚ ਤੁਹਾਨੂੰ ਵਧੀਆ ਲੱਗਦਾ ਤੇ ਥੋੜੀਆਂ ਤਾੜੀਆਂ ਮਾਰੋ ਆਪਣੇ ਆਪ ਲਈ। ਜੇ ਤੁਹਾਨੂੰ ਮੈਚ ਵਧੀਆ ਲੱਗਦਾ ਹੈ ਪਲੀਜ਼ ਥੋੜ੍ਹੀਆਂ ਤਾੜੀਆਂ ਮਾਰੋ ਯਾਰ, ਸਾਡਾ ਹੌਸਲਾ ਵਧਾਈਏ ਜੋ ਅਸੀਂ ਨੈਕਸਟ ਈਅਰ ਦੀ ਡੇਟ ਤੁਹਾਨੂੰ ਦੱਸ ਕੇ ਜਾਣੀ ਆ, ਕਿਉਂਕਿ ਗੇਮਾਂ ਸਾਰੀਆਂ ਹੀ ਬਹੁਤ ਵਧੀਆ ਆ। ਮੈਂ ਨਹੀਂ ਕਹਿੰਦਾ ਵੀ ਆਹ ਮਾੜੀ ਆਹ ਚੰਗੀ ਆਹ ਚੰਗੀ, ਨਹੀਂ, ਗੇਮਾਂ ਸਾਰੀਆਂ ਚੰਗੀਆਂ। ਪਰ ਜਿੱਦਾਂ ਕਹਿ ਲਾ ਵੀ ਹਾਕੀ ਹੋਈ, ਵਾਲੀਬਾਲ ਹੋਇਆ, ਬਾਸਕਟਬਾਲ, ਇਹਦੇ 'ਚ ਥੋੜ੍ਹਾ ਜਿਹਾ ਜਿਹੜਾ ਕਹਿ ਲਾ ਵੀ ਟੀਵੀਆਂ ਨਾਲੇ ਇੱਥੇ ਦੇ ਬੱਚੇ ਜਿਹੜੇ ਆ ਉਹਨਾਂ ਨੂੰ ਮੌਕਾ ਮਿਲਦਾ। ਕਬੱਡੀ ਮੇਰੀ ਨਾ ਖੇਡਿਆ, ਮੈਂ ਜਿੰਨਾ ਕੁ ਵੀ ਲੋਕਾਂ ਨੂੰ ਮਿਲਿਆ ਉਹ ਮੈਂ ਕਬੱਡੀ ਖਾਤਰ ਮਿਲਿਆ। ਇਹ ਨਹੀਂ ਮੈਂ ਕਬੱਡੀ ਨੂੰ ਮਾਰਾ ਕਹਿੰਦਾ, ਮੈਂ ਵੀ ਨਾਲ ਹੀ ਹਾਂ। ਹੁਣ ਆਪਣੇ ਮੇਲੇ ਆਉਣੇ ਆ, ਉੱਥੇ ਸੁੱਖ ਨਾਲ ਪਹਿਲੀਆਂ 'ਚ ਮੋਹਰੇ ਹੋਣਾ, ਤੇ ਜੇ ਕਿਤੇ ਫਿਊਚਰ 'ਚ ਇੱਦਾਂ ਭਰਾਵਾਂ ਦਾ ਪਿਆਰ ਰਿਹਾ ਤਾਂ ਬਹੁਤ ਛੇਤੀ ਵੱਡੀ ਡਿਵੈਲਪਮੈਂਟ ਹੋ ਜਾਣੀ ਆ, ਤੇ ਆਪਾਂ ਵੀ ਕਿਤੇ ਕਬੱਡੀ ਦਾ ਕਰਾ ਦੇਵਾਂਗੇ। ਤੇ ਪਰ ਜਿੰਨੇ ਵੀ ਹੋਣੇ ਆ, ਰੋਜ਼ਵੈਲ ਵੀ ਟੂਰਨਾਮੈਂਟ ਆ ਰਿਹਾ, ਸੈਂਟਰ ਵੈਲੀ ਵਾਲੇ ਵੀ ਕਰਾ ਰਹੇ ਆ, ਸਾਡੇ ਆਪਣੇ ਧੀਰਾ ਮੇਜਰ ਵੀ ਕਰਾ ਰਿਹਾ ਆ, ਸ਼ਹੀਦ ਬਾਬਾ ਦੀਪ ਸਿੰਘ ਵਾਲੇ, ਤੇ ਸਾਰੇ ਨੇ ਜਿਹੜੇ ਕਾ ਵੀ ਆਉਣ ਵਾਲੇ ਮੇਲੇ ਆ ਜਿਹੜੇ ਹੋਏ ਆ ਉਹ ਵੀ ਬਹੁਤ ਵਧੀਆ ਹੋਏ ਆ। ਉਹਨਾਂ ਲਈ ਵੀ ਸਾਡੀਆਂ ਦੁਆਵਾਂ ਆ ਵੀ ਗਾਂ ਤੋਂ ਵੀ ਬਹੁਤ ਵਧੀਆ ਤਰੀਕੇ ਨਾਲ ਕਰੋ। ਤੇ ਚੰਗਾ ਲੱਗਦਾ ਜਦੋਂ ਸਾਰੇ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਦੇ ਨਾਲ ਨਿਬੜਦੇ ਆ, ਚੰਗਾ ਲੱਗਦਾ। ਤੇ ਮਾਈਕ ਭਾਜੀ ਦਾ ਹੁਣੇ ਫੋਨ ਆ ਕੇ ਹਟਿਆ ਉੱਥੋਂ, ਕਹਿੰਦਾ ਵੀ ਮੇਰੇ ਵੱਲੋਂ ਸਾਰੇ ਜਿੰਨੇ ਭਰਾ ਆਏ ਆ ਪਲੇਅਰ ਸਾਰਿਆਂ ਦਾ ਧੰਨਵਾਦ ਕਰਦੇ। ਤੇ ਉਹਨਾਂ ਨੇ ਵੀ ਅੱਜ ਇੱਥੇ ਆਉਣਾ ਸੀ, ਉਹਨਾਂ ਦੇ ਭਾਂਜੀ ਦਾ ਵਿਆਹ ਆ, ਉਹ ਆਊਟ ਆਫ ਸਟੇਟ ਗਏ ਹੋ, ਤੇ ਉਹਨਾਂ ਦੀ ਵੀ ਹਾਜ਼ਰੀ ਲੱਗ ਗਈ ਆ। ਬਾਕੀ ਜਿੰਨੇ ਵੀ ਤੁਸੀਂ ਆਏ ਆ ਤੁਹਾਨੂੰ ਸਲਾਮ ਹੈ ਮਿੱਤਰੋ, ਇੱਦਾਂ ਹੀ ਆਇਆ ਕਰੋ। ਵਾਹ ਜੀ ਵਾਹ, ਆ 2 ਨੰਬਰ ਟੀ-ਸ਼ਰਟ ਵਾਲੇ ਨੇ ਮੁੰਡੇ ਨੇ ਅੱਤ ਕਰਾਤੀ। ਜਿਹੜਾ ਜਿੱਦਾਂ ਕਹਿ ਲਓ ਵੀ ਦਿਲੋਂ ਧੰਨਵਾਦ ਆ ਦਸ਼ਮੇਸ਼ ਦਰਬਾਰ ਵਾਲੇ, ਤਾਰਾ ਅਟਵਾਲ, ਜੱਸੀ ਸੰਧਾ, ਪਰਮਜੀਤ ਭਾਜੀ, ਚੰਨ ਬੜਿਆ, ਇਹਨਾਂ ਦਾ ਦਿਲੋਂ ਧੰਨਵਾਦ ਆ। ਗੁਰੂ ਘਰ ਕਮੇਟੀ ਵੱਲੋਂ ਇਹਨਾਂ ਦਾ ਵੀ ਸਾਨੂੰ ਬੜਾ ਸਹਿਯੋਗ ਆ। ਵੈਸਟ ਸੈਕਰਾਮੈਂਟੋ ਗੁਰੂ ਘਰ ਵੱਲੋਂ, ਲੋਹਰਾਈ ਗੁਰੂ ਘਰ ਵੱਲੋਂ, ਬਰਾੜਸ਼ਾਹ ਤੇ ਸਟਾਕਟਨ ਗੁਰੂ ਘਰ, ਗਦਰੀ ਬਾਬਿਆਂ ਦਾ ਜਿਹੜਾ ਗੁਰੂ ਘਰ ਆ, ਸਾਰੇ ਇੱਥੇ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰਮਜੀਤ ਖਹਿਰਾ ਭਾਜੀ, ਜੱਸੀ ਸ਼ੇਰਗਲ ਭਾਜੀ, ਮਲਾਗਰ ਖਹਿਰਾ ਤੇ ਸੁਖਵਿੰਦਰ ਭਾਜੀ, ਉਹਨਾਂ ਦਾ ਦਿਲੋਂ ਧੰਨਵਾਦ ਆ। ਤੇ ਬਾਕੀ ਬਹੁਤ ਸਾਰੇ ਨਾਂ ਇਦਾਂ ਦੇ ਆ ਜਿਹੜੇ ਮੈਨੂੰ ਕਹਿੰਦੇ ਸੀ ਕਿ ਲਈ ਨਾ ਪਲੀਜ਼ ਸੁਖੀ, ਅਸੀਂ ਤੇਰੇ ਨਾਲ ਆ। ਮੈਂ ਕਿਹਾ ਚਲੋ ਕੋਈ ਨਹੀਂ, ਪਰ ਮੈਂ ਕਿਹਾ ਵੀ ਕਿੰਨਾ ਕੁ ਚਿਰ ਲੋਕ ਕੇ ਟਾਈਮ ਕੱਢਣਾ ਮਿੱਤਰੋ, ਇੱਕ ਦਿਨ ਖੁੱਡ ਤੋਂ ਬਾਹਰ ਨਿਕਲਣਾ ਪੈਣਾ। ਸੋ ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਜਿਹੜੇ ਚੋਰੀ ਛੱਪੀ ਡੋਨੇਸ਼ਨ ਕਰ ਗਏ ਆ, ਉਹ ਵੀ ਮੇਰੇ ਭਰਾ ਆ। ਤੇ ਮੈਂ ਵੀ ਉਹਨਾਂ ਨਾਲ ਵਾਅਦਾ ਕੀਤਾ ਸੀ ਜੇ ਨਹੀਂ ਮੈਂ ਨਾ ਬੋਲਦਾ, ਪਰ ਮੈਂ ਜਿਹੜੀ ਗੱਲ ਕਹਿ ਦਿੰਦਾ ਮੈਂ ਤੋਂ ਮੁੱਕਰਦਾ ਨਹੀਂ। ਫਿਰ ਤੇ ਆਪਾਂ ਉਹਨਾਂ ਦਾ ਨਾਂ ਨਹੀਂ ਮੈਂਸ਼ਨ ਕਰਨਾ, ਪਰ ਬਹੁਤ ਵੱਡੀ ਲਿਸਟ ਆ, ਹੋ ਸਕਦਾ ਆਉਣ ਵਾਲੇ ਸਾਲ ਉਹ ਆਪਣੇ ਬਿਲਕੁਲ ਨਾਲ ਹੋਣ। ਧੰਨਵਾਦ। ਸੁੱਖਾ ਬੱਲ ਆਪਣਾ ਭਰਾ ਸਤਨਾਮ ਬੱਲ
ਤੇ ਸੰਸਾਰ ਰੈਸਟੋਰੈਂਟ ਤੋਂ ਭਾਜੀ ਜੱਜ ਭਾਜੀ, ਉਹਨਾਂ ਦਾ ਵੀ ਦਿਨੋਂ ਧੰਨਵਾਦ। ਸੈਮ ਗਿੱਲ ਸਨਰਾਈਜ਼ ਤੋਂ, ਉਹ ਵੀ ਆਪਣਾ ਛੋਟਾ ਭਰਾ। ਬਾਕੀ ਫਲਵਿੰਗੋ ਪੈਲਸ ਤੋਂ ਪ੍ਰਦੀਪ ਭਾਜੀ, ਪ੍ਰਦੀਪ ਸ਼ਰਮਾ। ਯਾਰ ਉਹ ਇਨਸਾਨ ਨਾਲ 4 ਦਿਨ ਪਹਿਲਾਂ ਗੱਲ ਹੋਈ, ਕਹਿੰਦਾ ਚੱਕਰ ਹੀ ਕੋਈ ਨਹੀਂ, ਕਹਿੰਦਾ ਵੀ ਜੋ ਸੁਖੀ ਜਿੱਦਾਂ ਦੀ ਤੁਹਾਨੂੰ ਹੈਲਪ ਦੀ ਲੋੜ ਹੈ ਮੈਂ ਤੁਹਾਡੇ ਨਾਲ ਆ, ਫੂਡ ਜਾਂ ਕਿੱਦਾਂ। ਪਰ ਮੈਂ ਕਿਹਾ ਭਾਜੀ ਫੂਡ ਤਾਂ ਆਲਰੇਡੀ ਹੋਇਆ। ਫਲਵਿੰਗੋ ਪੈਲਸ ਭਾਜੀ ਦਾ, ਪ੍ਰਦੀਪ ਸ਼ਰਮਾ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ। ਤੇ ਬਾਕੀ ਹੌਲੀ ਹੌਲੀ ਜਿੰਨੇ ਵੀ ਨਾਮ ਆ ਸਾਰੇ ਮੈਂ ਮੈਂਸ਼ਨ ਕਰੀ ਜਾਊਂਗਾ। ਔਜਲਾ ਭਾਜੀ, ਲਖਵੀਰ ਔਜਲਾ ਭਾਜੀ, ਦਵਿੰਦਰ ਜੀ ਸਟਰਕਿੰਗ ਤੋਂ ਵੀ, ਉਹਨਾਂ ਦਾ ਵੀ ਸਾਨੂੰ ਬੜਾ ਸਹਿਯੋਗ ਆ। ਬਾਕੀ ਗਾਖਲ ਬ੍ਰਦਰਸ, ਗਾਖਲ ਗਰੁੱਪ, ਸਹਾਇਤਾ ਬ੍ਰਦਰ ਜਿਹੜੇ ਜਗਰਾਜ ਸਾਹਿਬ ਤੇ ਹੋਣੀ ਆ ਭਾਜੀ ਹੋਣੀ, ਇਹਨਾਂ ਦਾ ਵੀ ਸਾਨੂੰ ਜਿਹੜਾ ਕਹ ਲਓ ਵੀ ਬਹੁਤ ਵੱਡੀ ਦੇਣ ਆ। ਬਾਕੀ ਹੁਸਨ ਜਿਹੜਾ ਬੰਗਾ ਭਾਜੀ ਆਇਆ, ਪ੍ਰਗਟ ਭਾਜੀ, ਲਖਵੀਰ ਔਜਲਾ, ਮੈਂਟਨ ਮਾਈਕ ਤੋਂ ਇੰਦਰ ਤੇ ਸੋਨੂ, ਇਹਨਾਂ ਦੇ ਬੰਦਿਆਂ ਨੇ ਭਰਾਵਾਂ ਨੇ ਸਾਨੂੰ ਜਿਹੜਾ ਕਹਿੰਦਾ ਬਹੁਤ ਮਾਨਤਾ ਆਵੇਗਾ। ਸੈਮ ਚਾਲ, ਆਪਣਾ ਕਿੰਗ ਟਾਇਰ ਸੈਂਟਰ ਵਾਲੇ ਜਿਹੜੀ ਭਾਈ ਹੋਣੀ, ਇਕਬਾਲ ਧਨੋਆ। ਬਾਕੀ ਜਿੱਦਾਂ ਜਿੱਦਾਂ ਵੀ ਨਾਲ ਟਾਈਮ ਮਿਲਦਾ ਗਿਆ ਤੁਹਾਨੂੰ ਦੱਸਾਂਗੇ। ਸ਼ੱਬਾ ਥਾੜਾ ਭਾਜੀ ਇਹ ਵੀ ਇੱਥੇ ਹਾਜ਼ਰੀ ਲਗਾ ਗਿਆ। ਸਾਬੀ ਯੂਨੀਵਰਸਿਟੀ, ਦੀਪਾ HSD ਤੋਂ, ਜਿਹੜੀ ਭਾਜੀ ਬੋਲ ਵੀ ਗਿਆ। ਰਾਜਸਥਾਨੀ ਭਾਜੀ, ਉਹਨਾਂ ਨੇ ਵੀ ਇੱਥੇ ਆਉਣ ਤੇ ਬੜਾ ਜੀ ਆਇਆ ਕਰਦੇ ਆ। ਨਰਿੰਦਰ ਔਜਲਾ ਭਾਜੀ ਆਪਣੀ ਹਾਜ਼ਰੀ ਦਵਾ ਗਏ ਅਰਲੀ, ਉਹਨਾਂ ਦਾ ਵੀ ਧੰਨਵਾਦ। ਜੋਰਾ ਭਾਜੀ ਕਬੱਡੀ ਦਾ ਬਹੁਤ ਵਧੀਆ ਪਲੇਅਰ ਆਪਣੇ ਸਮੇਂ ਦਾ, ਉਹ ਵੀ ਇੱਥੇ ਆਏ ਆ, ਸਵੇਰ ਦੇ ਸਾਡੇ ਨਾਲ ਆ। ਉਹਨਾਂ ਦੇ ਨਾਲ ਇਕਬਾਲ ਨਾਲ ਭਾਜੀ, ਇਹਨਾਂ ਨੂੰ ਕੌਣ ਨਹੀਂ ਜਾਣਦਾ, ਇਹਨਾਂ ਨੇ ਕੁੱਟ ਕੇ ਦੁਨੀਆ ਕਬੱਡੀ 'ਚ ਬਣਾਈ ਆ, ਇਹਨਾਂ ਦਾ ਬੜਾ ਨਾਮ ਆ। ਇਹ ਇੱਥੇ ਆਏ, ਸਾਡੇ ਵਾਲੀਬਾਲ ਨੂੰ 4 ਚੰਨ ਲੱਗ ਗਏ, ਇਹਨਾਂ ਦਾ ਵੀ ਦਿਲੋਂ ਧੰਨਵਾਦ ਆ। ਹੋਰ ਜਿੰਨੇ ਵੀ ਮੇਰੇ ਵੀਰ ਆਏ ਆ, ਜੇ ਮੇਰਾ ਭਰਾ ਕਿਸੇ ਦਾ ਨਾਮ ਹੋਵੇ ਤੇ ਗੁੱਸਾ ਨਹੀਂ ਕਰਨਾ, ਮੈਨੂੰ ਦੱਸ ਦਿਓ, ਮੇਰੇ ਕੰਨ 'ਚ ਦੱਸ ਦਿਓ, ਬਾਕੀ ਕੰਮ ਮੇਰਾ ਆਪਣਾ ਆ। ਇਕਬਾਲ ਮਾਨ ਭਾਜੀ, ਉਹ ਵੀ ਮਾਨ ਭਾਜੀ, ਉਹ ਵੀ ਆਪਾਂ ਸਾਡਾ ਬੜਾ ਤਕੜਾ ਕਬੱਡੀ ਵਾਲੀਬਾਲ ਦਾ ਪਲੇਅਰ, ਉਹ ਹੁਣ ਛੱਡ ਗਿਆ ਤੇ ਉਹ ਹੁਣ ਪੁਲਿਸ ਜੁਆਇਨ ਕੀਤੀ ਆ, ਉਹ ਵੀ ਇੱਥੇ ਆਏ ਆ। ਸੋਨੀ ਵੀ ਵਾਲੀਬਾਲ ਦਾ ਬਹੁਤ ਵਧੀਆ ਪਲੇਅਰ, ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਲਈ ਤੇ ਪਹਿਲਾਂ ਸੈਕਰਾਮੈਂਟੋ ਲਈ ਵੀ ਖੇਡਦਾ ਰਿਹਾ, ਉਹਦਾ ਵੀ ਦਿਲੋਂ ਧੰਨਵਾਦ। ਹੋਰ ਜਿੰਨੀਆਂ ਵੀ ਇੱਥੇ ਹਸਤੀਆਂ ਆਈਆਂ ਆ, ਦਿਲੋਂ ਧੰਨਵਾਦ ਸਾਰਿਆਂ ਦਾ। ਬਿੱਟੂ ਰੰਧਾਵਾ, ਨਾਲ ਇਹਨਾਂ ਦੇ ਬੱਬੂ ਰੰਧਾਵਾ, ਗੁਰਜੀਤ, ਡਾਕਟਰ ਦੇਵ। ਗੁਰਜੀਤ ਨੂੰ ਮੈਂ ਈਸਟ ਸਾਈਡ ਤੋਂ ਲੱਭ ਕੇ ਲਿਆਂਦਾ ਸੀ, ਉਹ ਬੈਠਾ, ਨੂੰ ਹੁਣ ਚੇਤਾ ਆ ਗਿਆ 16-17 ਸਾਲ ਪਹਿਲਾਂ। ਮੈਨੂੰ ਕਹਿੰਦਾ ਭਾਜੀ ਮੈਂ ਕਬੱਡੀ ਨਹੀਂ ਖੇਡਣੀ, ਮੈਂ ਕੰਮ ਕਰਨਾ। ਮੈਂ ਕਿਹਾ ਪੁੱਤ ਤੋਂ ਕਬੱਡੀ ਖਿਲਾਉਣੀ ਹੈ। 5-7 ਸਾਲ ਖੇਡੀ, ਸਾਰਿਆਂ ਨੂੰ ਪਤਾ, ਪਰ ਬੈਕ ਤੇ ਸੱਟ ਲੱਗਣ ਕਾਰ ਬਾਕੀ ਮਜਬੂਰੀਆਂ। ਤੇ ਉਹ ਵੀ ਇੱਥੇ ਆਏ ਆ, ਗੋਲਡੀ ਲਾਲੀ, ਲਾਡਾ, ਜਿਹਨੂੰ ਪਿਆਰ ਨਾਲ ਲਾਡਾ ਕਹਿੰਦੇ, ਪਰਮਜੀਤ, ਹੁਸਨ ਭਾਜੀ, ਜਿੰਨੇ ਵੀ ਇੱਥੇ ਆਏ ਆ, ਪੰਜਾਬੀ ਰੇਡੀਓ USA ਵਾਲੇ, ਇਹਨਾਂ ਦਾ ਵੀ ਦਿਲੋਂ ਧੰਨਵਾਦ। ਜਿਹੜੇ ਸਵੇਰ ਦੇ ਆਪਾਂ ਨੂੰ ਲਾਈਵ ਦਿਖਾਉਣ ਰਹੇ ਆ, ਵੱਖਰੇ ਜਿਹੜੀਆਂ ਮਹਾਨ ਸ਼ਖਸੀਅਤਾਂ ਆ, ਉਹਨਾਂ ਨੂੰ ਕੈਮਰੇ ਦੀ ਅੱਖ 'ਚ ਬੰਦ ਕਰਕੇ ਲੋਕਾਂ ਤੱਕ ਪਹੁੰਚਾ ਰਹੇ ਆ। ਤੇ ਮੈਂ ਵੀ ਆਪਣੇ ਆਪ ਨੂੰ ਬੜਾ ਭਾਗਾ ਵਾਲਾ ਸਮਝਦਾ ਤੇ ਜਿੰਨੀ ਸਾਡੀ ਲਾਇਨਸ ਸਪੋਰਟਸ ਕਲੱਬ ਆ, ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਆਪਣੇ ਸਾਰੇ ਤੁਸੀਂ ਕੀਮਤੀ ਟਾਈਮ ਕੱਢ ਕੇ ਆਏ, ਔਰ ਸਾਡੇ ਲਈ ਤੁਸੀਂ ਬੜੀਆਂ ਗੁੱਡ ਵਿਸ਼ੇਸ਼ ਦਿੱਤੀਆਂ। ਮੇਰੇ ਜਿੰਨਾ ਚਿਰ ਸਾਹ ਚੱਲਦੇ ਆ, ਮੈਂ ਤੁਹਾਡਾ ऋणी ਰਹੂੰ। ਬਾਕੀ ਪਤਾ ਨਹੀਂ, ਪਰ ਜਿੰਨਾ ਚਿਰ ਜਿੰਦਾ ਆ ਆਪਾਂ ਤੁਹਾਡੇ ऋणी ਰਵਾਂਗੇ। ਧੰਨਵਾਦ ਸਾਰਿਆਂ ਦਾ।
ਬਾਕੀ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਆ, ਕਬੱਡੀ ਦੇ ਵੱਡੇ ਪਲੇਅਰ ਹੋਏ ਜਾਂ ਪ੍ਰਮੋਟਰ ਹੋਏ ਜਾਂ ਸਪੋਰਟਰ ਜਾਂ ਜਿਹੜੇ ਖਿਡਾਉਂਦੇ ਆ, ਉਹਨਾਂ ਦੇ ਵਿੱਚੋਂ ਇੱਕ ਮੇਰਾ ਵੱਡਾ ਵੀਰ ਬੰਤ ਮੇਜਰ ਟੋਰਾਂਟੋ ਤੋਂ, ਮੈਂ ਸੋਚਦਾ ਸੀ ਵੀ ਜਦੋਂ ਕਿਤੇ ਕਬੱਡੀ ਦਾ ਟੂਰਨਾਮੈਂਟ ਕਰੂੰਗਾ ਤੇ ਫਿਰ ਭਾਜੀ ਦਾ ਨਾਂ ਲਵਾਂਗਾ, ਕਿਉਂਕਿ ਕਬੱਡੀ ਵਾਲੇ ਕਬੱਡੀ ਦੇ ਸੋਹਣੇ ਲੱਗਦੇ ਆ, ਪਰ ਨਹੀਂ, ਕਿਉਂਕਿ ਜਿਹੜੇ ਸਪੋਰਟਸ ਨਾਲ ਜੁੜੇ ਆ ਸਾਡਾ ਫਰਜ਼ ਬਣਦਾ ਉਹਨਾਂ ਦੀ ਵੀ ਹਾਜ਼ਰੀ ਲਾਉਣੀ। ਬੰਤ ਮੇਜਰ ਭਾਜੀ ਸਾਡੇ ਪਹਿਲੀਆਂ ਚੋਂ ਭਰਾ ਆ, ਸਾਡੇ ਨਾਲ ਖੜੇ ਆ। ਜਦੋਂ ਵੀ ਕਬੱਡੀ ਟੂਰਨਾਮੈਂਟ ਕਰਾਉਣਾ ਬੰਤ ਮੇਜਰ ਭਾਈ ਦਾ 골ਡ ਮੈਡਲ ਨਾਲ ਸਨਮਾਨ ਕਰਨਾ ਮੈਂ ਆਲਰੇਡੀ ਕਿਹਾ ਆ। ਸੋ ਤੁਸੀਂ ਦੁਆਵਾਂ ਕਰੋ ਕਿ ਅਸੀਂ ਛੇਤੀ ਤੋਂ ਛੇਤੀ ਕਬੱਡੀ ਦਾ ਟੂਰਨਾਮੈਂਟ ਕਰਾਈਏ ਤੇ ਇੱਦਾਂ ਦੇ ਮਹਾਰਥੀ ਜਿਹੜੇ ਕਬੱਡੀ ਪਲੇਅਰ ਆ, ਪ੍ਰਮੋਟਰ ਆ ਜਾਂ ਕੋਚ ਵੀ ਕਹ ਲਓ, ਉਹਨਾਂ ਦਾ ਆਪਾਂ ਮਾਣ ਸਨਮਾਨ ਕਰੀਏ। ਧੰਨਵਾਦ ਸਾਰਿਆਂ ਦਾ। ਟੋਰਾਂਟੋ ਜਿੰਨੇ ਵੀ ਮੇਰੀਆਂ ਖੱਬੀਆਂ ਸੱਜੀਆਂ ਬੈਠੀਆਂ ਦੇਖਦੇ ਆ ਲਾਈਵ, ਦਿਲੋਂ ਧੰਨਵਾਦ ਆ। ਜਿਹੜਾ ਜੰਗ ਮੁੰਡਿਆਂ ਦਾ ਓਵਰ 45 ਵਾਲਿਆਂ ਦਾ ਮੈਚ ਲੱਗਣਾ ਹੈ, ਉਹ ਸਿਰਫ ਇੱਕੋ ਹੀ ਆ, ਓਵਰ 25 ਪੁਆਇੰਟਾਂ ਦਾ। ਉਹ ਸਿਰਫ ਇਹੀ ਹੈ ਵੀ ਪਲੇਅਰਾਂ ਨੂੰ ਰੈਸਟ ਮਿਲ ਜਾਊਗੀ ਤੇ ਉਹਦੇ ਨਾਲ ਹੋ ਜੂ ਆਪਣਾ ਥੋੜਾ ਜਿਹਾ ਟਾਈਮ। ਤੇ ਸਤਨਾਮ ਸਿੰਘ ਕਰ ਲੈ ਟੀਮਾਂ ਆਪਣੀਆਂ ਰੈਡੀ ਦੋਨੇ, ਤੇ ਸਤਨਾਮ ਦਾ ਵੀ ਯਾਰ ਬਹੁਤ ਬਹੁਤ ਧੰਨਵਾਦ ਆ। ਸਵੇਰ ਦਾ ਆਇਆ ਗੁਰਨਾਮ ਭਾਜੀ, ਸਾਰਾ ਹੀ ਦੇਖੋ ਮੇਲਾ ਕਰਾਉਣਾ ਸੌਖਾ, ਉਹਨੂੰ ਸਿਰੇ ਚੜਾਉਣਾ ਬੜਾ ਔਖਾ। ਆਪਾਂ ਅਰੇਂਜ ਕਰ ਸਕਦੇ ਹਾਂ, ਪਰ ਇਹਨਾਂ ਦੀ ਜਿਹੜੀ ਮੈਨੇਜਮੈਂਟ ਸੀ, ਗੁਰਨਾਮ ਭਾਜੀ, ਸਤਨਾਮ ਗਿੱਲ ਭਾਜੀ ਦੇ ਏਰੀਏ ਤੋਂ ਆਏ, ਰਾਣਾ ਭਾਜੀ, ਇਹਨਾਂ ਨੇ ਸਵੇਰ ਦਾ ਹੀ ਬਹੁਤ ਵਧੀਆ ਸਾਡਾ ਸਾਥ ਦਿੱਤਾ। ਇਹਨਾਂ ਨੇ ਪਲੇਅਰਾਂ ਨੂੰ ਬਹੁਤ ਤਰੀਕੇ ਦੇ ਨਾਲ ਪੂਲ ਬਣਾ ਕੇ ਸਾਰਾ ਜਿਹੜਾ ਕਿੱਦਾਂ ਕਹਿ ਲਓ ਹੁਣ ਸ਼ੇਰ ਲੰਘ ਗਿਆ ਤੇ ਪੂਛ ਰਹਿ ਗਈ। ਹੁਣ ਬਸ ਇਸ ਤੋਂ ਬਾਅਦ ਫਾਈਨਲ ਤੋਂ ਪਹਿਲਾਂ ਇੱਕ 25 ਦਾ ਇੱਕ ਸੈੱਟ ਲੱਗਣਾ ਆ, ਜਿਹੜੇ ਓਵਰ 45 ਦੇ ਆ। ਦਿਲੋਂ ਧੰਨਵਾਦ ਸਾਰਿਆਂ ਦਾ। ਆ ਜੇ ਕਿਸੇ ਨੂੰ ਜਾਣਕਾਰੀ ਹੋਵੇ ਵੀ ਆ ਸੈੱਟ ਕਿੱਦਾਂ ਲੱਗੇ ਆ, ਇੱਕ ਲੈ ਗਏ ਦੱਸਿਓ ਬੜਾ ਜਾ, ਮੈਂ ਬਾਬੂ ਦੇ ਗੱਲਾਂ 'ਚ ਚੇਤਾ ਭੁੱਲ ਜਾਂਦਾ। ਅੱਛਾ ਇੱਕ ਕੌਣ ਲੱਗਿਆ ਲੱਕੀ ਦਾ ਜੀ ਫੇਅਰਫੀਲਡ ਵਾਲੇ ਆਪਣੀ ਜਿਹੜੀ ਓਵਰ 45 ਦੀ ਟੀਮ ਤਿਆਰ ਕਰ ਲਓ ਵੀ ਜੇ ਕਿਸੇ ਨੂੰ ਪਤਾ ਹੋਵੇ ਵੀ ਪਹਿਲਾ ਸੈੱਟ ਕਿਹੜੇ ਲੈ ਕੇ ਗਏ ਮਾੜਾ ਜਿਹਾ ਮੈਨੂੰ ਦੱਸੋਗੇ। ਅੱਛਾ ਜੀ, ਵਾਕਰ ਮੈਂ ਜੀ ਚੜ੍ਹਦੀ ਕਲਾ ਤੇ ਸੈਂਟਾ ਕਲਰ ਜੱਗੀ ਇਹ ਤੇਰੀ ਕਬੇੜ ਉਹਦੀ ਬਾਰ-ਬਾਰ ਥੋੜਾ ਜਿਹਾ ਅੱਧਾ ਫੁੱਟ ਪਿੱਛੇ ਨੂੰ ਹੋ। ਕਿੰਨੇ ਨਹੀਂ ਇਹਦੇ ਘਰਦਿਆਂ ਨੂੰ ਘਰ ਦੇ ਹੀ ਮਾਰਦੇ ਆ। ਇਹ ਹੁਣ ਉਹ ਤੇਨਾ ਹੋਣ ਡਿਆ ਆ। ਜੱਗੀ ਭਾਜੀ ਦੀ ਵੀ ਆਪਾਂ ਇਹ ਛੋਟਾ ਭਚੰਗੀ ਆ, ਇਹਦੀ ਵੀ ਮਾਂ ਇਹਨੂੰ ਸਦਾ ਵਾਸਤੇ ਪਿਛਲੀ ਵੀਕ ਛੱਡ ਗਏ। ਇੰਡੀਆ ਤੋਂ ਆਇਆ ਸੀ ਠੀਕ ਠਾਕ ਸਾਰਾ ਕੁਝ, ਮਹੀਨੇ 2 ਕੁ ਹੋਏ ਆ ਤੇ ਇਹਨਾਂ ਦੀ ਮਾਤਾ ਪਰਸੋਂ ਚੌਥ ਕਹਿੰਦੇ ਹੁੰਦੇ ਵੀ ਆਪਣੇ ਸਦਾ ਲਈ ਛੱਡ ਗਏ। ਸੋ ਦੁੱਖ ਦੀ ਘੜੀ ਆ, ਕਿਉਂਕਿ ਦੁੱਖ ਸੁੱਖ ਇਨਸਾਨ ਦੇ ਨਾਲ ਆ। ਤੇ ਬਾਕੀ ਆਣ ਜਾਣ ਬਣਿਆ ਆ, ਆਪਾਂ ਦੀ ਲਾਈਨ 'ਚ ਪਤਾ ਨਹੀਂ ਕਿਹੜੇ ਵੇਲੇ ਸਾਖ ਪੈ ਜਾਣੀ ਆ। ਸੋ ਧੰਨਵਾਦ ਸਾਰਿਆਂ ਦਾ।
ਆ ਜਿਹੜਾ 12 ਨੰਬਰ ਦੀ ਟੀ-ਸ਼ਰਟ ਭਲਵਾਨ ਨੇ ਪਾਈ ਹੈ, ਇਹ ਰਾਣਾ ਬੋਲ ਜਿਹੜਾ ਆ ਉਹਦਾ ਪਸੰਦੀ ਆ। ਇਹਦੇ ਬਾਰੇ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਇਹਦਾ weight ਬਹੁਤ ਜ਼ਿਆਦਾ ਸੀ, ਇਹਨੇ ਆਪਣਾ weight ਘਟਾ ਕੇ ਫਿੱਟ ਹੋ ਕੇ ਇੱਕ ਵਧੀਆ ਪਲੇਅਰ ਆਪਣੇ ਆਪ ਨੂੰ ਸਾਬਤ ਕੀਤਾ। ਇਹ ਵੀ ਬਹੁਤ ਸਾਰੀਆਂ ਬਾਲਾਂ ਇਦਾਂ ਦੀਆਂ ਮਾਰ ਦਿੰਦਾ ਤੇ ਪਿੱਛੇ ਮੁੜ ਕੇ ਨਹੀਂ ਦੇਖਦਾ ਵੀ ਇਹ ਕੀ ਹੋ ਗਿਆ, ਉਹਨੂੰ ਪਤਾ ਇਹ ਨਹੀਂ ਮੰਨਣੀ। ਸੋ ਬੋਬੀ ਚਲੋ ਬਹੁਤ ਜੀ ਵਾਹ। ਜਿਹੜਾ ਓਵਰ 45 ਦਾ ਲੱਕੀ ਭਾਜੀ ਆਪਣੀ ਟੀਮ ਕਰ ਰਹੇ ਆ। ਦੂਜੇ ਪਾਸੇ ਸਤਨਾਮ, ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ ਜਿੰਨੇ ਵੀ ਤੁਸੀਂ ਆਏ ਆ, ਕਦੇ ਟਾਈਮ ਕੱਢ ਕੇ ਆਏ ਆ, ਉਦਾਂ ਨਹੀਂ ਆਇਆ ਜਾਂਦਾ, ਟਾਈਮ ਕੱਢਣਾ ਪੈਂਦਾ। ਸੋ ਧੰਨਵਾਦ। ਟਾਈਮ ਆਊਟ ਲੈ ਲਿਆ ਲੱਗਦਾ। मुंडे ने बहुत और ही मरी सी पर लंघन नहीं दिता उन्हें। पता नहीं जी हाँ जी सोनी गाखल भाजी पिंडे भाजी के कजन ब्रदर आए आ, इन्हों का भी धन्यवाद। हाँ जी बहुत बहुत धन्यवाद सारे का। आह जोड़ा मैच आ बहुत लग गया हम वैसे। इस तो बाद ओवर 45 जुब्बा सिटी तो साडे भरा आए, उन्होंने भी दिलों धन्यवाद। सुखराज पूने भाजी ढिल्ली भाजी उन्होंने फ्रेंड नाल आया, इन्हों का बहुत बहुत धन्यवाद। उन्होंने साड़ी माइक सहायता भी की है, बहुत बहुत धन्यवाद। जिन्हें भी हाँ जी अपने रंगीर निजर भाजी NTL वाले उन्होंने भी दिलों धन्यवाद करते भी आए।
ਸੋ ਹੌਲੀ ਹੌਲੀ ਹਾਏ ਹਾਏ ਕਰਮਿਆ ਜਿਹੜੀ ਵਿੱਕੀ ਆਪਣੇ ਖੱਤ ਸਾਹਿਬ ਆਏ ਆਪਣੇ ਸਾਰੇ ਫਰੈਂਡਾਂ ਦੇ ਨਾਲ, ਇਹਨਾਂ ਨੂੰ ਵੀ ਜੀ ਆਇਆਂ, ਧੰਨਵਾਦ, ਇਹਨਾਂ ਦੀ ਵੀ ਹਾਜ਼ਰੀ ਲੱਗ ਗਈ ਆ। ਪਰ ਆਏ ਲੇਟ ਕੋਈ ਨਹੀਂ, ਦੇਰ ਆਏ ਦਰਸਤ ਆਏ। ਸੋਨੀ ਦਾਖਲ ਧੰਦੇ ਭਾਜੀ ਦਾ ਕਜ਼ਨ ਬ੍ਰਦਰ, ਉਹ ਆਪਣੇ ਸਾਰੇ ਫਰੈਂਡ ਜਿੰਨੇ ਵੀ ਨਾਲ ਆਏ ਉਹਨਾਂ ਦਾ ਦਿਲੋਂ ਧੰਨਵਾਦ ਆ। ਜਿਉਂਦੇ ਵਸਦੇ ਰਹੋ ਜਵਾਨੀਆਂ ਮਨ, ਕਹਿੰਦੇ ਹੁੰਦੇ ਵੀ ਇਹ ਜਿਹੜਾ ਮੇਲਾ ਆ ਯਾਰਾਂ ਦੋਸਤਾਂ ਭਰਾਵਾਂ ਦੇ ਸਿਰ ਤੇ ਚੰਗਾ ਲੱਗਦਾ। ਹਾਂ ਤੇਰੇ ਸਦਕੇ ਤੇਰੇ ਮੁੰਡਿਆ, ਚੱਕ ਕੇ ਰੱਖੋ ਕੰਮ ਨੂੰ ਮੁੰਡਿਓ। 14 ਤੇ 24 ਬਹੁਤ ਸੈਂਟਾ ਕਲੈਰਾ ਦੀ ਟੀਮ ਜਿਹੜੀ ਆ ਉਹ ਆਲਰੇਡੀ ਫਾਈਨਲ ਵਿੱਚ ਪ੍ਰਵੇਸ਼ ਕਰ ਗਈ ਹੈ ਤੇ ਹੁਣ ਇੱਕ ਸੈੱਟ 25 ਦਾ ਨਹੀਂ ਪਤਾ, ਓਵਰ 45 ਦਾ ਇੱਕ ਸੈੱਟ 25 ਵਾਲਾ। ਤੁਸੀਂ ਰੈਸਟ ਕਰ ਲਓ, ਪਾਣੀ ਧਾਣੀ ਪੀਵੋ। ਧੰਨਵਾਦ ਰਮੀ ਪੁੱਤ ਤੁਹਾਡਾ, ਤੁਸੀਂ ਸਵੇਰ ਦੇ ਖੇਡਦੇ ਆ, ਧੰਨਵਾਦ ਤੁਹਾਡਾ। ਔਰ ਤੁਸੀਂ ਸਾਨੂੰ ਬਹੁਤ ਸਹਿਯੋਗ ਦਿੱਤਾ ਜਦੋਂ ਵੀ ਕਿਸੇ ਵੀ ਗੱਲ ਤੋਂ ਜੇ ਕੋਈ ਸੀਗਾ ਮਾੜਾ ਮੋਟਾ ਰੌਲਾ, ਤੇ ਜਦੋਂ ਤੁਹਾਨੂੰ ਦਬ ਕੇ ਤੇ ਤੁਸੀਂ ਮੰਨ ਗਏ, ਇਹ ਪਿਆਰ ਹੁੰਦਾ। ਕਿਉਂਕਿ ਆਪਣਾ ਨਿਆਣਾ ਸਮਝਾਉਣਾ ਬੜਾ ਔਖਾ ਭਾਈ, ਇਹਦਾ ਫਿਰ ਵੀ ਪਲੇਅਰ ਹੈ ਤੇ ਦੂਜਿਆਂ ਪਰ ਨਹੀਂ, ਇਹ ਆਪਣੇ ਨਾਲ ਆਪਣੇ ਲੱਗ ਗਏ ਆ। ਸੋ ਧੰਨਵਾਦ ਸਾਰਿਆਂ ਦਾ, ਜਿੰਨੇ ਵੀ ਦੂਰੋਂ ਨੇੜਿਓਂ ਆਏ ਆ, ਦਿਲੋਂ ਧੰਨਵਾਦ ਆ। ਸਾਡੇ ਵਾਲਾ ਪਿੰਦਾ ਭਾਜੀ ਹੁਣ ਆਪਣੇ ਚਲੇ ਨਾ ਜਾਓ ਹੋਵੇ ਕਿਉਂਕਿ ਅੱਜ ਰਾਤ ਨੂੰ 12-1 ਵਜੇ ਤੋਂ ਪ੍ਰੋਗਰਾਮ ਚੱਲਣਾ। ਹਾਂ ਲੈ ਬਈ, ਹਾਂਜੀ ਆਪਣਾ ਰਣਵੀਰ ਨਿੱਜਰ ਭਾਜੀ ਇੰਟਰਵਿਊ ਤੋਂ ਆਪਣੇ ਇਹ ਸਾਰੇ ਹੀ ਆਪਣੇ ਜਿੱਦਾਂ ਕਹਿੰਦਾ ਬਈ ਭਰਾਵਾਂ ਵਾਲਾ ਪਿਆਰ ਹੈ ਇਹਨਾਂ ਨਾਲ। ਪਰ ਮੈਨੂੰ ਇਹ ਨਹੀਂ ਪਤਾ ਲੇਟ ਕਾਹਤੇ ਆਏ ਆ। ਇਹ ਹੁਣ ਜਦੋਂ ਨਾ ਇਹ ਖਾਣੇ ਆਏ ਸੀ ਹਾਂਜੀ ਬਿਸਲ ਮਰਵਾ ਦਿਓ ਪਲੀਜ਼। ਤੇ ਸਿਰਫ 10 ਮਿੰਟ ਦੀ ਬ੍ਰੇਕ ਆ ਫਾਈਨਲ ਦੇ ਵਿੱਚ। ਪਲੀਜ਼ ਦੋਨੇ ਟੀਮਾਂ ਜਿਹੜੀਆਂ ਫਾਈਨਲ ਵਾਲੀਆਂ ਦੀ ਉਹ ਵੀ ਲੱਗ ਹੀ ਰਹੋ, ਜਾਓ ਨਾ ਪਲੀਜ਼। ਜਿੰਨੇ ਵੀ ਤੁਸੀਂ ਇੱਥੇ ਆਏ ਆ ਤੁਹਾਡਾ ਸਾਰਿਆਂ ਦਾ ਧੰਨਵਾਦ। ਉਹਦੀ ਜਾਣ ਦੀ ਕੋਸ਼ਿਸ਼ ਨਾ ਕਰੋ ਪਲੀਜ਼। ਆ ਜਿਹੜਾ ਹੁਣ ਮੋਹਰੇ ਫਾਈਨਲ ਆ ਉਹ ਦੇਖਣ ਵਾਲਾ, ਸਾਰੀ ਦਿਹਾੜੀ ਤੁਸੀਂ ਬੈਠੇ ਰਹੋ, ਪਰ ਹੁਣ ਥੋੜੇ ਜਿਹੇ ਟਾਈਮ ਲਈ ਤੁਹਾਨੂੰ ਬੇਨਤੀ ਆ ਕਿ ਪਲੀਜ਼ ਜਾਓ ਨਾ। ਹਾਂਜੀ ਆ ਜਿਹੜਾ ਮੈਚ ਤੁਸੀਂ ਦੇਖਣ ਲੱਗੇ ਆ ਓਵਰ 45, ਇਹ ਸਿਰਫ 25 ਦਾ ਇੱਕ ਸੈੱਟ ਆ। ਉਹ ਰੀਜ਼ਨ ਹੈ ਕਿ ਦੋਨੇ ਟੀਮਾਂ ਜਿਹੜੀਆਂ ਫਾਈਨਲ ਵਾਲੀਆਂ ਉਹਨਾਂ ਨੂੰ 10-15 ਮਿੰਟ ਬ੍ਰੇਕ ਦਾ ਟਾਈਮ ਮਿਲ ਜਾਵੇ। ਬਾਕੀ ਹਾਂ ਸੁਖਮਨ ਆਪਣਾ ਦਿਖਾਲਦਾ ਵੀ ਮੈਂ ਟੀ-ਸ਼ਰਟ ਵੀ ਬਹੁਤ ਸਾਰੀ ਪਾ ਕੇ ਆਇਆ, ਸਗੋਂ ਮੈਂ ਵੀ ਪਾ ਕੇ ਆਉਣੀ ਸੀ ਪਰ ਮੈਨੂੰ ਆਹ ਚੰਗੀ ਲੱਗੀ। ਧੰਨਵਾਦ ਤੁਹਾਡਾ ਭਾਜੀ। ਪਾਣੀ ਪੀਓ ਤੇ ਬੈਠਣ ਦਾ ਤੁਹਾਡਾ ਸਾਰਿਆਂ ਦਾ। ਤੇ ਪੰਮਾ ਬਰਾਮੀਆਂ ਉਹ ਵੀ ਆਇਆ, ਉਹਦਾ ਵੀ ਦਿਲੋਂ ਧੰਨਵਾਦ ਆ। ਬਾਕੀ
ਜਿੰਨੇ ਵੀ ਤੁਸੀਂ ਦੂਰੋਂ ਨੇੜੋਂ ਆਏ ਆ, ਤੁਹਾਡਾ ਦਿਲੋਂ ਧੰਨਵਾਦ ਆ। ਹਾਂ ਸੁਖਮਨ ਹਾਂਜੀ ਹਾਂਜੀ ਲੋ ਬਈ ਸਤਨਾਮ ਮਰਵਾਈਏ ਬਿਸਲਾ ਪਲੀਜ਼। ਓਕੇ ਜੀ, मैच स्टार्ट होने लगा। प्लीज अपना ਹੁਣ ਤੁਹਾਡੇ ਕੋਲ 5-7 ਮਿੰਟ ਦੀ ਬ੍ਰੇਕ ਹੈਗੀ ਆ, ਮੁੜ ਕੇ ਆ ਜਾਓ ਸਾਰੇ ਜਣੇ। ਤੇ ਕੀ ਕਹਿੰਦੇ ਹੁੰਦੇ ਆਪਣਾ ਮੈਚ ਜਿਹੜਾ ਫਾਈਨਲ ਹੋਣਾ ਆ, ਦੋਨੇ ਕੰਟਰੀ ਦੀਆਂ ਟੀਮਾਂ ਪਹੁੰਚ ਗਈਆਂ ਆ ਫਾਈਨਲ ਦੇ ਵਿੱਚ। ਕੁਛ ਹੀ ਟਾਈਮ ਦੇ ਵਿੱਚ ਤੁਹਾਨੂੰ ਜਿਹੜਾ ਮੈਚ ਆ ਅਸੀਂ ਦਿਖਾ ਦੇਣਾ। ਧੰਨਵਾਦ। ਹਾਂਜੀ, ਸਾਡਾ ਛੋਟਾ ਭਰਾ ਪੰਮਾ ਅਟਵਾਲ, ਜਿਹਨੂੰ ਪੰਮਾ ਬਰਾਮੀਆਂ ਕਹਿੰਦੇ, ਉਹ ਵੀ ਇੱਥੇ ਆਏ ਫਰੀਜ਼ਨੋ ਤੋਂ ਸਪੈਸ਼ਲ। ਧੰਨਵਾਦ ਬਾਈ। ਤੇ ਬਾਕੀ ਲੈ ਮੈਚ ਸਟਾਰਟ ਹੋਣ ਲੱਗਾ ਹੁਣ, ਪਲੀਜ਼। ਆਪਾਂ ਹੁਣ ਥੋੜਾ ਜਿਹਾ ਜਿੰਨੇ ਵੀ ਤੁਸੀਂ ਇੱਥੇ ਆਏ ਆ, ਦਿਲੋਂ ਧੰਨਵਾਦ ਤੁਹਾਡਾ। गेम स्टार्ट होने लगी है भाई, भाई गेम स्टार्ट होने लगी, थोड़ा जा केयरफुल हो जाए भाई, हम लागे ना आयो कोई। लो जी, ओवर 45। देखो भी बड़ा ये भी जो मैच है वधिया देखने वाला होना। तो मैं नाल ही बेनती करा ਜਿਹੜੀਆਂ ਦੋਨੇ ਟੀਮਾਂ ਫਾਈਨਲ ਵਾਲੀਆਂ, ਪਲੀਜ਼ ਭਾਜੀ ਤੁਸੀਂ ਰੈਡੀ ਰਹੋ। ਵਾਹ ਜੀ ਵਾਹ, ਵਾਹ ਜੀ ਵਾਹ। ਪਹਿਲਾ ਜਿਹੜਾ ਸਕੋਰ ਆ ਸਤਨਾਮ ਨੇ ਹਾਸਲ ਕੀਤਾ। ਲੈ ਜਾ ਨਾਲ ਹੀ ਲੈ ਜਾ ਸੁਖਮਨ, ਠੀਕ ਹੈ ਨਾਲ ਲੈ ਜਾ। ਹਾਂ ਪਕੜੀ ਵਾਲਾ। ਹਾਂਜੀ, ਸੁਖਮਨ ਅਟਵਾਲ ਆਪਣਾ प्रधान साडी लायंस स्पोर्ट्स क्लब का। वाह जी वाह, बाहर मारते। हाँ जी, लड़ी कोई स्कोर भी लिखता कोई 2-2। बहुत वधिया। ये जो मैच है भावों वाला मैच है, जित हार भी बहुत जरूरी है, बट ये बहुत फ्रेंडली मैच है। वाह भाई वाह, सतनाम भाई तैं अपना काम करना ही करता। हाँ बहुत मैं बड़ा अपने हुसन भाजी थोड़ा बहुत बहुत धन्यवाद। इतने मैंने पता तुम अपना काम करी जान डे, जो भी करना
ਬਹੁਤ ਬਹੁਤ ਧੰਨਵਾਦ USA ਵਾਲਿਆਂ ਦਾ ਵੀ। ਹੁਸਨ ਭਾਜੀ ਕੋਈ ਇਹ ਨਹੀਂ ਵੀ ਇਹ ਕੋਈ ਪੱਤਰਕਾਰ ਦਾ ਕਿਦਾਂ, ਸਾਡਾ ਵੱਡਾ ਭਰਾ ਆ, ਜਦੋਂ ਮਰਜ਼ੀ ਹਾਕ ਮਾਰ ਲਈਏ ਤੇ ਸਾਡੇ ਨਾਲ ਆ। ਅਸੀਂ ਜਦੋਂ ਕੋਈ ਵਧੀਆ ਸਲਾਹ ਲੈਣੀ ਹੋਵੇ ਤਾਂ ਭਾਜੀ ਕੋਲ ਜਾ ਵੈਂਦਾ ਹੁੰਦਾ ਮੈਂ ਵੀ, ਤੇ ਭਾਜੀ ਦੱਸਦਾ ਤਾਂ ਵੀ ਸੁੱਖੀ ਇਦਾਂ ਨਾ ਤਾਂ ਇਦਾਂ ਕਰ ਲਓ। ਸੋ ਇਹ ਅੱਜ ਸਾਡਾ ਭਰਾ ਬਣ ਕੇ ਆਏ ਆ ਤੇ ਇਹਨਾਂ ਦਾ ਵੀ ਆਇਆਂ ਦਾ ਜੀ ਆਇਆਂ। ਪੰਜਾਬੀ ਰੇਡੀਓ USA ਵਾਲੇ ਵੀ ਮੁੰਡੇ ਸਵੇਰ ਦੇ ਲਾਈਵ ਕਵਰ ਕਰਨ ਡਏ ਆ। ਮੱਲੀ ਸਾਹਿਬ ਵੀ ਆਏ, ਪਹਿਲੀ ਵਾਰੀ ਲੋਕਾਂ ਨੇ ਉਹਨਾਂ ਨੂੰ ਟੀਵੀ ਤੇ ਦੇਖਿਆ, ਨਹੀਂ ਤਾਂ ਮੋਸਟਲੀ ਰੇਡੀਓ ਤੇ ਸੁਣਦੇ ਆਏ ਆ। ਮੈਂ ਵੀ ਉਹਨਾਂ ਦੇ ਪਹਿਲੀ ਵਾਰੀ ਦਰਸ਼ਨ ਕੀਤੇ ਆ। ਗੱਲ ਕਰਕੇ ਪਤਾ ਲੱਗਾ ਬਈ ਬਹੁਤ ਜਿੱਦਾਂ ਕਹਿੰਦਾ ਵੀ ਸਮੁੰਦਰ ਆ, ਬਹੁਤ ਡੂੰਘੇ ਆ। ਗੱਲ ਬੰਦੇ ਦੇ ਢਿੱਡ 'ਚੋਂ ਕੱਢਣੀ ਇਹਨਾਂ ਤੋਂ ਸਿੱਖੋ। ਮੈਂ ਕਿਹਾ ਸੀ ਭਾਜੀ ਵੀ ਮੈਂ ਮਾਈਕ ਤੇ ਨਹੀਂ ਉੱਤੇ ਨਹੀਂ ਬੋਲ ਸਕਦਾ ਟੀਵੀ ਮੋਰੇ, ਉਹ ਮੈਂ ਮਾਈਕ ਤੇ ਮਾੜਾ ਮੋਟਾ ਬੋਲ ਲੂੰ। ਕਹਿੰਦੇ ਸੁੱਖੀ ਤੇ ਨਾਲ ਖੜ ਜਾ, ਬਾਕੀ ਕੰਮ ਸਾਰਾ ਆਪ ਹੀ ਕਰ ਦੇਣਾ ਮੈਂ। ਸੋ ਧੰਨਵਾਦ ਉਹਨਾਂ ਦਾ ਵੀ। ਤੇ ਹੁਣ ਮੈਚ ਤੋਂ ਬਾਅਦ ਫਾਈਨਲ ਤੇ ਮਿਲਦੇ ਆਪਾਂ। ਮੈਨੂੰ ਹੁਣ 2 ਮਿੰਟ ਦੀ ਬ੍ਰੇਕ ਲੈ ਲਵਾਂ। ਧੰਨਵਾਦ। ਵਾਹ ਜੀ ਵਾਹ, ਇਹ ਮੁੰਡਾ ਮਨਜੀਤ ਲੱਗਦਾ ਮੈਨੂੰ, ਇਹ ਮਨਜੀਤ ਆ ਪਲਸੀਆ। ਇਹ ਵੀ ਬੜੇ ਚਿਰਾਂ ਬਾਅਦ ਆਇਆ, ਇਹਨੇ ਵੀ 10 ਕਿਲੋ ਭਾਰ ਵਧਾਇਆ ਆ, ਕਿਉਂਕਿ ਮਜਬੂਰੀਆਂ ਕੰਮ ਕਰਨਾ ਪੈਂਦਾ। ਵਾਹ ਜੀ ਵਾਹ। ਹਾਂਜੀ, ਜੇ ਮੇਰੇ ਵੀਰ ਜਿਹੜੇ ਨਹੀਂ ਆਏ ਜਾਂ ਜਿਹੜੇ ਸਵੇਰ ਦੇ ਦੇਖ ਰਹੇ ਆ, ਉਹਨਾਂ ਨੂੰ ਇਹੀ ਬੇਨਤੀ ਆ ਵੀ ਠੀਕ 15 ਮਿੰਟਾਂ ਬਾਅਦ ਫਾਈਨਲ ਚੱਲ ਪੈਣਾ। ਪੰਜਾਬੀ ਰੇਡੀਓ ਜਿਹੜਾ ਆਪਣਾ USA ਆ, ਉਹਦੇ ਘਰ ਬੈਠੇ ਹੀ ਤੁਸੀਂ ਆਪਣਾ ਲਾਈਫ ਦਾ ਆਨੰਦ ਮਾਣ ਸਕਦੇ ਹੋ। ਬਸ 10-15 ਮਿੰਟ ਦੀ ਗੱਲ ਹੋਰ ਹੈ। ਉਸ ਤੋਂ ਬਾਅਦ ਜਿਹੜਾ ਵੀ ਬਾਜੀ ਮਾਰੂਗਾ ਫਸਟ ਸੈਕਿੰਡ ਦਾ ਉਹਨਾਂ ਨੂੰ ਦਿੱਤਾ ਜਾਵੇਗਾ ਇਨਾਮ ਜਿਹੜਾ ਆ ਫਸਟ ਜਿਹੜਾ ਆ ਉਹ 2500 ਦਾ ਆ, ਜਿਹੜਾ ਸੈਕਿੰਡ ਆ ਉਹ 1500। ਇਹ ਜਿਹੜਾ ਫਸਟ ਤੇ ਸੈਕਿੰਡ ਹੈ ਲਾਇਨ ਸਪੋਰਟਸ ਕਲੱਬ ਵਾਲਿਆਂ ਨੇ ਆਪਣੇ ਕੋਲੋਂ ਹੀ ਦੇਣਾ, ਕਿਉਂਕਿ ਸਾਡੇ ਕੋਲ ਜਦੋਂ ਅਸੀਂ ਡੇਟ ਅਨਾਉਂਸ ਕੀਤੀ ਤੇ ਇੰਨੇ ਕੁ ਭਰਾ ਕਹਿਣ ਲੱਗ ਪਿਆ ਵੀ ਅਸੀਂ ਫਸਟ ਪ੍ਰਾਈਜ਼ ਦੇਣਾ, ਅਸੀਂ ਫਸਟ ਪ੍ਰਾਈਜ਼ ਦੇਣਾ। ਤੇ ਮੈਂ ਕਿਹਾ ਵੀ ਇੱਕ ਯਾਰ ਸਾਨੂੰ ਆਪ ਹੀ ਮੇਲਾ ਕਰਾ ਲੈਂਦੇ ਹੋ, ਤੁਹਾਡਾ ਧੰਨਵਾਦ ਵੀ। ਅਸੀਂ ਗਾਂ ਨੂੰ ਤੁਹਾਡਾ ਜਿਹੜਾ ਵੀ ਆ ਪਿਆਰ ਆ ਜਿਹੜਾ ਅਸੀਂ ਉਹ ਲਵਾਂਗੇ, ਪਰ ਇਸ ਸਾਲ ਸਾਨੂੰ ਤੁਸੀਂ ਇੱਦਾਂ ਕਰਵਾ ਲੈਂਦੇ ਹੋ। ਸੋ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਲਾਇਨ ਸਪੋਰਟਸ ਕਲੱਬ ਵੱਲੋਂ 2500 ਫਸਟ ਤੇ ਸੈਕਿੰਡ 1500। ਵਾਹ।
हेलो
ਹਾਂਜੀ ਆ ਜਿਹੜਾ ਮੈਚ ਆ ਹਾਂਜੀ ਆ ਜਿਹੜਾ ਮੈਚ ਆ ਇਸ ਤੋਂ ਬਾਅਦ ਜਿਹੜਾ ਫਾਈਨਲ ਦਾ ਆ ਉਹ ਨਾਲ ਹੀ ਆਪਾਂ ਸਟਾਰਟ ਕਰਵਾ ਦੇਣਾ। ਸੋ ਜਿੰਨੀਆਂ ਦੂਜੀਆਂ ਜਿਹੜੀਆਂ ਫਾਈਨਲ ਦੀਆਂ ਟੀਮਾਂ ਆ ਪਲੀਜ਼ ਵਾਰਮ ਅਪ ਹੋ ਜਾਓ ਪਲੀਜ਼, ਕਿਉਂਕਿ ਫਾਈਨਲ ਦਾ ਜਿਹੜਾ ਮੈਚ ਹਾਂਜੀ ਫਾਈਨਲ ਦੀਆਂ ਦੋਨੇ ਟੀਮਾਂ ਜਿਹੜੀਆਂ ਆ ਪਲੀਜ਼ ਆ ਜਾਓ। ਜੇ ਉਹਨਾਂ ਦਾ ਕੋਈ ਵੀ ਪਲੇਅਰ ਜਾਂ ਉਹਨਾਂ ਦੀ ਮੈਨੇਜਮੈਂਟ ਦਾ ਕੋਈ ਬੰਦਾ ਸੁਣਦਾ ਹੋਵੇ ਪਲੀਜ਼ ਦੋਨੇ ਟੀਮਾਂ ਜਿਹੜੀਆਂ ਫਾਈਨਲ ਵਾਲੀਆਂ ਆ ਜ਼ਰੂਰ ਪਹੁੰਚੋ, ਕਿਉਂਕਿ 5-7 ਮਿੰਟ ਦੇ ਵਿੱਚ ਹੀ ਆ ਜਿਹੜਾ ਮੈਚ ਆ ਓਵਰ ਹੋ ਜਾਣਾ ਤੇ ਲਾਈਵ ਚੱਲਦਾ ਆ, ਉਹਦੇ ਤੇ ਨਾਲ ਹੀ ਚੱਲਦਾ ਆਪਾਂ ਦਿਖਾ ਦੇਣਾ ਆ ਵੀ ਫਾਈਨਲ ਸਟਾਰਟ ਹੋ ਜਾਣਾ। ਸੋ ਦੋਨੇ ਟੀਮਾਂ ਜਿਹੜੀਆਂ ਫਾਈਨਲ ਦੀਆਂ ਆ ਪਲੀਜ਼ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ ਵਾਰਮ ਅਪ ਹੋਣ ਪਲੀਜ਼। ਹਾਂਜੀ ਲੈ ਬਈ ਮੇਰੀ ਹੱਥ ਬੰਨ ਕੇ ਬੇਨਤੀ ਆ, ਜਿਹੜੀ ਵੀ ਟੀਮਾਂ ਜਿਹੜੀਆਂ ਵੀ ਦੋ ਆਪਣੇ ਫਾਈਨਲ 'ਚ ਖੇਲਣੀਆਂ ਪਲੀਜ਼ ਆਪਣਾ ਜ਼ਰੂਰ ਰੈਡੀ ਹੋਵੋ, ਕਿਉਂਕਿ ਹਾਂਜੀ ਮੈਨੂੰ ਦੋਨੇ ਟੀਮਾਂ ਵਾਰਮ ਅਪ ਹੁੰਦੀਆਂ ਦਿਸਣ ਨਹੀਂ ਰਹੀਆਂ, ਸੋ ਪਲੀਜ਼ ਹੱਥ ਬੰਨ ਕੇ ਬੇਨਤੀ ਆ। ਸਾਡਾ ਜੱਸਾ ਵੀ ਬਹੁਤ ਵਧੀਆ ਵਾਲੀਬਾਲ ਦਾ ਪਲੇਅਰ ਆਇਆ ਤਾਂ ਲੇਟ ਹੀ ਆ, ਕੋਈ ਨਹੀਂ, ਇਹ ਵੀ ਬਹੁਤ ਵਧੀਆ ਪਲੇਅਰ ਨੰਦਰ ਭਾਜੀ ਦਾ ਬੱਚਾ। ਤੇ ਬਾਕੀ ਟੀਮਾਂ ਮੇਰੀ ਅੱਗੇ ਹੱਥ ਬੰਨ ਕੇ ਬੇਨਤੀ ਆ ਵੀ ਪਲੀਜ਼ ਹਾਂ ਕਹਿੰਦੇ ਲੈ ਕੇ ਆ ਟੀਮਾਂ ਨੂੰ, ਦੱਸੋ ਕਿ 5 ਮਿੰਟ ਰਹਿ ਗਏ ਆ। ਹਾਂਜੀ ਬੇਨਤੀ ਆ ਹੱਥ ਬੰਨ ਕੇ
ਜਿਹੜਾ ਮਾੜਾ ਮੋਟਾ ਪਾਣੀ ਦੀਆਂ ਬੋਤਲਾਂ ਲਾਗੇ ਛਾਗੇ ਪਈਆਂ ਆ, ਬੇਨਤੀ ਆ ਵੀ ਜੇ ਤੁਸੀਂ ਨਹੀਂ ਮਾਈਂਡ ਕਰਦੇ ਤਾਂ ਚੱਕ ਕੇ ਆਪਾਂ ਘਰ ਵਿੱਚ ਪਾ ਦਈਏ ਤਾਂ ਚੰਗਾ ਲੱਗੂਗਾ। ਤੇ ਕਲੀਨ ਅਪ ਕਰਨਾ ਪੈਣਾ ਆਪਾਂ ਨੂੰ, ਤੇ ਆਪਾਂ ਜਿੰਨੀ ਛੇਤੀ ਆਪਾਂ ਸਫਾਈ ਹੋਊਗੀ ਉਨੀ ਛੇਤੀ ਬਾਹਰ ਨਿਕਲਾਂਗੇ ਤੋਂ। ਪਾਣੀ ਦੀਆਂ ਬੋਤਲਾਂ ਪਲੀਜ਼ ਚੱਕ ਕੇ ਨਾਲ ਦੀ ਨਾਲ ਜੇ ਸਿੱਟ ਦਿਓ ਤਾਂ ਸਭ ਨਾਲੋਂ ਵਧੀਆ। ਮੈਂ ਵੀ ਹੌਲੀ ਹੌਲੀ ਬੇਨਤੀ ਨੂੰ ਮੰਨਦੇ ਹੋਏ ਆਡੀਅנס ਦੁਆਰਾ ਵਾਪਸ ਆ ਰਹੇ ਆ। ਨਹੀਂ ਸੁਖੇ ਭਾਈ ਦੂਜੀ ਟੀਮ ਨੂੰ ਕਹਿ ਕੇ ਆਓ ਕਿੱਥੇ ਆ। ਲਓ ਜੀ ਪਹਿਲੀ ਟੀਮ ਤਾਂ ਹੋਣ ਲੱਗ ਪਈ ਆ ਵਾਰਮ ਅਪ ਪਲੀਜ਼। ਜਿਹੜੀਆਂ ਲਓ ਜੀ ਓਵਰ ਹੋ ਗਿਆ ਆ, ਓਵਰ 45 ਵਾਲੇ ਮੁੰਡਿਆਂ ਦਾ ਮੈਚ। ਹੁਣ ਆਪਾਂ ਤੁਹਾਨੂੰ ਫਾਈਨਲ ਦਾ ਜਿਹੜਾ ਇੰਤਜ਼ਾਰ ਸੀ ਉਹਦੀਆਂ ਘੜੀਆਂ ਜਿੱਦਾਂ ਕਹ ਲਓ ਵੀ ਖਤਮ ਅਲੱਗ ਆ ਗਈਆਂ ਦੋਨੇ ਟੀਮਾਂ। ਤੇ ਵਾਰਮ ਅਪ ਲਈ ਸਿਰਫ ਤੇ ਸਿਰਫ 5 ਮਿੰਟ, ਜ਼ਿਆਦਾ ਨਹੀਂ, ਕਿਉਂਕਿ ਜੇ ਲਾਈਵ ਦੇ ਵਿੱਚ ਕੋਈ ਮੋਰੇ ਦੇਖਦਾ ਹੋਊ ਤਾਂ ਉਹਨੂੰ ਆ ਜਿਹੜਾ ਚੀਜ਼ ਹੈ ਉਹ ਬਹੁਤ ਭੈੜਾ ਲੱਗਦਾ ਆ। ਤੇ ਆਪਾਂ ਕਹਿੰਦੇ ਹੁੰਦੇ ਵੀ ਥੋੜਾ ਜਿਹਾ ਸਿਰਫ ਤੇ ਸਿਰਫ ਜਿਹੜੇ ਆ 5 ਮਿੰਟ ਹੀ ਦਿੱਤੇ ਆ ਟੀਮਾਂ ਨੂੰ। ਲਓ ਵੀ 5-4 ਮਿੰਟ ਦੀ ਗੱਲ ਆ, ਆਪਾਂ ਹੁਣ ਫਾਈਨਲ ਜਿਹੜਾ ਆ ਉਹ ਖੇਡਣਾ ਆ। ਸੋ ਧੰਨਵਾਦ ਆ ਸਾਰਿਆਂ ਦਾ। ਲਓ ਵੀ ਲਾਇਨ ਸਪੋਰਟਸ ਕਲੱਬ ਦੇ ਸਾਰੇ ਮੈਂਬਰ ਜਿਹੜੇ ਆ, ਮੇਰੇ ਤੋਂ ਲੱਗਦਾ ਉਹ ਸਵੇਰ ਦਾ ਉਹਨਾਂ ਦਾ ਨਾਂ ਹੀ ਨਹੀਂ ਲੈ ਹੋਇਆ, ਜਿਨ੍ਹਾਂ ਦੇ ਵਿੱਚੋਂ ਐਂਡੀ ਖੰਗੂੜਾ, ਗੁਰਨੇਕ ਦਸਾਂਝ, ਭੁਪਿੰਦਰ ਦਸਾਂਝ, ਸੰਤੋਖ ਦਸਾਂਝ, ਹਰਕਮਲ ਰਿਆਰ ਤੇ ਦਾਸ ਸਿੱਖੀ ਸਿੱਖੋਂ, ਜਿਹੜੇ ਅਸੀਂ ਆਪਣੇ ਹਿਸਾਬ ਦੇ ਨਾਲ ਰਨ ਕਰਾਂਗੇ ਇਹਨੂੰ ਲਾਇਨ ਸਪੋਰਟਸ ਕਲੱਬ ਨੂੰ। ਤੇ ਅਸੀਂ ਆਸ ਰੱਖਦੇ ਹਾਂ ਕਿ ਜਦੋਂ ਵੀ ਕੋਈ ਵਧੀਆ ਕੰਮ ਕਰੋਗੇ ਤਾਂ ਸਾਡਾ ਸਾਥ ਦਿਓਗੇ। ਧੰਨਵਾਦ ਸਾਰਿਆਂ ਦਾ। ਤੇ ਇਹ ਛੋਟਾ ਜਿਹਾ ਸਾਡਾ ਲਾਇਨ ਸਪੋਰਟਸ ਕਲੱਬ, ਤੇ ਦੁਆਵਾਂ ਕਰੋ ਕਿ ਅਸੀਂ ਵਧੀਆ ਆਪਣੇ ਜਿੱਤੋਂ ਸੇਵਾ ਕਰੀਏ ਤੇ ਉਹਨੂੰ ਫਲ ਲਾਵੇ ਪ੍ਰਮਾਤਮਾ। ਬਾਕੀ ਕਹਿੰਦੇ ਹੁੰਦੇ ਵੀ ਜਿਹੜੀ ਜਦੋਂ ਤੁਸੀਂ ਰੱਬ ਦਾ ਓਟ ਆਸਰਾ ਲੈ ਕੇ ਤੁਰਦੇ ਆ ਤਾਂ ਫਿਰ ਉਹ ਵੀ ਤੁਹਾਨੂੰ ਆਪਣੇ ਰੰਗ ਰਖਾਲਦਾ। ਆਪਾਂ ਜਿਹੜੀ ਬਿਨਾਂ ਪਿੰਡਰਾਂ ਤੋਂ ਛੱਤ ਖੜੀ ਆ ਉਹਦੇ ਤੇ ਵਿਸ਼ਵਾਸ ਕਰਦੇ ਆ। ਯਾਰ ਦੋਸਤ ਆਉਣ ਜਾਣ ਬਣਿਆ ਰਹਿੰਦਾ, ਕੋਈ ਚੱਕਰ ਨਹੀਂ।
ਤੇ ਜਿਹੜਾ ਉਹ ਇੱਕ ਨੀਲੀ ਛੱਤ ਵਾਲਾ ਆ ਉਹ ਨਾ ਬੰਦੇ ਦਾ ਸਾਥ ਛੱਡੇ। ਸੋ ਮੈਂ ਜ਼ਿਆਦਾ ਰੱਬ ਤੇ ਵਿਸ਼ਵਾਸ ਕਰਦਾ ਮੈਂ, ਕਿਉਂਕਿ ਮੈਂ ਇੱਥੇ ਦੇਖਿਆ ਬਹੁਤ ਮੇਰੇ ਯਾਰ ਦੋਸਤ ਚੇਂਜ ਹੁੰਦੇ। ਇੱਕ ਦਿਲ ਥੋੜਾ ਕਰਨ ਦੀ ਲੋੜ ਨਹੀਂ, ਬਹੁਤ ਕੁਝ ਚੇਂਜ ਹੁੰਦਾ ਲਾਈਫ ਦੇ ਵਿੱਚ। ਇਹ ਜ਼ਿੰਦਗੀ ਆ, ਪਰ ਨੀਲੀ ਛੱਤ ਵਾਲਾ ਹਮੇਸ਼ਾ ਸਾਡਾ ਸਾਥ ਦਿੰਦਾ। ਮੈਂ ਹਮੇਸ਼ਾ ਹੀ ਰੱਬ ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦਾ, ਤੁਸੀਂ ਵੀ ਕਰਦੇ ਹੋਵੋਗੇ ਵਧੀਆ। ਪਰ ਮੈਂ ਜਿਹੜਾ ਆਪਣਾ ਸਪਸ਼ਟ ਕਰ ਦਿੰਦਾ ਵੀ ਮੈਂ ਇਨਸਾਨਾਂ ਨਾਲੋਂ ਜ਼ਿਆਦਾ ਰੱਬ ਨੂੰ ਅਹਿਮੀਅਤ ਦਿੰਦਾ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਕਈ ਚੜ੍ਹਾਅ ਦੇਖਿਆ, ਪਰ ਪ੍ਰਮਾਤਮਾ ਤੁਹਾਡੀ ਬਾਂਹ ਫੜਦਾ। ਸੋ ਧੰਨਵਾਦ, ਮੈਂ ਸ਼ੁਕਰਾਨਾ ਕਰਦਾ ਰੱਬ ਦਾ ਵੀ ਜੇ ਮੈਂ ਤੁਹਾਡਾ ਆਸਰਾ ਲੈ ਕੇ ਤੁਰਿਆ ਤਾਂ ਤੁਸੀਂ ਮੇਰੀ ਬਾਂਹ ਫੜੀ ਆ। ਸੋ ਅੱਜ ਆਪਣੇ ਸਾਰੇ ਲਾਇਨਸ ਸਪੋਰਟਸ ਕਲੱਬ ਦੇ ਸੱਦੇ ਪੱਤਰ ਤੇ ਤੁਸੀਂ ਇੱਥੇ ਪਹੁੰਚੇ ਆ, ਬੜਾ ਚੰਗਾ ਲੱਗਾ। ਤੇ ਸਾਡੇ ਲਈ ਅਰਦਾਸ ਕਰਕੇ ਜਾਇਓ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਕੋਈ ਵਧੀਆ ਕੰਮ ਕਰੀਏ, ਨਾ ਕਿ ਕੋਈ ਇੱਦਾਂ ਦਾ ਕੰਮ ਕਰੀਏ ਵੀ ਜਿਹੜਾ ਸਾਨੂੰ ਕੋਈ ਮੂੰਹ ਪਰੇ ਨੂੰ ਕਰਕੇ ਲੋਕੀ ਲੰਘਣ। ਸੋ ਰੱਬ ਅੱਗੇ ਮੈਂ ਅਰਦਾਸ ਕਰਦਾ ਕਿ ਲਾਇਨਸ ਸਪੋਰਟਸ ਕਲੱਬ ਇੱਦਾਂ ਹੀ ਚੱਲਦਾ ਰਹੇ। ਤੇ ਮੈਨੂੰ ਵੀ ਬੜਾ ਸ਼ੌਂਕ ਸੀ ਸੈਨ ਕਰਨ ਦਾ, ਤੇ ਰੱਬ ਨੇ ਮੇਰੀ ਅੱਜ ਸੁਣ ਲਈ। ਅੱਜ ਜਿੰਨੀਆਂ ਵੀ ਜਗ੍ਹਾ ਜਿਹਨੂੰ ਵੀ ਜਾਣੀਆਂ ਦਾਸ ਦੇ ਸੈਨ ਚੱਲਣੇ ਆ, ਬੜਾ ਸ਼ੌਂਕ ਸੀ ਇਹ, ਉਹ ਰੱਬ ਨੇ ਪੂਰਾ ਕੀਤਾ। ਇਹ ਵੀ ਘੁੱਗੀ ਆ, ਇਹ ਕਈਆਂ ਨੂੰ ਭੁਲੇਖਾ ਵਾ ਵੀ ਮੈਂ ਹੀ ਮਾਰ ਸਕਦਾ, ਨਹੀਂ, ਇਹ ਜਿਹਨੂੰ ਬਲ ਬਖਸ਼ਿਆ ਪ੍ਰਮਾਤਮਾ ਦਾ ਉਹੀ ਕਰ ਸਕਦਾ। ਧੰਨਵਾਦ ਸਾਰਿਆਂ ਦਾ। ਬਾਕੀ ਜੋ ਕਰਨਾ ਪ੍ਰਮਾਤਮਾ ਨੇ ਕਰਨਾ। ਸਾਰੇ ਆਪਣੇ ਘਰ-ਬਾਰ ਚਲਾਉਂਦੇ ਆ, ਸਪੋਰਟਸ ਕਲੱਬ ਵੀ ਚਲਾਉਣੇ, ਏਡੀ ਵੱਡੀ ਗੱਲ ਨਹੀਂ ਵੀ ਜੇ ਮੈਂ ਕਹਾਂ ਮੈਂ ਹੀ ਆ, ਨਹੀਂ। ਪੁੱਤ ਨਾ ਕਰ ਇੱਦਾਂ ਪਲੀਜ਼, ਸੌਰੀ, ਇੱਦਾਂ ਨਾ ਕਰੋ। ਤੇ ਸੋ ਇਹ ਸਪੋਰਟਸ ਕਲੱਬ ਗੁਰੂ ਘਰ ਸਹੀ ਮਰਿਆਦਾ ਨਾਲ ਚਲਾਓ ਤੇ ਵਧੀਆ ਲੱਗਦਾ।
ਲਓ ਜੀ ਆ ਜਿਹੜੀਆਂ ਫਾਈਨਲ ਦੀਆਂ ਟੀਮਾਂ ਆ ਇਹਦਾ ਬੈਸਟ ਆਫ 3 ਆ। ਲੈ ਹੁਣ ਆ ਜਿਹੜਾ ਫਾਈਨਲ ਮੈਚ ਹੋਣ ਲੱਗਾ ਆ ਇਹਦੇ 3 ਸੈੱਟ ਲੱਗਣੇ ਆ 25 ਦੇ। ਸਾਰੇ ਹੀ ਪਲੇਅਰ ਨੋਟ ਕਰਨ ਆ ਜਿਹੜਾ ਫਾਈਨਲ ਆ 3 ਸੈੱਟ 25 ਦੇ। ਬਾਕੀ ਜਿਹੜੇ ਵੀ ਪਲੇਅਰ ਵਧੀਆ ਡਿਸਪਲਿਨ ਜਾਂ ਵਧੀਆ ਬਾਲ ਮਾਰੂਗਾ ਉਹਨਾਂ ਦਾ ਵੀ ਆਪਾਂ ਵੱਖਰਾ ਮਾਣਤਾਣ ਕਰਾਂਗੇ। ਸੋ ਪਲੀਜ਼ ਬੀ ਨਾਈਸ। ਸਾਰਾ ਕੁਝ ਫਾਈਨਲ ਹੋਣ ਜਾ ਰਿਹਾ ਹੈ। ਆਪਣੇ ਹਿਸਾਬ ਦੇ ਨਾਲ ਤੁਸੀਂ ਵਧੀਆ ਸਾਡਾ ਸਾਥ ਦੇਣਾ ਕਿਉਂਕਿ ਆਪਾਂ ਹੁਣ ਸਾਰਾ ਕੁਝ ਕਰ ਲਿਆ ਤੇ ਹੁਣ ਬਸ ਫਾਈਨਲ ਵਿਦਨ ਕਪਲ ਮਿੰਟਸ ਸਟਾਰਟ ਹੋ ਜਾਣਾ ਆ। ਵਾਹ ਜੀ ਵਾਹ। ਫਾਈਨਲ ਮੇਰੀ ਸੁੱਕੇ ਭਾਜੀ ਸਕੋਰਾਂ ਦਾ ਵੀ ਸਕੋਰ ਬੋਰਡ ਦਾ ਵੀ ਖਿਆਲ ਰੱਖਿਓ। ਨਹੀਂ ਜਿਹੜਾ ਸਕੋਰਾਂ ਦੀ ਸੇਵਾ ਆ ਬਿੱਟੂ ਉੱਤੇ ਵੀ ਕੋਈ ਬੰਦਾ ਲਾਓ ਪਲੀਜ਼ ਕੀਬੋਰਡ ਤੇ ਆਪਾਂ ਬਿਸਮ ਮਰਵਾਈਏ। ਰੈਫ ਬੱਬੂ ਜਾਂ ਘਾਰੀ ਪਲੀਜ਼ ਸਕੋਰਾਂ ਤੇ ਚਲੇ ਜਾਓ ਪਲੀਜ਼। ਘਾਰੀ ਨਾਲੇ ਤਾਂ ਜਿਹੜੀ ਕਾਲ ਕਰਨੀ ਸੀ ਕਾਲ ਕਰਤੀ। ਓਕੇ ਧੰਨਵਾਦ। ਲਓ ਬਈ ਜਿਹੜੀ ਤਾਂ ਸਟੇਜ ਵੱਲ ਦੇ ਪਾਸੇ ਟੀਮ ਆ ਉਹ ਸੰਤਾ ਕਲਾਰਾ ਆ। ਜਿਹੜੇ ਸਟੇਜ ਦੇ ਅਪੋਜੀਟ ਆ ਉਹ ਹੈਗੀ ਚੜ੍ਹਦੀ ਕਲਾ ਤੇ TMC। ਉਹ ਦੋਨੇ ਟੀਮਾਂ ਇਕੱਠੀਆਂ ਰਲ ਕੇ ਖੇਡਦੇ ਆ। ਸੋ ਧੰਨਵਾਦ ਉਹਨਾਂ ਦਾ। ਮੈਂ ਦਿਲੋਂ ਧੰਨਵਾਦ ਕਰਦਾ ਸਾਰੀਆਂ ਟੀਮਾਂ ਦਾ ਜਿਨ੍ਹਾਂ ਨੇ ਸਵੇਰ ਤੋਂ ਸਾਡਾ ਸਾਥ ਦਿੱਤਾ। ਧੰਨਵਾਦ ਆ ਸਾਰਿਆਂ ਦਾ। ਤੇ ਬਾਕੀ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦਿਓ। ਜੇ ਕੋਈ ਸਾਡੇ ਤੋਂ ਜਿਹੜੀ ਚੀਜ਼ ਨਹੀਂ ਹੋਈ ਵਾਲੀਬਾਲ 'ਚ ਹੋਣੀ ਚਾਹੀਦੀ ਸੀ ਉਹ ਸਾਨੂੰ ਸੁਝਾਅ ਦੇ ਕੇ ਜਾਓ। ਆਉਣ ਵਾਲੇ ਦਿਨਾਂ ਦੇ ਵਿੱਚ ਮੇਲਿਆਂ ਦੇ ਵਿੱਚ
ਜਿਹੜੇ ਅਸੀਂ ਵਾਲੀਬਾਲ ਦੇ ਟੂਰਨਾਮੈਂਟ ਜਾਂ ਜਿਹੜੇ ਹੋਰ ਵੀ ਜੇ ਕੋਈ ਸਾਨੂੰ ਸੱਦੂਗਾ ਉੱਥੇ ਜਾ ਕੇ ਅਸੀਂ ਦੱਸਾਂਗੇ। ਵਾਹ ਜੀ ਵਾਹ। TMC ਚੜ੍ਹਦੀ ਕਲਾ ਦਾ ਪਹਿਲਾ ਜਿਹੜਾ ਕਹਿੰਦੇ ਜੇਠਾ ਪੁਆਇੰਟ 1 ਦੇ ਨਾਲ ਸ਼ੁਰੂ ਹੋ ਗਿਆ। ਬਾਕੀ ਸਾਰਿਆਂ ਦਾ ਆਇਆਂ ਦਾ ਇੱਥੇ ਦਿਲੋਂ ਧੰਨਵਾਦ ਆ। 2-0 ਬਾਕੀ ਜਿੰਨੇ ਵੀ ਇੱਥੇ ਮੇਰੇ ਵੀਰ ਬੈਠੇ ਆ ਉਹ ਸਾਡੇ ਪਿਆਰ ਸਦਕਾ ਹੀ ਬੈਠੇ ਆ। ਇਹ ਤਾਂ ਬਈ ਹਾਂ ਏਦਾਂ ਵੀ ਹੋ ਜਾਂਦੀ ਆ। ਬਹੁਤ ਵਾਰੀ ਹੋਇਆ ਤੁਸੀਂ ਕਿਸੇ ਦੇ ਘਰੇ ਚੋਰੀ ਕਰਨ ਗਏ ਮੋਰੇ ਉਹਨਾਂ ਦੇ ਹੋਈ ਨਹੀਂ ਤੁਹਾਡੇ ਘਰੇ ਹੋ ਗਈ। ਏਦਾਂ ਦੇਖਣ ਨੂੰ ਮਿਲਦਾ। ਦੇਖੋ ਪੁਆਇੰਟ ਲੈਣ ਦੀ ਟਰਾਈ ਕੀਤੀ ਸੀ ਪਰ ਦੇ ਕੇ ਗਏ। ਚਲੋ ਇਹ ਗੇਮ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਬਾਕੀ ਜਿੰਨੇ ਵੀ ਤੁਸੀਂ ਦੂਰੋਂ ਨੇੜਿਓਂ ਆਏ ਆ ਤੁਹਾਡਾ ਦਿਲੋਂ ਪਿਆਰ ਆ। ਸੋਨਾ ਅਟਵਾਲ ਭਾਜੀ ਉਹਨਾਂ ਦਾ ਵੀ ਦਿਲੋਂ ਧੰਨਵਾਦ। ਸੰਦੀਪ ਭਾਜੀ ਐਨੇ ਤੋਂ ਆਏ ਜਿਹੜੇ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਬਾਕੀ ਜਿਹੜੇ ਨੇੜਿਓਂ ਆਏ ਆ ਉਹਨਾਂ ਦਾ ਵੀ ਧੰਨਵਾਦ ਭਾਈ। ਉਹਨਾਂ ਦਾ ਵੀ ਆਪਣਾ ਧੰਨਵਾਦ ਕਰਨਾ ਬਣਦਾ। 3 ਤੇ 2 5 ਪਰ ਉਹਦਾ 3 ਤੇ 2। ਵਾਹ ਵਾਹ ਵਾਹ। ਮੈਂ ਰੈਫਰੀਆਂ ਦਾ ਵੀ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਵੇਰ ਦਾ ਬਹੁਤ ਵਧੀਆ ਆਪਣੇ ਤਰੀਕੇ ਦੇ ਨਾਲ ਰੈਫ ਕੀਤੀ ਆ। ਸੋ ਚੰਗੀ ਗੱਲ ਆ ਕਿਉਂਕਿ ਨੈਟ ਵੀ ਦੇਖਣਾ, ਟੱਚ ਵੀ ਦੇਖਣਾ, ਲਾਈਨ ਵੀ ਦੇਖਣੀ। ਇੱਕ ਹੋਰ ਮੈਂ ਦੇਖਿਆ ਨਾਲ ਇਹ ਵੀ ਦੇਖਦੇ ਸੀ ਕਿ ਕੋਈ ਕਿਸੇ ਨੂੰ ਕੋਈ ਪਲੇਅਰ ਕੋਈ ਗਲਤ ਇਸ਼ਾਰਾ ਜਾਂ ਕੋਈ ਗਲਤ ਨਿਗਾਹ ਨਾਲ ਨਹੀਂ ਦੇਖਦਾ ਫਿਰ ਉਹਨੂੰ ਵੀ ਇਹ ਬਾਚ ਕਰਦੇ ਸੀ। 2-3 ਪਲੇਅਰਾਂ ਨੂੰ ਯੈਲੋ ਕਾਰਡ ਮਿਲਿਆ ਕਿਉਂਕਿ ਉਹ ਥੋੜਾ ਜਿਹਾ ਇੱਕ ਦੂਜੇ ਦੇ ਜਦੋਂ ਲਾਗੇ ਹੁੰਦੇ ਸੀ ਪਲੇਅਰਾਂ 'ਚ ਆਪਸ ਵਿੱਚ ਵੀ ਕੋਈ ਬੋਲਦੇ ਸੀ। ਉਹਨੂੰ ਧੰਨਵਾਦ ਰੈਫਰੀਆਂ ਦਾ। ਵਾਹ ਜੀ ਵਾਹ, ਵਾਹ ਜੀ। ਆ ਯਾਰ ਮੁੰਡਾ ਮੈਨੂੰ ਨਹੀਂ ਪਤਾ। ਮੈਂ ਕਿਹਾ ਹੈ ਕਿ ਤਾਂ ਹੈ ਬੁਲਾਉਣੇ ਦੱਸੋ ਕਿਹੜੇ ਹਾਂਜੀ। ਉਹਦੀ ਜੋ ਵੀ ਕਿਸੇ ਭਰਾ ਨੇ ਪੈਸੇ ਪਲੇਅਰਾਂ ਦਾ ਮਾਣ-ਤਾਣ ਕਰਨਾ ਹੋਵੇ ਤਾਂ ਕਰ ਸਕਦਾ ਆ। ਨਹੀਂ ਤਾਂ ਫਿਰ ਲਾਇਨਸ ਸਪੋਰਟਸ ਕਲੱਬ ਵਾਲਿਆਂ ਨੇ ਤਾਂ ਪ੍ਰਧਾਨ ਸਾਹਿਬ ਸੁਖਮਨ ਹੋਣਾ ਨੇ ਤੇ ਸੋਖੇ ਭਾਜੀ ਨੇ ਕਹਿਤਾ ਵੀ ਸ਼ੁਰੂ ਕਰੋ ਕੰਮ। ਤੇ ਵਾਹ ਜੀ ਵਾਹ। ਤੇ ਜਿਹੜਾ ਵੀ ਕੋਈ ਪਲੇਅਰ ਵਧੀਆ ਖੇਡੂਗਾ ਆਪਣੀ ਗੇਮ ਦਾ ਜ਼ੋਰ ਦਿਖਾਊਗਾ ਤੇ ਉਹਦਾ ਆਪਾਂ ਇੱਥੇ ਮਾਨ ਸਨਮਾਨ ਕਰਾਂਗੇ। ਧੰਨਵਾਦ ਸਾਰਿਆਂ ਦਾ। ਵਾਹ ਵਾਹ, ਵਾਹ ਜੀ ਵਾਹ। ਹਾਂਜੀ ਜਦੋਂ ਆਪਾਂ ਨਾ ਸਕੋਰਾਂ ਤੇ ਨਿਗਾਹ ਮਾਰਦੇ ਹਾਂ ਤਾਂ ਜਿਹਦਾ ਕਹਿੰਦਾ ਵੀ ਥੋੜਾ ਜਿਹਾ BP ਵੱਧਦਾ ਕਿਉਂਕਿ 6-6 ਆ। 6-6 ਹੋਏ 13-13 ਹੋਈਆਂ ਬਾਬੇ ਨਾਨਕ ਵਾਲੀਆਂ ਤੇ 7 ਤੇ 6 ਜਿਹੜੇ ਕਿਤੇ 13-13 ਹੋਏ ਹਨ ਉਦੋਂ ਵੀ ਆਪਾਂ ਜ਼ਰੂਰ ਦੱਸਾਂਗੇ ਕਿਉਂਕਿ 13-13 ਬਾਬੇ ਨਾਨਕ ਵਾਲੀਆਂ। ਲਓ ਜੀ ਵਾਹ ਜੀ ਵਾਹ। ਸਾਰੇ ਹੀ ਬਿਜ਼ਨਸਮੈਨ ਭਰਾਵਾਂ ਦਾ ਦਿਲੋਂ ਧੰਨਵਾਦ। ਹਾਂਜੀ 8 ਤੇ 6 8
ਜਿਹੜਾ ਮੈਚ ਹੁਣ ਚੱਲਣ ਡਿਆ ਫਾਈਨਲ 7 ਤੇ 8 ਦੇ ਫਰਕ ਨਾਲ ਚੱਲਣ ਡਿਆ ਆ। ਬਹੁਤ ਵਧੀਆ, ਧੰਨਵਾਦ। ਵਾਹ ਜੀ ਵਾਹ, ਵਾਹ ਜੀ ਵਾਹ। ਵਾਹ ਜੀ ਵਾਹ। ਪਲੀਜ਼ ਕੋਈ ਨਹੀਂ ਵੀਰੇ, ਰੈਫਰੀ ਰੱਬ ਨਹੀਂ ਹੈਗਾ, ਪਰ ਫਿਰ ਵੀ ਆਪਾਂ ਉਹਦਾ ਫੈਸਲਾ ਅਟੱਲ ਲੈਣਾ। ਵਾਹ ਜੀ ਵਾਹ। 9-9 ਇਹੋ ਜਿਹੇ ਦਰਸ਼ਨੀ ਮੈਚ ਜਿਹੜੇ ਆ ਤੁਹਾਨੂੰ ਹਮੇਸ਼ਾ ਨਹੀਂ ਦੇਖਣ ਨੂੰ ਮਿਲਦੇ। ਅੱਜ ਦੀ ਤਰੀਕ 'ਚ ਜਿਹੜੇ 7-8 ਮੈਚ ਹੋਏ ਆ, ਇੱਦਾਂ ਹੀ ਬਹੁਤ ਘੱਟ ਪੁਆਇੰਟਾਂ ਦਾ ਫਰਕ ਰਿਹਾ ਆ। 1-2 ਦਾ ਹੀ ਫਰਕ ਰਿਹਾ। ਨਾ ਵਾਹ, ਟੱਚ ਹੋ ਗਿਆ ਨੈਟ। 9 ਨੰਬਰ ਉਹਨੇ ਮੁੰਡੇ ਨੇ ਆਪ ਹੀ ਦੱਸਤਾ, ਟੱਚ ਹੋ ਗਿਆ ਸੀ ਨੈਟ। ਇਹ ਬਹੁਤ ਚੰਗਾ ਲੱਗਦਾ ਜਦੋਂ ਪਲੇਅਰ ਆਪਣੇ ਮੂੰਹੋਂ ਦੱਸਦਾ ਕਿ ਮੇਰੇ ਤੋਂ ਮਿਸਟੇਕ ਹੋ ਗਈ ਆ। ਸੋ ਵਾਹ ਜੀ ਵਾਹ ਯਾਰ, ਤੁਸੀਂ ਸਕੋਰ ਦੇਖੋ, ਐਂ ਚੱਲੀ ਜਾਂਦਾ। ਮੈਨੂੰ ਲੱਗਦਾ ਵੀ ਮੇਰੀਆਂ ਫਰਿਆਦ ਰੱਬ ਨੇ ਸੁਣ ਲੈਣੀਆਂ ਵੀ ਜਿਹੜੀਆਂ 13 ਵਾਲੀਆਂ ਮੈਨੂੰ ਲੱਗਦਾ ਇਕੱਠੇ ਹੋਣਗੇ, ਚੰਗਾ ਲੱਗਦਾ। ਵਾਹ ਬਈ ਵਾਹ। 11-12 ਲਾਈਨ ਤੇ ਮਾਰੀ। 12-13 ਲੈ ਵੀ ਲੱਗਦਾ ਬਾਬੇ ਨਾਨਕ ਵਾਲੀਆਂ 13-13 ਹੋਣਗੀਆਂ। ਨਹੀਂ 14-12 ਮੈਨੂੰ ਕੁਛ ਹੋਰ ਸੀ ਪਰ ਰੱਬ ਨੂੰ ਕੁਛ ਹੋਰ ਸੀ ਮਨਜ਼ੂਰ। ਉਹੀ ਹੋਣਾ ਜੋ ਰੱਬ ਨੂੰ ਮਨਜ਼ੂਰ ਆ। 14-12 ਹਾਂਜੀ, 3 ਪੁਆਇੰਟਾਂ ਦੀ ਲੀਡ 4 ਦੀ। ਮੇਰੇ ਦਿਲ ਰੱਖੋ ਬਈ, ਸੈਂਟਾ ਕਲਾਰਾ ਵਾਲਿਓ
ਦਿਮਾਗ ਨਾਲ ਗੇਮ ਖੇਡਣੀ ਪੈਣੀ ਆ। ਦਿਮਾਗ ਦੇ ਨਾਲ ਸਾਰੇ ਹੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ। ਵਾਹ ਜੀ ਵਾਹ, ਆ ਜਿਹੜਾ ਕੁਛ ਨਾ ਇੰਗਲਿਸ਼ ਦੇ ਵਿੱਚ ਕਹਿੰਦੇ ਆ, ਸਮਝ ਨਹੀਂ ਲੱਗਦੀ, ਪਰ ਕੁਛ ਕਹਿੰਦੇ ਗੁੱਡ ਲੱਕ ਹੀ ਹੋਣੀ ਮੈਨੂੰ ਲੱਗਦਾ, ਪਰ ਸਮਝ ਨਹੀਂ ਲੱਗਦੀ। ਜਿਵੇਂ ਕਿਤੇ ਮੌਕਾ ਮਿਲਿਆ ਲਾਗੇ ਜਾ ਕੇ ਸੁਣ ਕੇ ਆਉਂਗਾ। ਬਾਰਾਂ ਤੇ 17 12-17 ਦਾ ਹਾਂਜੀ। ਸਾਡੇ ਸੁਖਾ ਜੀ ਕਹਿੰਦੇ ਆ ਵੀ ਲਾਇਨ ਸਪੋਰਟਸ ਕਲੱਬ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ, ਜਿੰਨੇ ਵੀ ਤੁਸੀਂ ਕਹਿੰਦੇ ਹੋਇਆ ਵੀ ਆਪਣੇ ਆਏ ਆ ਇੱਥੇ, ਜਾਂ ਜਿਹੜੇ ਘਰੇ ਬੈਠੇ ਟੀਵੀ ਦੇਖਦੇ ਆ, ਦੂਰ ਨੇੜੇ ਜਿੰਨੇ ਵੀ ਆ, ਬਹੁਤ ਬਹੁਤ ਧੰਨਵਾਦ। ਤੇ ਹਾਂਜੀ, ਸਾਡਾ ਬਾਹਲਾ ਹੀ ਲਾਡਲਾ ਬੋਬੀ ਪੁੱਤਰ ਸਾਡਾ ਉਹ ਵੀ ਆਇਆ, ਪਰ ਇਹਨੇ ਪ੍ਰੋਮਿਸ ਕੀਤਾ ਸੀ ਮੈਂ ਸਵੇਰੇ ਅਰਲੀ ਆ ਜਾਣਾ। ਹੁਣ ਇਹਨੇ ਹੱਥ ਜੋੜੀ ਜਾਣੇ ਆ, ਮੈਂ ਉਧਰ ਨੂੰ ਦੇਖਣਾ ਨਹੀਂ, ਉਧਰ ਜਾ ਕੇ ਸਕੋਰ ਪਾ ਜਾਣਾ। ਸੋ ਧੰਨਵਾਦ ਜਿੰਨੇ ਵੀ ਤੁਸੀਂ ਦੂਰੋਂ ਨੇੜੋਂ ਆਏ ਆ। ਸਪੈਸ਼ਲ ਥੈਂਕਸ ਫॉर ਜਿਹੜੇ ਸਵੇਰ ਦਾ ਟੂਰਨਾਮੈਂਟ ਨੂੰ ਵਧੀਆ ਮੈਨੇਜਮੈਂਟ ਕੀਤਾ, ਉਹਨਾਂ ਦਾ ਪਲੇਅਰਾਂ ਨੇ ਸਾਥ ਦਿੱਤਾ। ਗੁਰਨਾਮ ਭਾਜੀ, ਸਤਨਾਮ ਤੇ ਰਾਣਾ ਭਾਜੀ ਤੇ ਗਿੱਲ, ਉਹਨਾਂ ਦਾ ਦਿਲੋਂ ਧੰਨਵਾਦ ਆ। ਉਹਨਾਂ ਨੇ ਵੀ ਬੜਾ ਸਾਥ, ਮੈਂ ਦਿਲੋਂ ਧੰਨਵਾਦ ਕਰਦਾ ਪਲੇਅਰਾਂ ਦਾ। ਹਾਂ, ਤੁਹਾਡਾ ਜਿਨ੍ਹਾਂ ਨੇ ਚਾਹ ਪਾਣੀ ਭਾਜੀ ਨੂੰ ਫਲੈਗ ਦੇ ਪਲੀਜ਼ ਸੋਕੇ ਭਾਜੀ ਫਲੈਗ ਦੇ ਆਪਣੇ ਕਲੱਬ ਦਾ ਮੈਨੂੰ ਬੜਾ ਬਿਜ਼ੀ ਹੈ। ਹਾਂਜੀ, ਸੰਦੀਪ ਭਾਜੀ ਥੈਂਕ ਯੂ, ਬਹੁਤ ਦੂਰੋਂ ਆਏ ਸੀ ਤੇ ਉਹਨਾਂ ਨੇ ਜਾਣਾ ਸੀ, ਉਹਨਾਂ ਨੂੰ ਵਧਾਈ ਦੇ ਕੇ ਹਟੇ ਆ। ਬਾਕੀ ਵੀ ਆਪਣੇ ਤੁਸੀਂ ਸਾਰੇ ਆਪਣੇ ਆ, ਕਿਉਂਕਿ ਆਪਣੇ ਆਪਣੇ ਨੂੰ ਜਾਂਦੇ ਹੁੰਦੇ ਆ। ਜੇ ਕਿਸੇ ਦਾ ਕੋਈ ਮਾਨਤਾ ਨਹੀਂ ਵੀ ਹੋਇਆ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ। ਵਾਹ ਜੀ ਵਾਹ, ਇਹ ਰੰਮੀ ਆ ਰੰਮੀ, ਇਹ ਜੀ ਗੇਮ ਦਿਖਾ ਲੈਣੀ 14 ਤੇ 25। ਹੁਣ ਜਿਹੜਾ ਸੈਕਿੰਡ ਸੈਟ ਲੱਗਣ ਜਾਣਾ ਫਾਈਨਲ ਦਾ, ਇੱਕ ਆਲਰੇਡੀ ਚੜ੍ਹਦੀ ਕਲਾ ਤੇ TMC
ਜਿੱਤ ਗਏ ਆ ਇੱਕ ਸੈੱਟ। ਹੁਣ ਦੂਜਾ ਸੈੱਟ ਲੱਗਣਾ ਆ ਤੇ ਦੇਖਦੇ ਆ ਕਿੱਧਰ ਨੂੰ ਗੇਮ ਘੁੰਮਦੀ ਆ। लेके कप ਹੁਣ ਚੱਕ ਕੇ ਇੱਥੇ ਰੱਖ ਲਓ। ਕੱਪ ਚੱਕ ਕੇ ਇੱਥੇ ਲੈ ਆਉਣ ਵਾਲੇ ਪਿਛਲੇ ਵਾਰੀ ਕੱਪ ਨਹੀਂ ਹੁਣ ਅਜੇ ਫਿਰ ਵੀ ਇਹ ਚੱਲਦਾ ਹੈ। ਬੜਾ ਇੱਥੇ ਲੈ ਕੇ ਰੱਖ ਲਓ। ਹੁਣ ਪੇਟੀਆਂ ਵੀ ਚੱਕ ਲਓ। ਪੇਟੀਆਂ ਇੱਥੇ ਪਿਛਲੇ ਪਾਸੇ ਨਾਲ ਹੀ ਲੈ ਕੇ ਰੱਖ ਲਓ। ਹਾਂਜੀ मौजूदा ਇੱਥੇ ਨਾਲੇ ਰੱਖ ਲਓ। ਜਿਹੜਾ ਦੂਜਾ ਸੈੱਟ ਫਾਈਨਲ ਦਾ ਆ ਉਹ ਸ਼ੁਰੂ ਹੋ ਗਿਆ। ਜਿੰਨੀਆਂ ਵੀ ਸ਼ੀਲਡਾਂ ਆ ਉਹਦੇ ਪਿੱਛੇ ਲਾ ਕੇ ਰੱਖ ਲਓ। ਹੁਣ ਆਪਾਂ ਸ਼ੀਲਡਾਂ ਵੀ ਜਿੰਨੀਆਂ ਕਿਉਂਕਿ ਆਹ ਬਾਜੀ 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 3-0 ਦੇ ਨਾਲ ਜਿਹੜੀ ਆ ਲੀਡ ਕਰ ਰਹੀ ਆ ਚੜ੍ਹਦੀ ਕਲਾ ਤੇ TMC। हाँ घूमदी कि ना होंगे। हाँ जी टीजे उपर जी आए आ थैंक यू ਤੁਹਾਡਾ बहुत बहुत धन्यवाद क्योंकि पहला साडी हाकी की गेम से इधर उधर खेड के आए अगले। बाकी जिन्हें भी तुम इतने आए हैं सारा का धन्यवाद। बस लगता ओके चले भाई। थैंक यू भाई। 5-1 थैंक यू एफ थैंक यू। मैं भी सोचता सी भी पॉइंट का फर्क है पर थैंक्स एफ क्योंकि रेफरियों की भी बहुत वड्डी जॉब बन जाती है। जी 2 ਤੇ 5 बहुत जी बहुत सेंटा क्लारा चढ़ती कला ते TMC ये फाइनल होने डया है। बहुत बहुत धन्यवाद।
ਕਮਾਲ ਕਰਤੀ ਮੁੰਡੇ ਨੇ ਵੀ 3 ਤੇ 6 ਬਹੁਤ ਵਧੀਆ। ਵਾਹ ਜੀ ਵਾਹ, ਬਹੁਤ ਵਧੀਆ। ਫਾਈਨਲ ਦਾ ਸੈਕੰਡ ਹਾਫ ਚੱਲਦਾ ਹੋਇਆ। ਹਾਂ ਵਾਹ, ਮਨਰਾਜ ਸਿੰਘ ਕਿੱਦਾਂ ਸੈਟ ਆ? ਮਨਰਾਜ ਵੀ ਆ ਗਿਆ, ਹੁਣ ਇਹਨੇ ਸੇਵਾ ਵੀ ਕਰਨੀ ਨਿਆਣਿਆਂ ਦੇ ਨਾਲ। ਅਸੀਂ ਆ ਖਾਲੀ ਕੈਨਾਂ ਨੂੰ ਇਦਾਂ ਪੈਣਾ, ਦੇਖਿਓ ਤੁਸੀਂ, ਸਫਾਈ ਅਸੀਂ ਸਾਰੀ 5 ਮਿੰਟਾਂ 'ਚ ਕਰ ਦੇਣੀ, ਕੋਈ ਚੱਕਰ ਨਹੀਂ। ਪਰ ਜੇ ਸਾਡੇ ਨਾਲ ਕੋਈ ਚਾਹਵਾਨ ਹੋਵੇ ਸਫਾਈ ਕਰਾਉਣ ਨੂੰ, ਉਹ ਵੀ ਕਰਵਾ ਸਕਦਾ, ਪਰ ਤੁਸੀਂ ਸਾਡੀ ਲੱਗਣੀ ਦੇਖਿਓ ਪੂਰੀ ਕਿੱਦਾਂ। ਹਾਂਜੀ ਹਾਂ, ਵਾਹ ਜੀ ਵਾਹ, ਇਹ 10 ਨੰਬਰ ਮੁੰਡਾ ਵੀ ਵਧੀਆ ਖੇਡਦਾ ਆ। ਕੋਈ ਨਹੀਂ, ਮਿਸਟੇਕ ਹੋ ਗਈ। ਵੈਸੇ ਉੱਦਾਂ ਬਾਲ ਮੈਨੂੰ ਲੱਗਦਾ ਵੀ ਬਾਹਰ ਆਉਣੀ ਸੀ। ਹਾਂ, ਬੋਸ ਨੇ ਵੀ ਕਿਹਾ ਤਾਂ ਇਸ਼ਾਰੇ ਜਿਹੇ ਨਾਲ ਵੀ ਬਾਹਰ ਆਈ ਸੀ। ਬਹੁਤ ਵੇਲੇ ਬੰਦਾ ਬਾਹਰੋਂ ਚੀਜ਼ ਘਰ ਨੂੰ ਸਿੱਟ ਲੈਂਦਾ, ਲਾਲਚ ਕਰ ਲੈਂਦਾ, ਪਰ ਉਹ ਗੱਲ ਬਣਦੀ ਨਹੀਂ। ਬਹੁਤ ਜੀ ਵਾਹ, ਬਹੁਤ ਜੀ ਵਾਹ। ਸਾਰੀ ਦਿਹਾੜੀ ਯਾਰ ਖੇਲਣਾ ਕਿਹੜਾ ਸੌਖਾ ਪਿਆ ਆ। ਹਾਂ ਓਕੇ, ਠੀਕ ਹੈ। ਸੁਖਮਨ ਸਿੰਘ ਜੀ ਅਟਵਾਲ ਪ੍ਰਧਾਨ ਸਾਹਿਬ ਵੀ ਕਹਿੰਦੇ ਆ ਵੀ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਜੀ ਆਇਆਂ ਕਹਿੰਦਾ, ਤੇ ਅਗਲੇ ਸਾਲ ਵੀ ਬੇਟਾ ਪ੍ਰਧਾਨ ਸਾਹਿਬ ਕਹਿੰਦੇ ਵੀ ਆਪਾਂ ਛੇਤੀ ਲਾਂਚ ਕਰ ਦੇਣੀ ਆ, ਰੱਬ ਸੁੱਖ ਰੱਖੇ। ਨਾਲ ਬਾਸਕਟਬਾਲ ਵੀ ਹੋਊਗਾ, ਤੇ 20 ਖੰਡ ਦੇ ਵਿੱਚ ਅਸੀਂ ਜਿਹੜਾ ਯੁੱਧਾ ਬਰਦਰ ਹਾਕੀ ਟੂਰਨਾਮੈਂਟ ਹੋਣਾ ਹੈ ਸਟਾਕਟਨ, ਉਹਦੀਆਂ ਵੀ ਬਹੁਤ ਜਲਦੀ ਤੁਹਾਨੂੰ ਡੇਟਾਂ ਦੱਸ ਦੇਣੀਆਂ ਸੀ। ਮੋਰੇ ਕਬੱਡੀ ਦੇ ਵੀ ਟੂਰਨਾਮੈਂਟ ਆ ਰਹੇ ਆ, ਉਹਨਾਂ ਨੇ ਵੀ ਆਪਣਾ ਟਾਈਮ ਕੱਢ ਕੇ ਜ਼ਰੂਰ ਉਹਨਾਂ ਦਾ ਵੀ ਸਾਥ ਦਿਓ ਤੇ ਦੇਖਣ ਆਓ। ਤੇ ਇਹ ਸਪੋਰਟਸ ਜਿਹੜੇ ਬਾਜੀ ਬਾਈ ਆ ਵੀ ਮੁੰਡਾ ਬਹੁਤ ਵਧੀਆ, ਸਰਦਾਰ ਜਿਹੜਾ ਆ ਬਹੁਤ ਹੀ ਵਧੀਆ, 11 ਨੰਬਰ ਬਹੁਤ ਵਧੀਆ। ਬਾਕੀ ਜਿੰਨੇ ਵੀ ਭਰਾਵਾਂ ਨੇ ਸਾਡਾ ਅੱਜ ਸਾਥ ਵੀ ਦਿੱਤਾ, ਤੇ ਫੂਡ ਦਾ ਵੀ ਪੀਸਾ ਸਭ ਦੇ ਚਾਹ ਪਾਣੀ ਪਕੌੜੇ ਬੇਸਣ ਇਹ ਸਾਰਾ ਦਾ ਜਿਹਦਾ ਕਹਿ ਲਾ ਵੀ ਦਿਲੋਂ ਧੰਨਵਾਦ ਆ। ਪੀਜ਼ਾ ਟਰਸਟ ਵਾਲੇ ਵੀ ਭਾਜੀ ਇੱਥੇ ਬੈਠੇ, ਇਹਨਾਂ ਨੇ ਵੀ ਸਾਡਾ ਬੜਾ ਸਾਥ ਦਿੱਤਾ। ਇੰਡੀਆ ਓਵਨ ਤੋਂ ਦਲਜੀਤ, ਦਿੱਲੀ ਪੀਜ਼ਾ ਵਾਲੇ, ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਗੁਰਪ੍ਰੀਤ ਘਾਰੀ ਤੇ ਹੈਪੀ ਬੋਲੋ ਪਾਣੀ ਦੀ ਸੋਡੇ ਦੀ ਸੇਵਾ ਲਈ ਆ। ਬਾਕੀ ਜਿਹਨਾਂ ਭਰਾਵਾਂ ਨੇ ਸਾਨੂੰ ਮਾਈਕ ਸਹਾਇਤਾ ਵੀ ਕੀਤੀ ਆ, ਉਹ ਵੀ ਉਹਨਾਂ ਦਾ ਵੀ ਧੰਨਵਾਦ। ਬਹੁਤ ਵੱਡੀ ਲਿਸਟ ਆ। ਤੇ ਫੂਡ ਵਾਲਿਆਂ ਦਾ ਵੀ ਬਹੁਤ ਦਿਲੋਂ ਧੰਨਵਾਦ। ਕਹਿੰਦੇ ਹੁੰਦੇ ਵੀ ਬੂੰਦ ਬੂੰਦ ਨਾਲ ਦਰਿਆ ਭਰਦਾ। ਸੋ
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਡੇ ਨਾਲ ਵਾਅਦਾ ਕਰਕੇ ਜਾਇਓ ਬਈ ਅਗਲੇ ਸਾਲ ਮੇਲੇ ਤੇ ਇਦੋਂ ਵੀ ਜ਼ਿਆਦਾ ਤੁਸੀਂ ਸਾਡਾ ਸਾਥ ਤੇ ਸਾਨੂੰ ਟੂਰਨਾਮੈਂਟ ਨੂੰ ਦੇਖਣ ਆਉਣਾ। ਅਸੀਂ ਤੁਹਾਡੀ ਉਡੀਕ 'ਚ ਅਗਲੇ ਸਾਲ ਵਾਲਾ ਟੂਰਨਾਮੈਂਟ ਉਡੀਕ 'ਚ ਰਵਾਂਗੇ। ਦਿਲੋਂ ਧੰਨਵਾਦ ਆ ਸਾਰੇ ਭਰਾਵਾਂ ਦਾ। ਇਹ ਜਿਹੜੇ ਇੱਦਾਂ ਦੇ ਮੇਲੇ ਆਯੋਜਿਤ ਕਰਨੇ ਸੌਖੇ ਨਹੀਂ, ਮੇਲਾ ਕਰਵਾਉਣਾ ਬੜਾ ਔਖਾ ਆ, ਪਰ ਉਹਨੂੰ ਤੁਸੀਂ ਸਾਰਿਆਂ ਨੇ ਰਲ ਕੇ ਸਾਡਾ ਸਾਥ ਦਿੱਤਾ, ਦਿਲੋਂ ਧੰਨਵਾਦ। ਓਹੋ 14 ਤੇ 9 ਗਲਤੀਆਂ ਹੋ ਜਾਂਦੀਆਂ ਤੇ ਕਹਿੰਦੇ ਹੁੰਦੇ ਵੀ ਗਲਤੀਆਂ ਵੀ ਉਤੋਂ ਹੀ ਹੋਣੀਆਂ ਜਿਹਨੇ ਕੁਛ ਕਰਨਾ। ਦਿਲੋਂ ਸਲੂਟ ਆ ਤੁਹਾਨੂੰ ਸਾਰਿਆਂ ਨੂੰ। ਹਾਂ ਪੈਂਦੇ ਪਟਾਕੇ, ਵੱਡਿਆਂ ਘਰਾਂ ਦੇ ਕਾਕੇ ਤੇ ਪੈਂਦੇ ਪਟਾਕੇ। ਜਿਹੜਾ ਸਕੋਰ ਆ 15 ਤੇ 10। ਆਹ ਮੁੰਡੇ ਦੀ ਵੀ ਸਰਵਿਸ ਦੇਖਣ ਵਾਲੀ ਹੁੰਦੀ ਆ। ਹਾਂ ਬਹੁਤ ਵਾਹ ਵੀ ਵਾਹ, ਵਾਹ ਵੀ ਵਾਹ, ਬਹੁਤ ਵੀ ਤੇਰੀ ਉਂਗਲ ਖੜੀ ਬੜਿਆ। ਤੇਰਾ ਫਰਜ਼ ਵੀ ਬਣਦਾ ਬਈ, ਉਂਗਲ ਖੜੀ ਕਰੂੰਗਾ ਤੈਨੂੰ ਕਿਸੇ ਨੂੰ ਰੋਕਣਾ ਵੀ ਨਹੀਂ। ਕਿਤੇ ਉਦਾਂ ਕਰਕੇ ਦੇਖੀ ਤੈਂ ਪੁਆਇੰਟ ਹਾਸਲ ਕੀਤਾ, ਤੇਰਾ ਬਣਦਾ। ਮਾੜਾ ਮੋਟਾ ਤੁਹਾਨੂੰ ਹਸਾਉਣਾ ਵੀ ਆ। ਬਾਲ ਬਾਹਰ ਆ ਗਈ ਆ ਤੇ ਸਕੋਰ ਜਿਹੜੇ ਆ 17 ਤੇ 10। ਧੰਨਵਾਦ ਸਾਰਿਆਂ ਦਾ ਜਿਹੜੇ ਦੂਰੋਂ ਨੇੜੋਂ ਸਪਾਂਸਰਸ਼ਿਪ ਭੇਜੀ ਜਿਨ੍ਹਾਂ ਨੇ। ਹਾਂਜੀ ਹਾਂ ਟਾਈਮ ਆਊਟ। ਮੈਨੂੰ ਲੱਗਦਾ ਵੀ ਤੀਜਾ ਸੈੱਟ ਲੱਗੂਗਾ ਕਿਉਂਕਿ ਹੁਣ ਮੁੰਡੇ ਨਵੀਂ ਬਿਆਤ ਬਣਾਉਣ ਲੱਗੇ ਆ ਤੇ ਕੁਛ ਡਿਫਰੈਂਟ ਹੋਊਗਾ। ਬਾਕੀ ਧੰਨਵਾਦ ਸਾਰਿਆਂ ਦਾ, ਦੂਰੋਂ ਨੇੜੇ ਵਾਲਿਆਂ ਦਾ। ਨੈਕਸਟ ਈਅਰ ਕੁਛ ਡਿਫਰੈਂਟ ਕਰਾਂਗੇ। ਜਿਹੜੇ ਮੇਰੇ ਭਰਾ ਦੂਰੋਂ ਨੇੜੇ ਲਾਈਵ ਕਰਦੇ ਆ, ਜਿਹੜੇ ਵਾਲੀਬਾਲ ਦੇ ਫੈਨ ਆ, ਟੀਮਾਂ ਇਸ ਹਿਸਾਬ ਨਾਲ ਸੈੱਟ ਕੀਤੀਆਂ ਜਾਣ ਕਿ ਬਾਹਰ ਚੱਲ ਜਿਹੜਾ ਅੱਜ ਵੀ ਨਹੀਂ ਵੈਸੇ ਉੱਦਾਂ ਹੋਇਆ, ਪਰ ਫਿਰ ਵੀ ਥੋੜਾ ਜਿਹਾ ਅਸੀਂ ਇਹਨੂੰ ਪ੍ਰੋਫੈਸ਼ਨਲ ਕਰਾਂਗੇ। ਅਸੀਂ ਕੁਛ ਨਹੀਂ ਕਰ ਸਕਦੇ, ਟੀਮਾਂ ਨੇ ਕਰਨਾ, ਪਲੇਅਰਾਂ ਨੇ। ਟੀਮਾਂ ਸਾਡਾ ਵਿਦਾਤ ਸਾਥ ਦਿੱਤਾ, ਗਾਂ ਵੀ ਸਾਥ ਦਿੱਤਾ ਤੇ ਅਸੀਂ ਕੁਛ ਨਾ ਕੁਛ ਬੈਟਰ ਕਰਕੇ ਦਿਖਾਵਾਂਗੇ। ਵਾਹ ਜੀ ਵਾਹ। ਰੰਮੀ ਨੇ ਜਿੰਨੀ ਬਾਲ ਵਧੀਆ ਮਾਰੀ ਉਹਨਾਂ ਜੰਪ ਪਿੱਛੇ ਨੂੰ ਕੀਤਾ। ਜੋਸ਼, ਇਹ ਜਿਹੜਾ ਜੋਸ਼ ਜਵਾਨੀ ਦਾ ਹੈ ਨਾ, ਏਦਾਂ ਗੇਮਾਂ ਤੇ ਹੀ ਲੱਗੇ ਕਿਉਂਕਿ ਇਹ ਜਿਹੜਾ ਜੋਸ਼ ਆ ਨਾ ਚੰਗੇ ਕੰਮਾਂ ਨੂੰ ਲਾਇਆ ਜਾਵੇ ਜਿੱਦਾਂ ਰੰਮੀ ਨੇ ਲਾਇਆ। ਵਾਹ ਜੀ ਵਾਹ ਯਾਰ, ਮੁੰਡਾ ਵੀ ਕਮਾਲ ਦਾ ਖੇਲਦਾ। ਇਹ ਲਾਸਟ ਵੀਕ ਦੇਖਿਆ ਸੀ ਇੱਥੇ ਐਲਗੜੋ ਪਾਰਕ ਦੇ ਵਿੱਚ, ਵਧੀਆ ਖੇਡਦਾ। ਹਾਂ ਟੀਮਾਂ ਮੌਜੂਦ ਸਾਰੇ ਪਲੇਅਰਾਂ ਨੂੰ ਸੈੱਟ ਕਰਨਾ, ਖਿਲਾਉਣਾ ਸੌਖੀ ਗੱਲ ਨਹੀਂ। ਤੇ ਇਹ ਦੇਖੋ ਯਾਰ, ਮੈਂ ਜੀ ਦੇਖਿਆ ਯਾਰ ਇਹਨਾਂ ਦਾ ਕੋਈ ਕੋਚ ਹੀ ਨਹੀਂ, ਅੱਗੇ ਕਦੇ ਨੋਟਿਸ ਹੀ ਨਹੀਂ ਕੀਤਾ। ਇਹਨਾਂ ਨੂੰ
ਨੂੰ ਖਰਿਆ ਪਸੀਨਾ ਨਹੀਂ ਆਉਂਦਾ, ਕਿਸੇ ਤੌਲੀਆ ਵੀ ਨਹੀਂ ਚੱਕਿਆ ਆ। ਕਬੱਡੀ ਵਾਲੇ ਤਿੰਨ ਤੌਲੀਏ ਲੈ ਫਿਰਦੇ ਆ। ਹਾਂ, ਮੈਂ ਵੀ ਇਹਨਾਂ ਦੇ ਨਾਲ ਹੀ ਸੀ, ਪਰ ਮੈਨੂੰ ਅੱਜ ਸਮਝ ਲੱਗੀ ਇੰਨਾ ਜ਼ੋਰ ਉਹਨਾਂ ਦਾ ਵੀ ਲੱਗਦਾ ਹੋਣਾ। ਤੇ ਨਹੀਂ, ਕੋਚ ਬਾਹਰ ਬੈਠ ਕੇ ਕੁਰਸੀ ਤੇ ਵੀ ਹੋ ਸਕਦੀ ਆ ਜਿਹਦਾ ਕਰਦੇ ਆ, ਤੇ ਕੁਛ ਸਿੱਖਣ ਨੂੰ ਮਿਲਿਆ। ਤੇ ਉਹ ਬਾਜੂਬਾ ਜਿਹੜਾ ਹੁਣ ਸਕੋਰ ਦੇਖੋ ਤੁਸੀਂ ਕਿੱਦਾਂ ਐਨ ਮੁੰਡਿਆਂ ਨੇ ਖਿੱਚ ਧੂ ਕੇ ਲਾਗੇ ਲੈ ਜਾਂਦੇ 19-15। ਕੋਈ ਨਹੀਂ ਮੁੰਡੇ ਨੇ ਬਹੁਤ ਗੁੱਡ ਟਰਾਈ ਕੀਤੀ ਸੀ, ਪਰ ਮਿਸਟੇਕ ਹੋ ਜਾਂਦੀ ਹੈ। ਜਿਹੜੇ ਸਕੋਰ ਮੈਨੂੰ ਦਿੰਦੇ ਨਹੀਂ ਲੱਗਦਾ 16 ਨਹੀਂ, ਅਰੇ 15 ਹੀ ਹੋਏ, ਇੱਧਰੋਂ ਹੀ ਹੋਏ। ਜਿਹੜਾ ਵੀ ਸਕੋਰ ਆ, ਹਾਂਜੀ ਹੁਣ ਹੋ ਗਏ, ਹੁਣ ਹੋ ਗਏ। ਬਾਜੂਗਾ 17-19। ਯਾਨੀ ਮੈਚ ਦੇਖਣ ਦਾ ਨਜ਼ਾਰਾ ਵੱਖਰਾ ਹੀ ਆ, ਕਿਉਂਕਿ ਯਾਰ ਬਹੁਤ ਪੁਆਇੰਟਾਂ ਦਾ ਡਿਫਰੈਂਸ ਸੀ। ਤਕਰੀਬਨ ਮੁੰਡਿਆਂ ਨੇ ਸਟਰਗਲ ਕਰਕੇ ਨਾਲ ਮੈਚ ਲਾਤਾ, 2 ਪੁਆਇੰਟ ਦਾ ਫਰਕ ਰਹਿ ਗਿਆ। ਬਾਜੂਗਾ ਕੁਛ ਸਮਥਿੰਗ ਹੋਇਆ, ਕੁਛ ਹੋਇਆ। ਜਿਹੜਾ ਟੈਕਨੀਕਲ ਪੁਆਇੰਟ ਹੈ ਨਾ, ਬਾਬੇ ਵੇਲੇ ਐਕਸਾਈਟਡ ਹੋ ਜਾਂਦਾ ਬੰਦਾ, ਗਲਤੀ ਹੋ ਜਾਂਦੀ ਹੈ। ਬਾਜੂਗਾ ਬਾਜੂਗਾ ਲਓ, ਸਕੋਰਾਂ ਦਾ ਖਿਆਲ ਰੱਖੋ। ਵੈਸੇ ਹੁਣ ਮੈਂ ਨਾਲ ਦੀ ਨਾਲ ਹੀ ਬੋਲੀ ਜਾਊਂਗਾ। ਬਾਜੂਗਾ 21-18 21-18। ਦੇਖਦੇ 19 ਹੁੰਦੀ ਤਾਂ ਫਿਰ ਮੈਂ 21-19 ਕਹਿ ਦੇਣਾ ਸੀ। ਬਾਜੂਗਾ ਯਾਰ ਮੇਰੀ ਰੱਬ ਅੱਜ ਸੁਣੀ ਜਾਂਦਾ, ਮੈਂ ਜੋ ਕਹਿੰਦਾ ਉਹੀ ਹੋ ਜਾਂਦਾ। ਤੇ ਹੋਰ ਕੋਈ ਚੀਜ਼ ਮੰਗੀਏ ਲੈ ਬਈ, ਉਹੀ ਗੱਲ ਹੋ ਗਈ 19 ਵਾਲੀ। ਬਾਜੂਗਾ ਇਦਾਂ ਦੇ ਜਿਹੜੀਆਂ ਟੀਮਾਂ ਆ, ਆਪਣੀਆਂ ਘਰ ਦੀਆਂ ਟੀਮਾਂ ਸਾਰੇ, ਇਹਨਾਂ 'ਚ ਕੋਈ ਇਹ ਨਹੀਂ ਵੀ ਕੋਈ ਬਾਹਰ ਲਾਇਆ, ਕਿਉਂਕਿ ਆਪਣੇ ਸੱਦੇ ਪੱਤਰ ਤੇ ਆਏ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜ਼ਿਆਦਾ ਧੰਨਵਾਦ ਮੈਂ ਕਰਦਾ ਆਡੀਅנס ਦਾ। ਪਲੇਅਰਾਂ ਨੂੰ ਪਤਾ ਹੁੰਦਾ ਅਸੀਂ ਖੇਲਣਾ, ਅਸੀਂ ਜਾਣਾ, ਪਰ ਜਿਹੜੇ ਆਡੀਅנס ਹੁੰਦੇ ਨਾ, ਉਹਨਾਂ ਨੂੰ ਤਾਂ ਸਲੂਟ ਬਣਦਾ ਪੂਰਾ।
23-19 23-19 ਹਾਂਜੀ ਲੈ ਬਈ ਮੇਤੇ ਵੀ ਐਲੀਗੇਸ਼ਨ ਲੱਗ ਗਿਆ ਕਹਿੰਦੇ ਤੈਂ ਕੁਛ ਖਾਦਾ ਮੈਂ ਕਿਹਾ ਭਾਇਆ 2 ਪੀਜ਼ੇ ਦੀਆਂ ਸਲਾਈਸਾਂ ਖਾਧੀਆਂ ਨਹੀਂ ਤਾਂ ਮੇਰਾ ਡਰੱਗ ਟੈਸਟ ਕਰਾ ਲਓ ਰਾਤ ਵਾਲਾ ਨਾ ਕੁਛ ਨਿਕਲਿਆ ਵੇ ਅੱਜ ਨਹੀਂ ਕੁਛ ਵੀ ਹਾਂ ਇਹਦੀ ਗੱਲ ਸਹੀ ਆ ਰਾਤੀ 2 ਗਲਾਸੀਆਂ ਲਾਈਆਂ ਸੀ ਵੀ ਨੀਂਦ ਵਧੀਆ ਆ ਜੂ ਤੇ ਅੱਜ ਨਹੀਂ ਕੁਛ ਵੀ ਹੁਣ ਹਾਏ ਹਾਏ ਲੈ ਬਈ ਮੇਲਾ ਜਿੱਤ ਲਿਆ TMC ਵਾਲਿਆਂ ਨੇ ਤੇ ਚੜ੍ਹਦੀ ਕਲਾ ਵਾਲਿਆਂ ਨੇ ਤੇ ਬਹੁਤ ਵਧੀਆ ਬਹੁਤ ਧੰਨਵਾਦ ਸਾਰਿਆਂ ਦਾ। ਇਹ ਮਾਈਕ ਹੁਣ ਨਾਲ ਰੱਖਣਾ ਤੁਸੀਂ ਦੋਵੇਂ ਇਕੱਠੇ ਰੱਖਣੇ ਆ ਇਹ ਲਾਈਵ ਜਾਣਾ ਨਾਲ ਓਕੇ ਜੀ ਠੀਕ ਹੈ ਜੀ ਓਕੇ ਤੁਹਾਡਾ ਵੀ ਬਹੁਤ ਥੈਂਕ ਯੂ ਬਾਈ ਤੁਸੀਂ ਆਏ ਤੇ ਸਾਨੂੰ ਸਾਡੇ ਬਾਪੂ ਦਾ ਵੀ ਚੇਤਾ ਆ ਗਿਆ ਉਹਨਾਂ ਦੀ ਵੀ ਹਾਜ਼ਰੀ ਲੱਗ ਗਈ ਭਾਜੀ ਤੁਸੀਂ ਆਪਣਾ ਫਲੈਗ ਲੈ ਕੇ ਜਾਣਾ ਹੋਣੀ ਤੁਹਾਨੂੰ ਥੈਂਕ ਯੂ ਭਾਜੀ 8 ਕਿਲੋ 10 ਮਿੰਟ ਸਵੇਰ ਦੇ ਬੈਠੇ ਆ ਲੈ ਵੀ ਜਿਹੜਾ ਅੱਜ ਦਾ ਲਾਇਨ ਸਪੋਰਟਸ ਕਲੱਬ ਦਾ ਵਾਲੀਬਾਲ ਦਾ ਟੂਰਨਾਮੈਂਟ ਸੀ ਉਹਦਾ ਫਾਈਨਲ ਹੋ ਗਿਆ ਕਲੀਅਰ ਜਿਹੜੇ TMC ਵਾਲੇ ਸੀ ਤੇ ਚੜ੍ਹਦੀ ਕਲਾ ਵਾਲੇ ਉਹਨਾਂ ਨੇ ਕਹਿੰਦੇ ਹੁੰਦੇ ਵੀ ਮੱਲ ਮਾਰ ਲਈ ਆ ਤੇ ਹਾਂਜੀ ਸੈਂਟਾ ਕਲਾਰਾ ਵਾਲੇ ਵੀ ਕਹਿੰਦੇ ਵੀ ਸੈਕੰਡ ਰਹੇ ਆ ਹੁਣ ਆਪਣੇ ਹਰਕਮਲ ਉਹਨਾਂ ਨੂੰ ਪੁੱਛ ਕੇ ਚੱਕਾ ਦੇ ਨਾਮ ਲਿਖ ਦੇ ਜਿਹਦੇ ਨਾਮ ਹੈ ਧੰਨਵਾਦ ਸਾਰਿਆਂ ਦਾ ਮੈਨੂੰ ਕੋਈ ਏਡਾ ਵਧੀਆ ਅੱਜ ਦਾ ਕਹਿ ਲਓ ਵੀ ਬੋਲਣ ਦਾ ਢੰਗ ਨਹੀਂ ਹੈਗਾ ਫਿਰ ਵੀ ਮੈਂ ਟਰਾਈ ਕਰਦਾ ਸੀ ਕਿਉਂਕਿ ਜਿਹੜੇ ਬੰਦੇ ਕਮੈਂਟਰੀ ਕਰਦੇ ਆ ਉਹਨਾਂ ਨੂੰ ਸਾਰਾ ਹੀ ਤਰੀਕਾ ਹੁੰਦਾ ਆ ਮੈਂ ਤਾਂ ਵੀ ਸ਼ੁਗਲ ਮੇਲੇ ਲਈ ਸਾਰਿਆਂ ਦਾ ਸਾਥ ਦਿੱਤਾ ਜੀ ਡੱਬਾ ਬਣਾ ਦਿਓ 8 ਉਹਨਾਂ ਨੂੰ ਆਹ ਡੱਬਾ ਤੇ ਬਾਕੀ ਹੌਲੀ ਹੁਣ ਓਕੇ ਸਰ ਓਕੇ ਤੇ ਹੋ ਸਕਦਾ ਵੀ ਅਸੀਂ ਟਰਾਈ ਕਰਾਂਗੇ ਮੋਹਰਲੇ ਸਾਲ ਨੂੰ ਕੋਈ ਵਧੀਆ ਕਮੈਂਟੇਟਰ ਅਰੇਂਜ ਕਰੀਏ ਅਸੀਂ ਟਰਾਈ ਕਰਾਂਗੇ ਇੰਡੀਆ ਤੋਂ ਜਿਹੜੇ ਵਾਲੀਬਾਲ ਦੇ ਉੱਥੋਂ ਹੀ ਬੋਲਦੇ ਆ ਕਿਉਂਕਿ ਮੈਂ ਛਿੰਝਾਂ ਵੀ ਦੇਖਦਾ ਬਹੁਤ ਜ਼ਿਆਦਾ ਜਦੋਂ ਛਿੰਝਾਂ ਤੇ ਵੀ ਮੈਂ ਦੇਖਦਾ ਆ ਉੱਥੇ ਵੀ ਬਹੁਤ ਵਧੀਆ ਬੁਲਾਰੇ ਆ ਕਬੱਡੀ 'ਚ ਤਾਂ ਹੈਗੇ ਆ ਪਰ ਅਸੀਂ ਵਾਲੀਬਾਲ ਤੇ ਵੀ ਸਰਚ ਕਰਾਂਗੇ ਜਿਹੜੇ ਮੁੰਡੇ ਬੋਲਦੇ ਆ ਜੇ ਕਿਸੇ ਦਾ ਵੀਜ਼ਾ ਲੱਗਾ ਹੋਵੇ ਜਾਂ ਆਪਾਂ ਟਰਾਈ ਕਰਾਂਗੇ ਤੇ ਉਹਦੇ ਨਾਲ ਕੀ ਹੋਊਗਾ ਕਿ ਹੋਰ ਵੀ 4 ਚੰਨ ਲੱਗਣਗੇ ਆਪਾਂ ਤਾਂ ਇੱਕ ਜਿਹਦਾ ਕਹਿੰਦਾ ਵੀ ਟਾਈਮ ਪਾਸ ਕੀਤਾ ਕਿਉਂਕਿ ਜਿਹਦੀ ਜੌਬ ਆ ਉਹਨੂੰ ਪਤਾ ਵੀ ਕਿੱਦਾਂ ਮੈਂ ਪ੍ਰੋਫੈਸ਼ਨਲ ਤਰੀਕੇ ਨਾਲ ਕਰਨੀ ਆ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਹੁਣ ਜਿੱਦਾਂ ਸਾਡਾ ਤੁਸੀਂ ਸਵੇਰ ਤੋਂ ਸਾਥ ਦਿੱਤਾ ਹੁਣ ਵੀ 10-15 ਮਿੰਟ ਦੀ ਗੱਲ ਆ ਜਿਹੜੇ ਇਨਾਮਾਂ ਦਾ ਆਪਾਂ ਕਰਨਾ ਆ ਵੰਡਣੇ ਆ ਉਹਨਾਂ ਦੇ ਨਾਲ ਸਾਡਾ ਸਾਥ ਦਿਓ ਹਾਂਜੀ ਕੱਲ ਨੂੰ ਵੀ ਸੁਖਮਨ ਵੱਲੋਂ ਸੱਦਾ ਪੱਤਰ ਆ ਵੀ ਸਾਡਾ ਹਾਕੀ ਦਾ ਟੂਰਨਾਮੈਂਟ ਕਰਦਾ ਉੱਧਰ ਟ੍ਰੇਸੀ ਉੱਥੇ ਵੀ ਪਹੁੰਚੋ ਉਹਨਾਂ ਦੀ ਵੀ ਰੌਣਕ ਵਧਾਓ ਤੇ ਸਾਡੀ ਟੀਮ ਵੀ ਉੱਥੇ ਜੀਬਾ ਬਰਦਰ ਦੀ ਖੇਡ ਰਹੀ ਆ ਤੇ ਇਹ ਸੁਖਮਨ ਕਟਵਾਲ ਜਿਹੜਾ ਲਾਇਨ ਸਪੋਰਟਸ ਕਲੱਬ ਦਾ ਪ੍ਰਧਾਨ ਆ ਅਸੀਂ ਸੁੱਖੇ ਭਾਜੀ ਨੂੰ ਬਣਾਇਆ ਸੀ ਉਹ ਕਹਿੰਦੇ ਨਹੀਂ ਸਾਡਾ ਪੁੱਤਰ ਸੁਖਮਨ ਆ ਇਹਦੀ ਵੀ ਬਹੁਤ ਵੱਡੀ ਦੇਣ ਆ ਸਾਡੀ ਕਲੱਬ ਨੂੰ ਸਾਡੇ ਨਾਲੋਂ ਜ਼ਿਆਦਾ ਫਿਕਰ ਸੀ ਬਾਕੀ ਹੁਣ 5-7 ਮਿੰਟ ਲੱਗਣੇ ਆ ਹੁਸਨ ਭਾਜੀ ਵੀ ਆ ਗਏ ਆ ਹਾਂਜੀ ਹੁਣ ਥੋੜਾ ਜਿਹਾ ਇੱਕ ਬੇਨਤੀ ਕਰਨੀ ਹੈ ਵੀ ਜਿਹੜੀਆਂ ਨਾ ਆਹ ਫੋਟੋਆਂ ਆ ਇਹ ਦੁਨੀਆ ਨੇ ਦੇਖਣੀਆਂ ਇਹ ਆਪਾਂ ਵਧੀਆ ਤਰੀਕੇ ਨਾਲ ਖੁੱਲੇ ਡੁੱਲੇ ਹੋ ਕੇ ਖਿਚਾਈਏ ਕਿਸੇ ਦੇ ਮੋਢੇ ਤੇ ਨਾ ਹੱਥ ਰੱਖੀਏ ਬਹੁਤ ਵਧੀਆ ਜੈਂਟਲੀ ਫੋਟੋਆਂ ਖਿਚਾਈਏ
ਤੇ ਆਪਾਂ ਫਿਰ ਉਹਦੇ ਨਾਲ ਜਿਹੜੀਆਂ ਫੋਟੋਆਂ ਆ ਉਹ ਕਿਤੇ ਵੀ ਜੇ ਯੂਜ਼ ਕਰਨੀਆਂ ਕਲੱਬ ਲਈ ਤੇ ਉਹ ਫਿਰ ਵਧੀਆ ਹੋ ਜਾਂਦੀਆਂ ਆ। ਸੋ ਥੋੜ੍ਹਾ ਜਿਹਾ ਦਾਇਰਾ ਵੱਡਾ ਕਰ ਲਓ। ਮੈਂ ਵੀ ਹੁਣ ਇੱਥੋਂ ਸਟੇਜ ਤੋਂ ਇਜਾਜ਼ਤ ਲੈ ਲੈਣੀ ਆ ਤੇ ਕਹਿੰਦੇ ਹੁੰਦੇ ਵੀ ਸਗਮਨ ਹੋ ਜਾ ਪਰੇ ਆ ਜਾ ਮੇਰੇ ਕੋਲ ਤੋਂ ਓਕੇ। ਬਾਕੀ ਟੀਮ ਜਿਹੜੀ ਆ ਵਿਨਰ ਉਹ ਬਹੁਤ ਬਹੁਤ ਆਪਣੇ ਮੈਂ ਫਸਟ ਪ੍ਰਾਈਜ਼ ਹੈ ਸੈਕੰਡ ਹਾਂਜੀ ਜਿਹੜਾ ਫਸਟ ਤੇ ਸੈਕੰਡ ਪ੍ਰਾਈਜ਼ ਹੈ ਲਾਇਨ ਸਪੋਰਟਸ ਕਲੱਬ ਵੱਲੋਂ 2500 ਪਹਿਲਾ ਰਨਰ ਅਪ ਲੈਗਲਤਾ ਲੈਣ ਲਿਓ ਉਹਨੂੰ ਲਿਖੇ ਆ ਸਾਰੇ ਹੈ ਓਕੇ ਉਹ ਹਾਂਜੀ ਇਦਾਂ ਕਰੋ ਉਹ ਬਾਅਦ ਚ ਦਿੰਦੇ ਦੋਨੇ ਆ ਜਿਹੜੇ ਪ੍ਰਾਈਜ਼ ਆ ਜਿਹੜੇ ਆਪਣੇ ਅੱਜ ਜਿਨ੍ਹਾਂ ਨੇ ਸਾਰੀ ਦਿਹਾੜੀ ਬਹੁਤ ਵਧੀਆ ਖੇਡੇ ਆ MVP ਵਾਲੀਆਂ ਟਰਾਫੀਆਂ ਕਿੱਥੇ ਆ ਉਹਨਾਂ ਦਾ ਇੰਡੀਵਿਜੂਅਲ ਪੁਆਇੰਟਸ ਜਿਹੜੇ ਆ 5 ਡਿਗਰੀ ਦੇ ਬੈਸਟ ਇੰਡੀਵਿਜੂਅਲ ਪੁਆਇੰਟਸ ਹਨ ਐਂ ਬੋਲਣਾ ਮੈਂ ਤੇ ਮੇਰਾ ਇਹ ਆਪਣਾ ਇਹ ਬਾਂਕਰੀ ਸਾਰਿਆਂ ਨੂੰ ਪਹਿਲਾਂ ਲਾਗੇ ਸਰ ਇਹ ਰਾਉਂਡ ਨਾ ਕਰੋ ਪਹਿਲਾਂ ਸਾਰਿਆਂ ਨੂੰ ਲਾਗੇ ਸਰ ਹਾਂਜੀ ਹੁਣ ਕਹਿ ਤਾ ਕਿ ਸਾਰੀਆਂ ਪਹਿਲਾਂ ਦੂਜਾ ਇਹ ਇੰਡੀਵਿਜੂਅਲ ਪ੍ਰਾਈਜ਼ ਲੈ ਪੈਸੇ ਨਾਲ ਅਨਾਉਂਸ ਕਰੋ ਕੈਸ਼ ਪ੍ਰਾਈਜ਼ ਉਹਨਾਂ ਨੂੰ ਉਦੋਂ ਕਿੰਨੇ ਪੈਸੇ ਇਹਨਾਂ ਦਾ ਬੈਸਟ ਡਿਫੈਂਸ ਹੈਗਾ ਬੱਲੂ ਫਰੋਮ ਚੜ੍ਹਦੀ ਕਲਾ ਸੋ ਪਹਿਲਾਂ ਆਪਾਂ ਅਨਾਉਂਸ ਕਰਦੇ ਹਾਂ ਬੈਸਟ ਇੰਡੀਵਿਜੂਅਲਸ ਅੱਛਾ ਓਕੇ ਸੋ ਬੱਲੂ ਫਰੋਮ ਚੜ੍ਹਦੀ ਕਲਾ ਬੈਸਟ ਡਿਫੈਂਸ ਤੇ ਇਹਨਾਂ ਨੂੰ I don't know. What do I do? Oh, thank you. So second हैगा best smasher Harsh from Santa Clara. Harsh from Santa Clara. हाँ जी हाँ जी थैंक यू नेक्स्ट सो बेस्ट ब्लॉकर हैगा नवरीत फ्रॉम नॉरकैल Navreet from Toronto. From Toronto. ਇਹਨਾਂ ਦਾ ਆਪਣਾ ਜਿਹੜਾ ਪਚੰਗੀ ਨਾ ਤਾਂ ਨੂੰ ਮੂੰਹ ਚੱਕ ਕੇ ਦੇਖਣਾ ਪੈਂਦਾ। ਇਹ ਸਪੈਸ਼ਲੀ ਟੋਰਾਂਟੋ ਤੋਂ ਆਇਆ ਹੈ। ਇਹ ਆਪਣਾ ਪੁੱਤਰ ਆ। ਅਸੀਂ ਲਾਇਨ ਸਪੋਰਟਸ ਕਲੱਬ ਵੱਲੋਂ ਸਾਰਿਆਂ ਵੱਲੋਂ ਇਹਦਾ ਆਪਾਂ ਇੱਥੇ ਮਾਣ-ਤਾਣ ਕਰਦੇ ਹਾਂ ਪਲੈਕ ਦੇ ਨਾਲ। ਇਹ ਜਦੋਂ ਅੰਗੀਠੀ ਤੇ ਜਾ ਕੇ ਰੱਖੂਗਾ ਤੈਨੂੰ ਸਾਡੀ ਯਾਦ ਆਇਆ ਕਰੂਗੀ। ਸੋ ਐਪਰੀਸ਼ੀਏਟ ਟੋਰਾਂਟੋ ਤੋਂ ਆਇਆ ਤੂੰ ਤੇ ਸਾਰਿਆਂ ਨੂੰ ਜਾ ਕੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਨੈਕਸਟ ਵੀਕ ਵੀ ਆਪਾਂ ਕਿਤੇ ਨਾ ਕਿਤੇ ਮਿਲਦੇ ਨੈਕਸਟ ਸਪੋਰਟ ਟੂਰਨਾਮੈਂਟ। ਥੈਂਕ ਯੂ ਸੋ ਮਚ। ਥੈਂਕ ਯੂ ਪੁੱਤਰਾ ਜੀ ਦਾ ਬਾਦਾਰ ਹੈ। So next I got best lefter from Santa Clara, Avneet. Avneet from Santa Clara. So next one is the best young man from Livingston, Gurshabd. Gurshabd. Sukman. Okay, thank you. Sukman, come here.
So MVP Best Smasher Rummy from Chardi Kala. ਹਲੋ ਜੀ ਗਾਂ ਦੋ ਦੋ ਕੋਈ ਨਹੀਂ ਥੈਂਕ ਯੂ ਧੰਨਵਾਦ So MVP Best Lefter Bobby from Chardi Kala. ਡੈਡੀ ਨੂੰ ਸਤਿ ਸ਼੍ਰੀ ਅਕਾਲ ਵੀ ਕੀ ਜਾਂਦੇ ਸੈਕੰਡ ਪ੍ਰਾਈਜ਼ ਹਾਂ ਸੈਕੰਡ ਪ੍ਰਾਈਜ਼ ਫਰਸਟ ਪ੍ਰਾਈਜ਼ ਸੈਕੰਡ ਪ੍ਰਾਈਜ਼ ਟੀਐਮਸੀ ਬੋਲਿਓ ਦੋਨੇ ਓਕੇ ਯਾ ਸੈਕੰਡ ਪ੍ਰਾਈਜ਼ ਵਾਲਾ Second prize is Chardi ਸੈਂਟਾ Kala. ਕਲਾਰਾ Santa Clara, right? ਸੈਂਟਾ ਕਲਾਰਾ ਉਹ ਲੈ ਸੈਕੰਡ ਪ੍ਰਾਈਜ਼ ਆਜੋ ਭਾਜੀ ਇਹ ਸੁੱਖ ਮਨੇ ਬਣਾ ਦੇਣੀ ਅਜਾ ਇੱਥੇ ਅਜੇ ਇੱਥੇ ਬਣਾ ਦੇ ਨਾਲ ਨਾਲ ਦੋ ਕੋਈ ਨਹੀਂ ਆ ਰਿਹਾ So second prize goes to Santa Clara. ਮੋਰੇ ਰੱਖ ਲਓ ਆ ਮੋਰੇ ਰੱਖ ਲਓ ਮੋਰੇ ਤੁਸੀਂ ਬਹਿ ਜਾਓ ਨਾ ਜੀ ਆ ਜਾਓ ਕੋਈ ਨਹੀਂ ਆ ਜਾਓ ਆ ਜਾਓ ਉਹ ਥੋੜੇ ਜਣੇ ਬਹਿ ਜਾਓ ਤੁਸੀਂ ਬਹਿ ਜਾਓ ਤੁਸੀਂ ਬਹਿ ਜਾਓ ਤੁਸੀਂ ਬਹਿ ਜਾਓ ਥੱਲੇ ਬਹਿ ਜਾਓ ਬਹਿ ਜਾਓ ਮੋਰੇ ਰੱਖ ਲਓ ਰੱਖ ਲਓ ਇਹਨੂੰ ਕਾਫੀ ਮੋਰੇ ਰੱਖ ਲਓ ਕਾਫੀ ਰੱਖ ਲਓ ਮੋਰੇ ਥੈਂਕ ਯੂ ਹੁਣ ਬੋਲਣਾ ਟੀਐਮਸੀ ਉਹਦਾ ਟਰਾਫੀ ਲੈ ਜਾਓ ਤੁਹਾਡੀ ਟੀਮ ਦਾ ਸੈਕੰਡ ਉਹਦੇ ਰੌਲੀ ਵੀ ਪਾ ਕੇ ਉਹ ਕਰੋ ਜਦੋਂ ਫਸਟ ਕਿਹਨੇ ਜਿੱਤੇ ਹਾਂ ਓਕੇ ਵਧਾਈਆਂ ਹਾਂ ਲੱਗੇ ਜਿਹੜਾ ਮੂੰਹ ਦੇ ਨਾਲ ਮੈਂ ਕਰਾਂ So finally, first prize goes to TMC and Chardi Kala. ਲੈ ਬਈ ਆਹ ਕੱਪ ਨੂੰ ਜਿੱਤਣ ਲਈ ਸਵੇਰ ਦੇ ਹਾਂ ਜਦੋਂ ਦਾ ਚੱਲਣ ਰਹੀ ਆ $2500 ਜਿਹੜਾ ਆ ਉਹ ਆਪਣਾ ਹੈਗਾ ਪਲੇਅਰਾਂ ਨੂੰ ਬੇਨਤੀ ਆ ਵੀ ਸਾਰੇ ਬਹਿ ਜਾਓ ਤੇ ਪਲੇਅਰ ਪਰ ਪਲੀਜ਼ ਸਾਰੇ ਬਹਿ ਜਾਓ ਥੱਲੇ ਆਪਾਂ ਭਾਜੀ ਪਲੇਅਰ ਸਾਰੇ ਬਹਿ ਜਾਣ ਪਲੀਜ਼ ਬਹਿਣਾ ਪੈਣਾ ਪਲੀਜ਼ ਹਾਂ ਕੱਪ ਥੱਲੇ ਰੱਖ ਕੇ ਬਹਿ ਜਾਓ ਪਲੀਜ਼ ਹਾਂ ਹਾਂਜੀ ਕੋਈ ਨਹੀਂ ਬਾਅਦ ਚ ਕੱਪ ਇਹਨਾਂ ਦਾ ਹੀ ਆ ਜਿੱਦ ਨੂੰ ਮਰਜ਼ੀ ਲੈ ਜਾਣ ਹਾਂ ਹਾਂ ਬਹਿ ਕੇ ਖਿਚਾ ਲਓ ਭਾਜੀ ਬਹਿ ਜਾਓ ਪਲੀਜ਼ ਗੋਲਡੀ ਸਾਈਡ ਤੇ ਜਾਓ ਮਾੜਾ ਜਿਹਾ ਪਲੀਜ਼ ਆਪਾਂ ਮਾੜਾ ਜਿਹਾ ਹੁਣ ਜਿਨ੍ਹਾਂ ਤੋਂ ਕਿਉਂਕਿ ਹਾਂਜੀ ਭਾਜੀ ਭਾਈ ਤੁਸੀਂ ਲੰਬੇ ਜਿਹੜਾ ਥੈਂਕ ਯੂ ਸਾਰਿਆਂ ਦਾ ਤੇ ਵਧਾਈਆਂ ਚੜ੍ਹਦੀ ਕਲਾ ਤੇ TMC ਤੇ ਸੈਂਟਾ ਕਲਾਰਾ ਵਾਲਿਆਂ ਨੂੰ ਬਾਕੀ ਦਿਲੋਂ ਧੰਨਵਾਦ ਸਾਰਿਆਂ ਦਾ ਇੱਥੇ ਆਉਣ ਤੇ ਮੈਂ ਦਿਲੋਂ ਧੰਨਵਾਦ ਕਰਦਾ ਆ ਤੇ ਜਿੰਨੇ ਵੀ ਤੁਸੀਂ ਗਾਂ ਵੀ ਸੀਜ਼ਨ ਦੇ ਮੈਚ ਖੇਡਣੇ ਆ ਥੈਂਕ ਯੂ ਸੋ ਮੈਂ ਹੋਪਲੀ ਅਰਦਾਸ ਕਰਦਾ ਵੀ ਸਾਰੇ ਹੀ ਪਲੇਅਰ ਕੋਈ ਸੱਟ ਚੋਟ ਤੋਂ ਬਿਨਾਂ ਇਹ ਸਾਰਾ ਇਸ ਸਾਲ ਦਾ ਸੀਜ਼ਨ ਆਪਣਾ ਵਧੀਆ ਫਿਨਿਸ਼ ਕਰਨ ਬਾਕੀ ਧੰਨਵਾਦ ਜਿੰਨੇ ਵੀ ਤੁਸੀਂ ਦੂਰੋਂ ਨੇੜਿਓਂ ਆਏ ਆ ਹੁਣ ਆਪਾਂ ਗੱਲ ਕਰਾਂਗੇ ਸਤਨਾਮ ਭਾਜੀ ਤੇ ਗੁਰਨਾਮ ਭਾਜੀ ਰਾਣਾ ਤੇ
ਗਿੱਲ ਭਾਜੀ, ਇਹਨਾਂ ਨੇ ਚੌਹਾਂ ਨੇ ਸਾਡਾ ਸਵੇਰ ਦਾ ਬੜਾ ਸਾਥ ਦਿੱਤਾ। ਸਤਨਾਮ ਆ ਜਾਓ ਭਾਈ, 2 ਫਲੈਗ ਲੈ ਕੇ ਆਓ। ਹਾਂਜੀ ਸਤਨਾਮ ਸਿੰਘ ਆ ਜਾਓ ਪਲੀਜ਼। ਗੁਰਨਾਮ ਭਾਜੀ ਤੁਸੀਂ ਵੀ ਇੱਥੇ ਆ ਜਾਓ ਪਲੀਜ਼। ਛੋਟੇ 2 ਲੈ ਮੈਨੂੰ ਲੱਗਦਾ ਗਿੱਲ ਭਾਜੀ ਹੁਣੀ ਚਲੇ ਗਏ ਆ। ਬਹੁਤ ਆ ਜਾਓ ਇੱਥੇ, ਆ ਜਾਓ ਲਾਗੇ ਆ ਜਾਓ। ਤੇ ਦਿਲੋਂ ਧੰਨਵਾਦ ਆ। ਹੈ ਗਿੱਲ ਭਾਜੀ ਕਿੱਧਰ ਆ ਜਾਓ ਪਲੀਜ਼। ਇਹਨਾਂ ਨੇ ਸਾਰਿਆਂ ਨੇ ਸਵੇਰ ਤੋਂ ਸਾਡਾ ਬੜਾ ਸਾਥ ਦਿੱਤਾ ਆ। ਸਤਨਾਮ ਸਿੰਘ ਦਾ ਮਾਨ ਸਨਮਾਨ ਵਿਦ ਟਰੋਫੀ ਫਲੈਗ ਆ ਜਾਓ ਜੀ ਭਾਜੀ, ਫੜਾਓ ਤੁਸੀਂ ਇਹਨਾਂ ਨੂੰ। ਤੇ ਸਗੋਂ ਫੋਟੋਆਂ ਵਾਲਾ ਖਿੱਚੀ ਜਾਂਦੇ। ਫੋਟੋਆਂ ਵਾਲਾ ਕਿੱਧਰ ਗਿਆ ਆਪਣਾ? ਓਕੇ ਆ ਜਾਓ ਭਾਜੀ, ਫੜਾਓ ਉਹਨਾਂ ਨੂੰ ਫਲੈਗ। ਸਗੋਂ ਫੜਾ ਦੇ ਭਾਜੀ, ਥੈਂਕ ਯੂ। ਆ ਜਾਓ ਸਾਰੇ ਜਾਣੇ ਬਈ, ਹੌਲੀ ਹੋ ਜਾਓ ਲਾਗੇ ਨੂੰ। ਸੁੱਖੇ ਤੂੰ ਕੀ ਕਰੀ ਜਾਂਦਾ ਹੁਣ? ਬੰਦ ਕਰ ਫੋਨ ਨੂੰ ਪਲੀਜ਼, ਆ ਜਾ। ਹਾਂ ਆਪਾਂ ਕੰਮ ਕਰ ਲਈ। ਨਾ ਕੋਈ ਨਹੀਂ, ਆ ਜਾਓ। ਜਿੱਦਾਂ ਜਿੱਦਾਂ ਹੁਣ ਆਪਣੇ ਹਾਕ ਮਾਰੀ ਜਾਣੇ ਆਪਾਂ ਸਾਰਿਆਂ ਨੂੰ। ਸੌਰੀ ਮੈਂ ਥੋੜ੍ਹਾ ਜਿਹਾ ਉੱਚੀ ਬੋਲਿਆ ਉੱਦਾਂ, ਕਿਉਂਕਿ ਉੱਦਾਂ ਹੁਣ ਸੁਣਦੇ ਨਹੀਂ, ਰੌਲਾ ਰੱਪਾ ਬਹੁਤ ਪੈਂਦਾ ਆ। ਤੇ ਗੁਰਨਾਮ ਭਾਜੀ ਆ ਜਾਓ ਭਾਜੀ, ਤੁਹਾਡਾ ਵੀ ਸੁਖਮਨ ਅਟਵਾਲ ਤੇ ਨੇਕੀ ਅਟਵਾਲ ਭਾਜੀ, ਸਾਰੇ ਹੀ ਧੀਰਾ ਨਿੱਜਰ, ਗੋਲਡੀ, ਸੋਨੂ ਅਟਵਾਲ, ਜਿੰਨੇ ਵੀ ਪੰਮਾ ਬਰਾਮੀਆਂ, ਗੁਰਪ੍ਰੀਤ ਘਾੜੀ, ਬਿੱਟੂ ਰੰਧਾਵਾ, ਸਾਰੇ ਹੀ ਸਵੇਰ ਦੇ ਸਾਡੇ ਨਾਲ ਇਹ ਇਹਨਾਂ ਨੇ ਬਹੁਤ ਹੈਲਪ ਕੀਤੀ ਆ। ਮੈਂ ਦਿਲੋਂ ਧੰਨਵਾਦ ਕਰਦਾ। ਤੇ ਹੁਣ ਤੁਸੀਂ ਨੈਕਸਟ ਜਿਹੜਾ ਆਪਾਂ ਮਾਨ ਸਨਮਾਨ ਕਰਨਾ ਆ, ਗਿੱਲ ਭਾਜੀ ਕਿੱਥੇ ਆ? ਗਿੱਲ ਨਹੀਂ ਹੈਗਾ। ਤੇ ਸੋਨਾ ਅਟਵਾਲ ਫਰਮ ਆ ਜਾਓ ਜੀ ਭਾਜੀ, ਆ ਜਾਓ ਪਲੀਜ਼, ਆ ਜਾਓ। ਥੈਂਕ ਯੂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਵੀ ਬਹੁਤ ਦੂਰੋਂ ਆਏ ਆ। ਕੋਈ ਵੀ ਮੇਰਾ ਵੀਰ ਜਾਵੇ ਨਾ, ਆਪਾਂ ਸਾਰਿਆਂ ਦੇ ਹੀ ਆਪਣੇ ਜਿੰਨੇ ਭਰਾ ਆਏ ਆਪਾਂ ਸਾਰਿਆਂ ਦਾ ਮਾਨ ਸਨਮਾਨ ਕਰਨਾ ਆ। ਪੰਮਾ ਬਰਾਮੀਆਂ ਪਲੀਜ਼ ਆ ਜਾਓ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ। ਤੇ ਪੰਮਾ ਬਰਾਮੀਆਂ ਇਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ। ਭਾਜੀ ਫੋਟੋ ਖਿੱਚ ਲਓ ਭਾਜੀ, ਜਿਹੜਾ ਲਾਈਵ ਵਾਲਾ ਆ ਫੋਟੋ। ਹਾਂ ਭਾਜੀ ਇੱਧਰ ਧਿਆਨ ਰੱਖ ਹੁਣ ਤੂੰ, ਆਪਾਂ 5-7 ਮਿੰਟ ਲੈਣੇ ਆ। ਧੰਨਵਾਦ ਤੁਹਾਡਾ। ਤੇ ਆਪਣੇ NTL ਤੋਂ ਰਵੀਰ ਭਾਜੀ ਆ ਜਾਓ ਪਲੀਜ਼, ਆ ਜਾਓ ਸਾਰੇ ਜਾਣੇ ਆ ਜਾਓ। ਮਨਜੀਤ ਤੈਨੂੰ ਵੀ ਹੱਕ, ਮਨਜੀਤ ਤੂੰ ਵੀ ਆ ਜਾ ਲਾਗੇ ਨੂੰ, ਆ ਜਾ ਆ ਜਾਓ। NTL ਤੋਂ ਕੋਈ ਨਹੀਂ, ਗਿੱਲ ਭਾਜੀ ਕਿਹੜਾ ਸੁਣਦੇ ਆ ਜਾਓ। ਇੱਧਰ ਭਾਜੀ ਆਪਣਾ ਇੱਥੇ ਆ ਜਾਓ ਰਵੀਰ। ਓਕੇ ਆ ਜਾਓ ਭਾਈ, ਭਾਜੀ ਫੜਾਓ ਤੁਸੀਂ ਆਪਣੇ। ਹਾਂਜੀ ਰਣਵੀਰ ਭਾਜੀ। ਤੇ ਹੁਣ ਮੈਂ ਬੇਨਤੀ ਕਰੂੰਗਾ ਰਾਣੇ ਭਾਜੀ ਆ ਜਾਓ ਪਲੀਜ਼, ਤੁਸੀਂ ਸਵੇਰ ਦੇ ਸੇਵਾ ਕਰਦੇ ਆ। ਗਿੱਲ ਭਾਜੀ ਆ ਜਾਓ ਤੁਸੀਂ, ਹੁਣ ਗੱਲਾਂ ਬਾਤਾਂ ਬਾਅਦ ਚ ਮਾਰਦੇ ਆ ਜਾਓ। ਤੁਹਾਡਾ ਹਾਂਜੀ ਰਾਣਾ ਭਾਜੀ ਤੇ ਮਾਨ ਭਾਜੀ ਤੁਸੀਂ। ਹਾਂਜੀ ਇਹ ਲੈ ਵੀ ਬੇਰੀਆ ਸਾਰੇ ਆਓ, ਆਹ ਤਾਂ ਗੱਲ ਹੀ ਬਣ ਗਈ। ਹਾਂਜੀ ਇਕਬਾਲ ਭਾਜੀ ਵੀ ਆਓ। ਹਾਂਜੀ ਇੱਕ ਪਲੈਗ ਇਹਨਾਂ ਨੂੰ ਸਾਰਿਆਂ ਨੂੰ ਆਹ ਵੀ ਹੈਗਾ। ਓਕੇ ਹਾਂਜੀ ਭਾਜੀ ਫੜਾਓ ਇਹਨਾਂ ਸਾਰਿਆਂ ਨੂੰ। ਆਪਣੇ ਇਹ ਆਪਣੇ ਭਰਾ ਆ ਤੇ ਆਪਾਂ ਦਿਲੋਂ ਧੰਨਵਾਦ ਕਰਦੇ ਆ। ਤੇ ਹਾਂ ਹੁਣ ਬਣੀ ਗੱਲ। ਤੇ ਬਹੁਤ ਬਹੁਤ ਥੈਂਕ ਯੂ। ਇਹ ਸਾਰਾ ਹੀ ਆਪਣਾ ਜਿਹੜਾ ਸੋਖੇ ਭਾਜੀ ਦਾ ਫਰੈਂਡ ਸਰਕਲ ਆ, ਗਰੁੱਪ ਆ, ਇਹਨਾਂ ਨੂੰ ਅਸੀਂ ਇੱਥੇ ਐਂ ਜੀਆ ਵੀ ਆਖਿਆ ਤੇ ਫਲੈਗ ਦੇ ਨਾਲ ਇਹਨਾਂ ਨੂੰ ਸਮਾਜਿਆ। ਥੈਂਕ ਯੂ। ਹੁਣ ਆਪਣੇ ਮਨਜੀਤ ਨਿੱਜਰ, ਬਿਰਕ ਭਾਜੀ, ਲਾਡਾ ਭਾਜੀ ਇਕੱਠੇ ਆ ਜਾਓ ਤੁਸੀਂ ਪਲੀਜ਼। ਤੇ ਹਰਨੇਕ ਕਿੱਥੇ ਆ? ਹਰਨੇਕ SSS ਦੇ ਮਾਲਕ ਹਰਨੇਕ। ਹਾਂਜੀ ਹਾਂਜੀ ਸੁਖਮਨ ਆ ਜਾ ਪੁੱਤ, ਆ ਜਾਓ ਜੀ। ਇਹਨਾਂ ਦਾ ਆਪਣਾ ਸਾਰੇ ਆਪਣੇ ਬੰਤ ਭਾਜੀ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ। ਸਾਰੇ ਆਪਣੇ ਨਾਲ ਹਾਂਜੀ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ
ਓਕੇ ਥੈਂਕ ਯੂ ਬ੍ਰਦਰ ਤੁਹਾਡਾ ਥੈਂਕ ਯੂ ਆਪਾਂ ਮਿਲਦੇ ਹਾਂ ਓਕੇ ਭਾਜੀ ਨਹੀਂ ਨਹੀਂ ਰੱਖ ਦਿਓ ਥੈਂਕ ਯੂ ਤੁਹਾਡਾ ਹੁਣ ਆਪਣੇ ਆਪਾਂ ਹੁਣ ਜਿਹੜਾ ਵੱਡੇ ਪਲਾਂਟ ਵੀ ਪਏ ਆ ਹਾਂ ਉਹ ਦੇਣੇ ਧੀਰੇ ਉਹਨਾਂ ਨੂੰ ਉਹਦੇ ਨਾਲ ਲੈ ਇੱਕ ਲੈ ਵੱਡਾ ਧੀਰੇ ਉਹਨਾਂ ਨੂੰ ਵੱਡਾ ਦੇਣਾ ਓਕੇ ਹੋ ਜਾ ਬਾਕੀ ਹੁਣ ਸ਼ਹੀਦ ਬਾਬਾ ਦੀਪ ਸਿੰਘ ਦੀ ਸਾਰੀ ਟੀਮ ਨੂੰ ਇੱਥੇ ਅਸੀਂ ਕਹਿੰਦੇ ਆ ਵੀ ਜ਼ਰੂਰ ਪਹੁੰਚੋ ਸ਼ਹੀਦ ਬਾਬਾ ਦੀਪ ਸਿੰਘ ਦੀ ਸਾਰੀ ਟੀਮ ਉਹਨਾਂ ਦਾ ਫਲੈਗ ਦੇ ਨਾਲ ਇੱਥੇ ਨਵਾਜਿਆ ਜਾਣਾ ਸਗਮਨ ਹੋਵੇ ਪਤਾ ਲੱਗੇ ਆਜੋ ਆਜੋ ਜੀ ਆਜੋ ਬੜਾ ਯਾਰ ਫੋਟੋ ਤੋਂ ਡਰਦੇ ਤੁਸੀਂ ਆਜੋ ਹਾਂਜੀ ਇਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਿਉਂਕਿ ਆਪਣੇ ਭਰਾ ਸਾਡੇ ਸਵੇਰ ਦੀ ਸਾਡੇ ਨਾਲ ਇਹਨਾਂ ਨੇ ਬੜੀ ਹੈਲਪ ਕਰਾਈ ਆ ਤੇ ਦਿਲੋਂ ਧੰਨਵਾਦ ਆ ਤੇ ਹੁਸਨ ਜੀ ਫੋਟੋ ਖਿੱਚ ਲਓ ਇੱਕ ਫਿਰ ਤੁਸੀਂ ਮੇਰੇ ਤੋਂ ਮੰਗਣੀ ਨਹੀਂ ਖਿੱਚ ਲਈ ਨਹੀਂ ਖਿੱਚੂਗੇ ਭਾਈ ਬਾਕੀ ਆਪਾਂ ਹੁਣ ਹਾਂਜੀ ਬਾਕੀ ਯੂਐਸ ਭਾਜੀ ਕਿਰੇ ਹਾਂਜੀ ਲੈ ਵੀ ਹੁਣ ਜਿਹੜਾ ਆਪਾਂ ਨੈਕਸਟ ਮਾਨ ਸਨਮਾਨ ਕਰਨਾ ਆ ਹੁਸਨ ਲੜੋਆ ਬੰਗਾ ਭਾਜੀ ਸਾਡੇ ਨਹੀਂ ਭਾਜੀ ਨਹੀਂ ਹੁਸਨ ਭਾਜੀ ਤੈਨੂੰ ਆਉਣਾ ਪੈਣਾ ਉਸ ਤੋਂ ਬਾਅਦ ਸਾਡਾ ਸਾਰਾ ਹੀ ਜਥਾ ਜਿਹੜਾ ਆ ਆਪਣਾ USA ਪੰਜਾਬੀ ਰੇਡੀਓ ਦੀ ਟੀਮ ਸਾਰੀ ਆਈ ਆ ਮੱਲੀ ਭਾਜੀ ਹੁਣੀ ਇਹਨਾਂ ਦਾ ਵੀ ਆਪਾਂ ਇੱਥੇ ਮਾਨ ਸਨਮਾਨ ਕਰਨਾ ਆ ਇਹ ਇੱਕ ਪਿਆਰ ਆ ਇਹ ਕੋਈ ਛੋਟੀਆਂ ਚੀਜ਼ਾਂ ਆ ਪਰ ਜਦੋਂ ਤੁਹਾਨੂੰ ਕੋਈ ਮਾਨ ਸਨਮਾਨ ਮਿਲਦਾ ਨਹੀਂ ਭਾਜੀ ਨਹੀਂ ਭਾਜੀ ਨਹੀਂ ਇਹਦਾ ਮਤਲਬ ਫਿਰ ਤੂੰ ਲਾਇਨਸ ਦੇ ਹਾਂ ਆਜੋ ਜੀ ਨਹੀਂ ਭਾਜੀ ਇਹ ਤੁਹਾਡਾ ਆ ਹਾਂਜੀ ਇਦਾਂ ਨਾ ਕਰੋ ਭਾਜੀ ਕਿੱਥੇ ਚਲੇ ਗਏ ਦੇਖੀ ਭਾਜੀ ਕਿੱਥੇ ਚਲੇ ਗਿਆ ਚਾਚਾ ਜੀ ਆਜੋ ਤੁਸੀਂ ਆਜੋ ਹਾਂਜੀ ਸੌਰੀ ਬਈ ਆਪਣੇ ਹਾਂਜੀ ਮੱਲੀ ਭਾਜੀ ਤੁਸੀਂ ਅਕਸਰ ਇਹਨਾਂ ਨੂੰ ਰੇਡੀਓ ਤੇ ਹੀ ਸੁਣਿਆ ਹੋਊਗਾ ਅੱਜ ਪਹਿਲੀ ਵਾਰੀ ਤੁਸੀਂ ਇਹਨਾਂ ਨੂੰ ਦੇਖਿਆ ਇਹ ਜਿਹੜਾ ਹੈਗਾ ਆ ਮਾਨ ਸਨਮਾਨ ਹੁਸਨ ਭਾਜੀ ਦਾ ਆ ਇਹਨਾਂ ਨੂੰ ਮੱਲੀ ਭਾਜੀ ਉਹਨਾਂ ਨੂੰ ਸਾਰੀ ਟੀਮ ਨੂੰ ਆਪਾਂ ਮੁੜ ਕੇ ਦੁਬਾਰਾ ਸੱਦਾਂਗੇ ਹਾਂਜੀ ਨੋ ਪ੍ਰੋਬਲਮ ਬ੍ਰਦਰ ਥੈਂਕ ਯੂ ਤੁਸੀਂ ਇੰਨਾ ਪਿਆਰ ਕੀਤਾ ਥੈਂਕ ਇਹ ਹਾਂਜੀ ਦੇਖੋ ਵੀ ਓਕੇ ਪਤਾ ਓਕੇ ਥੈਂਕ ਯੂ ਬਹੁਤ ਬਹੁਤ ਧੰਨਵਾਦ ਹੁਸਨ ਭਾਜੀ ਤੂੰ ਹੁਣ ਇੱਥੇ ਖੜ ਜਾ ਤੇਰਾ ਬਲੈਂਕ ਵੀ ਦੇਣਾ ਓਕੇ ਬੱਲੀ ਭਾਜੀ ਥੈਂਕ ਯੂ ਸੋ ਮਚ ਆਜੋ ਭਾਜੀ ਹਾਂਜੀ ਥੈਂਕ ਯੂ ਬਾਕੀ ਲੈ ਵੀ ਜੇ ਕਿਸੇ ਦਾ ਕੋਈ ਮਾਣ ਤਾਣ ਕਰਨ ਨੂੰ ਰਹਿ ਗਿਆ ਤਾਂ ਉਹ ਸਾਡੇ ਮੇਰੇ ਆਪਣੇ ਆ ਮੈਨੂੰ ਦੱਸ ਸਕਦੇ ਆ ਪ੍ਰਦੀਪ ਓਕੇ ਪ੍ਰਦੀਪ ਮਨਜੀਤ ਦੀ ਮਾਸੀ ਦਾ ਬੇਟਾ ਆ ਉਹ ਖੇਡਿਆ ਇੱਥੇ ਆਪਾਂ ਉਹਦਾ ਵੀ ਸ਼ੀਲਡ ਦੇ ਨਾਲ ਮਾਨ ਸਨਮਾਨ ਕਰਨਾ ਸਭ ਚੱਕ ਆਜੋ ਜੀ ਹਾਂਜੀ ਇਹ ਮਨਜੀਤ ਭਾਜੀ ਬਿੰਦਰ ਭਾਜੀ ਉਹਨਾਂ ਦਾ ਕਜ਼ਨ ਬ੍ਰਦਰ ਆ ਥੈਂਕ ਯੂ ਇਹਨੂੰ ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਤਾਂ ਆਪਣਾ ਰਿਸ਼ਤੇਦਾਰ ਹੀ ਨਿਕਲਿਆ ਅੱਜ ਆਪਾਂ ਇੱਥੇ ਲਾਗੇ ਨੂੰ ਹੋ ਤੇ ਤੁਹਾਡਾ ਦਿਲੋਂ ਧੰਨਵਾਦ ਬਿੰਦਰ ਭਾਈ ਅੱਜ ਤੁਸੀਂ ਲਾਗੇ ਹਾਂ ਹੋਰ ਵੀ ਜੇ ਕੋਈ ਮੇਰਾ ਵੀਰ ਭਰਾ ਕੋਈ ਰਹਿ ਜਾਵੇ ਤਾਂ ਪਲੀਜ਼ ਆਪਣਾ ਸਾਨੂੰ ਦੱਸ ਸਕਦਾ ਦਿਲੋਂ ਧੰਨਵਾਦ ਆ ਥੈਂਕ ਯੂ ਸੋ ਮਚ ਮੈਨੂੰ ਲੱਗਦਾ ਵੀ ਆਪਾਂ ਇੱਥੋਂ ਹੁਣ ਟੀਜੇ ਉੱਪਰ ਆ ਜਾਵੇ ਮਿੱਤਰ
ਹਾਂਜੀ ਅਜੇ ਗਾਰੀ ਤੇ ਗਾਰੀ ਭਾਜੀ ਆ ਜਾਓ ਜੀ। ਨੋ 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 ਤੁਸੀਂ ਸਾਰੀ ਦਿਹਾੜੀ ਸੇਵਾ ਕੀਤੀ ਆ, ਸੇਵਾ ਦਾ ਮਿਲਣਾ ਤੈਨੂੰ। ਹਾਂਜੀ ਸੇਵਾ ਦਾ ਹੀ ਆ। ਹਾਂ ਦਲਜੀਤ ਨੂੰ ਵੀ ਦੇਣਾ ਆ। ਬਾਕੀ ਬਹੁਤ ਸਾਰੇ ਇਹਨਾਂ ਨੇ ਪਾਣੀ ਦੀ ਸੇਵਾ ਕੀਤੀ ਆ। ਦਲਜੀਤ ਨੂੰ ਜੇ ਹੈਗਾ ਲਾਗੇ ਤਾਂ ਠੀਕ ਹੈ, ਨਹੀਂ ਦਲਜੀਤ ਨੂੰ ਸਵੇਰੇ ਨਾਲੇ ਜਾ ਕੇ ਲੰਚ ਕਰ ਆਵਾਂਗੇ ਤੇ ਨਾਲੇ ਫੜਾ ਆਵਾਂਗੇ ਉਹਨਾਂ ਦੇ ਜਿਹੜਾ ਪਲਾਇਆ ਗਿਆ ਬੈਲੀ ਪੀਜ਼ਾ ਵਾਲੇ ਵੀ। ਤੇ ਥੈਂਕ ਯੂ ਸੋ ਮਚ, ਧੰਨਵਾਦ ਸਾਰਿਆਂ ਦਾ। ਮੈਨੂੰ ਲੱਗਦਾ ਵੀ ਹੁਣ ਸਮਾਪਤੀ ਆ ਤੇ ਜੇ ਜੀਂਦੇ ਰਹੇ ਤਾਂ ਮਿਲਾਂਗੇ ਅਗਲੇ ਸਾਲ ਤੇ ਪ੍ਰਮਾਤਮਾ ਚੜ੍ਹਦੀਆਂ ਕਲਾ 'ਚ ਬਖਸ਼ੇ। ਸੋ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਲਾਇਨ ਸਪੋਰਟਸ ਕਲੱਬ ਵੱਲੋਂ, ਜਿੰਨੇ ਵੀ ਮੇਰੇ ਭਰਾ ਆਏ ਆ। ਬਾਕੀ ਜੇ ਕੁਛ ਕਿਸੇ ਨੇ ਕੋਈ ਕੁਛ ਸ਼ਬਦ ਬੋਲਣਾ ਤੇ ਨਹੀਂ ਤਾਂ ਮੱਲੀ ਭਾਜੀ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਰਿਆਂ ਦਾ, ਜਿੰਨੇ ਵੀ ਇੱਥੇ ਮੇਰੇ ਵੀਰ ਆਏ ਆ ਉਹਨਾਂ ਦਾ ਦਿਲੋਂ ਧੰਨਵਾਦ। ਥੈਂਕ ਯੂ ਸੋ ਮਚ। ਮਿਲਦੇ ਅਗਲੇ ਸਾਲ। ਬਲੇ ਸੋ ਨਿਹਾਲ ਸ੍ਰੀ ਅਕਾਲ।